Vaheguru Ji Ka Khalsa, Vaheguru Ji Ki Fateh. This episode is specifically dedicated to my Jiu-Jitsu Ustad, Kru Tanjal. Kru? You might be thinking, what's Kru? Just hold on for a bit and you'll know what Kru means. You'll know the differences between all the martial arts that exist on planet Earth. आज ਅਸੀਂ ਗੱਲ ਕਰਨੀ ਹੈ ਜਿਊਜਿਟਸੂ ਬਾਰੇ, Muay Thai ਬਾਰੇ, kickboxing ਬਾਰੇ, ਥੋੜੀ ਜਿਹੀ ਗੱਤਕੇ ਬਾਰੇ ਵੀ. Kru being a Sikh himself, he acknowledges the fact how much meditation is needed for martial arts. It makes you more resilient, it makes you more focused, both internally and externally. ਅਸੀਂ ਗੱਲ ਕਰਦੇ ਹਾਂ ਕਿ pros and cons ਕੀ ਨੇ, injuries ਤੋਂ ਲੈ ਕੇ ਜਿਮ ਵਿੱਚ ਰੋਜ਼ ਆਉਣਾ, being a disciplined person. We just hope that you learn a lot of stuff from this episode. Come out of your house, stay fit, join a gym, and make the change in the world that's required. We hope you like the episode. ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਫਰੰਗ ਮਾਰਸ਼ਲ ਆਰਟਸ. ਅੱਜ ਅਸੀਂ ਬੈਠੇ ਹਾਂ ਕਰੂ ਦੇ ਨਾਲ. ਸਰ, how are you feeling today? I'm feeling absolutely awesome. That's pretty good. It's a sunny day outside. Absolutely. Sweet and sour Beautiful. weather. We're so happy to be sitting with you. ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਐਵੇਂ ਦੇ ਟੌਪਿਕ ਨਾਲ ਛੇੜਨ ਲੱਗੇ ਹਾਂ, ਮਾਰਸ਼ਲ ਆਰਟਸ, ਜੋ ਕਿ ਨੋਰਮਲੀ ਅਸੀਂ ਬਹੁਤ ਗੱਲ ਨਹੀਂ ਕਰਦੇ. ਬਿਕੋਜ਼ ਜਦੋਂ ਅਸੀਂ ਸਿੱਖ ਧਰਮ ਦੇ ਨਾਲ ਮਾਰਸ਼ਲ ਆਰਟਸ ਦੀ ਨੋਰਮਲੀ ਗੱਲ ਕਰਦੇ ਹਾਂ, ਜਾਂ ਜਿਹੜੇ ਸਿੱਖ ਮਾਈਂਡਸੈਟ ਰੱਖਦੇ ਆ, ਨੋਰਮਲੀ ਗੱਤਕਾ ਹੀ ਸਾਹਮਣੇ ਆਉਂਦਾ. ਹਾਂਜੀ. ਬਟ ਅੱਜ ਅਸੀਂ ਗੱਲ ਕਰਨੀ ਹੈ ਜਿਊਜਿਟਸੂ ਬਾਰੇ, ਕਿਕ ਬਾਕਸਿੰਗ, ਮੋਏ ਥਾਈ, MMA. ਬਿਲਕੁਲ. ਸੋ ਬਹੁਤ ਟੌਪਿਕਸ ਨੇ. ਮੇਰਾ ਮਨ ਹੈਗਾ ਕਿ ਵਾਰੀ ਕਰਕੇ ਅਸੀਂ ਟੌਪਿਕਸ ਨੂੰ ਟੱਚ ਕਰਦੇ ਹਾਂ ਐਂਡ ਵੀਲ ਗੋ ਮੈਨੂਵਰ ਐਜ਼ ਵੀ ਗੋ. ਬਿਲਕੁਲ ਠੀਕ. ਅਤੇ ਸਟਾਰਟ ਮੈਂ ਕਰਨਾ ਚਾਹੁੰਦਾ ਸਾਡੀ ਕਾਲ ਤੋਂ. ਜਦੋਂ ਮੈਂ ਤੁਹਾਨੂੰ ਫਸਟ ਟਾਈਮ ਕਾਲ ਕੀਤੀ ਸੀ, ਆਈ ਰਿਮੈਂਬਰ ਆਈ ਕਾਲਡ ਯੂ ਵਰ ਇਨ ਅ ਕਲਾਸ, ਅਤੇ ਤੁਸੀਂ ਮੈਨੂੰ ਕਿਹਾ ਕਿ ਤੁਸੀਂ ਦੱਸੋ ਕਿ ਤੁਸੀਂ ਕਿਹਾ ਕਿ ਹਾਂਜੀ ਮੈਨੂੰ ਸ਼ੋਰਟਸ ਦੱਸੋ ਤੁਸੀਂ ਕਰਨਾ ਕੀ ਚਾਹੁੰਦੇ ਹੋ. ਐਂਡ ਆਈ ਕੈਪਟ ਸੇਇੰਗ ਟੂ ਯੂ ਕਿ ਮੈਂ MMA ਸਿੱਖਣਾ ਚਾਹ ਰਿਹਾ. ਹਾਂਜੀ. ਐਂਡ ਯੂ ਆਰ ਕੁਆਇਟ ਗ੍ਰੇਟ, ਮਤਲਬ ਯੂ ਆਰ ਕੁਆਇਟ ਜਨਰਸ ਟੂ ਟੈਲ ਮੀ ਈਵਨ ਇਨ ਦੋਜ਼ 10 minutes ਕਿ MMA ਨਹੀਂ ਸਿੱਖਣਾ ਹੁੰਦਾ. MMA ਕੰਸਿਸਟਸ ਆਫ ਡਿਫਰੈਂਟ ਮਾਰਸ਼ਲ ਆਰਟਸ, ਅਤੇ ਤੁਸੀਂ ਐਕਸਪਲੇਨ ਕੀਤਾ ਸੀ. ਸੋ ਮੈਂ ਚਾਹੁੰਦਾ ਕਿ ਅਸੀਂ ਉੱਧਰੋਂ ਸ਼ੁਰੂ ਕਰੀਏ. ਥੋੜ੍ਹਾ ਜਿਹਾ ਤੁਸੀਂ ਪਹਿਲੇ ਦੱਸੋ ਕਿ ਮਿਕਸਡ ਮਾਰਸ਼ਲ ਆਰਟਸ MMA ਹੈ ਕੀ, ਐਂਡ ਦੈਨ ਵੀਲ ਗੋ ਫਰਮ ਦੇਅਰ. ਜਿਸ ਤਰ੍ਹਾਂ ਲਫ਼ਜ਼ ਜਿਹੜਾ ਹੈਗਾ ਜੋ ਜੀ MMA ਜੀ, ਮਤਲਬ ਮਿਕਸਡ ਮਾਰਸ਼ਲ ਆਰਟਸ. ਮਿਕਸਡ ਮਤਲਬ ਕਿ ਵੀ ਕਈ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਮਿਕਸ ਕਰਦੇ ਹੋ, ਉਹਨੂੰ ਇਕੱਠਾ ਤੁਸੀਂ ਕਰਦੇ ਹੋ, ਫਿਰ ਮਿਕਸ ਹੋ ਗਿਆ ਨਾ. ਠੀਕ ਹੈ. ਹੁਣ ਕਿਹੜੀ ਚੀਜ਼, ਹੁਣ ਇੱਕ ਚੀਜ਼ ਤਾਂ ਨਹੀਂ ਹੋਈ ਨਾ. ਲੋਕਾਂ ਨੂੰ ਇੰਪ੍ਰੈਸ਼ਨ ਹੁੰਦਾ ਕਿ ਵੀ MMA ਕਿ ਵੀ ਇੱਕ ਸਪੋਰਟ ਹੈਗੀ. ਇੱਕ ਸਪੋਰਟ ਨਹੀਂ, ਹਾਂਜੀ ਸਪੋਰਟ ਇੱਕ ਹੈਗੀ, ਪਰ ਲੇਕਿਨ ਜਿੱਥੇ ਲਫ਼ਜ਼ ਮਿਕਸ ਆਉਂਦਾ ਹੈਗਾ, ਮਿਕਸ ਮੀਨਿੰਗ ਇਟਸ ਅ ਮਿਕਸਚਰ ਆਫ ਡਿਫਰੈਂਟ ਆਰਟਸ ਪੁੱਟ ਟੂਗੈਦਰ. ਗੌਟ ਇਟ. ਸਮਝਣਾ. ਹੁਣ ਜਦੋਂ ਫਿਰ ਜੇ ਤੁਸੀਂ ਇਵੈਂਚੁਅਲੀ ਦੀ ਐਂਡ, ਸੋ MMA ਬੰਦਾ ਇਵੈਂਚੁਅਲੀ ਕਰਦਾ ਜਦੋਂ ਤੁਸੀਂ ਸਰਟਨ ਆਰਟਸ ਯੂਜ਼ ਕਰਦੇ ਹੋ. ਫੋਰ ਐਗਜ਼ਾਮਪਲ ਸਟੈਂਡ ਅਪ ਜਦੋਂ ਤੁਸੀਂ ਖੜ੍ਹ ਕੇ ਕਰਦੇ ਹੋ. ਤੁਸੀਂ ਕਿਕ ਬਾਕਸਿੰਗ ਕਰ ਲਓ, ਜਿੱਥੇ ਤੁਹਾਡੇ ਪੰਜਾਬੀ ਕਹਿੰਦੇ ਕੁਸਨ ਮੌਕੇ 'ਤੇ ਠੁੱਡੇ ਆ ਜਾਂਦੇ ਨੇ ਨਾ, ਠੀਕ ਨਾ, ਪੰਚਿਸ ਸਟਰਾਈਕਿੰਗ. ਨਹੀਂ ਕੁਸ਼ਤੀ ਨਹੀਂ. ਓਕੇ. ਕੁਸ਼ਤੀ ਇਜ਼ ਗ੍ਰੈਪਲਿੰਗ. ਹਾਂਜੀ, ਗ੍ਰੈਪਲਿੰਗ. ਹੁਣ ਸਟੈਂਡ ਅਪ ਜਿਹੜੀ ਸਟਰਾਈਕਿੰਗ ਜਿਹੜੀ ਹੈਗੀ ਨਾ, ਤੁਸੀਂ ਆਪਣੇ ਹੱਥ ਯੂਜ਼ ਕਰਦੇ ਹੋ, ਲੱਤਾਂ ਯੂਜ਼ ਕਰਦੇ ਹੋ. ਕਿਕ ਬਾਕਸਿੰਗ ਵਿੱਚ ਜਿਹੜੀ ਫਿਰ ਮੁਆਈ ਥਾਈ ਆ ਜਾਂਦਾ ਹੈਗਾ, ਤੁਸੀਂ ਹੱਥ ਆਪਣੇ ਐਲਬੋਜ਼, ਤੁਹਾਡੇ ਨੀਜ਼, ਫਿਰ ਤੁਹਾਡੇ ਪੈਰ, ਤੁਸੀਂ ਆ ਯੂਜ਼ ਕਰਦੇ ਸਟੈਂਡ ਅਪ ਲਈ. ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਕੁਸ਼ਤੀ, ਫਿਰ ਜੇ ਤੁਸੀਂ ਬੰਦਾ ਨਾ ਚੇ ਗਰਾਊਂਡ 'ਤੇ ਜਾਂ ਔਨ ਦਾ ਗਰਾਊਂਡ, ਫਿਰ ਤੁਹਾਡੀ ਕੁਸ਼ਤੀ ਗ੍ਰੈਪਲਿੰਗ ਚੱਲਦੀ ਹੈਗੀ, ਚਾਹੇ ਰੈਸਲਿੰਗ ਕਹਿ ਲਓ, ਚਾਹੇ ਤੁਸੀਂ ਉਹਨੂੰ ਜਿਊਜਿਟਸੂ ਕਹਿ ਲਓ. ਠੀਕ ਹੈ ਨਾ. ਸਟੈਂਡਿੰਗ ਦੇ ਵਿੱਚ ਕਈ ਹੈਗੀਆਂ ਨੇ, ਜੈਸੇ ਕਿਕ ਬਾਕਸਿੰਗ, ਮੁਆਈ ਥਾਈ, ਟਾਈਕਵਾਂਡੋ, ਕਰਾਟੇ, ਜੂਡੋ, ਇਹੋ ਜਿਹੀ ਸਟੈਂਡਿੰਗ ਜਿਹੜੀਆਂ ਆਰਟਸ ਹੈਗੀਆਂ ਨੇ. ਸੋ MMA ਲਿਮਿਟਡ ਨਹੀਂ ਹੈ ਕਿ ਸਿਰਫ 2 ਮਾਰਸ਼ਲ ਆਰਟਸ. ਨਹੀਂ, ਇਟਸ 2 or more. ਐਬਸੋਲੂਟਲੀ 2 or more. ਠੀਕ ਹੈ ਨਹੀਂ. ਜਦੋਂ ਤੁਸੀਂ ਖੜ੍ਹੇ ਹੋ, ਤੁਹਾਡੇ ਜੋ ਵੀ ਕੰਮ ਆਉਂਦਾ, ਤੁਹਾਡਾ ਜੂਡੋ ਕੰਮ ਆਉਂਦੀ, ਕਰਾਟੇ ਕੰਮ ਆਉਂਦੀ ਹੈਗੀ, ਟਾਈਕਵਾਂਡੋ ਕੰਮ ਆਉਂਦੀ ਹੈਗੀ, ਤੁਹਾਡੇ ਕੋਲ ਮੁਆਈ ਥਾਈ ਕੰਮ ਆਉਂਦੀ ਹੈ, ਕਿਕ ਬਾਕਸਿੰਗ ਕੰਮ ਆਉਂਦੀ ਹੈ. ਦਿਸ ਇਜ਼ ਸਟੈਂਡਿੰਗ. ਫਿਰ ਜੇ ਤੁਸੀਂ ਟੇਕ ਡਾਊਨ ਕਰਦੇ ਹੈਗੇ ਹੋ, ਤੁਸੀਂ ਦੈਨ ਫਿਰ ਤੁਹਾਡਾ ਰੈਸਲਿੰਗ ਦਾ ਆ ਜਾਂਦਾ ਕਿ ਜੇ ਤੁਸੀਂ ਟੇਕ ਡਾਊਨ, ਤੁਸੀਂ ਬੰਦੇ ਨੂੰ ਥੱਲੇ ਟਾ ਕੇ ਥੱਲੇ ਲੈ ਕੇ ਜਾਣਾ ਹੈ, ਦੈਨ ਯੂ ਹੈਵ ਟੂ ਈਦਰ ਯੂਜ਼ ਜੂਡੋ, ਜਿਹਦੇ ਨਾਲ ਤੁਸੀਂ ਉਹਨਾਂ ਨੂੰ
ਕਿਕਸ ਆਉਂਦੀਆਂ ਹੋਣ ਨਹੀਂ ਜੂਡੋ ਦੇ ਨਾਲ ਤੁਸੀਂ ਟ੍ਰਿਪ ਕਰਕੇ ਜਿਸ ਤਰ੍ਹਾਂ ਬੰਦੇ ਨੂੰ ਥੱਲੇ ਜ਼ਮੀਨ ਤੇ ਟਿਕਾਉਣਾ ਹੈਗਾ, ਫਿਰ ਜਦੋਂ ਤੁਸੀਂ ਟਿਕਾਉਂਦੇ ਇਹਦੇ ਤੁਸੀਂ ਜੂਡੋ ਯੂਜ਼ ਕਰਦੇ ਹੋ ਜਾਂ ਰੈਸਲਿੰਗ ਯੂਜ਼ ਕਰਦੇ ਫॉर दैट ਟੇਕ ਡਾਊਨ, ਸਿੰਗਲ ਲੈਗ ਟੇਕ ਡਾਊਨ, ਡਬਲ ਲੈਗ ਟੇਕ ਡਾਊਨ ਜਾਂ ਸ਼ੋਟੋਗਾਰੀ ਜਾਂ ਜੋ ਵੀ ਜਿਊਜਿਟਸੂ ਜਿਹੜੀ ਜੂਡੋ ਦੇ ਜਿਹੜੇ ਟਰਮਸ ਹੈਗੇ ਨਾ, ਫਿਰ ਜਦੋਂ ਇੱਕ ਤੁਸੀਂ ਜ਼ਮੀਨ ਤੇ ਹੁੰਦੇ ਹੋ ਦੈਨ ਯੂ ਸਟਾਰਟ ਯੂਜ਼ਿੰਗ ਈਦਰ ਰੈਸਲਿੰਗ, ਬ੍ਰਾਜ਼ੀਲੀਅਨ ਜਿਊਜਿਟਸੂ ਜਾਂ ਜਿਊਜਿਟਸੂ ਜਿਹੜੀ ਹੈਗੀ ਹੈ। ਸੋ ਜਿਹੜੀ ਹੁਣ MMA ਜਿਹੜੀ ਹੈਗੀ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਕੰਬਾਈਨ ਕਰੋ, ਜਿਸ ਤਰ੍ਹਾਂ ਤੁਸੀਂ UFC ਚੈੱਕ ਕਰਦੇ ਹੋ, ਲੋਕ ਮਤਲਬ ਕਿ ਕਾਫੀ ਲੋਕ UFC ਦੇਖਦੇ ਹੈਗੇ, ਠੀਕ ਹੈ ਨਾ, ਜਿਹੜੀ ਸਟੈਂਡਿੰਗ ਅਪ ਕਰਦੇ ਹੋ ਜਿੱਥੇ ਕੁਸਨ ਵੱਜਦੇ, ਐਲਬੋਸ ਵੱਜਦੇ ਆ, ਨੀਜ਼ ਜਾਂਦੇ, ਕਲਿੰਚ ਕਰਦੇ, ਉਹ ਲੋਟ ਆਫ ਇਟ ਜਿਹੜੀ ਜ਼ਿਆਦਾ ਜਿਹੜੀ ਹੈਗੀ ਹੈ ਮੁਆਈ ਥਾਈ, ਕਿਕ ਬਾਕਸਿੰਗ ਦੇ ਵਿੱਚ ਕਈ ਥੋੜ੍ਹੇ ਆਪਣਾ ਜੂਡੋ ਵਾਲੇ ਕਰਾਟੇ ਵਾਲੇ ਵੀ ਹੈਗੇ ਨੇ। ਫਿਰ ਜਦੋਂ ਜ਼ਮੀਨ 'ਤੇ ਜੋ ਥੱਲੇ ਹੁੰਦੇ ਆ ਦੈਨ ਦੇ ਆਰ ਡੂਇੰਗ ਮੈਜੋਰਿਟੀ ਮੇਨਲੀ ਦੇ ਆਰ ਡੂਇੰਗ ਬ੍ਰਾਜ਼ੀਲੀਅਨ ਜਿਊਜਿਟਸੂ। ਜਿਊਜਿਟਸੂ ਦੇ ਹਾਂਜੀ ਜਿਊਜਿਟਸੂ ਦੇ ਵਿੱਚ ਕੀ ਹੈ ਨਾ, ਤੁਸੀਂ ਜ਼ਿਆਦਾ ਮਤਲਬ ਕਿ ਕੀ ਹੁੰਦਾ ਸਬਮਿਸ਼ਨਸ ਹੁੰਦੀਆਂ ਨੇ ਜੀ, ਚੋਕਸ ਮਤਲਬ ਕਿ ਵੀ ਰੇ ਨੈਗਡ, ਫਰੰਟ ਨੈਗਡ, ਟ੍ਰਾਇੰਗਲ ਚੋਕਸ, ਬਾਹਾਂ ਨੂੰ ਤੁਹਾਡੀ ਆਰਮ ਬਾਰਸ, ਅਮਰੀਕਾਨਾ, ਕਿਮੂਰਾ, ਲੈਗ ਲੌਕਸ ਸਾਰਾ ਇਹ ਹੁੰਦਾ। ਓਕੇ, ਸੋ ਜਿਹੜੇ UFC ਫਾਈਟਰਸ ਹੈਗੇ ਜਿਵੇਂ, ਸੋ ਉਹਨਾਂ ਨੇ ਟ੍ਰੇਨ ਕੀਤਾ ਹੁੰਦਾ ਆਪਣੇ ਆਪ ਨੂੰ ਡਿਫਰੈਂਟ ਕੈਟਾਗਰੀਜ਼ ਵਿੱਚ, ਕੁਝ ਵੀ ਲੋੜ ਪੈ ਸਕਦੀ ਹੈ। ਹਾਂਜੀ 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 ਠੀਕ ਹੈ। ਤੇ ਅਗਰ ਮੁਆਏ ਥਾਈ ਦੀ ਗੱਲ ਕਰੀਏ ਜਿਵੇਂ, ਹਾਂਜੀ, ਬਿਕੋਜ਼ ਯੂ ਆਰ ਟ੍ਰੇਨਡ ਇਨ ਮੁਆਏ ਥਾਈ ਹੈ ਨਾ, ਇਜ਼ ਇਟ ਸੇਮ ਐਜ਼ ਕਿਕ ਬਾਕਸਿੰਗ ਕਿ ਵੱਖਰਾ ਹੈ ਉਹ? ਥੋੜ੍ਹਾ ਜਿਹਾ ਡਿਫਰੈਂਸ ਜਿਹੜਾ ਹੈਗਾ, ਜਿਹੜਾ ਕਿਕ ਬਾਕਸਿੰਗ ਜ਼ਿਆਦਾ ਕਿਕਸ ਹੈਗੀ, ਹਾਈ ਕਿਕਸ, ਹੈਡ ਕਿਕਸ ਹੁੰਦੀ ਹੈ ਜ਼ਿਆਦਾ, ਸਟਰਾਈਕਿੰਗ ਹੈਗੀ ਹੈ, ਅਤੇ ਜਿਹੜੀ ਫਰਕ ਜਿੱਥੇ ਜ਼ਿਆਦਾ ਜਿਹੜਾ ਮੁਆਏ ਥਾਈ ਦਾ ਜਿਹੜਾ ਆਉਂਦਾ, ਮੁਆਏ ਥਾਈ ਦੇ ਵਿੱਚ ਤੁਸੀਂ ਫਿਰ ਐਲਬੋਸ ਕੁਣੀਆਂ ਆਪਣੀਆਂ ਯੂਜ਼ ਕਰਦੇ ਹੋ, ਐਲਬੋਸ ਤੁਸੀਂ ਨੀਜ਼ ਯੂਜ਼ ਕਰਦੇ ਹੋ, ਫਿਰ ਤੁਸੀਂ ਮੁਆਏ ਥਾਈ ਫਿਰ ਕਲਿੰਚ ਵਰਕ ਹੁੰਦਾ ਜਿੱਥੇ ਬੰਦੇ ਨੂੰ ਗਲਿਓ ਫੜ ਕੇ ਨਾ ਦੋਵਾਂ ਹੱਥਾਂ ਦੇ ਨਾਲ, ਫਿਰ ਤੁਸੀਂ ਇਹਦਾ ਕੁਣੀਆਂ ਐਲਬੋਸ ਮਾਰਦੇ ਹੋ ਜਾਂ ਨੀਜ਼ ਟੂ ਦਾ ਬਾਡੀ, ਤੁਸੀਂ ਇਹ ਦੇਖਿਆ ਹੋਣਾ ਨੀਜ਼ ਟੂ ਦਾ ਲੈਗਸ, ਇਹ ਫਰਕ ਜ਼ਿਆਦਾ ਹੈਗਾ ਕਿਕ ਬਾਕਸਿੰਗ ਦਾ ਅਤੇ ਮੁਆਏ ਥਾਈ ਦਾ। ਯਾਰ ਰਿਮੈਂਬਰ ਦ ਕਲਾਸਿਸ ਐਜ਼ ਵੈਲ ਜਿਹੜੀ ਤੁਸੀਂ ਦਵਾਉਂਦੇ ਸੀ ਕਿ ਗਲੇ ਤੋਂ ਫੜ ਕੇ ਕਲੋਜ਼ ਡਾਊਨ ਉਹਨੂੰ ਰੱਖਣਾ ਆਪਣੇ ਕੋਲ। ਹਾਂਜੀ, ਕਲਿੰਚ ਵਰਕ ਇਹ ਮੁਆਏ ਥਾਈ 'ਚ ਜ਼ਿਆਦਾ ਹੈਗਾ, ਕਿਕ ਬਾਕਸਿੰਗ ਜਿੰਨਾ ਨਹੀਂ ਕਰਦੇ। ਓਕੇ, ਅਤੇ ਦੋਨੋਂ ਸੇਮ ਜਗ੍ਹਾ ਤੋਂ ਓਰੀਜਿਨੇਟ ਨਹੀਂ ਹੋਏ? ਦੋਨੋਂ ਥਾਈਲੈਂਡ ਬੇਸਡ ਨਹੀਂ ਹੈਗੇ? ਨਹੀਂ, ਯੂ ਸੀ ਕਿਕ ਬਾਕਸਿੰਗ ਜਿਹੜਾ ਹੈਗਾ ਨਾ, ਦਿਸ ਇਜ਼ ਮੋਰ ਲੋਕਾਂ ਨੇ ਜਿਹੜਾ ਥਾਈਲੈਂਡ ਤੋਂ ਕੱਢ ਕੇ ਬਾਹਰ ਜਾਂ ਜਿੱਦਾਂ ਡੱਚ ਜਾਂ ਫਰਾਨਾ ਜਿਹੜਾ ਉਹਨਾਂ ਨੇ ਡਿਫਰੈਂਟ ਕੰਟਰੀਜ਼ ਨੇ ਆਪਣਾ ਮਿਕਸ ਕਰਕੇ। ਹਾਂਜੀ, ਸੋ ਜਿਵੇਂ ਕਲੋਜ਼ ਹੈਂਡ ਕੰਬੈਟਸ ਲਈ ਉਹਨਾਂ ਨੇ ਜ਼ਿਆਦਾ ਬਣਾਇਆ ਜਿਵੇਂ, ਹਾਂਜੀ, ਅਤੇ ਮੁਆਏ ਥਾਈ ਕਿਹਾ ਜਾ ਸਕਦਾ ਐਜ਼ ਅ ਮੋਰ ਫਾਰਮਲਾਈਜ਼ਡ ਟ੍ਰੇਨਿੰਗ ਇਨ ਦੈਟ ਵੇ? ਐਕਚੁਅਲੀ ਦੋਵੇਂ ਠੀਕ ਹੈਗੇ ਨੇ, ਇਟਸ ਜਸਟ ਡਿਫਰੈਂਟ, ਲਿਟਲ ਡਿਫਰੈਂਟ ਫਾਰਮ ਆਫ ਆਰਟ। ਠੀਕ ਹੈ, ਹਾਂਜੀ। ਅਤੇ ਕਰੂ ਤੁਸੀਂ ਆਪਣੇ ਬਾਰੇ ਦੱਸੋ ਹੁਣ, ਕਿਉਂਕਿ ਅਸੀਂ ਪਿੱਛੇ ਦੇਖ ਰਹੇ ਹਾਂ ਸਰਟੀਫਿਕੇਟਸ, ਮੈਡਲਸ ਟੰਗੇ ਹੋਏ ਨੇ, ਯੂ ਟੈਲਿੰਗ ਅਸ ਅਬਾਊਟ ਦ ਰੋਪ ਜਿਹੜੀ ਤੁਸੀਂ ਪਾਉਂਦੇ ਆ, ਆਈ ਫੋਰਗੋਟ ਦ ਨੇਮ ਐਜ਼ ਵੈਲ, ਉਹਦੇ ਬਾਰੇ ਵੀ ਜ਼ਿਕਰ ਕਰੋ। ਐਂਡ ਤੁਸੀਂ ਥੋੜ੍ਹਾ ਜਿਹਾ ਆਪਣਾ ਦੱਸੋ ਕਿ ਤੁਹਾਡਾ ਇੱਧਰ ਕਿਵੇਂ ਝੁਕਾਅ ਹੋਇਆ, ਤੁਸੀਂ ਹਾਊ ਡਿਡ ਯੂ ਗੈਟ ਇਨਟੂ ਮੁਆਏ ਥਾਈ? How did I get into Muay Thai? Big question. ਪਹਿਲੀ ਗੱਲ ਤੇ ਹਰਜੋਤ ਜੀ, ਛੋਟੇ ਹੁੰਦੇ ਤੋਂ I've always been into sports, always. ਮਤਲਬ ਮੇਰੇ ਵੱਡੇ ਬ੍ਰਦਰ ਸੀਗੇ, he was into sports, he was into body building and all the stuff, ਅਤੇ ਮੈਂ ਛੋਟੇ ਹੁੰਦੇ ਉਹਨਾਂ ਨੂੰ ਦੇਖਦਾ ਰਿਹਾ ਕਿ ਵੀ ਕਰਦੇ, you know, he used to compete and all the stuff. So he was big inspiration to me. Okay. Is he into martial arts too? ਨਹੀਂ, he was more into body building. Okay. George, I'm going back many years ago. Okay. ठीक है. So teenage years? मतलब कि no, not even teenage. I'm talking about मतलब कि बहुत ज़्यादा साल पहले. I am. पता है. हाँ जी, I'm getting it. ठीक है. तुसी जे दसना चाहो दस भी सकते हो. नहीं, I am basically like again मनो करते नो काफ़ी साल हो गए. But before I get to that, जी, कि भी किस तरह मैं जिस तरह sports से गए, you know, they born brought up in Nairobi, Kenya. Okay. ਅਤੇ ਉੱਥੇ ਤੁਹਾਨੂੰ ਪਤਾ ਓਬਵੀਅਸਲੀ ਸਾਡੇ ਟਾਈਮ 'ਤੇ ਆਪਣਾ ਲੇਟ 60s 70s ਕੰਪਿਊਟਰਸ ਇੰਨੇ ਹੁੰਦੇ ਨਹੀਂ ਸੀਗੇ ਕਿ ਘਰ ਬੈਠੇ ਤੁਸੀਂ ਪਲੇ ਸਟੇਸ਼ਨ ਜਾਂ ਕੁਝ ਖੇਡਦੇ ਜਾਓ। ਸਾਡੀ ਗਰੋਇੰਗ ਅਪ ਹੀ ਸੀਗੀ ਔਨ ਦ ਫੀਲਡ ਹਾਕੀ ਜਿਹੜੀ ਸੀਗੀ, ਫੀਲਡ ਹਾਕੀ ਵਾਜ਼ ਮਾਈ ਗੇਮ। ਫੀਲਡ ਹਾਕੀ ਖੇਡਣਾ, ਸੌਕਰ ਖੇਡਣੀ, ਅਤੇ ਗਰਾਊਂਡ ਦੇ ਵਿੱਚ ਕੁਸ਼ਤੀ ਕਰੀ ਜਾਣੀ, ਲਾਈਕ ਕੁਸ਼ਤੀ ਲਾਈਕ ਰੈਸਲਿੰਗ। ਹਰ ਕਲਚਰ ਚਾਹੇ ਗੋਰੇ ਚਿੱਟੇ ਕਾਲੇ ਜੋ ਮਰਜ਼ੀ ਲੈ ਲਓ, ਹਰ ਕਲਚਰ 'ਚ ਰੈਸਲਿੰਗ ਇਜ਼ ਕਾਮਨ ਜੀ। ਅਤੇ ਉੱਥੇ ਕੁਸ਼ਤੀਆਂ ਕਰਦੇ ਰਹਿੰਦੀਆਂ, ਲਾਈਕ ਵੀ ਆਲਵੇਜ਼ ਗੋਟ ਇਨਟੂ ਦਿਸ। ਸੋ ਅਗੇਨ ਬੀਇੰਗ ਬ੍ਰੌਟ ਅਪ ਇਨ ਕੇਨੀਆ, ਜਿਸ ਤਰ੍ਹਾਂ ਦੱਸਿਆ ਤੁਹਾਨੂੰ, ਕੇਨੀਆ ਇਜ਼ ਨੋਨ ਫॉर ਐਥਲੈਟਿਕਸ, ਵਰਲਡ ਲੈਵਲ, ਵਰਲਡ ਕਲਾਸ, ਵਰਲਡ ਚੈਂਪੀਅਨ ਐਥਲੈਟਿਕਸ ਹੈ ਨਾ, ਟਰੈਕ ਐਂਡ ਫੀਲਡ ਦੇ ਵਿੱਚ ਲੌਂਗ ਡਿਸਟੈਂਸ ਰਨਿੰਗ, ਅਤੇ ਮਤਲਬ ਸੋ ਇਹ ਮਤਲਬ ਕਿ ਵੀ ਆਲਵੇਜ਼ ਇਨਟੂ ਸਪੋਰਟਸ। ਕੀਪਿੰਗ ਦੈਟ ਇਨ ਮਾਈਂਡ, ਪ੍ਰੋਫੈਸ਼ਨਲੀ ਮੈਂ ਕੀਤਾ ਸੀਗਾ ਕੇਨੀਆ ਦੇ ਵਿੱਚ ਆਪਣਾ ਆਰਕੀਟੈਕਚਰ। ਅੱਛਾ ਜੀ। ਅਤੇ ਫਿਰ ਕੈਨੇਡਾ ਮੈਂ ਸੀਗਾ ਆਪਣਾ ਮਾਰਚ 87 ਦੇ ਵਿੱਚ।
87 ਹਾਂਜੀ ਅਤੇ ਓਬਵੀਅਸਲੀ ਇੱਥੇ ਜਦੋਂ ਨਵਾਂ ਇਨਸਾਨ ਹੁੰਦਾ ਹੈਗਾ ਉਸ ਯੰਗ ਐਜ਼ ਵੈਲ ਪਹਿਲਾਂ ਇਹ ਹੁੰਦਾ ਕਿ ਵੀ ਚਲੋ ਸੈਟਲ ਹੋ ਜਾਈਏ ਕੁਛ ਨਾ ਕੋਈ ਕੰਮ ਕੁਮ ਲੱਭੀਏ ਜੋਬ ਦੇ ਨਾਲ ਥੋੜ੍ਹੀ ਇਨਕਮ ਆਉਂਦੀ ਹੈ ਇਨਕਮ ਨਾਲ ਤੁਸੀਂ ਥੋੜ੍ਹੀ ਸੈਟਲ ਹੁੰਦੇ ਹੋ ਤੁਸੀਂ ਘਰ ਬਾਰ ਥੋੜ੍ਹਾ ਠੀਕ ਕਰਕੇ ਹੁੰਦਾ ਨਾ ਸਟੇਬਿਲਿਟੀ ਆਉਂਦੀ ਸਟੇਬਿਲਿਟੀ ਸੋ ਉਸ ਤੋਂ ਬਾਅਦ ਮਤਲਬ ਕਿ ਵੀ ਇਟ ਵਾਜ਼ ਅ ਗੁੱਡ ਜਰਨੀ ਇਨ ਐਡਮਿੰਟਨ ਫਿਰ ਫੈਬਰਰੀ 88 ਦੇ ਵਿੱਚ ਟੋਰਾਂਟੋ ਆ ਗਿਆ ਸੀਗਾ ਮੈਂ ਓਬਵੀਅਸ ਬਿਕਾਜ਼ ਉੱਥੇ ਇਕਨੋਮੀ ਥੋੜ੍ਹੀ ਘੱਟ ਸੀਗੀ ਜੀ ਮਤਲਬ ਉਸ ਕਾਈਂਡ ਆਫ ਇਕਨੋਮੀ ਵਾਜ਼ਨਟ ਗੁੱਡ ਓਕੇ ਡਾਊਨ ਸੀ ਉੱਥੇ ਰਿਸੈਸ਼ਨ ਚੱਲ ਰਿਹਾ ਸੀ ਅਲਬਰਟਾ ਦੇ ਵਿੱਚ 87 ਦੇ ਡਿਊਰਿੰਗ 87 ਇੱਥੇ ਆਣ ਕੇ ਆਰਕੀਟੈਕਚਰ ਕੀਤੀ ਦੈਨ ਅਗੇਨ ਜਦੋਂ ਗਲਫ ਵੋਰ ਚਾਲੂ ਹੋਈ ਯੂ ਨੋ ਇੱਥੇ ਫਿਰ ਆਪਣਾ ਓਨਟਾਰੀਓ ਵੈਂਟ ਇਨਟੂ ਰਿਸੈਸ਼ਨ ਅਤੇ ਫਿਰ ਮੈਂ ਆਈ ਹੈਡ ਟੂ ਚੇਂਜ ਦ ਜੋਬ ਫਰਮ ਆਰਕੀਟੈਕਚਰ ਬਿਕਾਜ਼ ਇਟ ਵਾਜ਼ ਫੇਅਰਲੀ ਆਫ ਹੋ ਜਾਂਦੇ ਸੀਗੇ ਮੈਂ ਹੁਣ ਆਈ ਕਾਂਟ ਸਿਟ ਐਂਡ ਨਾਟ ਡੂ ਐਨੀਥਿੰਗ ਟਰੂ ਉਸ ਤੋਂ ਬਾਅਦ ਦੈਨ ਇਵੈਂਚੁਅਲੀ ਆਈ ਗੋਟ ਇਨਟੂ ਬਿਜ਼ਨਸਿਸ ਸੋ ਆਈ ਹੈਡ ਡਿਫਰੈਂਟ ਬਿਜ਼ਨਸਿਸ ਫਿਰ ਹੋਟਲ ਸੀਗੇ ਵਿਦ ਮਾਈ ਪਾਰਟਨਰਸ਼ਿਪ ਡਿਟਰੋਇਟ ਅਤੇ ਇਲੀਨੋਏ ਪੀਓਰੀਆ ਦੇ ਵਿੱਚ ਹੁਣ ਆਈ ਡੋਂਟ ਨੋ ਤੁਹਾਨੂੰ ਇੱਥੇ ਕਿੰਨੀ ਦੇਰ ਹੋ ਗਈ ਹੈ ਇਟਸ ਬੀਨ 5 ਇਅਰਸ ਹਾਂਜੀ 6 ਇਅਰਸ ਅੱਛਾ well, ਘੱਟ ਟਾਈਮ ਹੀ ਹੋਇਆ ਤੁਹਾਡੇ ਨਾਲ ਨਹੀਂ ਅਤੇ ਆਪਣਾ 2007 ਵਿੱਚ ਇੱਥੇ US ਦੇ ਵਿੱਚ ਬਹੁਤ ਵੱਡੀ ਰਿਸੈਸ਼ਨ ਆਇਆ ਸੀਗਾ ਇਟ ਵਾਜ਼ ਕਾਈਂਡ ਆਫ ਰੀਅਲੀ ਡਾਊਨ ਐਵਰੀਥਿੰਗ ਜੀ ਵਾਜ਼ ਡਾਊਨ ਸੋ ਓਬਵੀਅਸਲੀ ਜਿਹੜੇ ਹੋਟਲ ਜਿਹੜੇ ਬਿਜ਼ਨਸ ਜਿਹੜੇ ਮੇਰੇ ਪਾਰਟਨਰਸ ਨਾਲ ਵੀ ਲਾਸਟ ਦ ਹੋਟਲਸ ਇਨ ਦ US ਜਾਂ ਆਪਣਾ ਡਿਟਰੋਇਟ ਪੀਓਰੀਆ ਜਿਹੜੇ ਸੀਗੇ ਅਤੇ ਵਾਪਸ ਜਦੋਂ ਮੈਂ ਆਇਆ ਓਬਵੀਅਸਲੀ ਕਿਉਂਕਿ ਐਜ਼ ਅ ਕੈਨੇਡੀਅਨ ਟੂ ਹੈਵ ਅ ਕਮਰਸ਼ੀਅਲ ਬਿਜ਼ਨਸ ਇਨ ਦ US ਤੁਹਾਡੀ ਐਕੁਇਟੀ ਹੁੰਦੀ 65%. ਹਾਂਜੀ ਹੁਣ ਤੁਹਾਡੇ ਹੁਣ ਵੱਡੇ ਹੋਟਲ ਹੋਏ ਤਾਂ ਤੁਸੀਂ ਆਪੇ ਲੈ ਲਓ there's a lot of money that was at stake ਅਤੇ ਜਦੋਂ ਰਿਸੈਸ਼ਨ ਜਦੋਂ ਆਉਂਦਾ ਅਤੇ ਬੇਸਿਕਲੀ ਥਿੰਗਸ ਗੋ ਡਾਊਨ ਬਿੱਲ ਸਾਨੂੰ ਮਾਫ ਨਹੀਂ ਹੁੰਦੇ ਤੁਹਾਡੇ ਮੌਰਗੇਜਿਸ ਜਿਹੜੇ ਤੁਸੀਂ ਕੈਰੀ ਕੀਤੀ ਹੁੰਦੀ ਹੈ ਸੋ ਯੂ ਆਰ ਸਟਿਲ ਲਿਵਿੰਗ ਵਿਦ ਦੋਸ ਟੂ ਪੇ ਦੋਸ ਆਫ ਰਿਗਾਰਡਲੈਸ ਜੀ ਅਤੇ ਜਦੋਂ ਵਾਪਸ ਵੈਨ ਵੀ ਵਰ ਬੈਕ ਇਨ ਕੈਨੇਡਾ ਸੋ ਹੈਡ ਟੂ ਰੀਗਰੁੱਪ ਐਂਡ ਸੇ ਹੁਣ ਮੈਂ ਕੀ ਕਰਾਂ ਯੂ ਨੋ ਵੀ ਗੋਟ ਟੂ ਗੈਟ ਮੂਵਿੰਗ ਅਤੇ ਕੋਈ ਦੂਸਰਾ ਬਿਜ਼ਨਸ ਚਾਲੂ ਕਰਨਾ ਹੁੰਦਾ ਤਾਂ ਲੱਖ 1.5 2 2.5 ਲੱਖ ਇੰਨਾ ਮਿਨੀਮਮ ਤੁਹਾਨੂੰ ਐਕੁਇਟੀ ਚਾਹੀਦੀ ਟੂ ਸਟਾਰਟ ਅ ਬਿਜ਼ਨਸ ਪਰ ਜੇ ਤੁਸੀਂ ਆਲਰੇਡੀ ਨੈਗੇਟਿਵ ਮਿਲੀਅਨਸ ਹੋਣੇ ਹੋ ਤਾਂ ਇਟਸ ਹਾਰਡ ਫਿਰ ਦੈਨ ਮੈਂ ਸੋਚਿਆ ਕਿ ਵੀ ਹੁਣ ਮੈਂ ਕੀ ਕਰਾਂ ਦੈਨ ਆਈ ਰੀਅਲਾਈਜ਼ ਓਬਵੀਅਸਲੀ ਸਪੋਰਟਸ ਯੂ ਨੋ ਮੇਰਾ ਇੱਕ ਦੋਸਤ ਸੀਗਾ ਬਹੁਤ ਅੱਛਾ ਦੋਸਤ ਜਿਹਨਾਂ ਕੋਲ ਇੱਕ ਮੁਆਈ ਥਾਈ ਦੀ ਜਿਮ ਸੀਗੀ ਫਿਰ ਉਹਨਾਂ ਬਹਿ ਕੇ ਗੱਲਬਾਤ ਕੀਤੀ ਕਿ ਮੈਂ ਵੀ ਨੀਡ ਟੂ ਗੈਟ ਸਮਥਿੰਗ ਗੋਇੰਗ ਅਤੇ ਐਂਡ ਦੈਨ obviously then I refreshed my martial arts skills back again. Okay. They obviously pello siga wrestling and karate. But then I realized that what is more common after the UFC both or the hype they sigi. The striking jodi sigi was very Muay Thai the striking jodi it's a lot more practical in the sense of self-defense, not violent-wise, but लेकिन जो तुसी self-defense करना ना, you most not थानू कोई गी नहीं पाना पैंदा, कुछ किस बंदे थले टाके नहीं, कुछ anything in a matter of self-defense. Muay Thai जिहड़ी हैगी है, that was a lot more practical. फिर उधर फिर मैं gym चालू की थी when things were hard. This gym? Yes. Okay. Okay. So we're talking in the 90s now? नहीं 2007. Oh, cause okay recession ਤੋਂ ਬਾਅਦ ਠੀਕ ਹੈ ਹਾਂਜੀ got it ਠੀਕ ਹੈ ਜੀ ਕਿਉਂਕਿ ਜਦੋਂ ਬੰਦੇ ਨੂੰ ਥੋੜ੍ਹੇ ਨਾ when you go through a hard time ਤਾਂ ਓਬਵੀਅਸਲੀ ਤੁਹਾਡੇ ਕੋਲ ਫੈਮਿਲੀ ਹੁੰਦੀ your family is young ਤੁਹਾਡੇ ਬੱਚੇ ਛੋਟੇ ਹੁੰਦੇ ਆ ਅਤੇ ਓਬਵੀਅਸਲੀ ਐਜ਼ ਤੁਸੀਂ ਨਵੇਂ ਜਦੋਂ ਆਏ ਹੁੰਦੇ ਤੁਸੀਂ put everything in one basket to make things happen ਜੀ ਪਰ ਲੇਕਿਨ ਅੱਗੇ ਜਿਸ ਤਰ੍ਹਾਂ ਲਾਈਫ ਹੁੰਦੀ ਹੈ there's ups and downs ਹਾਂਜੀ it's never a flat road ਪਰ ਲੇਕਿਨ ਜਿਹੜੇ ਔਖੇ ਸਮੇਂ ਹੁੰਦੇ ਨਾ that's where the true test of time of man comes. That's true. ਜਿੱਦਾਂ ਕਹਿੰਦੇ ਨਾ ਕਿ hard times make strong men. Absolutely. ਉਹ ਚੀਜ਼ ਹੈ ਨਾ ਸੋ ਬਹੁਤ ਮੇਰੇ ਦੋਸਤਾਂ ਨੇ ਕਿਹਾ ਕਿ ਵੀ ਇੱਦਾਂ ਕਰ ਤੂੰ ਕਿਉਂਕਿ ਓਬਵੀਅਸਲੀ ਮੋਰਗੇਜਿਸ ਜਿਹੜੀਆਂ ਹੁੰਦੀਆਂ ਸਾਰੇ ਤੁਸੀਂ ਚੁੱਕ ਕੇ ਲਾਈਨ ਆਫ ਕ੍ਰੈਡਿਟਸ ਲੈ ਆਉਂਦੇ ਘਰ ਰੀਮੋਰਗੇਜ ਕਰਕੇ ਵੱਡਾ ਬਿਜ਼ਨਸ ਪਾਇਆ ਹੁੰਦਾ ਹੈ ਸੋ ਅ ਲੋਟ ਆਫ ਪੀਪਲ ਸੇਡ ਕਿ ਵੀ ਰਾਜ ਜੀ ਇੱਦਾਂ ਕਰ ਤੂੰ ਬੈਂਕਰਪਸੀ ਡਿਕਲੇਅਰ ਕਰ ਦੇ ਅੱਛਾ ਜੀ ਐਂਡ ਦੈਨ ਸਟਾਰਟ ਅਗੇਨ ਆਈਡੀਆਸ ਕਿ ਬੀਇੰਗ ਅ ਸਿੱਖ ਕਿਸੇ ਦਾ ਪੈਸਾ ਮਾਰਨਾ is not my conscious. ਹਾਂਜੀ then I had to take up a little job ਕਿ ਐਟਲੀਸਟ ਇਹਦੇ ਨਾਲ ਥੋੜ੍ਹੇ ਆਪਣੇ ਬਿਲਸ ਤੁਹਾਡੇ ਪੇ ਹੁੰਦੇ ਜਾਣ ਅਤੇ ਮੇਰਾ ਮਾਈਂਡ ਵਾਜ਼ ਆਲਵੇਜ਼ ਇਨਟੂ ਕਿ ਵੀ ਬਿਜ਼ਨਸ ਚਾਲੂ ਕਰਨਾ ਬਿਜ਼ਨਸ ਕਰਨਾ ਆਲਵੇਜ਼ ਇਨਟੂ ਬਿਜ਼ਨਸ ਫਿਰ ਉਦੋਂ ਫਿਰ ਮੈਂ ਜਿਮ ਚਾਲੂ ਕੀਤੀ ਸੀਗੀ ਉਹਦੇ ਨਾਲ ਕੀ ਸੀਗਾ ਸਟਾਰਟਿੰਗ ਦਿਸ ਜਿਮ ਇਟ ਕੈਪਟ ਮੀ ਮੈਂਟਲੀ ਸਾਈਕੋਲੋਜੀਕਲੀ ਇਮੋਸ਼ਨਲੀ ਸਟਰੋਂਗ ਕਿ ਸੀਗਾ ਕਿ ਵੀ ਚੱਲ ਕੁਛ ਨਾ ਕੁਛ ਜਦੋਂ ਤੁਸੀਂ ਇੱਕ ਇਹੋ ਜਿਹੀ ਐਕਟੀਵਿਟੀ ਦੇ ਵਿੱਚ ਹੁੰਦੇ ਹੋ ਤੁਹਾਨੂੰ
mental, physical. It's not only about physical. Mentally ਤੁਹਾਨੂੰ ਜੇ mentally ਤੁਸੀਂ tough strong ਹੈਗੇ ਹੋ, ਜੀ physically you can achieve anything. ਜੇ 100% ਤੁਹਾਡਾ ਮਾਈਂਡ ਹੀ ਵੀਕ ਹੈਗਾ and you've lost, ਬੰਦਾ ਜਿੰਨਾ ਮਰਜ਼ੀ ਸਰੀਰ ਤਕੜਾ ਹੈ ਕੁਝ ਨਹੀਂ ਕਰ ਸਕਦੇ ਹੋ. So this gave me the empowerment to carry on in life and move up. ਮੈਨੂੰ ਸੀਗਾ ਕਿ ਵੀ ਚਲੋ ਆਪਣਾ ਚਾਲੂ ਕਰਦੇ ਹੈਗੇ ਤੇ ਚਲੋ 2-4 ਸਾਲ ਚੱਲਦੀ ਹੈ ਤੇ ਕੋਈ ਨਾ ਕੋਈ ਬਿਜ਼ਨਸ ਚਾਲੂ ਕਰ ਲੈਣ ਉਸ ਤੋਂ ਬਾਅਦ, right? But eventually ਜਿਹੜੀ ਆਪਣੀ ਜਿਸ ਤਰ੍ਹਾਂ ਜਰਨੀ ਚੱਲਦੀ ਗਈ, then I realized ਕਿ ਵੀ I didn't realize ਜਦੋਂ ਜਿੰਨੀ ਦੇਰ ਤੱਕ 2-4 ਸਾਲ ਚਾਲੂ ਹੋ ਗਈ ਸੀਗੀ ਕਿ 9 out of 10 kids ਸਕੂਲਾਂ 'ਚ ਬੁਲੀ ਹੋ ਰਹੇ ਆ. ਫਿਰ ਜਦੋਂ youth ਹੁੰਦੇ ਆ they're getting exposed to drugs in schools. True. Right? ਫਿਰ as they grow up, street fights. They get into street fights. ਤੁਸੀਂ ਇੱਕ ਆਪਣਾ ਸੁਣਿਆ ਆਪਣੇ ਬੱਚਾ ਸੀਗਾ ਪੀਟਰ ਰਾਬਰਟਸਨ ਟੋਬਰਮ ਤੇ ਸਕੂਲ ਤੇ ਪਵਿੱਤਰ ਬਾਸੀ ਇੱਕ ਬੱਚੇ ਦੀ ਚਾਕੂ ਮਾਰ ਕੇ ਉਹਦੀ ਹੱਤਿਆ ਹੋ ਗਈ ਸੀ. He was my student. Really? ਹਾਂਜੀ. He used to come to the gym. Did he fight back? ਹੁਣ 5-4 ਬੰਦੇ ਸੀਗੇ they stabbed him. Unfortunately he's lost his life, ਹੈ ਨਾ. But ਕਹਿਣ ਦਾ ਮਤਲਬ ਕਿ ਵੀ these are things that I realized ਕਿ ਵੀ ਫਿਰ ਜਦੋਂ ਕੋਈ ਐਡਲਟ ਹੁੰਦਾ ਉਹਨਾਂ ਨੂੰ ਮੈਡੀਕਲ ਕੰਡੀਸ਼ਨਸ ਹੁੰਦੀਆਂ ਨੇ ਜੀ, ਐਂਗਰ ਇਸ਼ੂਜ਼, ਅਦਰ ਇਸ਼ੂਜ਼. ਅੱਜ ਕੱਲ੍ਹ ਜ਼ਿਆਦਾ ਮੈਂਟਲ ਹੈਲਥ ਇਸ਼ੂ ਬਹੁਤ ਜ਼ਿਆਦਾ ਚੱਲ ਰਹੀ ਹੈਗੀ ਹੈ. ਪਰ ਮੈਨੂੰ ਨਹੀਂ ਸੀ, I did not realize ਜੀ ਜਿੱਦੀ ਦੇਰ people who come to me and say Raj, Kru, I just want to come and say thank you. I say for what? ਮੈਂ ਬਲੱਡ ਪ੍ਰੈਸ਼ਰ ਕੋਲੈਸਟਰੋਲ ਦੀ ਦਵਾਈਆਂ ਖਾ ਰਿਹਾ ਸੀ, ਜਦੋਂ ਮੈਂ ਐਕਸਰਸਾਈਜ਼ ਕਰਨ ਲੱਗ ਗਿਆ ਸੋ ਮੈਡੀਕੇਸ਼ਨ ਇਜ਼ ਗੋਨ. ਫਿਰ moms used to come and cry ਕਿ ਵੀ ਯਾਰ ਮੇਰੇ ਬੱਚੇ ਨੂੰ I didn't realize 2-3 ਸਾਲ ਤੋਂ ਬੱਚੇ ਉਹਨਾਂ ਦੇ they are getting bullied in schools. And then as soon as they learned the martial art, ਉਹਨਾਂ ਦਾ confidence ਵੱਧਦਾ ਸੀਗਾ and they got better. I'm so happy that you touched the mental health aspect ਕਿਉਂਕਿ ਜਦੋਂ ਅਸੀਂ ਮਾਰਸ਼ਲ ਆਰਟਸ ਦੀ ਨਾਰਮਲੀ ਗੱਲ ਕਰਦੇ ਹਾਂ, it's all about like for the eyes it's all about the physicality ਹੈ ਨਾ, ਕਿ ਦਿਖ ਕੀ ਰਿਹਾ ਹੈ, who has a better body, who's more faster, who's more efficient, ਹੈ ਨਾ. ਚੋਕਸ ਦੀ ਸੀ ਗੱਲ ਕੀਤੀ ਹੈ, ਜੋ ਵੀ ਚੀਜ਼ਾਂ ਕਰਨੀਆਂ. ਬਟ ਅਗੇਨ ਜਿਵੇਂ ਤੁਸੀਂ ਖੁਦ ਕਿਹਾ ਕਿ ਯੂ ਹੈਵ ਸੀਨ ਦੈਟ ਡਾਰਕ ਫੇਸ ਕਿ ਮੈਂਟਲੀ ਵੀ ਬੰਦਾ ਡਿਸਟਰੋਏ ਹੋ ਸਕਦਾ ਜਾਂ ਉਹਲੀ ਡਾਰਕ ਫੇਸ 'ਚ ਹੋ ਸਕਦਾ. ਸੋ ਤੁਸੀਂ ਉਹਨੂੰ ਅੱਜ ਕੱਲ੍ਹ ਕਿਵੇਂ ਮੈਨੇਜ ਕਰਦੇ ਹੋ, ਜਾਂ ਤੁਸੀਂ ਸਟੂਡੈਂਟਸ ਨੂੰ ਕਿਵੇਂ ਦੱਸਦੇ ਹੋ, ਜਾਂ ਤੁਹਾਡੇ ਵੱਲੋਂ ਕਿਵੇਂ ਦੀ ਚੀਜ਼ ਐਜ਼ ਅ ਇੰਸਟਰਕਟਰ ਜਾਂ ਟੀਚਰ ਦੱਸੀਆਂ ਜਾਂਦੀਆਂ ਕਿ ਦੀਜ਼ ਆਰ ਸਮ ਯੂਜ਼ਫੁਲ ਟਿਪਸ ਜਿਹਦੇ ਨਾਲ ਤੁਸੀਂ ਆਪਣੀ ਮੈਂਟਲ ਹੈਲਥ ਨੂੰ ਕੰਬੈਟ ਕਰ ਸਕਦੇ ਹੋ? ਜਿਸ ਤਰ੍ਹਾਂ ਤੁਸੀਂ I'm going to take your example. ਯਾਦ ਹੈ ਤੁਸੀਂ ਜੋ ਪਹਿਲਾਂ ਤੁਸੀਂ ਫੋਨ ਕੀਤਾ ਸੀਗਾ ਕਿ ਤੁਸੀਂ ਇੱਥੇ ਆਉਣਾ ਹੈ, ਹਾਂਜੀ, ਮੇਰਾ ਪਹਿਲਾ ਸਵਾਲ ਹੁੰਦਾ ਆਫਟਰ ਰੀਅਲਾਈਜ਼ਿੰਗ ਕਿ ਵੀ ਦੇਰ ਅਦਰ ਇਸ਼ੂਜ਼ ਰਿਲੇਟਡ, ਮਤਲਬ ਫਿਜ਼ੀਕਲ ਜ਼ਿਆਦਾ ਲੋਕ ਨਹੀਂ ਹੁੰਦੇ. ਮੇਰੇ ਇੱਥੋਂ ਨਵਾਂ ਸਵਾਲ ਤੁਹਾਡਾ ਮਕਸਦ ਕੀ ਹੈ, ਵਾਟ ਇਜ਼ ਯੂਰ ਆਬਜੈਕਟਿਵ, ਵਾਟ ਇਜ਼ ਇਟ ਯੂ ਵਾਂਟ ਟੂ ਅਚੀਵ? ਆਈ ਰਿਮੈਂਬਰ, ਹਾਂਜੀ ਯਾਦ ਹੈ. ਟਰੂ. ਹੁਣ ਕੀ ਹੁੰਦਾ, ਦ ਰੀਜ਼ਨ ਮੈਂ ਕਿਉਂ ਪੁੱਛਦਾ ਕਿ ਤੁਹਾਡਾ ਮਕਸਦ ਕੀ ਹੈ ਇੱਥੇ ਮਾਰਸ਼ਲ ਆਰਟ ਜਿਮ ਆਉਣ ਦਾ, ਕਿਉਂ? ਲੋਕ ਕਹਿੰਦੇ ਨੇ ਬਿਕੋਜ਼ ਟੂ ਬਿਲਡ ਸੈਲਫ ਕਾਨਫੀਡੈਂਸ, ਟੂ ਬਿਲਡ ਸੈਲਫ ਐਸਟੀਮ, ਟੂ ਲਰਨ ਸੈਲਫ ਡਿਫੈਂਸ, ਟੂ ਬਿਕਮ ਸਟਰੋਂਗਰ, ਟੂ ਲੂਜ਼ ਵੇਟ, ਟੂ ਗੈਟ ਇਨ ਸ਼ੇਪ. ਅਤੇ ਜਿਹੜਾ ਮੈਂਟਲ ਜਿਹੜਾ ਤੁਸੀਂ ਸਵਾਲ ਜਿਹੜਾ ਬਾਕੀ ਕਮਿੰਗ ਟੂ ਯੂ ਮੈਂਟਲੀ ਕੀ ਹੈਗਾ, ਕਿਉਂਕਿ ਪਹਿਲੀ ਗੱਲ ਜਿੰਨੀ ਦੇਰ ਤੱਕ ਬੰਦੇ ਨੂੰ ਖੁਦ ਨੂੰ ਰੀਅਲਾਈਜ਼ ਨਹੀਂ ਹੁੰਦਾ ਕਿ ਮੈਨੂੰ ਇਹ ਇਸ਼ੂ ਹੈਗੀ ਹੈ, ਜਾਂ ਵੀ ਹੈਵ ਟੂ ਡੀਲ ਵਿਦ ਇਟ ਹੈਡ ਔਨ. That's so true. ਬੱਚਿਆਂ ਕੋਲ ਇੱਥੇ ਆਉਂਦੇ ਕਹਿੰਦੇ ਨੇ ਕਿ ਮੇਰੇ ਕੋਲ ਦੇ ਆਰ ਸ਼ਾਈ ਟਿਮਿਡ. ਇਹ ਨਹੀਂ ਕਿ ਕੋਈ ਇਨਸਾਨ ਬੱਚਾ ਜਾਂ ਯੂਥ ਜਾਂ ਕੋਈ ਐਡਲਟ ਤਕੜਾ ਨਹੀਂ ਹੈ, ਹਰ ਇਨਸਾਨ ਇਜ਼ ਸਟਰੋਂਗ. ਚੱਕਰ ਕੀ ਹੈ, ਫਿਜ਼ੀਕਲੀ ਸਟਰੋਂਗ ਹੁੰਦੇ ਨੇ ਐਵਰੀਵਨ, ਬੱਚਾ ਤੋਂ ਲੈ ਕੇ ਐਡਲਟ ਤੱਕ. ਚੱਕਰ ਕੀ ਹੈ, ਇਟਸ ਦੇਅਰ ਮੈਂਟਲ ਸਿਚੁਏਸ਼ਨ. ਮੈਂਟਲ ਇਨ ਦ ਸੈਂਸ ਕਿ ਵੀ ਕਈ ਲੋਕ ਇੱਥੇ ਆਉਂਦੇ ਨੇ ਜੋ ਜੀ ਉਹਨਾਂ ਦਾ ਰੀਜ਼ਨ ਜਦ ਮੈਂ ਪੁੱਛਦਾ ਹੈਗਾ, ਇਟਸ ਮੋਰ ਲਾਈਕ ਅ ਥੈਰੇਪੀ. ਦੇ ਆਰ ਬੀਂਗ ਬੁਲਿਡ. ਇਹ ਨਹੀਂ ਜ਼ਰੂਰੀ ਨਹੀਂ ਕਿ ਵੀ ਫਿਜ਼ੀਕਲੀ ਕੋਈ ਉਹਨਾਂ ਨੂੰ ਮਾਰਦਾ ਕੁੱਟਦਾ, ਵਰਬਲ ਅਬਿਊਜ਼. ਓਕੇ. ਮੇਰੇ ਕੋਲ ਲੜਕੀਆਂ ਇੱਥੇ ਆਉਂਦੀਆਂ ਨੇ and I've seen some really nasty stuff that they want to take their lives. ਤੇ ਕਹਿੰਦੇ ਨੇ ਕਿ ਯੂ ਆਰ ਨਾਟ ਬਿਊਟੀਫੁਲ, ਵੀ ਤੂੰ ਸੋਹਣੀ ਨਹੀਂ, ਤੂੰ ਚੰਗੀ ਨਹੀਂ ਲੱਗਦੀ. ਹੁਣ ਕਈ ਵਾਰ ਮੈਂਟਲੀ ਨਹੀਂ strong, then they go down, then they start feeling bad. And how old are we talking about? Teenage girls? I'm talking about teenage. Okay. ਔਰ ਚੰਗੇ ਸੋਹਣੇ good looking people. ਹੁਣ ਉਹਨਾਂ ਨਾਲ how I tackle them is say ਨਹੀਂ, ਦੁਨੀਆ ਤੋਂ ਸਭ ਨਾਲੋਂ ਜ਼ਿਆਦਾ ਮਤਲਬ ਕਿ ਵੀ ਅੱਛਾ ਖੂਬਸੂਰਤ ਇਨਸਾਨ ਕੌਣ ਹੈ, is yourself.
ਦੁਨੀਆ 'ਚ ਜੋ ਵੀ ਤੁਸੀਂ ਕਰ ਰਹੇ ਹੋ ਕਿਹਦੇ ਵਾਸਤੇ ਕਰ ਰਹੇ ਹੋ? ਆਪਣੇ ਲਈ। ourselves ਹਾਂਜੀ ਖਾਣਾ ਕਿਹਦੇ ਲਈ ਕਰ ਰਹੇ ਹੋ? ਆਪਣੇ ਲਈ ਕਰ ਰਹੇ ਹੋ। ਕੰਮ ਕਿਹਦੇ ਲਈ ਕਰ ਰਹੇ ਹੋ? ਆਪਣੇ ਲਈ ਕਰ ਰਹੇ ਹੋ। ਤਿਆਰ ਕਿਹਦੇ ਲਈ ਹੋ ਰਹੇ ਹੋ? ਆਪਣੇ ਲਈ ਕਰ ਰਹੇ ਹੋ। ਠੀਕ ਤੰਦਰੁਸਤ ਸਿਹਤ ਕਿਹਦੇ ਲਈ ਕਰ ਰਹੇ ਹੋ? ਤੁਹਾਡੇ ਲਈ ਹੈ। ਸੋ ਹੂ ਇਜ਼ ਦ ਮੋਸਟ ਇੰਪੋਰਟੈਂਟ ਪਰਸਨ ਇਨ ਯੋਰ ਲਾਈਫ? ਇਟਸ ਯੂ। ਅਗਰ ਜੇ ਕੋਈ ਦੂਸਰਾ ਬੰਦਾ ਤੁਹਾਨੂੰ ਕਹਿ ਰਿਹਾ ਹੈ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਗੱਲ ਹੈ, ਤੇਰੇ ਦਿਮਾਗ 'ਚ ਨਹੀਂ ਹੈਗੀ। ਸੋ ਉਹਨਾਂ ਦੇ ਦਿਮਾਗ ਦੀ ਗੱਲ ਆਪਣੇ ਦਿਮਾਗ 'ਚ ਨਹੀਂ ਲੈ ਕੇ ਜਾਣੀ। ਵੈਰੀ ਵੈਲ ਸੈਡ ਹਾਂਜੀ ਸਮਝੇ ਨਾ? ਪੰਜਾਬੀ ਦੀ ਇੱਕ ਕਹਾਵਤ ਹੈਗੀ ਹੈ ਆਪਣੇ ਹਰਜੋਤ ਜੀ, ਸਮਥਿੰਗ ਦੈਟ ਆਈਵ ਲਰਨਡ ਹਾਂਜੀ ਓਵਰ ਦੀ ਈਅਰਸ। ਮੈਂ ਖੁਦ ਇਹ ਗੱਲ ਆਈਵ ਗੋਨ ਥਰੂ ਦਿਸ ਮਾਈ ਸੈਲਫ। ਜਿਸ ਤਰ੍ਹਾਂ ਮੈਂ ਜਿੰਨ ਚਾਲੂ ਕੀਤੀ ਸੀ ਨਾ, ਪੀਪਲ ਵੁੱਡ ਸੇ ਕਿ ਵੀ ਇਹਨੇ ਬੰਦ ਕਰ ਜਾਣਾ ਹੈ। ਮੇਰੇ ਕਲੋਜ਼ ਅਜ਼ੀਜ਼ ਦੋਸਤ ਅਜ਼ੀਜ਼ ਕਹਿੰਦੇ ਇਹਨੇ ਬੰਦ ਹੋ ਜਾਣਾ ਹੈ। ਪਰ ਲੇਕਿਨ ਬਾਬਾ ਜੀ ਦੀ ਮਿਹਰ, ਜਿੱਥੇ ਤੁਹਾਨੂੰ ਬਾਬਾ ਜੀ 'ਤੇ ਭਰੋਸਾ, ਆਪਣੇ ਆਪ 'ਤੇ ਵਿਸ਼ਵਾਸ ਹੈ, ਨਥਿੰਗ ਕੈਨ ਸਟਾਪ ਯੂ। ਨਥਿੰਗ। ਕੋਈ ਇਨਸਾਨ ਦੀ ਤਾਕਤ ਨਹੀਂ ਹੈ, ਤੁਹਾਨੂੰ ਬਾਬੇ ਦਾ ਭਰੋਸਾ ਹੋਵੇ, ਵਿਸ਼ਵਾਸ ਹੈ, ਨਥਿੰਗ ਕੈਨ ਸਟਾਪ ਯੂ। ਨਾ ਕਮਿੰਗ ਟੂ ਦੈਟ ਮੈਂਟਲ ਜਿਹੜੀ ਗੱਲ ਕਰ ਰਹੇ ਨਾ, ਹਾਂਜੀ ਜਦੋਂ ਤੁਹਾਨੂੰ ਕੋਈ ਦੂਸਰਾ ਬੰਦਾ ਕੋਈ ਗੱਲ ਕਹਿ ਰਿਹਾ ਨਾ, ਉਹ ਉਸ ਬੰਦੇ ਦੇ ਦਿਮਾਗ 'ਚੋਂ ਗੱਲ ਹੈਗੀ ਹੈ, ਵਾਈ ਸ਼ੁਡ ਆਈ ਟੇਕ ਇਟ। ਹੁਣ ਪੰਜਾਬੀ ਦੀ ਜਿਹੜੀ ਕਹਾਵਤ ਕਹਿੰਦੇ ਨਾ, ਦੂਸਰੇ ਦੇ ਬੰਦੇ ਦੇ ਮੋਢੇ 'ਤੇ ਬਾਂਦਰ ਬੈਠਾ ਹੋਵੇ, ਵਾਈ ਡੂ ਯੂ ਵਾਂਟ ਟੂ ਟੇਕ ਇਟ ਓਵਰ ਔਨ ਯੋਰ ਸ਼ੋਲਡਰਸ? ਲੈਟ ਇਟ ਬੀ ਦੇਅਰ। ਵੀ ਤੇਰੇ ਦਿਮਾਗ 'ਚ ਹੈ ਨਾ, ਤੂੰ ਰੱਖ, ਲੈਟ ਇਟ ਬੀ ਵਿਦ ਯੂ। It's not my problem. It's your problem. You need to deal with it. I don't need to deal with it. That's true. ਸਮਝੇ ਨਾ? ਹਾਂਜੀ तो ਇਸ ਕਰਕੇ so this is what how I deal with certain situations mentally ਕਿ ਵੀ ਉਸ ਬੰਦੇ ਦੀ ਤਕਲੀਫ ਹੈ, ਉਸ ਬੰਦੇ ਨੂੰ ਤਕਲੀਫ ਉਸ ਗੱਲ ਦੀ, ਨਾ ਕਿ ਤੈਨੂੰ ਤਕਲੀਫ। ਜੇ ਬੰਦਾ ਕਹਿ ਰਿਹਾ ਕਿ ਤੂੰ ਬਿਮਾਰ ਹੈ, ਉਹਨੂੰ ਆਪਣੇ ਆਪ ਨੂੰ ਕੋਈ he or she may be going through certain things. They have an issue. It's not your problem. It's their problem. They need to handle it. They need to deal with it. ਤੂੰ ਆਪਣੇ ਆਪ ਨੂੰ ਕਾਇਮ ਰੱਖ। You're fine. You're good. ਐਂਡ ਯੂ ਨੋ ਵਟਸ ਇੰਟਰਸਟਿੰਗ ਕਰੂ, ਇਹ ਵਾਲੀ ਚੀਜ਼ ਕਿ ਅਸੀਂ ਮੈਂਟਲੀ ਗੱਲ ਕਰ ਰਹੇ ਹਾਂ ਨਾ, ਸਾਰੀ ਚੀਜ਼ ਕਿ ਮੈਂਟਲੀ ਸਟਰੋਂਗ ਕਿਵੇਂ ਹੋਣਾ ਹੈ, ਹਾਂਜੀ। ਐਂਡ ਹਾਊ ਇਟਸ ਡਿਪੈਂਡੈਂਟ ਔਨ ਦ ਫਿਜ਼ਿਕਸ ਆਫ ਦ ਬੋਡੀ। ਬਿਕੋਜ਼ ਜਦੋਂ ਅਸੀਂ ਮਾਰਸ਼ਲ ਆਰਟਸ ਵਿੱਚ ਆਉਂਦੇ ਹਾਂ, ਵੀ ਫੀਲ ਮੋਰ ਕੌਨਫੀਡੈਂਟ ਇਨ ਆਰ ਸੈਲਸ, ਵੀ ਨੋ ਹਾਊ ਟੂ ਡਿਫੈਂਡ ਆਰ ਸੈਲਸ, ਐਂਡ ਦੈਟਸ ਜਿੱਦਾਂ ਕਹਿੰਦੇ ਨਾ ਕਿ ਜੁੜੀ ਹੋਈ ਹੈ ਚੀਜ਼ਾਂ। ਇਟਸ ਕੰਪਲੀਟਲੀ ਇਨ ਸਿੰਕ ਵਿਦ ਦ ਮੈਂਟਲ ਹੈਲਥ, ਕਿਉਂਕਿ ਵੰਸ ਯੂ ਸਟਾਰਟ ਫੀਲਿੰਗ ਫਿਜ਼ੀਕਲੀ ਗੁੱਡ ਕਿ ਆਈ ਨੋ ਹਾਊ ਟੂ ਡਿਫੈਂਡ ਮਾਈ ਸੈਲਫ, ਆਈ ਨੋ ਇਫ ਸਮਬਡੀ ਇਜ਼ ਹੇਅਰ ਟੂ ਬੁਲੀ ਮੀ, ਅਤੇ ਮੈਂ ਆਪਣੇ ਆਪ ਨੂੰ ਰੋਕ ਸਕਦੀ ਹਾਂ, ਆਈ ਕੈਨ ਸੇਵ ਸਮਬਡੀ ਐਲਸ ਫਰੋਮ ਗੈਟਿੰਗ ਬੁਲੀਡ। ਬਿਲਕੁਲ। ਅਤੇ ਉਹਦੇ ਨਾਲ ਮੈਂਟਲ ਹੈਲਥ ਜੁੜੀ ਹੋਈ ਹੈ। ਹਾਂਜੀ, ਬਿਲਕੁਲ ਸਹੀ। ਔਰ ਦੂਸਰੀ ਜਿਸ ਤਰ੍ਹਾਂ ਬਿਲਕੁਲ ਜਿਸ ਤਰ੍ਹਾਂ ਤੁਸੀਂ ਹਰਜੋਤ ਜੀ ਗੱਲ ਕਹੀ ਹੈ, ਇੱਥੇ ਆਣ ਕੇ ਬੇਸਿਕ ਜਦੋਂ ਲੋਕ ਆਉਂਦੇ ਨੇ, ਜਦੋਂ ਤੁਸੀਂ ਥੋੜ੍ਹੀ ਫਿਜ਼ੀਕਲ ਫਿਟਨੈਸ ਕਰਦੇ ਨਾ, ਜੀ ਇਟਸ ਯੂ ਆਰ ਫੋਕਸਿੰਗ ਔਨ ਯੋਰ ਸੈਲਫ। ਦੂਸਰਾ ਕੰਮ ਕੀ ਕਰਦਾ, ਵਾਟ ਆਈ ਟਰਾਈ ਐਂਡ ਵਰਕ, ਐਂਡ ਤੁਹਾਡੇ ਐਗਜ਼ਾਮਪਲ ਦੇ ਨਾਲ ਹੀ, ਹਾਂਜੀ, ਕਿ ਲੋਕ ਜਿਹੜੇ ਨਾ ਜਦੋਂ ਥੋੜ੍ਹੀ ਕਸਰਤ, ਐਕਸਰਸਾਈਜ਼, ਕਾਰਡੀਓ ਕੰਡੀਸ਼ਨਿੰਗ ਜਦੋਂ ਚਾਲੂ ਵਾਰਮ ਅਪ ਕਰਦੇ ਆ, ਜਦੋਂ ਇਨਸਾਨ ਥੋੜ੍ਹੇ ਨਾ ਥੱਕਦਾ ਨਾ, ਉਹ ਰੁਕ ਜਾਂਦਾ ਉੱਥੇ, ਕਹਿੰਦਾ ਬਸ ਮੇਰੀ ਬੱਸ ਹੋ ਗਈ ਜੀ, ਬਸ ਇਹ ਤੋਂ ਮੈਂ ਤਾਂ ਹੋ ਨਹੀਂ ਜਾਂਦਾ। ਮਤਲਬ ਪ੍ਰੂਵਨ ਐਂਡ ਟੈਸਟਡ। ਇਹ ਨਹੀਂ ਕਿ ਤੁਹਾਡਾ ਸਰੀਰ ਉੱਥੇ ਉਹਨਾਂ ਕਮਜ਼ੋਰ ਹੈ। ਇਟ ਇਜ਼ ਯੋਰ ਮਾਈਂਡ ਦੈਟ ਟੈਲਸ ਯੂ ਕਿ ਥੋੜ੍ਹੀ ਨਹੀਂ ਦਰਦ ਸਰੀਰ ਹੁੰਦੀ, ਵਿੱਚ ਪੇ ਪਾਈ ਤੋਂ ਰੁਕ ਜਾਤੇ। ਹੁਣ ਮੇਰੀ ਜਿਹੜੀ ਤੁਸੀਂ ਦੇਖਿਆ ਹੈਗਾ, what I like to do is take you beyond that level, ਕਿ ਵੀ ਤੂੰ ਆਪਣੇ ਸਰੀਰ ਵੱਲ ਨਾ ਦੇਖ, ਤੂੰ ਹੁਣ ਆਪਣੇ ਅੰਦਰ ਧਿਆਨ ਕਰ ਕਿ ਵੀ ਬਸ ਮੈਂ ਰੁਕਣਾ ਨਹੀਂ, ਬਸ ਮੈਂ ਚੱਲਦੇ ਜਾਣਾ। ਤੂੰ ਬਸ ਸਾਹ ਲੈਂਦਾ ਜਾ, ਕੀਪ ਮੂਵਿੰਗ। ਜੀ, ਸਮਝੇ ਨਾ? ਮਤਲਬ ਕਿ ਵੀ ਉਹਦੇ ਨਾਲ ਕੀ ਹੁੰਦਾ ਹੈ ਕਿ ਵੀ ਇਨਸਾਨ ਨੂੰ ਦੈਨ ਦੇ ਰੀਅਲਾਈਜ਼ ਕਿ ਵੀ ਯਾਰ ਵਾਕਿਆ ਆਈ ਕੈਨ ਡੂ ਮੋਰ ਸਟਫ ਐਂਡ ਕੀਪ ਮੋਰ। ਇਸ ਕਰਕੇ ਆਈ ਕੀਪ ਪੁਸ਼ਿੰਗ ਪੀਪਲ। ਆਈ ਡੋਂਟ ਓਨਲੀ ਐਗਰੀ ਵਿਦ ਯੂ, ਆਈ ਹੈਵ ਸੀਨ ਇਟ, ਸੋ ਮੈਨੂੰ ਪਤਾ, ਆਈ ਫੈਲਟ ਇਟ। ਕਿਉਂਕਿ ਜਦੋਂ ਤੁਸੀਂ ਵਾਰਮ ਅਪ ਵੀ ਕਰਵਾਉਂਦੇ ਹੋ, ਸਪੈਸ਼ਲੀ ਇਨ ਦ ਮੋਏ ਥਾਈ ਕਲਾਸਿਸ, ਹਾਂਜੀ, ਜਿਹੜੇ ਤੁਸੀਂ ਵਾਰਮ ਅਪਸ ਕਰਵਾਉਂਦੇ ਹੋ, ਆਈ ਰਿਮੈਂਬਰ ਤੁਸੀਂ ਸਕੁਆਟਸ ਲਗਵਾਉਣੇ, ਹਰ ਚੀਜ਼ ਕਰਵਾਉਣੀ ਵਿਦ ਇਨ ਅ ਸੈਟ ਫਰੇਮ, ਹਾਂਜੀ, ਐਂਡ ਯੂ ਡੋਂਟ ਸਟਾਪ। ਨਹੀਂ, ਯੂ ਡੋਂਟ। ਔਰ ਤੁਹਾਨੂੰ ਮੈਂ ਆਮ ਟੈਲਿੰਗ ਯੂ ਹਕੀਕਤ ਦੱਸ ਰਿਹਾ। ਨੋਰਮਲੀ ਤੁਸੀਂ ਆਮ ਇਨਸਾਨ ਨੂੰ ਪੁੱਛੋ ਕਿ ਭਾਈ ਤੂੰ ਸਕੁਆਟ ਕਿੰਨੇ ਕਰ ਸਕਦਾ, ਕਈ ਕਹਿਣਗੇ 10, ਕਈ ਕਹਿਣਗੇ 5, ਕਈ 20, ਕਈ 25। ਇਸ ਕਲਾਸ ਇੱਥੇ ਰਾਈਟ ਇਨ ਦਿਸ ਫੈਸਿਲਿਟੀ ਅਸੀਂ 250, 350, 300 ਆਮ ਬੰਦਿਆਂ ਤੋਂ ਨੋਰਮਲ ਨਨ ਸਟਾਪ, ਮਤਲਬ ਇਟਸ ਆਲ ਟੂਗੈਦਰ। ਜਿਸ ਤਰ੍ਹਾਂ ਨਹੀਂ ਕਿ ਵੀ ਬੰਦੇ ਦੇ ਮਨ ਦੇ ਵਿੱਚ ਮਾਈਂਡ ਇਜ਼ ਸੋ ਪਾਵਰਫੁਲ, ਵੈਨ ਯੂ ਟੇਕ, ਮਤਲਬ ਮਾਈਂਡ ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰਕੇ ਕਰਦੇ ਹੋ ਨਾ, ਦ ਮਾਈਂਡ ਕੈਨ ਮੇਕ ਦ ਬੋਡੀ ਡੂ ਐਨੀਥਿੰਗ। ਦੈਟਸ ਟਰੂ। ਆਈ ਥਿੰਕ ਉਹੀ ਹੈ ਕਿ ਜਿਹੜਾ ਬੰਦਾ ਐਕਚੁਅਲ ਦੇਖ ਪਾ ਰਿਹਾ, ਤੁਸੀਂ ਐਕਚੁਅਲ ਘੱਟ, ਤੁਸੀਂ ਪੋਟੈਂਸ਼ੀਅਲ ਜ਼ਿਆਦਾ ਦੇਖ ਰਹੇ ਹੋ। ਬਿਲਕੁਲ ਹੈ ਨਾ?
ਕਿ ਕੀ ਕਰ ਸਕਦਾ ਹੈ। ਹਾਂਜੀ ਬਿਲਕੁਲ। ਐਂਡ ਸੇਮ ਥਿੰਗ ਜਦੋਂ ਬੋਲਿੰਗ ਦੀ ਜੇ ਆਪਾਂ ਗੱਲ ਕਰ ਰਹੇ ਹੈਗੇ ਨਾ, ਇਹ ਨਹੀਂ ਕਿ ਕੋਈ ਬੱਚਾ ਕਮਜ਼ੋਰ ਹੈਗਾ, ਇਹ ਅੱਛੇ ਇਨਸਾਨ ਨੇ ਜਿਹੜੇ ਕਹਿੰਦੇ ਸੋਚਦੇ ਕਿ ਵੀ ਇਹ ਦੂਜੇ 'ਤੇ ਮੈਂ ਵਾਇਲੈਂਸ ਨਹੀਂ ਕਰਨਾ, ਬੁਰਾ, ਦੇ ਹੈਵ ਗੁੱਡ ਫੀਲਿੰਗਸ। ਇਹ ਨਹੀਂ ਕਿ ਵੀ ਉਹ ਕਮਜ਼ੋਰ ਨੇ, ਉਹਨਾਂ ਦੀ ਪਰਵਰਿਸ਼ ਅੱਛੀ ਹੋਈ ਹੈ ਕਿ ਵੀ ਤੁਸੀਂ ਕਿਸੇ 'ਤੇ ਅਤਿਆਚਾਰ ਨਹੀਂ ਕਰਨਾ, ਕੋਈ ਜ਼ੁਲਮ ਨਹੀਂ ਕਰਨਾ। ਪਰ ਐਟ ਦ ਸੇਮ ਟਾਈਮ ਹੁਣ ਜੇ ਉਹਨਾਂ 'ਤੇ ਹੋ ਰਿਹਾ ਹੈ, ਦੈਨ ਯੂ ਨੋ ਵਟ, ਇਹ ਮੇਰਾ ਕੰਮ ਹੈਗਾ। ਅਤੇ ਜਦੋਂ ਇੱਥੇ ਆਣ ਕੇ ਟੂ ਮੇਕ ਦੈਮ ਰੀਅਲਾਈਜ਼ ਉਹਨਾਂ ਦੀ ਪੋਟੈਂਸ਼ੀਅਲ ਕੀ ਹੈਗੀ, ਉਹਨਾਂ ਨੂੰ ਮੈਂਟਲੀ ਪੁਸ਼ ਕਰਨਾ, ਮੈਂਟਲੀ ਉਹਨਾਂ ਨੂੰ ਡਿਵੈਲਪ ਕਰਨਾ, ਮੈਂਟਲੀ ਉਹਨਾਂ ਨੂੰ ਸਟਰੈਂਥਨ ਕਰਨਾ, ਉਹਨਾਂ ਦੀ ਜਿਹੜੀ ਅਗੇਨ ਫਿਜ਼ੀਕਲ ਜਿੱਥੇ ਆਉਂਦਾ ਹੈਗਾ, ਪੰਚ ਬੈਕ ਹੈਗਾ ਦੂਜੇ ਬੰਦਿਆਂ ਦੇ ਨਾਲ, ਕਿ ਜਿੰਨੀ ਉਹਨਾਂ ਦੀ ਪੂਰੀ ਤਾਕਤ, ਆਈ ਵਾਂਟ ਟੂ ਹੈਵ ਦੈਮ ਬ੍ਰਿੰਗ ਇਟ ਆਲ ਆਊਟ। ਉਹਨਾਂ ਨੂੰ ਹਾਂ ਯਾਰ ਮੇਰੇ ਕੋਲ ਤਾਂ ਇੰਨੀ ਤਾਕਤ ਹੈਗੀ ਹੈ ਜੀ, ਦੇ ਸਟਾਰਟ ਫੀਲਿੰਗ ਗੁੱਡ ਅਬਾਊਟ ਇਟ। ਫਿਰ ਦੈਨ ਵੈਨ ਯੂ ਟੀਚ ਦੈਮ ਦੀ ਆਰਟ ਕਿ ਵੀ ਕਿਸ ਤਰ੍ਹਾਂ ਤੁਸੀਂ ਸਟਰਾਈਕਿੰਗ ਕਿਸ ਤਰ੍ਹਾਂ ਕਰਨੀ, ਤੁਸੀਂ ਕਿਕਸ ਕਿਸ ਤਰ੍ਹਾਂ ਕਰਨੀਆਂ, ਤੁਸੀਂ ਬਲੌਕ ਕਿਸ ਤਰ੍ਹਾਂ ਕਰਨਾ, ਆਪਣੇ ਆਪ ਨੂੰ ਡਿਫੈਂਡ ਕਿਸ ਤਰ੍ਹਾਂ ਕਰਨਾ ਹੈਗਾ। ਸੋ ਮਾਰਸ਼ਲ ਆਰਟ ਜ਼ਿਆਦਾ ਇਟਸ ਨਾਟ ਅਬਾਊਟ ਅਟੈਕਿੰਗ, about hitting people, it's more about self defense। ਸਾਹਮਣੇ ਤੁਹਾਡਾ ਬੰਦਾ ਜਿੰਨਾ ਮਰਜ਼ੀ ਤਗੜਾ ਹੈਗਾ, ਤੁਸੀਂ ਆਪਣੇ ਆਪ ਨੂੰ ਡਿਫੈਂਡ ਕਰ ਸਕਦੇ ਸਹੀ ਕਿ ਨਹੀਂ। ਔਰ ਮੈਨੂੰ ਇਹ ਆਪਾਂ ਗੱਲ ਕਰਦੇ ਨਾ, ਇਹ ਆਪਣੀ ਸਿੱਖੀ 'ਤੇ ਰਿਲੇਟ ਆ ਗਈ, ਮੈਨੂੰ ਹੁਣੇ ਦਿਮਾਗ 'ਚ ਗੱਲ ਮੈਨੂੰ ਇੱਕਦਮ ਕਿਰਪਾਨ ਯਾਦ ਆ ਗਈ, ਪਤਾ ਨਹੀਂ ਕਿਉਂ। ਅਤੇ ਕਿਰਪਾਨ ਨਹੀਂ, ਉਹ ਵੀ ਹੈਗੀ ਆ। ਹੁਣ ਆਪਾਂ ਕਹਿੰਦੇ ਨਾ ਕਿ 40 ਸਿੱਖ ਸੀਗੇ ਅਤੇ 10,000 ਫਲਾਣੇ ਸੀਗੇ ਉਹਨਾਂ ਦੇ ਫਲਾਣਾ, ਬਟ ਹਾਊ ਡਿਡ ਦੇ ਡੂ ਦੈਟ? ਇਟ ਵਾਜ਼ ਆਲ ਮੈਂਟਲ ਓਵਰ ਫਿਜ਼ੀਕਲ। ਅਗਰ ਉਹਨਾਂ ਦਾ ਡਿਫੈਂਸ ਤੁਸੀਂ, ਮੈਂ ਦੇਖੀ ਉਹ ਮੂਵੀ ਦੇਖੀ ਬੈਟਲ ਆਫ ਸਾਰਾਗਰੀ, ਹਾਂਜੀ, ਉਹਨਾਂ ਨੇ ਸਾਰੇ ਆਪਣੇ ਆਪ ਨੂੰ ਡਿਫੈਂਸਿਵ ਪੋਜੀਸ਼ਨਸ ਕਿਸ ਤਰ੍ਹਾਂ ਡਿਵੈਲਪ ਕੀਤੀਆਂ ਸੀ ਉਹਨਾਂ ਨੇ। ਸਪੈਸ਼ਲੀ ਦ ਮਾਈਂਡਸੈਟ, ਇਟ ਵਾਜ਼ ਆਲ ਇਨ ਦ ਮਾਈਂਡਸੈਟ, ਇਟਸ ਆਲ ਇਨ ਦ ਮਾਈਂਡਸੈਟ। ਜੇ ਤੁਸੀਂ ਕਹਿੰਦੇ ਨਾ ਕਿ ਵੀ ਤੁਸੀਂ ਜ਼ਿਆਦਾ ਲੋਕਾਂ ਨੂੰ ਤੁਸੀਂ ਅਗੇਂਸਟ ਤੁਸੀਂ ਕੰਮ ਹੋ, ਇਟਸ ਆਲ ਨਾ ਮੈਂਟਲ। ਤੁਸੀਂ ਫਿਜ਼ੀਕਲੀ ਤੁਸੀਂ 10 ਬੰਦੇ ਤੁਹਾਨੂੰ ਘੇਰ ਲੈਣਗੇ ਕਿ ਇੱਕ ਬੰਦੇ ਦੀ ਤਾਂ ਆਬਵੀਅਸਲੀ 10 ਬੰਦੇ ਦੀ ਤਾਕਤ ਜਿਹੜੀ ਹੈ ਇੱਕ ਬੰਦੇ ਨਾਲੋਂ ਤੇ ਜ਼ਿਆਦਾ ਹੁੰਦੀ ਹੈ, ਪਰ ਲੇਕਿਨ ਮੈਂਟਲੀ ਤੁਸੀਂ ਕਿਸ ਤਰ੍ਹਾਂ ਸੈਟਅਪ ਕੀਤਾ ਆਪਣੇ ਆਪ ਨੂੰ ਟੂ ਕੌਂਕਰ ਮੋਰ ਪਾਵਰ ਦੈਨ ਯੋਰਸੈਲਫ। ਟਰੂ। ਇੱਥੇ ਉਹ ਲਾਈਨ ਵੀ ਆ ਜਾਂਦੀ ਨਹੀਂ, ਜਿਵੇਂ ਅਸੀਂ ਤੁਕ ਬੋਲਦੇ ਹਾਂ ਕਿ 1.25 ਲੱਖ ਸੇ ਇੱਕ ਲੜਾਉਂ, ਉਹ ਮਾਈਂਡਸੈਟ ਹੈ। ਬਿਲਕੁਲ, ਕਿ ਇੱਕ ਜਣਾ 1.25 ਲੱਖ ਦੇ ਮੁਕਾਬਲੇ ਲੜ ਸਕਦਾ। ਬਿਲਕੁਲ, ਇਟਸ ਆਲ ਮੈਂਟਲ। ਜੇ ਤੁਸੀਂ ਪਰ ਲਿਸੀ ਮੈਂਟਲ ਦੇ ਨਾਲ ਨਾ, ਜਿਹੜਾ ਬੰਦਾ ਰੈਸ਼ਨਲੀ ਸਹੀ ਨਹੀਂ ਸੋਚਦਾ ਨਾ, ਨੋਰਮਲ ਬੰਦਾ ਸੋਚਦਾ ਹੈ 1.25 ਲੱਖ ਨਾਲ ਇੱਕ ਬੰਦਾ ਕਿੱਦਾਂ ਲੜਾ ਲੇਗਾ, 10 ਨਾਲ ਕਿੱਦਾਂ ਇੱਕ ਬੰਦਾ ਲੜ ਲੇਗਾ, ਉਹ ਜ਼ਿਆਦਾ ਰੈਸ਼ਨਲ ਹੋ ਜਾਂਦੇ, ਲੌਜੀਕਲ ਜ਼ਿਆਦਾ ਹੋ ਜਾਂਦੇ। ਪਰ ਪਤਾ ਕੀ ਹੈ, ਦਿਸ ਹੈਜ਼ ਟੂ ਕਮ ਫਰੋਮ ਦ ਪਿਓਰਿਟੀ ਆਫ ਯਰ ਹਾਰਟ ਮਾਈਂਡ। ਤੁਹਾਨੂੰ ਸਹੀ ਕੀ ਕਹਿੰਦੇ ਖਾਲਿਸ ਪਿਓਰ ਮਾਈਂਡ ਚਾਹੀਦਾ ਹੈਗਾ। ਔਰ ਅਗੇਨ ਜਿਹੜੀ ਆਪਣੀ ਸਾਰਿਆਂ ਨਾਲੋਂ ਵੱਡੀ ਸ਼ਕਤੀ ਜਿਹੜੀ ਹੈ ਪ੍ਰਮਾਤਮਾ ਜੀ ਦੀ, ਇਟ ਸ਼ੁੱਡ ਕਮ ਫॉर ਦ ਰਾਈਟ ਕਾਜ਼। ਜੇ ਤੁਸੀਂ ਕਹੋ ਕਿ ਵੀ ਮੈਂ 1.25 ਲੱਖ ਇੱਕ ਮਤਲਬ ਗਲਤ ਕਾਜ਼ ਲਈ ਕਰਨਾ ਹੈ, ਉਹ ਵੀ ਗਲਤ ਹੈ। ਆਈ ਡੋਂਟ ਥਿੰਕ ਦੈਟ ਵੁੱਡ ਐਵਰ ਹੈਪਨ। ਬਾਬਾ ਜੀ ਦੀ ਮਿਹਰ ਦੇ ਨਾਲ ਇਹ ਹੁੰਦਾ ਕੰਮ, ਸਹੀ ਕਿ ਨਹੀਂ। ਜਦੋਂ ਵੀ ਸਿੱਖ ਜਦੋਂ ਆਪਣੇ ਆਪ ਨੂੰ ਆਪਣਾ ਬੈਟਲ ਜਾਂਦੇ ਸੀਗੇ, ਮਤਲਬ ਓਬਵੀਅਸਲੀ ਇਟ ਵਾਜ਼ ਆਲਵੇਜ਼ ਫॉर ਅ ਗੁੱਡ ਕਾਜ਼, ਡਿਫੈਂਸ, ਪ੍ਰੋਟੈਕਟ ਦੀ ਅਦਰ ਲੋਕਾਂ ਲਈ। ਹਾਂਜੀ, ਬਾਬਾ ਜੀ ਦਾ ਸਰੂਪ ਨਾਲ ਹੁੰਦਾ ਸੀਗਾ, ਪਾਠ ਚੱਲਦਾ ਸੀ ਨਾਲ ਹਮੇਸ਼ਾ। ਪਰਮਾਤਮਾ ਜੀ ਓਬਵੀਅਸਲੀ ਜਿਹੜੀ ਪਰਮਾਤਮ ਕੀ ਫੌਜ, ਹਾਂਜੀ, ਠੀਕ ਹੈ ਕਿ ਨਹੀਂ, ਅਕਾਲ ਸੈਨਾ ਬਣਾਈ ਉਹਨਾਂ ਨੇ ਜਿਹੜੀ, ਠੀਕ ਹੈ ਕਿ ਨਹੀਂ। ਮਤਲਬ the idea is it has to be for the right cause. This actually opens up a very good question, Kru. Have you seen somebody ਜਿਹਨੇ ਮਾਰਸ਼ਲ ਆਰਟ ਸਿੱਖਿਆ, now they're more capable physically and mentally, and they have learned the martial arts for the bad reason? ਉਹਨਾਂ ਨੇ ਅੱਗੇ ਜਾ ਕੇ ਕੋਈ ਗਲਤ ਕੰਮ ਕੀਤਾ, ਕਦੀ ਤਾਂ ਐਵੇਂ ਦਾ ਐਕਸਪੀਰੀਅੰਸ ਕੀਤਾ, ਕਦੀ ਕਿਸੇ ਨੂੰ ਦੇਖਿਆ? ਪਤਾ ਕਿ YouTube ਤੇ ਦੇਖਿਆ ਮੈਂ ਬਹੁਤ। ਅੱਛਾ ਜੀ। ਯੈਸ, ਐਬਸੋਲੂਟਲੀ, ਬਿਲਕੁਲ ਸਹੀ। ਮੈਂ ਓਬਵੀਅਸਲੀ ਮੈਂ ਦੇਖਿਆ, ਮਤਲਬ ਓਬਵੀਅਸਲੀ ਵੀਡੀਓਜ਼ ਦਿੱਤੇ ਗਲਤ ਇਸਤੇਮਾਲ ਕਰਦੇ ਨੇ, ਕਿਉਂਕਿ ਓਬਵੀਅਸਲੀ ਦੁਨੀਆ ਦੇ ਵਿੱਚ ਸਾਰੇ ਲੋਕ ਅੱਛੇ ਨਹੀਂ ਹੈਗੇ। ਇਟਸ ਅ ਬੈਲੈਂਸ, ਠੀਕ ਹੈ ਕਿ ਨਹੀਂ। ਹੁਣ ਜਿਹੜੇ ਮਾਰਸ਼ਲ ਆਰਟ ਸਿੱਖੀ ਦੀ ਕਾਹਦੇ ਵਾਸਤੇ, ਟੂ ਡਿਫੈਂਡ ਅਗੇਂਸਟ ਜਿਹੜੇ ਗਲਤ ਇਸਤੇਮਾਲ ਕਰਦੇ ਫੋਰਸ ਉਹਨਾਂ ਦਾ, ਜੀ, ਠੀਕ ਹੈ ਨਾ। ਇਸ ਜਿਮ ਦੇ ਵਿੱਚ ਇੱਕ ਸਖਤ, ਬਿਲਕੁਲ ਸਖਤ ਰੂਲ, ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ। ਜ਼ੀਰੋ ਮੀਨਸ ਜ਼ੀਰੋ, ਐਬਸੋਲੂਟਲੀ ਜ਼ੀਰੋ। ਜਦੋਂ ਵੀ ਕੋਈ ਵੀ ਚਾਹੇ ਬੱਚਾ ਚਾਹੇ ਸਿਆਣਾ ਆਉਂਦਾ ਸਿੱਖਣ ਵਾਸਤੇ, ਉਹਨਾਂ ਨੂੰ ਪਹਿਲੀ ਗੱਲ ਦੱਸੀ ਦੀ ਹੈ ਕਿ ਵੀ ਦੇਖੋ, ਦਿਸ ਇਜ਼ ਫॉर ਸੈਲਫ ਡਿਫੈਂਸ। ਓਕੇ, ਜੇ ਅਗਰ ਗਲਤ ਇਸਤੇਮਾਲ ਕੀਤਾ, ਦੇ ਵਿਲ ਨਾਟ ਬੀ ਅਲਾਉਡ ਥਰੂ ਦ ਡੋਰਸ ਐਵਰ ਅਗੇਨ। And I think it's very fair to say that once you know martial arts, you're like physically and mentally capable enough to do martial arts, it gives you more power to say no to someone, or it gives you more power to defend the fight.
है ना, or to not start a fight. It takes more power not to fight than to start fighting. Well said. ਕਿਉਂਕਿ ਹੁਣ ਤੁਸੀਂ ਹੁਣ ਮੈਨੂੰ ਕਹਿ ਰਹੇ ਹੋ, ਇੰਸਟੀਗੇਟ ਕਰ ਰਹੇ ਹੋ, ਚੱਲ ਆ ਜਾ ਲੜ, ਆ ਜਾ ਲੜ। ਹਰ ਬੰਦਾ ਕਹਿੰਦਾ ਹਾਂ ਵੀ ਚੱਲ ਆ ਜਾ, ਪਰ ਮੈਨੂੰ ਕੀ ਹੁੰਦਾ ਕਿ ਭਾਈ ਤੂੰ ਰੁਕ ਜਾ। ਆਈ ਈਟ ਮਾਈ ਈਗੋ। ਇਹ ਨਹੀਂ ਕਿ ਵੀ ਮੈਂ ਤੈਨੂੰ ਤੁਹਾਡੇ ਤੋਂ ਆਪਣੀ ਜ਼ਿਆਦਾ ਸ਼ਕਤੀ ਦਿਖਾਉਣੀ, ਨਹੀਂ, ਰੁਕ, ਨਹੀਂ ਆਪਾਂ ਲੜਨਾ ਜੀ, ਸਮਝੇ ਨਾ। ਜੀ, It ਜੀ। requires more courage. And we actually talked about this in one of the previous podcasts too. Normally ਕਿਹਾ ਜਾਂਦਾ ਹੈ ਕਿ those who have power but know how to not use it at the wrong places will rule the world. ਜਿੱਦਾਂ ਅਸੀਂ ਕਿਰਪਾਨ ਦੀ ਵੀ ਗੱਲ ਕਰੀਏ, ਨਾਰਮਲੀ ਕਿਹਾ ਜਾਂਦਾ ਕਿ ਜਦੋਂ ਤੁਸੀਂ ਕਿਰਪਾਨ ਪਾਉਂਦੇ ਆ ਅਤੇ ਜਦੋਂ ਕੋਈ ਕਿਰਪਾਨਧਾਰੀ ਸ਼ਸਤਰਧਾਰੀ ਹੈਗਾ, ਉਹਦਾ ਮਤਲਬ ਇਹ ਨਹੀਂ ਕਿ ਉਹ ਫਾਈਟ ਇਨੀਸ਼ੀਏਟ ਕਰਨਾ ਚਾਹ ਰਿਹਾ, ਉਹਦਾ ਮਤਲਬ ਹੈ ਕਿ ਉਹ ਫਾਈਟ ਨੂੰ ਸਟਾਪ ਕਰਨ ਦੇ ਸਮਰੱਥ ਨੇ। ਬਿਲਕੁਲ, ਇਟ ਸਟਾਪਸ ਫਾਈਟ। ਕਿਉਂਕਿ ਕਈ ਲੋਕ ਤੇ ਤੁਹਾਡੇ 'ਤੇ ਕੁਝ ਕਰਨਾ ਹੀ ਨਹੀਂ ਚਾਹਣਗੇ ਅਟੈਕ, ਕਿਉਂਕਿ ਤੁਸੀਂ ਸ਼ਸਤਰ ਪਾਇਆ ਹੋਇਆ ਜਾਂ ਕਿਰਪਾਨ ਪਾਈ ਹੋਈ ਹੈ। ਤੁਸੀਂ ਇੱਕ ਵੀਡੀਓ ਵਾਇਰਲ ਹੋਈ ਸੀਗੀ ਪਿਛਲੇ ਹਫਤੇ, ਓਕੇ, ਇੱਕ ਆਪਣਾ ਹੀ ਸਰਦਾਰ ਲੜਕਾ ਸੀਗਾ ਜੀ, ਕਨਵੀਨੀਅੰਸ ਸਟੋਰ ਦੇ ਵਿੱਚ, ਅਤੇ 4 ਕਾਲੇ ਆ ਗਏ ਸੀਗੇ। ਓਕੇ, ਮੈਂ ਦੇਖਿਆ, ਹਾਂਜੀ, ਉਹ ਜਿਹੜਾ ਕਾਊਂਟਰ ਦੇ ਉੱਪਰ ਜੰਪ ਕਰਕੇ ਅੰਦਰ ਆਉਣ ਲੱਗਾ ਸੀ। ਹਾਂਜੀ, ਤਾਂ ਉਹਨੇ ਸਿੱਧਾ ਦਾ ਹੱਥ ਪਾਇਆ ਤਾਂ ਵਾਪਸ ਮੁੜ ਕੇ ਵਾਪਸ ਉਹਨੂੰ ਜਗਾਰਾ ਵੀ ਛੱਡਦਾ ਸੀ ਸ਼ਾਇਦ। ਬਿਲਕੁਲ ਬਿਲਕੁਲ, ਹਾਂਜੀ। ਐਂਡ ਯੂ ਹੈਵ ਟੂ, ਇਫ ਯੂ ਹੈਵ ਟੂ ਡਿਫੈਂਡ, ਹੁਣ ਜੇ ਉਹ ਨਹੀਂ ਕਰਦਾ ਡਿਫੈਂਡ, ਦੇ ਮਾਈਟ ਵੁੱਡ ਹੈਵ ਟੇਕਨ ਹਿਜ਼ ਲਾਈਫ। 100%। ਸੋ ਯੂ ਹੈਵ ਦ ਰਾਈਟ ਟੂ ਡਿਫੈਂਡ ਯੋਰਸੈਲਫ। Kru, I have a question on this. Hanji. Since we're talking Sikhi and martial arts, do you feel that spirituality has anything to do with martial arts? Does it have to go congruently? Are they independent? It starts with spirituality. It's one. It's all together. It's twindled. It's combined together. Okay. ਤੁਸੀਂ ਕੁਛ ਵੀ, ਕੋਈ ਵੀ, ਜਿਨ ਸਿੱਖੀ ਦੀ ਤੁਸੀਂ ਗੱਲ ਕਰਦੇ ਹੋ, ਜੀ, ਸਿਮਰਨ, ਪਾਠ ਕਰਨਾ, ਆਪਾਂ ਅੱਗੇ ਗੱਲ ਟੱਚ ਕੀਤੀ ਸੀਗੀ। ਹਾਂਜੀ। ਗੋਰਿਆਂ ਦੇ ਰਾਜ ਵਿੱਚ ਜਦੋਂ ਸਿੱਖਾਂ ਨੂੰ, ਰੈਜੀਮੈਂਟ ਸਿੱਖਾਂ ਨੂੰ ਲੈ ਕੇ ਜਾਂਦੇ ਸੀਗੇ, ਦੇ ਮੇਡ ਸ਼ੋਰ ਕਿ ਹਰ ਸਿੱਖ, ਅੰਮ੍ਰਿਤਧਾਰੀ ਸਿੱਖ, ਕੇਸ ਉਹਨਾਂ ਨੂੰ ਪੱਗਾਂ ਦੇਣੀਆਂ, ਦਸਤਾਰਾਂ ਦੇਣੀਆਂ, ਸਾਰਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਲੈ ਕੇ ਜਾਣਾ, ਪਾਠ ਚੱਲਦਾ, ਜਕਾਰੇ ਚੱਲਦੇ ਸੀਗੇ। ਇਟ ਵਾਜ਼ ਆਲ ਸਪਿਰਿਚੁਅਲ। ਜਿਨ੍ਹਾਂ ਨੇ ਇੰਨੀਆਂ ਜੰਗਾਂ ਲੜੀਆਂ ਬਿਕੋਜ਼ ਦੇ ਵਰ ਸਪਿਰਿਚੁਅਲ। ਅਗਰ ਤੁਸੀਂ ਦੂਸਰੇ ਲੋਕ ਲੈ ਕੇ ਆਓ, ਨਾਨ ਸਿੱਖਿਜ਼ਮ, I was actually going to ask that. ਹਾਂਜੀ। ਓਕੇ, ਨਾਨ ਸਿੱਖਿਜ਼ਮ, ਤੁਸੀਂ ਆਈ ਡੋਨਟ ਨੋ ਕਿੰਨੀਆਂ ਚਾਈਨੀਜ਼ ਮੂਵੀਜ਼ ਜਾਂ ਦੇਖੀ ਹੋਣੀਆਂ ਕਰਾਟੇ ਦੀਆਂ ਫਲਾਣਾ, ਜੇ ਜਦੋਂ ਵੀ ਕੋਈ ਸ਼ਾਗਿਰਦ ਕੋਈ ਮਾਸਟਰ ਕੋਲ ਜਾਂਦਾ ਮਾਰਸ਼ਲ ਆਰਟ ਸਿੱਖਣ ਵਾਸਤੇ, ਫੋਲੋ ਜਿੱਦਾਂ ਬੁੱਧਾ ਹੈਗੇ ਨੇ, ਲੈਟਸ ਬਿਕੋਜ਼ ਜਿੰਨੀ ਜ਼ਿਆਦਾ ਮਾਰਸ਼ਲ ਆਰਟਸ ਹੈਗੀਆਂ ਨਾ, ਦੇ ਵੋਲ ਸਟਾਰਟਡ ਫਰੋਮ ਇੰਡੀਆ। ਓਕੇ। ਬੁੱਧ ਜਿਹੜੇ ਸੀਗੇ, ਮਹਾਤਮਾ ਬੁੱਧ ਹੋਏ, ਮਹਾਤਮਾ ਬੁੱਧ ਸੀਗੇ, ਦੇ ਟੁਕ ਇਟ ਟੂ ਦੀ ਓਰੀਐਂਟ। ਓਕੇ। ਉਹਨਾਂ ਨੇ ਦੈਨ ਦੇ ਫਰਦਰ ਡਿਵੈਲਪਡ ਮਾਰਸ਼ਲ ਆਰਟਸ ਡਿਫਰੈਂਟ, ਜਿੱਦਾਂ ਥਾਈਲੈਂਡ ਨੇ ਉੱਧਰ ਮੋਏ ਥਾਈ ਕਰਤੀ, ਕੋਰੀਆ ਨੇ ਟਾਈਕਵਾਂਡੋ ਕਰਤੀ, ਜਾਪਾਨ ਜੂਡੋ ਕਰਤੀ, ਫਲਾਣਾ ਸਾਰਾ ਕਰਤੀ, ਔਰ ਸਾਊਥ ਇੰਡੀਆ ਵੱਲ ਬਹੁਤ ਹਾਲੇ ਵੀ ਬਹੁਤ ਜ਼ਬਰਦਸਤ ਸਕੂਲ ਹੈਗੇ ਨੇ ਮਾਰਸ਼ਲ ਦੇ ਜਿਹੜੇ ਚੱਲ ਰਹੇ ਨੇ ਹਾਲੇ ਵੀ। ਓਕੇ। really amazing school. ਹੁਣ ਉੱਥੇ ਲੈਟਸ ਸੇ ਕਮਿੰਗ ਬੈਕ ਟੂ ਦੈਟ, ਹੁਣ ਪੋਲੋ ਕੀ ਕਰਦੇ ਨੇ, ਪੋਲੋ ਬਹਿ ਕੇ ਤੁਹਾਨੂੰ ਯੂ ਜਸਟ ਮੈਡੀਟੇਟਿੰਗ, ਦੇ ਡੋਂਟ ਸ਼ੋ ਯੂ, ਪਹਿਲੋਂ ਤੁਹਾਨੂੰ ਕੋਈ ਨਹੀਂ ਦੱਸਦਾ ਸੁਣ ਮਾਰਨਾ, ਫਲਾਣਾ ਕਰਨਾ, ਉਹ ਕਰਨਾ, ਕੁਛ ਨਹੀਂ, ਸਿਟ ਐਂਡ ਯੂ ਮੈਡੀਟੇਟ। ਓਕੇ, ਸਮਝੇ ਨਾ। ਮੈਡੀਟੇਟ ਕਰਕੇ ਯੂ ਰੀਅਲਾਈਜ਼ ਦ ਸਾਇੰਸ ਆਫ ਦ ਸੋਲ, ਦ ਸੁਪਰੀਮ ਸੋਲ, ਯੂ ਅੰਡਰਸਟੈਂਡ ਯੋਰਸੈਲਫ, ਯੂਰ ਕੌਨਸ਼ੀਅਸ, ਯੂਰ ਸਬ ਕੌਨਸ਼ੀਅਸਨੈਸ। ਜਿੰਨੀ ਦੇਰ ਤੱਕ ਤੁਹਾਨੂੰ ਆਪਣਾ ਸਰੀਰ ਨਹੀਂ ਅੰਤਰਲਾ ਉਹ ਨਹੀਂ ਤੁਹਾਨੂੰ ਪਤਾ ਲੱਗਦਾ, ਸਾਈਕੀ ਤੁਹਾਡੀ ਆਪਣੀ ਸਾਰੀ, ਦੈਨ ਇਟ ਡਜ਼ਨਟ ਮੇਕ ਸੈਂਸ। ਸ਼ਕਤੀ ਇਸ ਕਰਕੇ ਆਉਂਦੀ ਬਿਕੋਜ਼ ਤੁਹਾਨੂੰ ਮਤਲਬ ਕਿ ਯੂ ਆਰ ਨਾਓ ਕਨੈਕਟਡ ਸਪਿਰਿਚੁਅਲੀ ਐਂਡ ਆਲ ਸਟਫ, ਨੰਬਰ 1। ਫਿਰ ਜਦੋਂ ਤੁਸੀਂ ਵਾਰ ਕਰਦੇ ਜਾਂ ਯੂ ਡਿਫੈਂਡਿੰਗ ਯੋਰਸੈਲਫ ਐਂਡ ਯੂ ਆਰ ਡੂਇੰਗ ਦਿਸ ਮਾਰਸ਼ਲ ਆਰਟਸ, ਤੁਸੀਂ ਦੂਜੇ ਬੰਦੇ ਨੂੰ ਕਨੈਕਟ ਹੋ ਕੇ ਯੂ ਸਟਾਰਟ ਕਨੈਕਟਿੰਗ ਐਂਡ ਯੂ ਸਟਾਰਟ ਸੀਇੰਗ, ਪ੍ਰੈਡਿਕਟਿੰਗ ਥਿੰਗਸ, ਕਿਸ ਤਰ੍ਹਾਂ ਕੀ ਹੋਣਾ ਐਂਡ ਆਲ ਦ ਸਟਫ, ਯੂ ਗੋ ਅਰਾਊਂਡ ਡੂਇੰਗ ਦੈਟ ਸਟਫ। ਹੁਣ ਤੁਸੀਂ ਲੈਟਸ ਸੇ ਸਟ੍ਰਾਈਕ ਕੀਤਾ ਜੀ, ਹੁਣ ਯੂ ਆਰ ਕਮਿੰਗ ਫਾਸਟ, ਮੇਰੀ ਰਿਐਕਸ਼ਨ ਹੈਜ਼ ਟੂ ਬੀ ਇਵਨ ਫਾਸਟਰ to defend myself, ਜੀ, because ਹੁਣ ਤੁਸੀਂ let's say you're given me a jab, ਹੁਣ ਜੇ ਮੈਂ ਬਾਅਦ ਸੋਚਿਆ I'm already hit, ਹੁਣ ਮਨ ਨਹੀਂ ਪਤਾ ਤੁਸੀਂ ਕੀ ਸਟ੍ਰਾਈਕ ਕਰਨਾ, ਤੁਸੀਂ already you're ahead of me in striking, thinking ਕਿ ਹੁਣ ਮੈਂ ਤੇ ਕੀ ਵਾਰ ਕਰਾਂ, but ਮੇਰੀ ਜਿਹੜੀ defense is going to be after, so I have to be faster. And again connecting to the divine makes you more focused, and again ਜਿਵੇਂ ਅਸੀਂ ਗੱਲ ਕੀਤੀ, you defend yourself and you attack for the right reasons. You're focused and you're more composed. Okay. ਤੁਹਾਡੀ ਕੰਪੋਜੀਸ਼ਨ ਬਹੁਤ ਜ਼ਿਆਦਾ ਨਹੀਂ, ਤੁਸੀਂ ਐਵੇਂ ਭੱਜਿਆ ਇੱਧਰ ਉੱਧਰ ਨਹੀਂ ਜਾਂਦੇ, ਯੂ ਆਰ ਮੋਰ ਕੰਪੋਜ਼ਡ, ਯੂ ਹੈਵ ਕੰਟਰੋਲ, ਯੂ ਸੀ ਦ ਅੰਡਰਸਟੈਂਡਿੰਗ ਦ ਸਾਈਕੀ ਆਫ ਦ ਅਦਰ ਪਰਸਨ ਕਿ ਬੰਦਾ ਕੀ ਕਰਨਾ, ਕੀ ਚਾਹ ਰਿਹਾ, ਯੂ ਆਰ ਕਨੈਕਟਡ।
ਤੁਹਾਡੇ ਅੱਖਾਂ 'ਚ ਜਦੋਂ ਤੁਸੀਂ ਵਾਰ ਵੀ ਜਦੋਂ ਕਰਨੀ ਹੈ ਅੱਖ 'ਚ ਅੱਖ ਪਾ ਕੇ ਯੂ ਨਾਟ ਲੁਕਿੰਗ ਬਿਯੋਂਡ ਟੁੱਡਾ ਮਾਰਨਾ ਹੱਥ ਕੁਝ ਯੂ ਜਸਟ ਫੋਕਸਡ ਔਨ ਟੂ ਦਾ ਮਾਈਂਡ ਤੁਹਾਡੀ ਅੱਖਾਂ ਦੇ ਨਾਲ ਅੱਖ ਪਾ ਕੇ ਨਾ ਯੂ ਸਟਾਰਟ ਰੀਡਿੰਗ ਕਿ ਹੁਣ ਇਹ ਬੰਦਾ ਕੀ ਕਰ ਰਿਹਾ ਹੈਗਾ ਕੀ ਕਰਨ ਲੱਗਿਆ ਹੈ ਤਾਂ ਯੂ ਨੋ ਯੋਰ ਆਈਜ਼ ਵਿਲ ਗਿਵ ਆਊਟ ਅਵੇ ਕਿ ਉਹਨੇ ਐਕਟ ਕੀ ਕਰਨਾ ਹੈ ਐਬਸੋਲੂਟਲੀ ਵਾਓ ਦੂਜੀ ਗੱਲ ਮੈਂ ਨਾ ਇੱਕ ਐਡ ਪੜ੍ਹੀ ਸੀਗੀ ਬਿਲਬੋਰਡ ਬਹੁਤ ਵੱਡਾ ਸੀਗਾ ਜੀ ਹਾਲਾ ਐਡ ਸੀਗੀ ਟਾਇਰਾਂ ਦੀ ਕੁਮੋ ਟਾਇਰਸ It said, power is nothing without control. Wow. ਹੁਣ how I relate it to martial arts. ਤੁਸੀਂ martial arts ਜਦੋਂ ਕਰਦੇ you're doing a lot of physical workout. ਤੁਸੀਂ ਦੇਖਿਆ ਆਪਣੇ ਤੁਸੀਂ physical fitness ਕਸਰਤ ਕਰਦੇ ਹੋ ਤੁਸੀਂ ਤਗੜੇ ਕਰਦੇ ਹੋ ਮਨ ਨੂੰ ਸਰੀਰ ਨੂੰ ਤਗੜੇ ਕਰਦੇ ਹੋ ਜੀ ਹੁਣ ਜੇ ਤੁਸੀਂ ਤਗੜਾ ਕਰਕੇ ਤੁਹਾਡੇ ਕੋਲ ਕੰਟਰੋਲ ਨੇ ਹਰ ਗੱਲ ਤੇ ਬੰਦੇ ਨੂੰ ਸੁਣ ਮਾਰਤਾ ਠੁੱਡਾ ਮਾਰਤਾ that's useless. ਉਹ ਜਿਹੜੀ ਆਪਾਂ ਅੱਗੇ ਗੱਲ ਕਰ ਰਹੇ ਸੀਗੇ you build the confidence ਕੋਈ ਗੱਲ ਨਹੀਂ ਭਾਈ ਮੈਂ ਲੜਨਾ ਨਹੀਂ We'll talk about it. You know, you're confident. You can handle the situation. चाहे mentally है, चाहे physically है, it doesn't matter. You're confident. कि मैं ਸਾਂਭ ਲਾਂਗਾ ਸਿਚੁਏਸ਼ਨ ਨੂੰ ਵਾਓ ਐਂਡ ਕਰੂ ਅਸੀਂ ਗੱਲ ਕਰ ਰਹੇ ਸੀ ਕਿ ਜਿਵੇਂ ਤੁਸੀਂ ਜਦੋਂ ਇਹ ਸੈਟਅਪ ਕੀਤਾ ਹੈ ਨਾ ਫਰੰਗ ਮਾਰਸ਼ਲ ਆਰਟਸ ਜਦੋਂ ਤੁਸੀਂ ਸਟਾਰਟ ਕੀਤਾ ਸੋ ਵੀ ਨੋ ਯੋਰ ਸਟੋਰੀ ਕਿ ਤੁਸੀਂ ਕਿਵੇਂ ਇਮੋਸ਼ਨਲੀ ਐਂਡ ਸਾਈਕੋਲੋਜੀਕਲੀ ਜਦੋਂ ਤੁਸੀਂ ਡਾਊਨ ਸੀ ਉਹਦੇ ਤੁਸੀਂ ਕਿਵੇਂ ਟੈਕਲ ਹੋ ਕੇ ਨਿਕਲੇ ਹੋ ਇੱਥੇ ਪਹੁੰਚੇ ਹੋ ਤੁਹਾਡੇ ਕੋਈ ਸਟੂਡੈਂਟਸ ਹੈਗੇ ਐਵੇਂ ਦੇ ਜਾਂ ਤੁਸੀਂ ਕਦੀ ਕੋਈ ਪਰਸਨਲੀ ਐਵੇਂ ਦੀ ਚੀਜ਼ ਐਕਸਪੀਰੀਅੰਸ ਕੀਤੀ ਹੈ ਜਿੱਥੇ ਯੂ ਹੈਵ ਸੀਨ ਸਮਬਡੀ ਹੂ ਵਾਜ਼ ਨਾਟ ਵੈਰੀ ਵੈਲ ਮੈਂਟਲੀ ਬਟ ਹੁਣ ਉਹ ਗ੍ਰੈਜੂਅਲੀ ਮੇ ਬੀ ਮਾਰਸ਼ਲ ਆਰਟਸ ਆਉਣ ਤੋਂ ਬਾਅਦ ਉਹਨਾਂ ਦੀ ਲਾਈਫ ਚੇਂਜ ਹੋਈ ਹੈ ਐਂਡ ਦੇ ਮੋਰ ਸਟਰੋਂਗਰ ਇੱਥੇ ਨਾ ਅਰਜੋਤ ਦੀ ਹੁਣ ਮੈਨੂੰ ਲੱਗਦਾ 15ਵਾਂ ਸਾਲ ਲੱਗਿਆ to have this gym. ਜੀ ਹਾਂਜੀ I've been teaching before that and ਉਸ ਤੋਂ ਕਈ ਸਾਲ ਪਹਿਲਾਂ ਆਪਣਾ ਇਸ ਸਾਲ I'm turning 62. Okay. You finally said it. Okay? This year I'm turning 62. ਜੀ ਹੁਣ ਮੈਂ since youth 7-8 ਸਾਲ ਤੋਂ ਮੈਂ ਲੱਗਿਆ physical fitness training. ਹੁਣ ਆਪੇ ਹਿਸਾਬ ਲਾ ਲਓ ਕਿੰਨੇ ਸਾਲ ਹੋ ਗਏ ਕਰਦੇ ਨੂੰ ਇਟਸ ਕਮੈਂਡੇਬਲ ਕਿ ਤੁਹਾਡੀ ਏਜ ਜਿਹੜੀ ਤੁਸੀਂ ਐਕਟੀਵਿਟੀਜ਼ ਕਰਦੇ ਹੋ ਹਾਂਜੀ ਇਟ ਡਜ਼ਨਟ ਗੋ ਮਤਲਬ ਇਟਸ ਨਾਟ ਵੈਰੀ ਵਿਜ਼ੀਬਲ ਵੈਨ ਯੂ ਫਾਈਟ ਬਿਕੋਜ਼ ਆਈਵ ਸੀਨ ਯੂ ਫਾਈਟਿੰਗ ਹੈ ਨਾ ਯੂ ਡੋਂਟ ਲੁੱਕ ਲਾਈਕ 62 ਐਟ ਆਲ It's all mental. You gas me out ਜਦੋਂ ਰੋਲ ਇਨ ਕਰਦੇ ਆ I'm done in 2 minutes I'm like ਨਹੀਂ But again practice you know you keep doing it obviously practice makes perfect ਜੀ ਇੰਨੇ ਸਾਲ ਤੁਸੀਂ ਕਰਦੇ ਰਹੋ ਤਾਂ ਕੋਈ ਵੀ ਚੀਜ਼ ਤੁਸੀਂ ਕਰਦੇ ਰਹੋ you eventually get ਸਹੀ ਕਰੋ you keep getting better true ਠੀਕ ਹੈ ਨਾ ਹਾਂਜੀ ਤੁਹਾਡਾ ਸਵਾਲ ਸੀਗਾ ਕਿ ਵੀ ਕੋਈ ਸਟੂਡੈਂਟ ਇਹੋ ਜਾਏਗਾ who's been going through and has a change ਔਰ ਮੈਨੂੰ ਇੰਨੀ ਦੇਰ ਕੀ ਹੋ ਗਈ I was supposed to have done this gym for about 3-4 years and gotten into another business ਮੇਰੇ ਕੋਲ ਕਈ ਸਟੂਡੈਂਟ ਹੈ the reason I've stuck to it is because ਬਹੁਤ ਲੋਕ ਨੇ ਇੱਕ ਨਹੀਂ ਬਹੁਤ ਲੋਕ who are going through these situations now ਮੇਰੇ ਕੋਲ ਸਟੂਡੈਂਟ ਸੀਗੇ that who are getting beaten every day at school ਹਰ ਰੋਜ਼ ਉਹਨੇ ਅੰਦਰ ਰੋਂਦੇ ਹੋਣਾ ਇੱਥੇ ਹੋਣਾ ਉਹਨੂੰ ਥੋੜ੍ਹੇ ਇੱਕ ਦੋ ਪੈਣਾ ਲਾਈਕ ਮਾਂ ਬਾਪ ਲੈ ਕੇ ਆਉਂਦੇ ਸੀ ਕਿ ਵੀ ਥੋੜ੍ਹਾ ਮੁੰਡਾ ਤਗੜਾ ਹੋਵੇ ਇਟ ਟੁਕ ਹਿਮ 4 years ਪਰ ਲੇਕਿਨ ਉਹ ਇੰਨਾ ਜ਼ਿਆਦਾ ਨੋਕ ਔਨ ਵਰਡ ਤਗੜਾ ਹੋ ਗਿਆ ਕਿ ਵੀ ਜਿਹੜੇ ਇੱਥੇ ਮੇਰੇ ਪੁਰਾਣੇ ਸਟੂਡੈਂਟਸ ਕੁਡ ਨਾਟ ਇਵਨ ਕੰਪੀਟ ਵਿਦ ਹਿਮ ਓਕੇ ਹੁਣ ਵੀ ਆਈ ਹੈਵ ਇਵਨ ਕਰੰਟਲੀ ਐਜ਼ ਵੀ ਸਪੀਕ ਆਈ ਹੈਵ ਸਾਈਕੋਥੈਰੇਪਿਸਟ ਜਿਹੜੇ ਮੈਨੂੰ ਰეკਮੈਂਡ ਕਰਦੇ ਸਟੂਡੈਂਟਸ ਆਪਣੇ ਮੁੰਡੇ ਆਉਂਦੇ ਨੇ who are into a bad situation mentally I work with them one-on-one ਤੇ ਉਹਨਾਂ ਨੂੰ ਪਹਿਲਾਂ one-on-one ਕਲਾਸਿਸ ਲਿਆ ਕੇ ਯੂ ਨੋ ਉਹਨਾਂ ਦੀ ਅਗੇਨ ਕੌਨਫੀਡੈਂਸ ਵਧਾ ਕੇ ਉਹਨਾਂ ਨੂੰ ਮੈਂਟਲੀ ਸਟਰੋਂਗ ਕਰਕੇ ਦੈਨ ਇਵੈਂਚੁਅਲੀ ਜਿੱਦਾਂ ਠੀਕ ਹੁੰਦੇ ਜਾਂਦੇ ਦੈਨ ਟ੍ਰਾਂਜ਼ੀਸ਼ਨ ਦੈਮ ਟੂ ਅ ਜਨਰਲ ਕਲਾਸ ਜਿੱਥੇ ਫਿਰ ਹੌਲੀ ਯੂ ਨੋ ਸਟਾਰਟ ਗੈਟਿੰਗ ਦੈਮ ਇਨਵੋਲਵ ਯੂ ਨੋ ਵਿਦ ਅਦਰ ਪੀਪਲ ਵਰਕਿੰਗ ਐਂਡ ਆਲ ਸਟਫ ਸੋ ਜਿਹੜਾ ਤੁਹਾਡਾ ਸਵਾਲ ਹੈਗਾ ਪ੍ਰੋਫੈਸ਼ਨਲੀ ਨਾਂ ਨਹੀਂ ਲੈ ਸਕਦਾ ਮੈਂ ਉਹਨਾਂ ਦਾ 100% ਨਾਂ ਨਹੀਂ ਲੈਂਦਾ ਜੀ ਪਰ ਲੇਕਿਨ ਬਹੁਤ ਸਟੂਡੈਂਟਸ ਹੈਗੇ ਔਰ this is what gives me at my age this gives me the satisfaction this is what keeps me going ਹਰ ਆਪਾਂ ਦੇਖੀ ਦਾ ਬਾਹਰ ਯਾਰ ਉਹਦਾ ਫਲ ਉਹਦਾ ਬੁਰਾ ਉਹ ਬੁਰਾ ਕਰੇ ਉਹਨੂੰ ਲੈ ਕੇ ਉਹਨੂੰ ਡਾਂਗਾ ਲੱਗੇ ਮਾਰਨ ਉਹ ਲੱਗੇ ਫਲਾਣਾ ਯਾਰ ਡੂਇੰਗ ਇੱਕ ਜੇ ਬੰਦੇ ਦਾ ਜੇ ਤੁਸੀਂ ਭਲਾ ਕਰਦੇ ਹੋ ਨਾ I mean that gives me the peace of mind and satisfaction ਹਾਂ ਵੀ ਚਲੋ ਕਿਸੇ ਦਾ ਭਲਾ ਹੋਇਆ ਜਦੋਂ ਤੁਸੀਂ ਜਾ ਕੇ ਸੋਨੇ ਹੋ ਘਰ ਜਦੋਂ ਤੁਸੀਂ ਜਾਂਦੇ ਹੋ ਨਾ ਪਰਮਾਤਮਾ ਦੀ ਮਿਹਰ ਦੇ ਨਾਲ ਨਾ ਤੁਹਾਨੂੰ ਥਕੇਵਾਂ ਮਹਿਸੂਸ ਹੁੰਦਾ ਹੈ ਯੂ ਗੋ ਹੋਮ ਸੈਟਿਸਫਾਈਡ ਚਲੋ ਕਿਸੇ ਦਾ ਕੁਝ ਤੁਸੀਂ ਠੀਕ ਕੀਤਾ ਟਰੂ ਇੱਕ ਕਹਾਵਤ ਹੈ ਮੈਂ ਸੌਰੀ ਮੈਨੂੰ ਕਹਾਵਤ ਯਾਦ ਨਹੀਂ ਦੱਸੋ ਇੱਕ ਬੰਦਾ ਨਾ ਸਮੁੰਦਰ ਦੇ ਕਿਨਾਰੇ ਤੁਰਿਆ ਜਾ ਰਿਹਾ ਹੁੰਦਾ ਹੈ ਓਕੇ ਤੇ
ਛੋਟੀਆਂ ਮੱਛੀਆਂ ਕਿੰਨੀਆਂ ਉੜੀਆਂ ਥਾਊਜ਼ੈਂਡ ਜਿੱਦਾਂ ਨਹੀਂ ਉਹ ਆਫ ਸ਼ੋਰ, ਕਈ ਤੁਸੀਂ ਆਨੇ ਦੇਖਿਆ ਦੇ ਗੈਟ ਵਾਸ਼ਡ ਆਫ ਸ਼ੋਰ। ਹਾਂਜੀ। ਤਾਂ ਇੱਕ ਚੁੱਕ ਕੇ ਨਾ ਸਮੁੰਦਰ 'ਚ ਉਹ ਪਾਈ ਜਾਂਦਾ ਹੈਗਾ, ਇੱਕ ਕਿੰਨੀਆਂ ਨੇ। ਤਾਂ ਇੱਕ ਬੰਦਾ ਲਾਗੇ ਲੰਘ ਰਿਹਾ ਸੀ, ਕਹਿੰਦਾ ਤੂੰ ਕੀ ਕਰ ਰਿਹਾ? ਕਹਿੰਦਾ ਯਾਰ ਵਿਚਾਰੀਆਂ ਮੱਛੀਆਂ ਨਾ ਬਾਹਰ ਆ ਗਈਆਂ, ਉਹਨਾਂ ਨੂੰ ਅੰਦਰ ਪਾ ਰਿਹਾ। ਕਹਿੰਦਾ ਯਾਰ ਕਿੰਨੇ ਹਜ਼ਾਰ ਹੈਗੇ, ਇਟਸ ਨਾਟ ਗੋਇੰਗ ਟੂ ਮੇਕ ਅ ਡਿਫਰੈਂਸ, ਤੂੰ ਨਾਟ ਗੋਇੰਗ ਟੂ ਸਟੇ, ਛੱਡ ਕੇ ਦੇਖ ਚੱਲ ਚਲੀਏ। ਕਹਿੰਦਾ 1 ਮਿੰਟ ਰੁਕ। ਇੱਕ ਮੱਛੀ ਚੁੱਕ ਕੇ ਨਾ ਛੋਟੀ ਉਸ ਸਮੁੰਦਰ 'ਚ ਪੁੱਛ ਸੁੱਟਦਾ ਹੈ ਨਾ, ਉਸ ਇਨਸਾਨ ਨੂੰ ਕਹਿੰਦਾ ਕਿ ਵੀ ਉਹ ਮੱਛੀ ਨੂੰ ਪੁੱਛ ਕੇ ਦੇਖ ਕੋਈ ਫ਼ਰਕ ਪਿਆ ਕਿ ਨਹੀਂ। ਉਸ ਲਈ ਇਟਸ ਮੇਡ ਦ ਵਰਲਡ ਆਫ ਅ ਡਿਫਰੈਂਸ ਜੀ। ਜੇ ਤੁਸੀਂ ਕੋਈ ਇੱਕ ਇਨਸਾਨ ਲਈ ਕੋਈ ਸਹੀ ਚੀਜ਼ ਕਰ ਦਿਓ, ਉਹਨਾਂ ਦਾ ਪਰਿਵਾਰ, ਆਈ ਡੀਲ ਵਿਦ ਦੈਮ, ਦੇ ਆਰ ਇਨ ਅ ਡੈਸਟੀਟਿਊਟ ਸਿਚੁਏਸ਼ਨ ਕਿ ਸਾਡਾ ਬੱਚਾ ਠੀਕ ਹੋ ਜਾਵੇ। ਉਹਨਾਂ ਲਈ ਇਸ ਦ ਹੋਲ ਲਾਈਫ। ਐਂਡ ਉਹਨਾਂ ਦੀਆਂ ਤਸਵੀਰਾਂ ਮੈਨੂੰ ਸਾਹਮਣੇ ਐਜ਼ ਵੀ ਸਪੀਕ, ਦੇ ਆਰ ਇਨ ਅ ਡਾਇਰ ਸਿਚੁਏਸ਼ਨ ਵੀ ਯਾਰ ਕੀ ਹੋ ਸਕਦਾ ਵੀ ਅਸੀਂ ਠੀਕ ਕਰ ਦਈਏ ਇਹਨੂੰ, ਕਿ ਵੀ ਕੀ ਕਰ ਸਕਦੇ ਇਹਨਾਂ ਨੂੰ। ਹਾਂਜੀ, ਦੇਰ ਆਰ ਅ ਲੋਟ ਆਫ ਕਿਡਸ ਐਂਡ ਐਡਲਟਸ, ਐਡਲਟਸ ਵੀ ਹੈਗੇ ਆ। ਅੱਛਾ ਜੀ। ਓ ਯੈਸ। ਐਂਡ ਉਹ ਵੀ ਕਿਸੇ ਚੀਜ਼ ਤੋਂ ਗੁਜ਼ਰ ਰਹੇ ਹੁੰਦੇ ਜਿਹਦੇ ਕਾਰਨ ਉਹਨਾਂ ਨੂੰ ਲੋੜ ਪੈਂਦੀ ਹੈ। ਬਿਲਕੁਲ। ਇਸੇ ਦੌਰ ਇਹੋ ਜਿਹਾ ਹੈਗਾ ਕਿ ਵੀ ਐਵਰੀਵਨ ਇਜ਼ ਗੋਇੰਗ ਥਰੂ ਹਾਰਡਸ਼ਿਪਸ। ਖਾਸ ਕਰਕੇ ਜਿਹੜੇ ਬੱਚੇ ਜਿਹੜੇ ਹੈਗੇ ਨਾ, ਸਾਡੇ ਟਾਈਮ 'ਤੇ ਚਲੋ ਵੀ ਹੈਡ ਫੀਲਡ ਜਿੱਥੇ ਅਸੀਂ ਵਰਕਆਊਟ ਕਰ ਲੈਂਦੇ ਸੀ, ਹਾਕੀ ਖੇਡ ਲਈ, ਸੌਕਰ ਖੇਡ ਲਈ, ਕ੍ਰਿਕਟ ਖੇਡ ਲਈ, ਟਰੈਕ ਐਂਡ ਫੀਲਡ ਕਰ ਲਿਆ ਕੁਛ। ਅੱਜ ਕੱਲ੍ਹ ਦੇ ਬੱਚੇ ਸਾਰੇ ਘਰ ਬਹਿ ਕੇ ਬਸ ਗੇਮਾਂ 'ਤੇ ਲੱਗੇ ਰਹਿੰਦੇ ਨੇ ਐਂਡ ਸੋਸ਼ਲ ਮੀਡੀਆ, ਰਾਈਟ। ਉਹਨਾਂ ਕੋਲ ਫਿਜ਼ੀਕਲ ਕੋਈ ਇੰਟਰੈਕਸ਼ਨ ਦੂਸਰੇ ਲੋਕਾਂ ਨਾਲ ਹੈ ਨਹੀਂ ਹੈ। ਸੋ ਜੋ ਵੀ ਵਰਬਲੀ ਸੋਸ਼ਲ ਮੀਡੀਆ ਰਾਹੀਂ ਜਾਂ ਜਿੱਦਾਂ ਵੀ ਉਹਨਾਂ ਨੂੰ ਕੁਛ ਨਾ ਦੇ ਡੋਂਟ ਨੋ ਹਾਊ ਟੂ ਹੈਂਡਲ, ਦੇ ਆਰ ਗੋਇੰਗ ਥਰੂ ਅ ਲੋਟ ਮੋਰ ਸਟ੍ਰੈਸ ਦੈਨ ਵਾਟ ਵੀ ਵੈਂਟ ਥਰੂ। ਸੈਡਲੀ ਅੱਜ ਕੱਲ੍ਹ ਦੇ ਬੱਚੇ ਆਰ ਗੋਇੰਗ ਥਰੂ ਟ੍ਰਮੈਂਡਸ ਸਟ੍ਰੈਸ। ਐਂਡ ਆਈ ਥਿੰਕ ਕਰੂ ਮੋਰ ਆਇਰੋਨਿਕਲੀ ਕਿ ਸਾਨੂੰ ਉਹਦੇ ਬਾਰੇ ਪਤਾ ਵੀ ਨਹੀਂ ਹੈ, ਇਟਸ ਨਾਟ ਦੈਟ ਵਿਜ਼ੀਬਲ, ਹੈ ਨਾ, ਬਿਕੋਜ਼ ਪੀਪਲ ਡੋਂਟ ਵਾਂਟ ਟੂ ਟਾਕ ਅਬਾਊਟ ਇਟ। ਮੇਨ ਗੱਲ ਕੀ ਹੈ, ਮਾਂ ਬਾਪ ਜਿਹੜੇ ਹੁੰਦੇ ਕਹਿੰਦੇ ਸਾਡਾ ਬੱਚਾ ਠੀਕ ਹੈ। ਦੇ ਡੋਂਟ ਵਾਂਟ ਟੂ ਥਿੰਕ ਵੀ ਨਹੀਂ ਬੱਚਾ ਠੀਕ ਨਹੀਂ ਹੈ ਜਾਂ ਮੈਂ ਠੀਕ ਨਹੀਂ ਹੈ। ਬਈ ਨਹੀਂ ਠੀਕ ਤੇ ਨਹੀਂ ਠੀਕ, ਕਮ ਨਾਟ ਫॉर ਹੈਲਪ। ਇੱਥੇ ਹੁਣ ਅਗੇਨ ਬੱਚੇ ਇੰਨਾ ਜ਼ਿਆਦਾ ਲੋਕ ਲੈ ਕੇ ਆਉਂਦੇ ਐਂਡ ਆਈ ਕਮੈਂਡ ਦੈਮ ਵੈਰੀ ਮਚ ਫॉर ਇਟ। ਫਿਜ਼ੀਕਲ ਐਕਟੀਵਿਟੀ ਹੁੰਦੀ ਹੈ, ਦੂਜੇ ਬੱਚਿਆਂ ਦੇ ਨਾਲ ਇੰਟਰੈਕਸ਼ਨ ਹੁੰਦੀ ਹੈ, ਉਹਨਾਂ ਦਾ ਝਾਕਾ ਖੁੱਲ੍ਹਦਾ, ਉਹਨਾਂ ਦਾ ਕੌਨਫੀਡੈਂਸ ਵੱਧਦਾ, ਉਹਨਾਂ ਦੀ ਸੈਲਫ ਐਸਟੀਮ ਵੱਧਦੀ ਹੈ ਜੀ। ਉਹਨਾਂ ਦਾ ਫਿਜ਼ੀਕਲ ਵਰਕਆਊਟ ਦੇ ਨਾਲ ਕੀ ਹੁੰਦਾ। ਦੂਸਰੀ ਗੱਲ, ਇੱਕ ਚੀਜ਼ ਹੋਰ ਮੈਂ ਟੱਚ ਅਪ ਕਰਨੀ ਹੈ ਜੋ ਜੀ, ਹਾਂਜੀ, ਜਿਹੜੀ ਮਾਰਸ਼ਲ ਆਰਟ ਖਾਸ ਕਰਕੇ ਜਿਹੜੀ ਹੈਗੀ ਨਾ, ਤੁਸੀਂ ਕਾਰਡੀਓ ਕਨਿਸ਼ ਤੁਸੀਂ ਖੁਦ ਦੇਖਿਆ, ਤੁਸੀਂ ਕੀਤੀ ਹੈ, ਰਾਈਟ। ਹਾਂਜੀ। ਕੋਈ ਮਸ਼ੀਨਾਂ ਹੈਗੀਆਂ ਇੱਥੇ? ਨਹੀਂ, ਕੋਈ ਮਸ਼ੀਨਾਂ ਨਹੀਂ ਹੈ। ਇਟ ਇਜ਼ ਸਾਇੰਟੀਫਿਕਲੀ ਪ੍ਰੂਵਨ ਕਿ ਜਿਹੜੀ ਅਸੀਂ ਕਸਰਤ, ਜੋ ਅਸੀਂ ਵਰਕਆਊਟ ਬੋਡੀ ਵੇਟ ਰਿਲੇਟਡ ਵਰਕਆਊਟ ਕਰਦੇ ਆ, ਇਟਸ ਮੋਰ ਇਫੈਕਟਿਵ ਦੈਨ ਮਸ਼ੀਨਾਂ ਦੇ ਨਾਲ। ਗਲਤ ਮਤ ਸਮਝਣਾ, ਕੋਈ ਵੀ ਇਨਸਾਨ ਕੁਛ ਵੀ ਕਰ ਰਿਹਾ ਨਾ ਇਜ਼ ਬੈਟਰ ਦੈਨ ਨਾਟ ਡੂਇੰਗ ਐਨੀਥਿੰਗ। ਲੇਕਿਨ ਕੋਈ ਵੀ ਤੁਸੀਂ ਕਸਰਤ ਤੁਸੀਂ ਬੋਡੀ ਵੇਟ ਰਿਲੇਟਡ ਕਰਦੇ ਹੋ, ਡੰਡ ਬੈਠਕਾ, ਪੁਸ਼ਅਪਸ, ਕਰੰਚਿਸ, ਲੰਜਿਸ, ਜੋ ਵੀ ਤੁਸੀਂ ਕਰਦੇ ਹੈਗੇ ਹੋ, ਉਹਦੇ ਨਾਲ ਕੀ ਹੁੰਦਾ ਕਿ ਵੀ ਤੁਸੀਂ ਤੁਹਾਡੇ ਜਿਹੜੇ ਇੰਟਰਨਲੀ ਤੁਹਾਡੇ organs they get better shape and medically you get in a better state as well. Okay. ਜਦੋਂ ਕੋਈ, and I'm sure ਤੁਸੀਂ ਵੀ, ਤੁਹਾਡੇ listeners ਵੀ will probably agree with me, ਜਦੋਂ ਕੋਈ ਇਨਸਾਨ ਆਪਣਾ ਜਦੋਂ ਜਾਂਦੇ ਹਾਂ ਡਾਕਟਰ ਕੋਲ, ਆਪਾਂ ਫਿਜ਼ੀਕਲ ਕੰਪਲੀਟ ਫਿਜ਼ੀਕਲ ਚੈੱਕਅਪ ਕਰਾਉਣ ਜਾਂਦੇ ਹਾਂ, ਹਾਂਜੀ, ਠੀਕ ਹੈ ਨਹੀਂ, ਰੀਜ਼ਨ ਕਿਉਂ ਕਰਾਈਦਾ ਹੈ ਕਿ ਦੇਖਣਾ ਕਿ ਅਸੀਂ ਸਾਡਾ ਸਰੀਰ ਸਹੀ ਤੰਦਰੁਸਤ ਹੈਗਾ। ਇਹ ਨਹੀਂ ਕਿ ਹੱਥ ਬਾਂਹ ਨਹੀਂ, but there are a lot of organs, ਹਾਰਟ, ਲੰਗ, ਲੀਵਰ, ਕਿਡਨੀਜ਼, ਪੈਂਕਰੀਅਸ, ਸਾਰੇ ਕਿਵੇਂ ਸਾਰਾ ਤੁਹਾਡਾ ਠੀਕ ਹੈਗਾ ਕਿ ਨਹੀਂ ਹੈਗਾ ਜੀ, ਠੀਕ ਹੈ ਨਹੀਂ। ਗॉड ਫॉरबिड ਅਗਰ ਜੇ ਕੋਈ ਤਕਲੀਫ ਜਾਂ ਕੋਈ ਡਿਫੀਸ਼ੀਐਂਸੀ ਕਿਸੇ ਚੀਜ਼ ਇਨਸਾਨ 'ਚ ਕੁਛ ਹੁੰਦਾ ਹੈ, ਨੋਰਮਲੀ ਡਾਕਟਰ ਕਹਿੰਦਾ ਯਾਰ ਤੂੰ ਵਰਕਆਊਟ ਕਰਦਾ ਕਿ ਨਹੀਂ। ਡਾਕਟਰ ਇਹ ਨਹੀਂ ਪੁੱਛਦਾ ਤੂੰ ਕੰਮ ਕਰਦਾ ਕਿ ਨਹੀਂ, ਤੇਰੇ ਕੋਲ ਪੈਸਾ ਹੈ ਕਿ ਨਹੀਂ ਹੈ। ਉਹ ਇਹ ਪੁੱਛਦਾ ਯਾਰ ਤੂੰ ਜਿਮ ਜਾ, ਠੀਕ ਹੋਏਗਾ, go do some exercise. It's a very good point, especially the fact ਕਿਉਂਕਿ ਕਈਆਂ ਨੂੰ ਸੁਣ ਕੇ ਲੱਗ ਸਕਦਾ ਕਿ ਸੈਲਫ ਟ੍ਰੇਨਿੰਗ ਇੰਨਾ ਬੰਦਾ ਚੈਲੰਜਿੰਗ ਨਹੀਂ ਬਣਾ ਸਕਦਾ, ਯੂ ਨੀਡ ਵੇਟਸ ਟੂ ਚੈਲੰਜ ਯੂਰ ਸੈਲਫ। ਬਟ ਆਈ ਥਿੰਕ ਜਿਵੇਂ ਸਿੱਧੀ ਪੰਜਾਬੀ ਭਾਸ਼ਾ ਬੋਲਣਾ, ਜਿਵੇਂ ਤੁਸੀਂ ਧੂੰਆਂ ਕਢਾ ਦਿੰਦੇ ਹੋ ਨਾ ਬੰਦੇ ਦਾ, ਆਈ ਹੈਵ ਸੀਨ ਯੂ, ਹੈ ਨਾ, ਕਿ ਤੁਸੀਂ ਉਹ 10-15 ਮਿੰਟ ਰੁਕਣਾ ਨਹੀਂ, ਬਸ ਕਿ ਸਕੁਆਟਸ ਕਰੋ, ਜੰਪਿੰਗ ਜੈਕਸ ਕਰੋ ਐਂਡ ਸਟਫ ਲਾਈਕ ਦੈਟ। ਉਹਦੇ ਨਾਲ ਇੰਡੋਰੈਂਸ ਵੀ ਵੱਧ ਰਹੀ ਹੈ ਐਂਡ ਅਗੇਨ ਯੂ ਚੈਲੰਜਿੰਗ ਯੂਰ ਸੈਲਫ ਵਿਦ ਯੂਰ ਓਨ ਵੇਟ। ਇਹਦੇ 'ਚ ਕੀ ਹੈਗਾ, ਮੇਰਾ ਰੀਜ਼ਨ ਪਰਪਸ ਕੀ ਹੈਗਾ ਕਿ ਦੇਖੋ ਹੁਣ ਸਾਡਾ ਸਰੀਰ, ਲੋਕੀ ਜਦੋਂ ਵਰਕਆਊਟ ਕਰਦੇ ਨਾ ਆਪਣੇ ਡੋਲੇ ਕੱਢ ਕੇ ਵੇਖਦੇ ਆ ਜੀ, ਠੀਕ ਹੈ ਨਾ, ਚੈਸਟ ਕੱਢ ਕੇ ਦੇਖਦੇ ਆ, ਲੱਤਾਂ ਵੇਖ ਲਿਆ, ਖੋਰ ਵੇਖ ਲਿਆ, ਬਟ ਵਾਟ ਪੀਪਲ ਅਗੇਨ ਜ਼ਿਆਦਾ ਟਾਈਮ ਐਕਸਪੀਰੀਅੰਸ ਦੇ ਨਾਲ ਵਾਟ ਆਈ ਰੀਅਲਾਈਜ਼, ਵਾਟ ਜੋ ਲੋਕ ਨਹੀਂ ਦੇਖ ਰਹੇ ਕਿ ਜਿਹੜੀ ਮਸ਼ੀਨ ਤੁਹਾਡੇ ਅੰਦਰ ਹੈ, ਤੁਹਾਡਾ ਹਾਰਟ ਹੈ, ਐਟਸ ਅ ਮਸਲ, ਤੁਹਾਡਾ ਲੀਵਰ, ਤੁਹਾਡੇ ਲੰਗਸ, ਫੇਫੜੇ, ਤੁਹਾਡੇ ਸਾਰੇ ਦੇਰ ਆਲ ਮਸਲਸ। ਹੁਣ ਤੁਸੀਂ ਸਰੀਰ ਤਗੜਿਆ ਕਰ ਲਿਆ, ਤੁਹਾਡੀ ਮਸ਼ੀਨ ਅੰਦਰੋਂ ਵੀਕ ਹੈ, ਜਿਹੜੀ ਚੀਜ਼ ਸਰੀਰ ਨੂੰ ਚਲਾ ਰਹੀ ਹੈ, ਜੋ ਤੁਹਾਡੀ ਮਸ਼ੀਨਰੀ ਵੀਕ ਹੈਗੀ ਹੈ, ਅਤੇ ਸਰੀਰ ਕਿੱਥੇ ਚੱਲਣਾ।
ਜਿੰਨੇ ਵੀ ਬੰਦੇ ਤਗੜੇ ਹੈਗੇ ਆ, ਅਗੇਨ ਨੋ ਅਫੈਂਸ ਟੂ ਐਨੀਵਨ, ਜਿੰਨੇ ਵੀ ਤਗੜੇ ਵੱਡੇ ਵੱਡੇ ਮਸਲ, ਉਹਨਾਂ ਨੂੰ ਕਹੋ ਵੀ ਬਲੌਕ ਭੱਜ ਕੇ ਦਿਖਾਓ, ਯੂ ਨੋ ਦੀ ਆਂਸਰ। ਜੀ ਕਿਉਂਕਿ ਰੀਜ਼ਨ ਕੀ, ਤੁਹਾਡਾ ਅੰਦਰੋਂ ਤੁਹਾਡਾ ਉਹਨਾਂ ਤਗੜਾ ਨਹੀਂ ਹੈ, ਤੁਸੀਂ ਬਾਹਰੋਂ ਤਗੜੇ ਤੇ ਅੰਦਰੋਂ ਤੁਸੀਂ ਕੁਛ ਨਹੀਂ ਹੈਗੇ, ਖੋਖਲੇ ਹੋ, ਕਿ ਉਹ ਕਿਸ ਕੰਮ ਆ ਮਸਲ। ਜਿੱਦਾਂ ਪੰਜਾਬੀ ਦੀ ਮੈਨੂੰ ਵੀ ਕਹਾਵਤ ਯਾਦ ਆ ਗਈ, ਕਹਿੰਦੇ ਇੰਨੇ ਤਗੜੇ ਤੇ ਬਣ ਜਾਓ ਕਿ ਤੁਹਾਡੇ ਪਿੱਛੇ ਜੇ ਕੁੱਤਾ ਪੈ ਜਾਏ ਤੇ ਉਹਦੇ ਤੋਂ ਤੇ ਭੱਜ ਪਾਓ। ਬਿਲਕੁਲ 2 ਮਿੰਟ ਨਹੀਂ ਭੱਜਿਆ ਜਾਂਦਾ। ਬਿਲਕੁਲ। ਹੁਣ ਕੀ ਹੈਗਾ ਕਿ ਤੁਸੀਂ ਹੁਣ ਅੰਦਰੋਂ ਤੁਸੀਂ ਜਿਹੜੇ ਤੁਹਾਡੀ ਜਿਹੜੀ ਮਸ਼ੀਨ, ਜਿਹੜੀ ਤੁਹਾਡੇ ਅੰਦਰ ਜਿਹੜਾ ਸਿਸਟਮ, ਉਹ ਅੰਦਰ ਜਿਹੜੇ ਤੁਹਾਡੇ ਔਰਗਨਸ ਜਿੰਨੇ ਵੀ ਹੈਗੇ, ਜੋ ਵਰਕਆਊਟ ਆਪਾਂ ਕਰਦੇ ਨਾ, ਇਟਸ ਤਾਂ ਹੀ ਬੋਡੀ ਵੇਟ ਰਿਲੇਟਡ ਵਰਕਆਊਟ ਜਿਹੜਾ ਹੈਗਾ ਨਾ, ਇਟ ਮੇਕਸ ਯੂ ਅੰਦਰਲੇ ਤੁਹਾਡੇ ਜਿਹੜੇ ਜੋ ਵੀ ਔਰਗਨਸ, ਦੇ ਮੇਕ them stronger। ਹਾਰਟ ਤੁਹਾਡਾ ਬਰੀਥ ਕਰਦਾ, ਯੂ ਗੈਟ ਯੂਰ ਕਾਰਡੀਓ ਕੰਡੀਸ਼ਨ, ਤੁਹਾਡਾ ਲੀਵਰ, ਤੁਹਾਡੇ ਲੰਗਸ, ਤੁਹਾਡੀ ਬਰੀਥਿੰਗ ਦੀ ਹੈਗੀ ਹੈ। ਸੋ ਐਵਰੀ ਪਾਰਟ ਆਫ ਯੂਰ ਬਾਡੀ ਦੈਟ ਰਨਸ ਯੂਰ ਬਾਡੀ ਸਟਰੈਂਥਨਸ। ਉਹਦੇ ਨਾਲ ਓਬਵੀਅਸਲੀ ਤੁਹਾਡੀ ਅੱਧੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ। ਜੀ ਐਂਡ ਹਾਂ ਉਹੀ ਹੈ ਕਿ ਜੇ ਜਦੋਂ ਬੰਦਾ ਦੇ ਬਾਰੇ ਸੋਚਦਾ ਉਹ ਫਿਰ ਕਰਕੇ ਫੀਲ ਕਰ ਸਕਦੇ ਆ। ਐਬਸੋਲੂਟਲੀ, ਬਿਲਕੁਲ। ਯੂ ਹੈਵ ਟੂ ਬੀ ਇਨ the mud, do it yourself and then find out है ना। बिल्कुल। और रीज़न, and this is something हरजोत जी I see every single day। हर इंसान जो चालू होता है, मैं आई पूछता था मकसद की है, दैन आई डील विद दैम पर्सनली। तो भी और कई लोग ये भी सोचते हैं कि भी यार मार्शल आर्ट की है, कुछ मुक्के आ गया यार, दान मुँह हड्डियाँ पहनावांगे। इट्स नॉट अबाउट किकिंग एंड पंचिंग, इट्स नॉट, यू नो, ऑब्वियसली इट्स अ स्पोर्ट जी, पर लेकिन इट कीप्स यू हेल्थी। ਹੁਣ ਇੱਕ ਤੁਹਾਨੂੰ ਮੈਂ ਐਕਚੁਅਲ ਸਿਚੁਏਸ਼ਨ ਦੱਸਦਾ ਹੈਗਾ। ਮੇਰੇ ਕੋਲ ਇੱਕ ਇਨਸਾਨ ਯੂਜ਼ ਟੂ ਕਮ ਉਹਦਾ ਆਪਣੇ ਬੱਚੇ ਨੂੰ ਲੈ ਕੇ, ਓਕੇ, ਕਿਡਸ ਕਲਾਸ। ਤਾਂ ਉਹਨੂੰ ਮੈਂ ਕਹਿਣਾ ਕਿ ਵੀ ਤੂੰ ਵੀ ਆ ਜਾ, ਕਹਿੰਦਾ ਮੈਂ ਵੀ ਜਾਣਾ ਨਾ ਜਿਮ, ਤੇ ਮੈਂ ਕਿਹਾ ਆ ਜਾ ਤੂੰ ਵੀ ਆ ਜਾ, ਕਹਿੰਦਾ ਓਬਵੀਅਸਲੀ ਵਿਲ ਕਮ। ਦਿਸ ਇਜ਼ ਟੂ ਵਰਡ ਨਾ। ਫਿਰ ਮੈਂ ਕਿਹਾ ਤੂੰ ਆਇਆ ਨਹੀਂ, ਕਹਿੰਦਾ ਯਾਰ ਮੇਰਾ ਦੋਸਤ ਹੈਗਾ ਜਿਹਦੇ ਨਾਲ ਮੈਂ ਉਹਨਾਂ ਨਾਲ ਬਿਜ਼ੀ ਸੀ, ਮੈਂ ਨਹੀਂ ਆਇਆ, ਉਹਦੇ ਨਾਲ ਬਿਜ਼ੀ ਸੀਗਾ। ਫਿਰ ਅਗਲੇ ਹਫਤੇ ਮੈਂ ਕਿਹਾ ਕਿ ਆਇਆ ਨਹੀਂ, ਕਹਿੰਦਾ ਯਾਰ ਪਤਾ ਕਿ ਮੈਨੂੰ ਕੰਪਨੀ ਚਾਹੀਦੀ ਹੁੰਦੀ ਹੈ ਅਤੇ ਉਹ ਬਿਜ਼ੀ ਹੁੰਦਾ ਅਤੇ ਮੇਰੇ ਤੋਂ ਇਸ ਕਰਕੇ ਉਹਦੇ ਨਾਲ ਫਿਰ ਮੈਂ ਨਹੀਂ ਆ ਸਕਦਾ। ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਦੇਖ ਤੂੰ ਆਪਣੇ ਬੱਚਿਆਂ ਨੂੰ ਇੱਥੇ ਕਿਸ ਲਈ ਰੱਖੇ ਹੁੰਦੇ ਇਸ ਤਾਂ ਕਿ ਐਕਟਿਵ ਰਹਿਣ, ਅੱਛੇ ਰਹਿਣ, ਫਲਾਣਾ ਰਹਿਣ। ਮੈਂ ਕਿਹਾ ਦੇ ਆਰ ਯੋਰ ਕਿਡਸ। ਹੁਣ ਜਿਹੜੀ ਤੁਹਾਡੀ ਜਿਹੜੀ ਆਪਣੀ ਹੈਲਥ ਜਿਹੜੀ ਹੈਗੀ ਹੈ, ਤੁਸੀਂ ਯੂ ਆਰ ਪਲੇਸਿੰਗ ਇਟ ਇਨ ਦ ਹੈਂਡਸ ਆਫ ਸਮਨ ਐਲਸ, ਕਿ ਵੀ ਦੂਜਾ ਬੰਦਾ ਨਹੀਂ ਆ ਸਕਦਾ ਅਤੇ ਮੈਂ ਆਪਣਾ ਜਾ ਕੇ ਆਪਣੇ ਆਪ ਨੂੰ ਠੀਕ ਨਹੀਂ ਕਰਨਾ। ਆਈ ਮੀਨ ਤੁਹਾਡੇ ਪਰਿਵਾਰ ਨੂੰ ਤੁਹਾਡੀ ਲੋੜ ਹੈ, ਨਾ ਕਿ ਤੁਹਾਡੇ ਦੋਸਤਾਂ ਦੀ ਲੋੜ। ਇਫ ਯੂ ਆਰ ਨਾਟ ਹੈਲਥੀ, ਜੇ ਤੁਸੀਂ ਆਪ ਤਗੜੇ ਨਹੀਂ ਹੈ, ਤੁਹਾਡਾ ਸਰੀਰ ਠੀਕ ਨਹੀਂ ਹੈਗਾ, ਯੂਰ ਫੈਮਿਲੀ ਫੀਲਸ ਇਟ, ਯੂਰ ਫੈਮਿਲੀ ਡਿਪੈਂਡਸ ਔਨ ਯੂ। ਟਰੂ। ਹੁਣ ਜੇ ਤੁਸੀਂ ਕਹੋ ਕਿ ਵੀ ਮੇਰਾ ਦੋਸਤ ਨਹੀਂ ਆ ਰਿਹਾ ਇਸ ਕਰਕੇ ਮੈਂ ਨਹੀਂ ਜਾਣਾ, ਆਈ ਮੀਨ ਗੋਡ ਫੋਰਬਿਡ, ਜੇ ਕੋਈ ਇਨਸਾਨ ਬਿਮਾਰ ਹੋ ਜਾਏ ਤਾਂ ਤੁਹਾਡਾ ਦੋਸਤ ਫਿਰ ਕਿੱਥੇ ਤੁਹਾਨੂੰ ਆਣ ਕੇ ਠੀਕ ਕਰ ਦੋ। ਯੂ ਹੈਵ ਟੂ, ਦਿਸ ਇਜ਼ ਸਮਥਿੰਗ ਇਜ਼ ਫॉर yourself। ਤੁਸੀਂ ਜੇ ਕਰਨਾ ਤੁਸੀਂ ਆਪਣੇ ਆਪ ਲਈ ਕਰਨਾ, ਤੁਸੀਂ ਆਪਣਾ ਸਰੀਰ ਤੁਹਾਡੇ ਲਈ ਆਪਣੇ ਲਈ ਠੀਕ ਕਰਨਾ, ਮਨ, ਮੈਂਟਲ, ਸਾਈਕੋਲੋਜੀਕਲ ਜੋ ਵੀ ਹੈ, ਇਟਸ ਫॉर yourself। ਹਰ ਇੱਕ ਇਨਸਾਨ, ਜਿੱਦਾਂ ਗੁਰਬਾਣੀ 'ਚ ਵੀ ਇੱਕ ਕੱਲਾ ਆਇਆ, ਕੱਲੇ ਨੇ ਜਾਣਾ, ਔਰ ਆਪਣੇ ਕੱਲੇ ਦੀ ਜ਼ਿੰਮੇਵਾਰੀ ਲੈਣੀ, ਤੰਦਰੁਸਤ ਸਿਹਤ ਰੱਖਣਾ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ। ਐਂਡ ਆਈ ਥਿੰਕ ਤੁਸੀਂ ਬਹੁਤ ਅੱਛਾ ਟੌਪਿਕ ਛੇੜਿਆ ਕਿ ਜੇ ਜਦੋਂ ਅਸੀਂ ਆਪਣੇ ਲਈ ਕਰਦੇ ਹਾਂ, ਐਂਡ ਬੜੀ ਚੀਜ਼ਾਂ ਅਸੀਂ ਆਪਣੇ ਲਈ ਤਾਂ ਵੀ ਕਰ ਰਹੇ ਹਾਂ ਕਿਉਂਕਿ ਸਾਨੂੰ ਅੰਦਰੋਂ ਦੀ ਸੁਧਾਰ ਰਹੀ ਹੈ, ਸਾਡੇ ਇੰਟਰਨਲ ਔਰਗਨ ਸਾਨੂੰ ਮੈਂਟਲੀ ਕੌਨਫੀਡੈਂਟ ਬਣਾ ਰਹੀ ਹੈ। ਐਂਡ ਆਈ ਰਿਮੈਂਬਰ ਕਿ ਸਾਡੀ ਜਦੋਂ ਉੱਥੇ ਜਿਵੇਂ ਕਲਾਸ ਤੋਂ ਬਾਅਦ ਵੀ ਕਦੀ ਗੱਲ ਹੋਈ ਹੈ ਨਾ, ਜਿਊਜਿਟਸੂ ਕਰ ਲਏ ਜਾਂ ਜਦੋਂ ਵੀ ਸੀ ਐਟ ਦੀ ਐਂਡ ਚੇਂਜ ਕਰਕੇ ਨਿਕਲ ਰਹੇ ਹਾਂ, ਉਦੋਂ ਮੇਰੀ ਜਤਨ ਨਾਲ ਇੱਕ ਵਾਰੀ ਗੱਲ ਹੋਈ ਸੀ, ਆਈ ਥਿੰਕ ਤੁਸੀਂ ਵੀ ਖੜੇ ਸੀ, ਅਤੇ ਮੈਨੂੰ ਇਹ ਕਿਹਾ ਸੀ ਕਿ ਜਿਹੜੇ ਲੋਕ ਜਿਮ ਜਾਂਦੇ ਆ ਉਹ ਜ਼ਿਆਦਾ ਇਹ ਵੇਲੇ ਮੋਡ 'ਚ ਵੀ ਆ ਜਾਂਦੇ ਆ ਕਿ ਅਸੀਂ ਆਪਣੀ ਬੋਡੀ ਨੂੰ ਪ੍ਰੈਜ਼ੈਂਟ ਕਰਨਾ, ਵਿਚ ਇਜ਼ ਫੇਅਰ ਇਨਫ ਕਿ ਚਲੋ ਉਹਨਾਂ ਨੂੰ ਹੁੰਦਾ ਕਿ ਅਸੀਂ ਬੋਡੀ ਬਿਲਟ ਅਪ ਕੀਤੀ ਬਣਾਈਏ। ਬਟ ਜਿਹੜੇ ਸਟੂਡੈਂਟਸ ਜ਼ਿਆਦਾਤਰ ਮਾਰਸ਼ਲ ਆਰਟਸ ਕਰਦੇ ਨਾ, ਨਾਟ ਜਸਟ ਐਲ ਜਿਮ, ਕਿਤੇ ਵੀ ਜਿਹੜੇ ਤੁਸੀਂ ਮਾਰਸ਼ਲ ਆਰਟ ਦੇ ਸਟੂਡੈਂਟਸ ਦੇਖੋਗੇ ਨਾ, ਯੂ ਵਿਲ ਨੋਟਿਸ ਕਿ ਉਹ ਜਿਮ ਗੋਅਰਸ ਵਾਂਗੂ ਇੰਨੀਆਂ ਸੈਲਫੀਜ਼ ਨਹੀਂ ਖਿੱਚਦੇ, ਦੇ ਆਰ ਨਾਟ ਵੈਰੀ ਸੋਸ਼ਲੀ ਐਕਟਿਵ ਇਨ ਦ ਸੈਂਸ ਦੈਟ ਦੇ ਵਾਂਟ ਟੂ ਪ੍ਰੈਜ਼ੈਂਟ ਦੈਮਸੈਲਵਸ ਕਿ ਆਹ ਦੇਖੋ ਅੱਜ ਮੈਂ ਕਰਕੇ ਆਇਆ। ਐਂਡ ਵਿਚ ਇਜ਼ ਵਾਈ ਇਟ ਮੇਕਸ ਯੂ ਥਿੰਕ ਕਿ ਜਦੋਂ ਜਿਹੜਾ ਬੰਦਾ ਮਾਰਸ਼ਲ ਆਰਟਸ ਕਰ ਰਿਹਾ ਨਾ, ਮਾਰਸ਼ਲ ਆਰਟਸ ਮੇਕ ਯੂ ਹੰਬਲ। ਆਈ ਥਿੰਕ ਯੂ ਵੁੱਡ ਐਗਰੀ ਕਿ ਹਿਊਮਿਲਿਟੀ ਉਹ ਬਹੁਤ ਜਿਵੇਂ ਪ੍ਰਪੋਰਸ਼ਨੇਟ ਜਾਂਦੀ ਹੈ। ਦ ਮੋਰ ਬੈਟਰ ਯੂ ਗੈਟ ਇਨ ਮਾਰਸ਼ਲ ਆਰਟਸ, ਦ ਮੋਰ ਹੰਬਲ ਯੂ ਗੈਟ, ਕਿਉਂਕਿ ਤੁਹਾਨੂੰ ਜਿਵੇਂ ਕਹਿੰਦੇ ਨੇ ਪੰਜਾਬੀ ਜਿਵੇਂ ਔਕਾਤ ਪਤਾ ਲੱਗ ਗਈ ਕਿ ਦੇਰ ਇਜ਼ ਬੈਟਰ ਪੀਪਲ ਆਊਟ ਦੇਅਰ ਜਿਹੜੇ ਮੈਨੂੰ ਜਿਵੇਂ ਮਾਰ ਸਕਦੇ, ਅਟੈਕ ਕਰ ਸਕਦੇ ਆ। ਸੋ ਬਹੁਤ ਅੱਛਾ ਕੌਨਸੈਪਟ ਹੈਗਾ ਜੋ ਸ਼ਾਇਦ ਜਿਮ ਜਾ ਕੇ ਨਹੀਂ ਆਉਂਦਾ। ਜਿਮ ਜਾ ਕੇ ਆਈ ਥਿੰਕ ਤੁਹਾਡੀ ਹਉਮੈ ਵੱਧਦੀ ਹੈ ਨਾ। ਬਿਲਕੁਲ। ਇਸ ਦੋ ਚੀਜ਼ਾਂ ਹੈਗੀਆਂ ਨੇ ਅਗੇਨ, ਇੱਕ ਹੁੰਦਾ ਹੈਗਾ ਬੋਡੀ ਬਿਲਡਿੰਗ, ਇੱਕ ਹੈਗਾ ਵੇਟ ਲਿਫਟਿੰਗ ਜੀ। ਓਕੇ। ਹੁਣ ਇੱਕ ਕਈ ਵਾਰ ਨਾ ਅਗੇਨ not to offend some bodybuilders, ਜੀ disclaimer out there, no offense to anyone, ਹਾਂਜੀ, ਕਿਉਂਕਿ ਰੀਜ਼ਨ ਕੀ ਹੈ, ਇੱਕ ਬੋਡੀ ਬਿਲਡਿੰਗ ਵੀ ਇੱਕ ਕਲਾ ਹੈਗੀ ਹੈ। ਸੋ ਇਫ ਯੂ ਆਰ ਡੂਇੰਗ ਫॉर that purpose, very good, excellent। ਪਰ ਜੇ ਤੁਸੀਂ ਸਿਹਤ, ਜਿੱਦਾਂ ਕਈ ਲੋਕ ਅਗੇਨ ਆਪਣੀ ਕਮਿਊਨਿਟੀ ਦੇ ਵਿੱਚ
ਮਾਰਸ਼ਲ ਆਰਟ ਇੰਨੀ ਜ਼ਿਆਦਾ ਟੈਬੂ ਹੈਗਾ ਕਿ ਤੂੰ ਜਾਏਗਾ ਲੜੇਗਾ ਫਲਾਣਾ, ਇਟਸ ਰਿਲੇਟਡ ਟੂ ਵਾਇਲੈਂਸ, ਕੁਛ ਮਾਰੇ, ਇਟਸ ਨਾਟ ਦੈਟ, ਇਟਸ ਨਾਟ ਰੀਲੀ ਇਟ। ਯੂ ਨੋ ਆਈ ਥਿੰਕ ਮੇਬੀ ਦੈਟਸ ਵਾਈ ਜਦੋਂ ਤੁਸੀਂ ਇਹ ਖੋਲ ਰਹੇ ਸੀ ਨਾ, ਤੁਸੀਂ ਮੈਂਸ਼ਨ ਕੀਤਾ ਸੀ ਕਿ ਕਈ ਲੋਕਾਂ ਨੇ ਤੁਹਾਨੂੰ ਕਿਹਾ ਕਿ ਬੰਦ ਹੋ ਜਾਏਗਾ, ਮੇਬੀ ਕਿਉਂਕਿ ਉਹ ਟੈਬੂ ਵਰਕਆਊਟ ਕਰ ਰਿਹਾ ਸੀ ਐਂਡ ਦੇ ਵਰ ਲਾਈਕ ਨਹੀਂ ਇਹ ਚੱਲੇਗਾ ਨਹੀਂ, ਆਪਣੀ ਕਮਿਊਨਿਟੀ 'ਚ ਕੌਣ ਕਿਹਨੂੰ ਲੋੜ ਹੈ। Many reasons, there are more reasons There than are more that, reasons to ਬਿਲਕੁਲ, it, ਹਾਂਜੀ ਯੈਸ ਉਹ ਵੀ ਗੱਲ ਹੈਗੀ ਹੈ ਕਿ ਜੀ। ਕਈ ਆਉਂਦੇ ਨਹੀਂ ਯਾਰ ਜਾਣਦੇ ਯਾਰ ਫਲਾਣਾ ਲਈ, ਯੂ ਨੋ, ਬਟ ਅਗੇਨ ਹਾਂਜੀ ਬੋਡੀ ਬਿਲਡਿੰਗ ਇਜ਼ ਅ ਕਲਾ, ਇਜ਼ ਐਨ ਆਰਟ, ਸਮ ਪੀਪਲ ਡੂ ਫॉर दैट, ਕੰਪੀਟ ਕਰਦੇ, ਐਕਸਲੈਂਟ, ਅਮੇਜ਼ਿੰਗ, ਠੀਕ ਹੈ ਨਾ। ਬਟ ਵੈਨ ਯੂ ਟਾਕਿੰਗ ਅਬਾਊਟ ਪ੍ਰੋਪਰ ਸੈਲਫ ਡਿਫੈਂਸ, ਹੈਲਥ ਬੈਨੀਫਿਟਸ, ਓਬਵੀਅਸਲੀ ਮਾਰਸ਼ਲ ਆਰਟ ਦੇ ਵਿੱਚ ਤੁਹਾਨੂੰ ਜ਼ਿਆਦਾ ਉਹਦੇ ਵਿੱਚ ਹੈਲਥ ਤੇ ਡਿਫੈਂਸ ਦੇ ਵਿੱਚ ਬੈਨੀਫਿਟ ਹੈਗਾ। ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕੀਤੀ, ਹੁਣ ਕਈ ਜਾ ਕੇ ਵੈਸੇ ਜਾ ਕੇ ਡੋਲੇ ਛੋਲੇ ਦਹਾਈ ਜਾਂਦੇ ਨੇ ਫਲਾਣਾ, ਜੇ ਤੁਸੀਂ ਅੱਛੇ ਹੈਗੇ ਹੋ, ਲੈਟ ਪੀਪਲ ਟਾਕ ਅਬਾਊਟ ਯੂ ਦੈਨ ਯੂ ਰਾਦਰ ਦੈਨ ਯੂ ਟਾਕਿੰਗ ਅਬਾਊਟ ਯੋਰਸੈਲਫ। ਐਗਜ਼ਾਮਪਲ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ, ਹੁਣ ਕਹਾਵਤ, ਆਈ ਹੈਵ ਫਰੈਂਡਸ ਯੂ ਨੋ ਵਟ ਆਊਟ ਦੇਅਰ, ਬ੍ਰਾਂਡ ਨੇਮਸ ਸਮਾਨ ਪਾਉਣਾ ਉਹਨਾਂ ਨੇ, ਯੂ ਨੋ ਸ਼ਰਟਸ ਪੈਂਟਾਂ ਘੜੀਆਂ ਫਲਾਣਾ ਇਕੱਠੇ ਹੋਈਦਾ, ਯੂ ਟਾਕ ਹੱਥ ਜਗ੍ਹਾ ਦੇ ਮੇਰੇ ਘੜੀ ਦੇਖ ਬ੍ਰਾਂਡ में, ਮੇਰੀ ਸ਼ਰਟ ਦੇਖ ਫਲਾ, ਯਾਰ ਜੇ ਅੱਛੀ ਹੈਗੀ ਹੈ ਪਤਾ ਲੱਗ ਜਾਣਾ, ਦੂਜੇ ਨੇ ਕਹਿ ਦੇਣਾ, ਪਰ ਜੇ ਜਿਹੜੀ ਚੀਜ਼ ਤੁਸੀਂ ਆਪ ਲੋਕਾਂ ਨੂੰ ਕਹਿ ਰਹੇ ਹੋ ਕਿ ਇਹ ਦੇਖ ਫਲਾਣੀ ਚੀਜ਼ ਹੈ ਫਲਾਣੀ ਚੀਜ਼, ਮਤਲਬ ਉਹਦੀ ਕੋਈ ਦੂਜਿਆਂ ਨੂੰ ਕੋਈ ਵੈਲਿਊ ਨਹੀਂ ਹੈਗੀ, ਡਜ਼ਨਟ ਸ਼ੋ ਦਾ ਵੈਲਿਊ। ਹੋ ਸਕਦਾ ਤੁਹਾਡੇ ਕੋਲ ਕੋਈ ਆਮ ਚੀਜ਼ ਵੀ ਹੋਏਗੀ, ਤੁਸੀਂ ਬੰਦਾ ਕहेंगे ਯਾਰ ਬੜੀ ਵਧੀਆ ਚੀਜ਼ ਹੈਗੀ, ਦੈਟ ਮੀਨਸ ਦੈਟਸ ਗੋਟ ਮੋਰ ਵੈਲਿਊ, ਫੇਅਰ ਇਨਫ, ਠੀਕ ਹੈ ਨਾ। ਮਾਰਸ਼ਲ ਆਰਟ ਤੁਸੀਂ ਕਰਦੇ, ਤੁਸੀਂ ਅੱਛੇ ਇਨਸਾਨ ਬਣੋ, ਨਾ ਕਿ ਕਿਸੇ ਲਈ ਅਨਕੰਡੀਸ਼ਨਲੀ, ਨਾ ਕਿ ਕਿਸੇ ਨੂੰ ਦਿਖਾਉਣ ਵਾਸਤੇ, ਡੂ ਇਟ ਫॉर ਯੋਰਸੈਲਫ। ਜਿਹੜੇ ਤੁਹਾਡੇ ਐਕਸ਼ਨਸ ਹੈ ਨਾ, ਕਹਿੰਦੇ ਦੇ ਐਕਸ਼ਨ ਸਪੀਕ ਫॉर ਦੈਮਸੈਲਵਸ। ਟਰੂ, ਤੁਸੀਂ ਚੁੱਪ ਕਰਕੇ ਨੇਕੀ ਕਰੋ, ਯੂ ਡੋਨਟ ਨੀਡ ਟੂ ਐਡਵਰਟਾਈਜ਼, ਯੂ ਡੋਨਟ ਨੀਡ ਟੂ ਡੂ ਐਨੀਥਿੰਗ, ਅੱਛੇ ਕੰਮ ਕਰਦੇ ਜਾਓ, ਜੋ ਵੀ ਤੁਹਾਡਾ ਕੰਮ ਹੈ ਨਾ, ਇਟ ਵਿਲ ਰਿਫਲੈਕਟ ਵਨ ਵੇ ਔਰ ਅਨਦਰ ਵਿਦਆਊਟ ਯੂ ਸੇਇੰਗ ਫॉर ਇਟ। ਜੇ ਤੁਸੀਂ ਕੀ ਕਹਿੰਦੇ ਮੂੰਹ ਮਿੱਠੂ ਮੂੰਹ ਮਿੱਠਾ ਨਹੀਂ, ਮੀਆਂ ਮਿੱਠੂ ਨਹੀਂ ਬਣਨਾ, ਮੈਂ ਬਸ ਵਹੀ, ਆਪਣੇ ਮੂੰਹ ਮੀਆਂ ਮਿੱਠੂ, ਹਾਂਜੀ ਸਮਝੇ ਨਾ, ਹਾਂਜੀ। ਮਤਲਬ ਉਹ ਕੀਤਾ ਤੇ ਕਿਸ ਫਾਇਦਾ। ਜੀ। ਤੁਸੀਂ ਕੰਮ ਕਰਦੇ ਹੋ ਕਹਿੰਦੇ ਨੇਕੀ ਕਰਤੇ ਕੁएं में डाल, ਮਤਲਬ ਤੁਸੀਂ ਆਪਣਾ ਕੰਮ ਸ਼ਰੀਰ ਤੁਸੀਂ ਆਪਣਾ ਰੱਖਣਾ, ਤੁਸੀਂ ਆਪਣੇ ਲਈ ਕਰ ਰਹੇ ਹੋ। ਜਿਵੇਂ ਇੰਗਲਿਸ਼ ਕਹਿੰਦੇ ਅਗੇਨ ਕਹਾਵਤ, ਉਹ ਕਹਿੰਦੇ ਨਾ ਕਿ ਡੂ ਗੁੱਡ ਬਟ ਡੋਂਟ ਵੇਸਟ ਯੋਰ ਟਾਈਮ ਪ੍ਰੂਵਿੰਗ ਇਟ। ਡੋਂਟ ਪ੍ਰੂਵ, ਜੇ ਤੁਸੀਂ ਪ੍ਰੂਵ ਕਰ ਰਹੇ ਹੋ ਯੂ ਆਰ ਨਾਟ ਗੁੱਡ, ਜੇ ਤੁਸੀਂ ਪ੍ਰੂਵ ਕਰ ਰਹੇ ਹੋ ਨਾ ਕਿ ਵੀ ਤੁਸੀਂ ਯੂ ਟ੍ਰਾਈਂਗ ਟੂ ਪ੍ਰੂਵ ਯੂ ਆਰ ਨਾਟ ਗੁੱਡ, ਯੂ ਆਰ ਨਾਟ ਦੇਅਰ, ਇਫ ਯੂ ਆਰ ਗੁੱਡ ਪੀਪਲ ਵਿਲ ਸੇ ਯੂ ਆਰ ਗੁੱਡ। ਆਈ ਥਿੰਕ ਹਾਂ ਇਟ ਬੋਇਲਸ ਡਾਊਨ ਟੂ ਦ ਸੇਮ ਪੁਆਇੰਟ ਕਿ ਜੋ ਵੀ ਤੁਸੀਂ ਕਰ ਰਹੇ ਹੋ ਕਿ ਕਿਉਂਕਿ ਕੋਈ ਸੁਣ ਕੇ ਉੱਦਾਂ ਵੀ ਨਾ ਕਹੇ ਕਿ ਮੈਂ ਜਿਮ ਵਾਲੇ ਜਾਣ ਵਾਲਿਆਂ ਨੂੰ ਲੋਕਾਂ ਨੂੰ ਮਾੜਾ ਕਹਿ ਰਿਹਾ। ਦ ਹੋਲ ਪੁਆਇੰਟ ਵਾਸ ਕਿ ਟੂ ਨਾਟ ਟੇਕ ਦ ਈਗੋ ਟ੍ਰਿਪ। ਈਗੋ ਨਹੀਂ ਲੈਣਾ, ਤੁਸੀਂ ਕਰ ਰਹੇ ਹੋ, ਤੁਸੀਂ ਆਪਣੇ ਸਿਹਤ ਲਈ ਕਰ ਰਹੇ ਹੋ, ਤੰਦਰੁਸਤ ਸਿਹਤ ਲਈ ਕਰ ਰਹੇ ਹੋ, ਜੀ, ਯੂ ਡੂਇੰਗ ਇਟ ਫॉर yourself, ਸਟੇ ਹੰਬਲ। Do you have to feel good? 110%. Do it for yourself. Feel good. You need to feel good because आजकल ਦੇ ਜਿਸ ਦੌਰ ਜਿਸ ਤਰ੍ਹਾਂ ਚੱਲ ਰਹੇ ਹੈਗੇ ਆ, it's nasty, it's rough, ਮਤਲਬ ਕਿ stressful situation, ਲੋਕ ਕੰਮਾਂ ਦੇ ਵਿੱਚ ਸਟ੍ਰੈਸ ਹੈਗੇ ਨੇ, ਪੜ੍ਹਾਈਆਂ ਦੇ ਵਿੱਚ ਸਟ੍ਰੈਸ ਹੈਗੇ, ਫੈਮਲੀਜ਼ ਦੇ ਵਿੱਚ ਸਟ੍ਰੈਸ ਹੈਗੇ ਨੇ, ਮੈਂਟਲੀ ਵੀ ਆਰ ਰੀਲੀ ਅੱਜਕੱਲ ਜਿਹਦਾ ਮੈਂਟਲ ਜਿਹੜੀ ਹੈਲਥ ਚੱਲ ਰਹੀ, ਜੇ it's all about feeling good about yourself. Don't prove it. You need to feel good. And since we're talking about feeling good, I have a question for you, Kru. ਹਾਂਜੀ, Do you meditate? I do, yes. Okay. I got into meditation. ਮੈਂ ਤੁਹਾਨੂੰ ਇੱਕ ਗੱਲ, I will not step away. I am again ਸਿੱਖੀ ਦੇ ਵਿੱਚ ਸਿਮਰਨ ਸਭ ਤੋਂ ਵੱਡੀ ਉੱਚੀ ਜੀ। ਚੀਜ਼ ਮੰਨੀ ਗਈ ਹੈ। ਹਾਂਜੀ, ਪ੍ਰਭ ਦਾ ਸਿਮਰਨ ਸਭ ਤੋਂ ਉੱਚਾ, ਜੀ ਜੀ, ਠੀਕ ਹੈ ਕਿ ਨਹੀਂ। ਛੋਟੇ ਹੁੰਦੇ obviously brought up in Kenya, ਗੁਰਮੁਖੀ, I don't think ਕਿ ਵੀ correct me wrong, ਜੇ ਮੈਂ ਗਲਤ ਹੈ ਤਾਂ ਮੈਂ ਮਾਫੀ ਮੰਗਣਾ, it's okay. but I don't think ਕਿ 90% ਸਿੱਖਾਂ ਨੂੰ ਗੁਰਮੁਖੀ ਦਾ ਪੂਰਾ ਪਤਾ ਗੁਰਮੁਖੀ, Not sure about the percentage, but I get your point. but ਹਾਂਜੀ, majority I would say ਜੀ। majority don't understand. ਜੀ, Pella. But they're getting better, obviously. As I said, don't get me wrong, no offense, I say about, I apologize. 100%. ਹਾਂਜੀ, As growing up, ਮੈਨੂੰ ਗੁਰਦਾਰੇ ਜਾਈਦਾ ਸੀਗਾ ਸਵੇਰੇ 3 ਵਜੇ ਅੰਮ੍ਰਿਤ ਵੇਲੇ, okay. ਸ਼ਾਮ ਨੂੰ ਫਿਰ ਜਾਣਾ, ਹੂੰ, ਪਰ ਲੇਕਿਨ ਗੁਰਮੁਖੀ ਚ ਲਿਖੀ ਤੇ I could not understand. ਹੂੰ, Obviously in ਪੰਜਾਬੀ, ਹੁਣ ਤੁਸੀਂ ਆਪਣੇ ਕੋਲ ਤੁਹਾਡੀ ਪੰਜਾਬੀ ਵੀ ਨੋਰਮਲੀ ਲਿਮਿਟਡ ਹੁੰਦੀ ਸੀਗੀ because half the languages, half ਪੰਜਾਬੀ ਸਾਡੀ ਉੱਥੇ ਹੁੰਦੀ ਸੀ ਮਿਕਸਡ ਵਿਦ ਇਨ ਦ ਲੋਕਲ ਲੈਂਗੁਏਜ ਸਵਾਹਿਲੀ ਹੈ, ਕਾਲੇ ਦੀ ਭਾਸ਼ਾ, ਤੇ ਹਾਫ ਐਦੀ ਪੰਜਾਬੀ। ਤੁਸੀਂ ਵੀ ਬੋਲਦੇ ਹੋ? ਹਾਂਜੀ, ਹੋਏ ਫਲੂਐਂਟਲੀ, okay. ਤੇ ਮਤਲਬ ਕਹਿਣ ਦਾ ਮਤਲਬ ਕਿ ਤੁਹਾਡੀ ਉਹ ਵੀ ਜਿਹੜੀ ਪੰਜਾਬੀ ਜਿਹੜੀ ਲੈਂਗੁਏਜ ਵੀ ਹੈ ਨਾ, ਇਟ ਵਾਸ ਮਿਕਸਡ 50-50, okay. ਤੇ ਐਟ ਦੇ ਵਰਡਸ ਐਂਡ ਦੈਟ ਵਾਸ ਦ ਪੰਜਾਬੀ ਦੇ। ਇਹ ਇੱਥੇ ਆਣ ਕੇ ਮੈਂ I had to correct ਮੇਰੀ ਪੰਜਾਬੀ। You speak really good. ਥੈਂਕ ਯੂ ਜੀ, ਪੰਜਾਬੀ ਤੁਹਾਡੀ good ਹੈ। ਥੈਂਕ ਯੂ। ਤੇ ਉਦੋਂ ਆਈ ਯੂਜ਼ਡ ਟੂ ਟਾਕ ਟੂ, ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰਨੀ ਕਿ ਵੀ ਡੈਡ ਕਿ ਵੀ ਨੋ ਕਿ ਵੀ ਇਹਨਾਂ ਨੂੰ, ਉਦੋਂ ਆਮ ਟਾਕਿੰਗ ਅਬਾਊਟ 70s or it's Okay.
1970s ਹਾਂਜੀ ਕਿ ਵੀ ਗੁਰਮੁਖੀ ਇਹਨਾਂ ਨੂੰ ਸਿੰਪਲੀਫਾਈ ਕਰਨੀ ਚਾਹੀਦੀ ਤਾਂ ਕਿ ਯੂ ਅੰਡਰਸਟੈਂਡ। ਉਹਨਾਂ ਨੇ ਸੀਗਾ ਨਹੀਂ ਤੂੰ ਗੁਰਮੁਖੀ ਸਿੱਖ ਤੇ ਰਾਦਰ ਦੈਨ them translating it for you ਕਿ ਵੀ ਕੋਈ ਟ੍ਰਾਂਸਲੇਟ ਕਰ ਮੇਕ ਇਟ ਈਜ਼ੀ। ਮੈਂ ਸਮਝਿਆ ਨਹੀਂ ਉਦੋਂ ਬਟ ਉਹਨਾਂ ਦਾ ਬਿਗ ਸੀ ਮਕਸਦ ਇਹ ਸੀ ਕਿ ਤੁਸੀਂ 10 ਇਨਸਾਨਾਂ ਨੂੰ ਇੱਕ ਚੀਜ਼ ਦਾ ਗੁਰਮੁਖੀ 'ਚ ਕਹੋ ਕਿ ਵੀ ਟ੍ਰਾਂਸਲੇਟ ਕਰੋ, ਦੱਸਣ ਨੇ ਆਪਣੇ 10 ਡਿਫਰੈਂਟ ਵਰਜ਼ਨ ਦੱਸਣੇ ਨੇ ਸੋ ਟੂ ਟੇਕ ਅਵੇ ਫਰਮ ਦੀ ਇਫੈਕਟ ਆਫ ਵਾਟ ਦ ਰੀਅਲ ਮੈਸੇਜ ਇਜ਼। ਜੀ ਵੈਰੀ ਗੁੱਡ ਪੁਆਇੰਟ। ਹਾਂਜੀ ਹਾਂਜੀ ਇਟ ਹੈਪਨਸ ਵਿਦ ਦ ਗੁਟਕਾਸ ਐਜ਼ ਵੈਲ। ਜਿਹੜੇ ਗੁਟਕਾ ਅਸੀਂ ਡਾਊਨਲੋਡ ਕਰਦੇ ਹਾਂ ਹਾਂਜੀ ਉਹ ਲਈ ਗੁਟਕਾ ਸਾਹਿਬ ਵੀ ਬੜੀ ਵਾਰ ਇੱਦਾਂ ਹੁੰਦਾ ਕਿ ਕਿਸੇ ਜਿਹੜੇ ਬੰਦੇ ਨੇ ਟ੍ਰਾਂਸਲੇਟ ਕੀਤੇ ਆ ਉਹਨਾਂ ਨੇ ਆਪਣੇ ਨੌਲੇਜ ਆਪਣੀ ਮਤ ਅਨੁਸਾਰ ਕੀਤੇ ਹੋਏ ਆ ਵਿਚ ਇਜ਼ ਵਾਈ ਟ੍ਰਾਂਸਲੇਸ਼ਨਸ ਜਾਂ ਜਿਹੜੇ ਉਹਨਾਂ ਦੇ ਟੀਕੇ ਹੁੰਦੇ ਆ ਉਹ ਬਹੁਤ ਡਿਫਰੈਂਟ ਹੁੰਦੇ ਬੜੀ ਵਾਰੀ। ਬਿਲਕੁਲ ਬਿਲਕੁਲ। ਫਿਰ ਉਦੋਂ ਕਮਿੰਗ ਬੈਕ ਟੂ ਯੋਰ ਪੁਆਇੰਟ ਮੈਨੂੰ ਸੀਗਾ ਬਹੁਤ ਸੀਗਾ ਮੈਨੂੰ ਕਿ ਵੀ ਇਨਟੂ ਸਪਿਰਿਚੁਅਲਿਟੀ ਮਤਲਬ ਬਹੁਤ ਸੀਗਾ ਮਤਲਬ ਹਰ ਰੋਜ਼ ਮਤਲਬ ਗੁਰਦੁਆਰੇ ਜਾਣਾ, ਵੀਕਐਂਡਸ ਗੁਰਦੁਆਰੇ ਜਾਣਾ ਮਤਲਬ ਸੀਗਾ। ਆਈ ਵਾਜ਼ ਵੈਰੀ ਇੰਟਰਸਟਿਡ ਇਨ ਪਰ ਮੈਨੂੰ ਕੋਈ ਰਾਹ ਚਾਹੀਦਾ ਸੀ। ਆਈ ਕੁਡ ਨਾਟ ਫਿਗਰ ਆਊਟ ਕਿ ਕਿਸ ਤਰ੍ਹਾਂ ਦੈਨ ਐਕਸੀਡੈਂਟਲੀ ਕਹਿ ਲਓ ਜਾਂ ਕੋਇਨਸੀਡੈਂਟਲੀ ਕਹਿ ਲਓ ਆਈ ਡੋਂਟ ਨੋ ਤੁਸੀਂ ਸੁਣਿਆ ਰਾਜ ਯੋਗਾ ਸੁਣਿਆ ਰਾਜਾ ਯੋਗਾ ਇਹਨਾਂ ਦਾ ਸੈਂਟਰ ਮਾਊਂਟ ਆਬੂ 'ਚ ਹੈਗਾ। ਨਹੀਂ ਬ੍ਰਹਮਾ ਕੁਮਾਰੀ ਦਾ ਸੁਣਿਆ ਹੋਣਾ ਤੁਸੀਂ। tell us ਜਿੱਦਾਂ ਨਹੀਂ ਦੁਕਾਨ 'ਤੇ ਕਿ ਕਿਤੇ ਗਿਆ ਪਿਓ ਮੈਨੂੰ ਮੇਰੇ ਕੋਲ ਸੀਗਾ ਕੀਚਨ ਸੀਗਾ ਅਤੇ ਕ੍ਰਿਸ਼ਨਾ ਦਾ ਸੀਗਾ ਚੇਨ। ਓਕੇ ਆਫਿਸ ਕਿਸੇ ਦਾ ਬੁਰਾ ਨਹੀਂ ਲਿਖ ਚਲ ਟੂ ਅਸ ਇਜ਼ ਆਲ ਵਨ। ਹਾਂਜੀ ਤਾਂ ਉਹ ਕਹਿੰਦਾ ਮੈਨੂੰ ਕੀਚਨ ਤੇਰਾ ਬਹੁਤ ਪਸੰਦ। ਮੈਂ ਕਿਹਾ ਤੁਸੀਂ ਰੱਖ ਲਓ ਯੂ ਕੀਪ ਇਟਸ ਓਕੇ। ਕਹਿੰਦੇ ਨਹੀਂ ਕਹਿੰਦੇ ਵੀ ਡੂ ਮੈਡੀਟੇਸ਼ਨ ਐਂਡ ਆਲ ਦ ਸਟਫ। ਓਕੇ ਜਿਸ ਤਰ੍ਹਾਂ ਉਹਨਾਂ ਨੇ ਲਫਜ਼ ਆਮ ਟਾਕਿੰਗ ਅਬਾਊਟ March 1983. ਅੱਛਾ ਜੀ I remember the date well, March 1983. ਉਹ ਕਹਿੰਦਾ ਕਿ we do meditation. ਜਦੋਂ ਉਹਨਾਂ ਨੇ ਮੈਡੀਟੇਸ਼ਨ ਦਾ ਨਾਂ ਲਿਆ ਨਾ ਤੇ ਮੇਰੇ ਕੰਨ ਖੜੇ ਹੋ ਗਏ। ਯੈਸ ਮੈਂ ਕਿਹਾ I want to come and do meditation. ਤੇ ਉਹਨਾਂ ਕੋਲ ਗਿਆ ਮੈਂ ਹਫ਼ਤਾ ਦਾ ਪੂਰਾ ਕੋਰਸ ਕੀਤਾ ਬਟ ਅਗੇਨ ਜਿਸ ਤਰ੍ਹਾਂ ਉਹਨਾਂ ਨੇ ਵਾਸ ਵੈਰੀ ਨਾਈਸ ਡਿਫਾਈਨ ਪਰਮਾਤਮਾ ਕੀ ਹੈਗਾ, ਪਰਮਾਤਮਾ ਕੌਣ ਹੈਗੇ ਨੇ, ਆਤਮਾ ਸਾਡਾ ਰਿਲੇਸ਼ਨ ਆਤਮਾ ਪਰਮਾਤਮਾ ਦਾ ਕੀ ਹੈਗਾ ਸਾਰਾ ਅਬਾਊਟ ਬੀਇੰਗ ਐਂਡ ਆਲ ਦ ਸਟਫ। ਅਤੇ ਉਦੋਂ ਤੋਂ ਮੈਨੂੰ ਬਹੁਤ ਮਤਲਬ ਮੈਡੀਟੇਸ਼ਨ ਦਾ ਬਹੁਤ ਜ਼ਿਆਦਾ ਗਿਆਨ ਉਸ ਤਰ੍ਹਾਂ ਹੋਇਆ। ਦੈਨ ਆਈ ਗੋਟ ਇਨਟੂ ਮੈਡੀਟੇਸ਼ਨ। ਜੀ ਹਾਂ ਆਈ ਯੂਜ਼ਡ ਟੂ ਵੇਕ ਅਪ ਇਨ ਦ ਮਾਰਨਿੰਗ ਐਜ਼ ਅ ਟੀਨੇਜਰ। ਆਈ ਯੂਜ਼ਡ ਟੂ ਵੇਕ ਅਪ 3:30 ਵਜੇ ਹਰ ਰੋਜ਼ ਐਂਡ ਮੈਡੀਟੇਟ ਐਂਡ ਆਲ ਦ ਸਟਫ। ਤੇ a lot of the things that I do here is like again thanks to meditation because again ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਟੱਚ ਕੀਤਾ ਸੀ is martial art connected to spirituality? 100% yes. Do I relate to that? 100% yes. How do you relate with person? ਅਤੇ ਹਰ ਇਨਸਾਨ ਹੁੰਦਾ ਹੈਗਾ with all different issues। ਕਈਆਂ ਨੂੰ ਐਂਗਰ ਹੁੰਦਾ, ਕਿਸੇ ਨੂੰ ਗੁੱਸਾ ਹੁੰਦਾ, ਕਿਸੇ 'ਚ ਤਾਕਤ ਹੁੰਦੀ ਵਰਤਣੀ। ਹਾਊ ਡੂ ਯੂ ਕੰਟਰੋਲ? ਤੁਸੀਂ ਹੁਣ ਆਪਾਂ ਖੁਦ ਕੋਲ ਕੇ ਵੇਖਿਆ ਹੈਗਾ। ਹਾਂਜੀ ਆਈ ਰਿਮੈਂਬਰ ਕਿ ਵੀ ਬੰਦਾ ਜਦੋਂ ਵੀ ਆਉਂਦਾ ਦੇ ਕਮ ਵਿਦ ਅ ਲੋਟ ਆਫ ਪਾਵਰ ਦੇ ਥਿੰਕ ਵੀ ਜ਼ੋਰ ਦੇ ਨਾਲ ਮੈਨੂੰ ਮੈਂ ਲੈਣਾ ਬਟ ਵਾਟ ਕੀਪਸ ਯੂ ਅੰਡਰ ਕੰਟਰੋਲ ਇਜ਼ ਆਲ ਥੈਂਕਸ ਟੂ ਮੈਡੀਟੇਸ਼ਨ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਇਟ ਗਿਵਸ ਯੂ ਕੰਪੋਜੀਸ਼ਨ। ਤੁਹਾਡਾ ਕੰਪੋਜ਼ਰ ਜਿਹੜਾ ਹੈਗਾ ਕਿ ਤੁਸੀਂ ਆਪਣੇ ਆਪ ਨੂੰ ਸਾਂਭ ਕੇ ਫਿਰ ਦੂਜੀ ਤਾਕਤ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈਗਾ। ਐਂਡ ਤੁਸੀਂ એનર્ਜੀ ਚੈਨਲਾਈਜ਼ ਬੈਟਰ ਕਰਦੇ ਹੋ, ਟੈਕਨੀਕ ਆ ਜਾਂਦੀ ਹੈ ਕਰਨ ਦੀ। ਐਬਸੋਲੂਟਲੀ ਬਿਲਕੁਲ ਯੈਸ। ਸੋ ਹੈਵ ਆਈ ਅਪਲਾਈਡ ਇਟ? ਯੈਸ ਬਿਲਕੁਲ। ਐਂਡ ਦਿਸ ਇਜ਼ ਮੈਡੀਟੇਸ਼ਨ ਜਿਹੜੀ ਹੈਗੀ ਨਾ ਤੁਹਾਨੂੰ ਦੂਸਰੇ ਇਨਸਾਨਾਂ ਦਾ ਗਿਆਨ ਵੀ ਦਿੰਦੀ ਹੈਗੀ ਕਿ ਵੀ ਬੰਦਾ ਕਿਸ ਦੌਰ ਤੋਂ ਗੁਜ਼ਰਿਆ ਗਿਆ। ਗਿਵਸ ਯੂ ਅ ਲਿਟਲ ਬਿਟ ਆਫ ਐਨ ਅੰਡਰਸਟੈਂਡਿੰਗ। ਉਹਦੇ ਨਾਲ ਗਿਵਸ ਯੂ ਅ ਬੈਟਰ ਆਈਡੀਆ ਐਸ ਟੂ ਹਾਊ ਟੂ ਡੀਲ ਐਂਡ ਮੈਨੇਜ ਅਦਰ ਪੀਪਲ ਐਜ਼ ਵੈਲ। ਜਿਹੜੇ ਦੌਰ ਤੋਂ ਗੁਜ਼ਰ ਰਹੇ ਨੇ ਜੀ ਹਾਰਡ ਟਾਈਮਸ ਦਾ ਤੁਸੀਂ ਗੱਲ ਕਰ ਰਹੇ ਸੀ ਦੈਨ ਯੂ ਕੈਨ ਰਿਲੇਟ ਕਿਹਾ ਕਿ ਬੰਦਾ ਯਾਰ ਜੇ ਕੁਛ ਗਲਤ ਕਰ ਰਿਹਾ ਹੈਗਾ ਚਾਹ ਨਹੀਂ ਰਿਹਾ ਬਟ ਲੇਕਿਨ ਕੁਛ ਚੀਜ਼ ਤੋਂ ਗੁਜ਼ਰ ਰਿਹਾ ਹੈਗਾ। ਹਾਊ ਡੂ ਯੂ ਹੈਂਡਲ ਯੂ ਤੁਹਾਡੀ ਈਗੋ ਸਾਰੀ ਇਟਸ ਕਿਲ ਨਾਓ ਯੂ ਨਾਟ ਟਾਕਿੰਗ ਐਜ਼ ਉਹ ਵੀ ਉਹਦੇ ਵਿੱਚ ਵੀ ਆਤਮਾ ਹੈਗੀ। ਉਹ ਆਤਮਾ ਕਿਸ ਦੌਰ ਤੋਂ ਗੁਜ਼ਰ ਰਹੀ ਹੈਗੀ ਹੈ। ਯੂ ਲੁੱਕ ਐਟ ਇਟ ਡਿਫਰੈਂਟ ਵੇ ਕਿ ਵੀ ਉਹਦੇ 'ਚ ਗੁਣ ਹੈਗੇ ਨੇ ਕਿ ਵੀ ਤੁਹਾਡੇ ਉਹ 'ਚ ਕੋਈ ਰੰਗ ਨਹੀਂ ਦਿਸਦਾ ਕੁਛ ਨਹੀਂ ਯੂ ਜਸਟ ਆਤਮਾ ਗੋਇੰਗ ਥਰੂ ਅ ਹਾਰਡ ਟਾਈਮ। ਯੂ ਐਜ਼ ਐਨ ਆਤਮਾ ਹਾਊ ਆਰ ਯੂ ਗੋਇੰਗ ਟੂ ਹੈਲਪ ਦੈਟ ਸੋ ਜੀ ਉਹ ਦਇਆ ਭਾਵਨਾ ਆ ਜਾਂਦੀ ਜਿਵੇਂ। ਬਿਲਕੁਲ ਬਿਕੋਜ਼ ਜਿਹੜੀ ਇੱਕ ਹੁੰਦਾ ਨਾ ਕਿ ਜਿਹੜੇ ਇੱਕ ਫਾਈਟਰ ਹੈ ਉਹਦੇ ਵਿੱਚ ਅਗਰ ਬੀਰਸ ਹੈਗਾ ਅਗਰ ਉਹਦਾ ਮਾਰਸ਼ਲ ਐਸਪੈਕਟ ਹੈ ਉਹਦੇ ਵਿੱਚ ਅਤੇ ਉਹ ਸ਼ਾਂਤ ਸੁਭਾਅ ਵੀ ਹੋਣਾ ਚਾਹੀਦਾ। ਦੇ ਨੀਡ ਟੂ ਹੈਵ ਦ ਦਇਆ ਭਾਵਨਾ ਕੰਪੈਸ਼ਨੇਟ ਵਿਚ ਇਜ਼ ਵਾਈ ਅ ਗੁੱਡ ਫਾਈਟਰ ਆਲਵੇਜ਼ ਫੋਰਗਿਵਸ ਹੈ ਨਾ। ਕਹਿੰਦੇ ਜਿਵੇਂ ਅਗਰ ਤੁਹਾਡੇ ਨਾਲ ਜਿਹੜਾ ਕੋਈ ਲੜ ਰਿਹਾ ਅਗਰ ਹੋ ਗਿਆ ਕਿ ਮਾਫੀ ਮੰਗ ਲੇ ਜਾਂ ਹਾਰ ਮੰਨ ਜੇ ਜਾਂ ਜੇ ਤੁਹਾਨੂੰ ਪਤਾ ਕਿ ਅਗੇਨ ਕੰਪੋਜ਼ਰ ਦੀ ਗੱਲ ਹੈ ਯੂ ਨੋ ਯੂ ਨਾਟ ਗੋਨਾ ਕਿਲ ਦੈਮ ਬਟ ਜਸਟ ਗੋਨਾ ਟੈਲ ਦੈਮ ਦੈਟ ਹੇ ਜਸਟ ਲਾਈਕ ਬੈਕ ਆਫ ਯੂ ਕੈਨ ਕੰਟਰੋਲ ਯੋਰਸੈਲਫ। ਤੁਸੀਂ ਮਾਰ ਕੇ ਨਹੀਂ ਨਿਕਲੋਗੇ, ਤੁਸੀਂ ਮਾਫ ਕਰ ਸਕਦੇ ਹੋ। ਬਿਲਕੁਲ। ਔਰ ਤੁਸੀਂ ਇੱਕ ਗੱਲ ਟੱਚ ਕੀਤੀ ਹੈਗੀ ਕਿਸੇ ਨੂੰ ਮਾਰਨਾ ਨਹੀਂ ਕਿਲ ਨਹੀਂ ਕਰਨਾ। ਇੱਥੇ ਵੀ ਜਿਹੜੀ ਮਾਰਸ਼ਲ ਆਰਟ ਵੀ ਜਿਹੜੀ ਹੈਗੀ ਹੈ ਨਾ
ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਪਹਿਲੀ ਗੱਲ ਕਿ ਤੁਸੀਂ ਵਰਬਲੀ ਲਫ਼ਜ਼ਾਂ ਦੇ ਨਾਲ ਰੋਕਣਾ, ਡਿਫਿਊਜ਼ ਕਰਨੀ ਸਿਚੁਏਸ਼ਨ, ਡਜ਼ਨਟ ਮੈਟਰ, ਮਤਲਬ ਪੁੱਟ ਯੂਰ ਈਗੋ ਔਨ ਦ ਸਾਈਡ। ਤੁਸੀਂ ਇਹ ਆਪਾਂ ਉਹ ਮੁਲਕ 'ਚ ਹੈਗੇ ਆ ਕਿ ਤੁਸੀਂ ਕੁਛ ਗਲਤ ਕੀਤਾ, ਯੂ ਕੁਡ ਬੀ ਕ੍ਰਿਮੀਨਲੀ ਚਾਰਜਡ ਔਰ ਤੁਹਾਡਾ ਫਿਊਚਰ ਕੁਡ ਬੀ ਡਿਸਟਰੋਇਡ। ਜੀ ਜਦੋਂ ਵੀ ਤੁਸੀਂ ਹੁਣ ਇੱਥੇ ਮਤਲਬ ਤੁਸੀਂ ਡਿਫੈਂਡ ਕਰ ਰਹੇ ਹੋ ਆਪਣੇ ਆਪ, ਤੁਸੀਂ ਜਿਉ-ਜਿਟਸੂ ਤੁਸੀਂ ਦੇਖਿਆ ਚੋਕਸ ਹੈਗੇ ਨੇ, ਆਰਮ ਬਾਰਸ ਹੈਗੇ ਨੇ, ਟ੍ਰਾਇੰਗਲ, ਜੋ ਵੀ ਤੁਸੀਂ ਇਹ ਨਹੀਂ ਕਿ ਬੰਦੇ ਨੂੰ ਤੁਸੀਂ ਬਿਲਕੁਲ ਚੋਕ ਕਰਕੇ ਨੌਕਆਊਟ ਕਰ ਦਿਓ, ਜਾਂ ਤੁਸੀਂ ਸੁਣ ਮਾਰ ਕੇ ਉਹਦੇ ਬੰਦੇ ਦੰਦ ਕੱਢਤੇ, ਹੱਡੀਆਂ ਪਾਉਂਦੀਆਂ। ਜੇ ਤੁਸੀਂ ਇਟਸ ਅ ਫਾਈਨ ਲਾਈਨ, ਜੇ ਤੁਸੀਂ ਬੰਦੇ ਨੂੰ ਇਸ ਤਰ੍ਹਾਂ ਇੰਜਰ ਕੀਤਾ, ਈਵਨ ਇਨ ਸੈਲਫ ਯੂ ਕੁਡ ਬੀ ਚਾਰਜ ਫॉर ਕ੍ਰਿਮੀਨਲ ਚਾਰਜ ਫॉर ਅਸਲਟ। ਅਤੇ ਇਸ ਕਰਕੇ ਜਿਉ-ਜਿਟਸੂ ਜੇ ਤੁਸੀਂ ਸਿੱਖਦੇ ਹੋ, ਯੂ ਲਰਨ ਹਾਊ ਟੂ ਕੰਟਰੋਲ ਦੈਟ ਪਰਸਨ। ਆਲੇ ਦੁਆਲੇ ਤੁਹਾਡੇ ਕੋਈ ਲੋਕ ਕੋਈ ਇਨਸਾਨ ਹੈਗੇ, ਦੈਨ ਯੂ ਆਸਕ ਦੈਮ ਟੂ ਕਾਲ ਦ ਪੁਲਿਸ ਔਰ ਗੈਟ ਸਮਬਡੀ ਐਲਸ ਸੋ ਯੂ ਕੈਨ ਰਿਸਟ੍ਰੇਨ ਦ ਪਰਸਨ। ਜਿੰਨੇ ਕੋਈ ਰਾਈਟ ਅਥਾਰਟੀਜ਼ ਆਣ ਕੇ ਦੂਜੇ ਬੰਦੇ ਨੂੰ ਨਾਲ ਅਸਿਸਟ ਕਰ ਪਾਉਣ, ਹੈਲਪ ਕਰ ਅਰੈਸਟ ਕਰਨ ਜਾਂ ਸਮਥਿੰਗ। ਆਈ ਰਿਮੈਂਬਰ ਪ੍ਰੋਫੈਸਰ ਡੇਵਿਡ ਐਵੇਂ ਤਾਂ ਬਹੁਤ ਦੱਸਦੇ ਹੁੰਦੇ ਸੀ ਚੀਜ਼ਾਂ, ਐਂਡ ਆਈ ਲਵ ਦ ਫੈਕਟ ਬਿਕੋਜ਼ ਉਹ ਇੱਦਾਂ ਮੈਂਸ਼ਨ ਕਰਦੇ ਹੁੰਦੇ ਸੀ ਕਿ ਤੁਸੀਂ ਕੈਨੇਡਾ 'ਚ ਗਏ ਹੋ, ਇੱਥੋਂ ਦੇ ਰਾਈਟਸ ਤੁਹਾਨੂੰ ਪਤਾ ਹੋਣੇ ਚਾਹੀਦੇ ਹੈ ਕਿ ਅਸੀਂ ਕਿਹੜੀ ਹੱਦ ਤੱਕ ਜਾਣਾ, ਅਗਲੇ ਨੂੰ ਅਸੀਂ ਅਟੈਕ ਕਰਦਿਆਂ ਹੋਏ ਨੂੰ ਕਿੰਨੀ ਦਰਦ ਦੇਣੀ ਹੈ। ਐਂਡ ਜਦੋਂ ਕਦੀ ਜਿਵੇਂ ਤੁਸੀਂ ਕਨਫਰੰਟੇਸ਼ਨ ਦੀ ਗੱਲ ਕੀਤੀ, ਅਗਰ ਤੁਹਾਨੂੰ ਕੋਈ ਤੰਗ ਕਰ ਰਿਹਾ ਹੈ ਨਾ, ਅਤੇ ਉਹਨਾਂ ਨੇ ਦੱਸੀ ਸੀ ਬੜੀ ਅੱਛੀ ਚੀਜ਼ ਕਿ ਕਦੇ ਵੀ ਤੁਹਾਨੂੰ ਨਹੀਂ ਪਤਾ ਕਿ ਫਾਈਟ ਹੋਣੀ ਹੈ ਕਿ ਨਹੀਂ, ਬਟ ਜਦੋਂ ਤੱਕ ਨਹੀਂ ਹੋ ਰਹੀ ਉਦੋਂ ਤੱਕ ਆਪਣੇ ਹੱਥ ਇੱਦਾਂ ਕਰਕੇ ਡਿਫਿਊਜ਼ ਕਰੋ। ਐਂਡ ਇੱਦਾਂ ਦੀ ਸਿਚੁਏਸ਼ਨਸ ਨੂੰ ਕਿਵੇਂ ਡਿਫਿਊਜ਼ ਕਰਨਾ, ਕਿਉਂ ਕਰਨਾ ਪੈਂਦਾ ਹੈ, ਕਿਉਂਕਿ ਜੇ ਅਗਲੇ ਬੰਦੇ ਨੂੰ ਦੱਸਣਾ ਕਿ ਸੀ ਮੇਰੇ ਹੈਂਡਸ ਓਪਨ ਨੇ, ਮੈਂ ਤੈਨੂੰ ਅਟੈਕ ਨਹੀਂ ਕਰ ਰਿਹਾ, ਆਪਣਾ ਡਿਫਿਊਜ਼ ਦ ਸਿਚੁਏਸ਼ਨ ਬਾਏ ਮਾਈ ਵਰਡਸ। ਐਂਡ ਜਿਹੜੇ ਆਸੇ ਪਾਸੇ ਸਪੈਕਟੇਟਰਸ ਨੇ, ਜਿਹੜੀ ਆਡੀਅנס ਹੁੰਦੀ ਹੈ ਕਹਿ ਲਓ ਜੇ ਵੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਦੋਨਾਂ 'ਚੋਂ ਇੱਕ ਜਣਾ ਕਿਹੜਾ ਐਗਰੈਸਿਵ ਸੀ ਅਤੇ ਕਿਹੜਾ ਨਹੀਂ ਸੀ। ਬਿਕੋਜ਼ ਅੱਜ ਕੱਲ੍ਹ ਜਿਹੜੇ ਲੋਕ ਨਾ ਬਹੁਤ ਜ਼ਿਆਦਾ ਸਿਆਣੇ ਨੇ, ਸਿਆਣੇ ਇਨ ਦ ਸੈਂਸ ਕਿ ਉਹਨਾਂ ਨੇ ਆਣ ਕੇ ਰੋਕਣਾ ਨਹੀਂ ਤੁਹਾਨੂੰ, ਉਹਨਾਂ ਨੇ ਫਟਾਫਟ ਸੈਲਫੋਨ ਕੱਢਣੇ 'ਤੇ ਪਾ ਦੇਣੇ, ਅਤੇ ਫਿਰ ਸਾਰੇ ਇਹੋ ਜਿਹੇ ਜਿਹੜੇ ਹੈਗੇ ਨੇ ਇਹਨਾਂ ਨੇ ਪਾ ਦੇਣੀ ਬ੍ਰੈਮਲੀ ਰੋਡ ਵਾਲੇ ਜਿਹੜੇ ਹੈਗੇ ਨੇ, ਹਾਂਜੀ ਹੈ ਨਾ। ਫਿਰ ਉਹਨਾਂ ਨੇ ਕਹਿਣਾ ਦੇਖੋ ਜੀ ਬ੍ਰੈਂਪਟਨ 'ਚ ਕੀ ਹੋ ਰਿਹਾ ਜੀ, ਹੈ ਨਾ। ਪਰ ਯੂ ਸੀ ਦਿਸ ਇਜ਼ ਅਨਦਰ ਥਿੰਗ, ਆਪਣੇ ਲੋਕ ਜਿਹੜੇ ਨਾ ਕਹਿੰਦੇ ਨਾ ਘਰ ਕਾ ਬੇਦੀ ਲੰਕਾ ਟਾਈਮ, ਇਹ ਜਿਹੜੀਆਂ ਚੀਜ਼ਾਂ, ਆਮ ਸੌਰੀ ਆਮ ਗੋਇੰ ਟੂ ਗੈਟ ਅ ਲਿਟਲ ਬਿਟ ਆਫ ਫਰਮ ਮਾਰਸ਼ਲ ਆਰਟ, ਪਰ ਲੇਕਿਨ ਜਨਰਲੀ ਗੱਲ ਕਰਦੇ ਹੈਗੇ ਆ ਕਿ ਮੈਨੂੰ ਇੱਥੇ ਸੌਰੀ 37 ਸਾਲ ਹੋ ਗਏ ਨੇ ਇੱਥੇ, 37 years। ਓਕੇ, ਹਾਂਜੀ। I have seen, I've lived in different areas, ਚਾਹੇ ਤੁਸੀਂ ਵੁੱਡ ਬ੍ਰਿਜ ਲਾ ਲਓ, ਏਰੀਆਜ਼ ਜਿੱਥੇ ਚਾਹੇ ਇਟਾਲੀਅਨਸ ਹੈਗੇ ਨੇ, ਚਾਹੇ ਆਪਣੇ ਕੋਰੀਅਨ, ਚਾਈਨੀਜ਼, ਸਾਰੇ ਸਾਊਥ ਇੰਡੀਅਨ, ਸਾਰੇ ਜਿਹੜੇ ਹੈਗੇ ਨੇ, ਇਹ ਹਰਕਤਾਂ ਹਰ ਕਮਿਊਨਿਟੀ ਦੇ ਵਿੱਚ ਹੁੰਦੀਆਂ ਨੇ। ਹਰ ਇਨਸਾਨ ਹੈ, ਹਰ ਇੱਕ ਬੰਦਾ ਇਨਸਾਨ, ਚਾਹੇ ਜਿਹੜੇ ਮਰਜ਼ੀ ਧਰਮ ਦਾ ਇਨਸਾਨ ਬੰਦਾ ਹੈਗਾ, ਇਨਸਾਨ ਹੈ। ਔਰ ਵੀ ਆਰ ਆਲ ਸੇਮ ਥਿੰਗਸ, ਵੀ ਗੋ ਥਰੂ ਸੇਮ ਇਮੋਸ਼ਨਸ। ਹਾਂਜੀ, ਇੱਕ ਖਾਸ ਕਰਕੇ ਆਪਣੇ ਪੰਜਾਬੀਆਂ ਦੇ ਵਿੱਚ ਜਿਹੜੀ ਖੂਬਸੂਰਤ ਜਿਹੜੀ ਹੈਗੀ, ਜਿਹੜੀ ਚੀਜ਼ ਜਿਹੜੀ ਹੈਗੀ ਨਾ, ਮੇਰੇ ਹਿਸਾਬ ਨਾਲ ਇਟ ਇਜ਼ ਕਿ ਵੀ ਨੀਡ ਟੂ ਗਰੋ ਅਪ, ਵੀ ਨੀਡ ਟੂ ਮੈਚੁਰ, ਵੀ ਨੀਡ ਟੂ ਸਮਾਰਟਨ ਅਪ। ਸਾਰੇ ਧਰਮਾਂ ਦੇ ਹੁੰਦੇ, ਵੀ ਮੇਕ ਫੂਲਸ ਆਫ ਆਵਰਸੈਲਵਸ। ਲੋਕੀ ਸਾਡਾ ਤਮਾਸ਼ਾ ਨਹੀਂ ਦੇਖਦੇ, ਅਸੀਂ ਖੁਦ ਆਪਣਿਆਂ ਦਾ ਤਮਾਸ਼ਾ ਬਣਾਉਂਦੇ, ਅਸੀਂ ਖੁਦ ਆਪਣਿਆਂ ਦੇ ਕੀ ਕਹਿੰਦੇ ਨੇ ਐਨੀਮੀਜ਼ ਹੈ। ਜੇ ਕੋਈ ਸਾਡਾ ਕੋਈ ਤਰੱਕੀ ਕਰ ਰਿਹਾ ਹੈਗਾ ਕਿ ਵੀ ਹੁੰਦਾ ਕਿ ਵੀ ਇਹਦੀ ਲੱਤ ਕਿੱਦਾਂ ਥੱਲੇ ਖਿੱਚੀਏ, ਕੋਈ ਗਲਤ ਕਰਤਾ, ਬਜਾਏ ਕਿ ਉਹਨੂੰ ਜਾ ਕੇ ਵੀ ਭਾਈ ਤੂੰ ਦੇਖ ਤੂੰ ਗਲਤ ਕਰ ਰਿਹਾ। ਨਾਲ ਟੈਲ ਸਮਥਿੰਗ, ਮੈਂ ਕਹਿ ਨਹੀਂ ਰਿਹਾ, ਆਈ ਵਾਜ਼ ਐਟ ਦੀ ਪਲਾਜ਼ਾ ਤੇ ਆਪਣੇ ਏਅਰਪੋਰਟ ਰੋਡ 'ਤੇ ਨਾਰਥ ਪਾਰਕ 'ਤੇ ਪਲਾਜ਼ਾ ਹੈਗਾ, ਓਕੇ, ਉੱਥੇ ਸੀਗੇ ਆਪਣੇ ਲੋਕ। ਮੈਂ ਨਾ ਇੱਕ ਰੈਸਟੋਰੈਂਟ ਤੋਂ ਸਮਾਨ ਲੈ ਕੇ ਇੱਥੋਂ ਜਿਮ ਤੋਂ ਹੀ ਨਿਕਲਿਆ ਸੀਗਾ, ਅਤੇ ਈਵਨਿੰਗ ਚਲੋ ਮੈਂ ਕਿਹਾ ਥੋੜ੍ਹਾ ਖਾਣ ਨੂੰ ਲੈ ਜਾ ਘਰ, ਅਤੇ ਪਿੱਛੇ ਡਿੱਕੀ 'ਤੇ ਟਰੰਕ 'ਤੇ ਨਾ ਉਹਨਾਂ ਨੇ ਵੋਡਕਾ ਦੀਆਂ ਬੋਟਲ ਦੇ ਗਲਾਸਿਸ ਰੱਖੇ ਸੀਗੇ, ਅਤੇ ਉੱਥੋਂ ਹੀ ਸਮਾਨ ਕੱਢ ਕੇ ਨਾਲੇ ਖਾ ਰਹੇ ਸੀ ਨਾਲੇ ਡਰਿੰਕ ਪਾ ਰਹੇ, ਬੋਟਲਾਂ ਪਈ ਸੀ ਗਲਾਸ ਸਾਹਮਣੇ ਉੱਤੇ। ਐਂਡ ਆਈ ਵਾਕ ਟੂ ਦੈਮ, ਮੈਂ ਕਿਹਾ ਵੀਰ ਕਿੱਦਾਂ, ਕੀ ਹਾਲ ਚਾਲ, ਠੀਕ। ਪਹਿਲਾਂ ਉਹਨਾਂ ਨੂੰ ਲੱਗਿਆ ਤੇ ਆਈ ਵਾਸ ਗੋਇੰਗ ਦੇਅਰ ਟੂ ਕਨਫਰੰਟ ਦੈਮ, ਓਕੇ, ਪਹਿਲਾਂ ਔਖੇ ਜਿਹੇ ਹੋ ਕੇ ਹਾਂ ਵੀ ਦੱਸ ਕੀ ਗੱਲ ਹੈ ਕੀ ਹਾਲ ਹੈ ਨਾ। ਮੈਂ ਕਿਹਾ ਨਹੀਂ ਭਰਾ, ਮੈਂ ਤਾਂ ਵੈਸੇ ਹੀ ਆਇਆ ਤੁਹਾਡੇ ਕੋਲ। ਸੀ ਦੇਖੋ ਇੱਥੇ ਉਹਲੀ ਗੱਲ ਆ ਗਈ, ਦੇਖੋ ਤੁਸੀਂ ਐਵੇਂ ਦੇ ਮੂਡ 'ਚ ਹੋ ਜੇ, ਐਂਡ ਉਹ ਥੋੜੇ ਆ ਗਏ ਵਾਲੇ ਮੂਡ 'ਚ। ਬਿਲਕੁਲ ਸਿੱਧਾ ਕਿਹਾ, ਯੂ ਨੋ ਦੇ ਵਰ ਕਾਈਂਡ ਆਫ ਕਿ ਵੀ ਇਹ ਕੌਣ ਆ ਗਿਆ ਬੰਦਾ, ਕੀ ਕਹਿਣ। ਐਂਡ ਆਈ ਸੈਡ ਕਿ ਮੇਰੇ ਵੀਰ ਲੁੱਕ, ਨਥਿੰਗ, ਮੈਂ ਤਾਂ ਵੈਸੇ ਹੀ ਤੁਹਾਨੂੰ ਕਹਿਣ ਲੱਗਿਆ, ਆਮ ਜਸਟ ਵਨ ਆਫ ਯੂ। ਦਿਸ ਇਜ਼ ਅ ਮੁਲਕ, ਮੈਂ ਕਿਹਾ ਕਿ ਵੀ ਜਿੱਥੇ ਕਿ ਤੁਸੀਂ ਬਾਹਰ ਡਰਿੰਕ ਰੱਖ ਕੇ ਤੁਸੀਂ ਪੀ ਰਹੇ ਹੋ, ਔਰ ਮੈਂ ਕਿਹਾ ਕਾਰ ਕਿੰਨੇ ਚਲਾਉਣੀ, ਕਹਿੰਦਾ ਸਾਡਾ ਬਾਈ ਹੈਗਾ ਇਹਨੇ ਚਲਾਉਣੀ ਕਾਰ। ਮੈਂ ਕਿਹਾ ਡੂ ਯੂ ਰੀਅਲਾਈਜ਼ ਕਿ ਇੱਥੇ ਆਪਣੇ ਬਾਈਆਂ ਨੇ ਤੁਹਾਡੀ ਵੀਡੀਓ ਖਿੱਚ ਕੇ they will put it up and Bramley Lord is going to put all the what's happening in Brampton, ਆਪਣੇ ਬੰਦਿਆਂ ਨੇ ਵੀਡੀਓ ਖਿੱਚ ਕੇ ਆਪਣੇ ਚੈਨਲ 'ਚ ਪਾ ਕੇ ਸਾਰੇ ਨੇ ਹੱਸਣਾ। ਮੈਂ ਕਿਹਾ ਤੁਸੀਂ ਕੰਮ ਕਾਹਦਾ ਕਰਦੇ ਹੋ, ਐਂਡ ਮੋਸਟ ਆਫ ਦੈਮ ਆਰ ਟਰੱਕ ਡਰਾਈਵਰਸ। ਮੈਂ ਕਿਹਾ ਤੁਹਾਡਾ ਲਾਇਸੈਂਸ ਚੱਲ ਜਾਏਗਾ, ਤੁਹਾਡੀ ਰੋਜ਼ੀ ਰੋਟੀ ਜਾਏਗੀ। is this what you've come here for?
ਸੁਣਿਆ ਹੋਰ ਉਹਨਾਂ ਨੇ ਕਿਸੇ ਨੇ ਨਹੀਂ ਕਰਨਾ ਐਂਡ ਦੇ ਵਰ ਵੈਰੀ ਨਾਈਸ ਵੀਰ ਬਹੁਤ ਚੰਗੇ ਸਿੱਧੇ ਮਤਲਬ ਉੱਥੇ ਵੀ ਜੱਫੀਆਂ ਪਾ ਕੇ ਵੀ ਹੈਡ ਗੁੱਡ ਟਾਈਮ ਯੂ نو ਕਿ ਵੀ ਅੱਛੀਆਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨੇ ਚੁੱਕੇ ਡਰਿੰਕ ਕਾਰ ਦੇ ਵਿੱਚ ਰੱਖ ਲਿਆ ਫਲਾਣਾ good. ਪੁੱਟ ਐਵਰੀਥਿੰਗ ਅਸਾਈਡ ਬਟ ਦੀ ਆਈਡੀਆਜ਼ ਯੂ ਗੋ ਆਊਟ ਐਂਡ ਆਈ ਟੋਲਡ them ਕਿ ਤੁਹਾਡੀ ਵੀਡੀਓ ਆਪਣੇ ਭਾਈਆਂ ਨੇ ਬਣਾ ਕੇ ਤੁਹਾਨੂੰ ਉਹਨਾਂ ਨੇ ਤੁਹਾਡੀ ਰੋਜ਼ੀ ਰੋਟੀ ਜਿਹੜੀ ਹੈਗੀ ਨਾ ਯੂ ਗੋਇੰ ਟੂ ਮੇਕ ਯੂ ਗੋ ਥਰੂ ਹੈਲ ਹੋਰ ਕੋਈ ਨਹੀਂ ਕਰਦਾ ਕੋਈ ਗੋਰਾ ਆਪਣਿਆਂ ਦੀ ਵੀਡੀਓ ਕਰਕੇ ਨਹੀਂ ਪਾਉਂਦੀ ਕਿਸੇ ਆਪਣੇ ਹੀ ਆਪਣੇ ਲੋਕਾਂ ਦੀ ਵੀਡੀਓ ਕਰਕੇ ਤਮਾਸ਼ਾ ਦੇਖਦੇ ਨੇ ਖੁਸ਼ ਹੁੰਦੇ ਨੇ ਆਪਣਾ ਬੰਦਾ ਦੇਖ ਜਦੋਂ ਜਿਵੇਂ ਤੁਸੀਂ ਪਹਿਲੇ ਫੋਨਸ ਦੀ ਗੱਲ ਕਰ ਰਹੇ ਸੀ ਅੱਜ ਕੱਲ੍ਹ ਇੱਦਾਂ ਕੋਈ ਡੁੱਬਦਾ ਹੁੰਦਾ ਹੁਣ ਉਹ ਹੱਥ ਦੇਣ ਨਹੀਂ ਚਾਹੁੰਦੇ ਬਿਲਕੁਲ ਦੂਰੋਂ ਦੀ ਵੀਡੀਓ ਬਣਾ ਲੈਣਗੇ ਅੱਛਾ ਉਹ ਡੁੱਬ ਰਿਹਾ ਸੀ ਬੰਦਾ I have been like ਜਿੱਥੇ ਲੜਾਈ ਆਉਂਦੀ I have gone out and stopped yes ਪਰ ਲੇਕਿਨ ਕੀ ਆਪਣੇ ਕੀ ਕਰਦੇ ਪਹਿਲਾਂ ਸਿੱਧੀ ਵੀਡੀਓ ਖਿੱਚੋ ਇਹਦਾ ਤਮਾਸ਼ਾ ਦੇਖੋ ਖੁਸ਼ ਹੁੰਦੇ ਨੇ ਕਿ ਵੀ ਇਹ ਮੇਰੀ ਵੀਡੀਓ ਪਾਈ ਹੈ ਕਿਉਂ ਹਰ ਕਮਿਊਨਿਟੀ ਦੇ ਵਿੱਚ ਦੇ ਆਰ ਮਚ ਮੋਰ ਸਮਾਰਟਰ ਦੇ ਡੋਂਟ ਬ੍ਰਿੰਗ ਇਟ ਆਊਟ ਦੇ ਆਰ ਮੋਰ ਡਿਪਲੋਮੈਟਿਕ ਉਹ ਸਾਡੀ ਗਲਤੀਆਂ ਜਿਹੜੇ ਅਸੀਂ ਖੁਦ ਐਕਸਪੋਜ਼ ਕਰਦੇ ਨੇ ਤੇ ਮੇਕਿੰਗ ਅਸ ਫੂਲਸ ਬਿਕੋਜ਼ ਅਸੀਂ ਖੁਦ ਆਪਣਿਆਂ ਦਾ ਤਮਾਸ਼ਾ ਬਣਾ ਰਹੇ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਦਿਮਾਗ ਵਾਲੀ ਗੱਲ ਨਹੀਂ ਕਿ ਇਟਸ ਨਾਟ ਸਮਥਿੰਗ ਨਾਈਸ ਜਿੱਥੇ ਆਪਣੇ ਗੁਰੂਆਂ ਨੇ ਸ਼ਹੀਦੀਆਂ ਦਿੱਤੀ ਆਪਣੇ ਪਰਿਵਾਰ ਬਾਰੇ ਦੂਸਰਿਆਂ ਵਾਸਤੇ ਅਸੀਂ ਉਹਨਾਂ ਦਾ ਕੁਰਬਾਨੀਆਂ ਨੂੰ ਮਿੱਟੀ 'ਚ ਮਿਲਾ ਰਹੇ ਐਂਡ ਸਪੈਸ਼ਲੀ ਅਗਰ ਸੋਚਿਆ ਜਾਏ ਨਾ ਇੱਥੇ ਅਗਰ ਮਾਰਸ਼ਲ ਆਰਟਸ ਨਾਲ ਗੱਲ ਜੋੜੀਏ ਜੇ ਕਿਸੇ ਨੂੰ ਮਾਰਸ਼ਲ ਆਰਟਸ ਨਹੀਂ ਆਉਂਦੀ ਅਗਰ ਉਹ ਕੌਨਫੀਡੈਂਟ ਹੀ ਨਹੀਂ ਹੈ ਮੇਬੀ ਇਹ ਵੀ ਇੱਕ ਰੀਜ਼ਨ ਬਣ ਜਾਂਦਾ ਕਿ ਉਹ ਸਟੈਪ ਨਹੀਂ ਕਰਕੇ ਬਚਾਉਣਾ ਚਾਹ ਰਿਹਾ ਕਿਉਂਕਿ ਉਹ ਕੌਨਫੀਡੈਂਟ ਹੀ ਨਹੀਂ ਹੈ ਕਿ ਮੈਂ ਰੋਕ ਸਕਾਂਗਾ ਵਿਚ ਇਜ਼ ਵਾਈ ਜਿਵੇਂ ਤੁਸੀਂ ਕਿਹਾ ਕਿ ਮੈਂ ਕਈ ਵਾਰ ਜਾ ਕੇ ਰੋਕੀਆਂ ਹੋਈਆਂ ਉਹ ਕਨਫਰੰਟ ਤੁਸੀਂ ਤਾਂ ਹੀ ਕਰ ਪਾ ਰਹੇ ਕਿਉਂਕਿ ਤੁਹਾਨੂੰ ਮਾਰਸ਼ਲ ਆਰਟ ਨੇ ਵਾਲਾ ਕੌਨਫੀਡੈਂਸ ਦਿੱਤਾ ਇਨ ਦ ਫਸਟ ਐਗਜ਼ੈਕਟਲੀ ਬਿਲਕੁਲ ਠੀਕ ਬਿਲਕੁਲ ਮਤਲਬ ਉਹਨਾਂ ਕਿ ਯਾਰ ਕਿ ਬੰਦੇ ਨੇ ਲਾੜੀ ਨਾ ਪੈਣ ਕਿ ਹਾਊ ਡੂ ਯੂ ਗੋ ਯੂ ਨੀਡ ਟੂ ਹੈਵ ਦੈਟ ਕੌਨਫੀਡੈਂਸ ਟੂ ਵਰਬਲੀ ਟਾਕ ਵਿਦ them ਕਦੀ ਕਿੱਕ ਵਗੈਰਾ ਮਾਰੀ ਉਹਨਾਂ ਨੂੰ ਨਹੀਂ ਕਦੇ ਨਹੀਂ ਓਕੇ ਨਹੀਂ ਆਈ ਐਮ ਲੋੜ ਨਹੀਂ ਭਾਈ ਹਰਜੋਤ ਜੀ ਮੈਂ I've been into martial arts many years, more than people are even born. Honestly, I wasn't born when you said 83. I was like, मैं नहीं होया सी उਦੋਂ समझे ना पर लेकिन की है कि भी I am against violence. I am not कि भी हालांकि मैं I am an official with Muay Thai Canada, Muay Thai Ontario. Events on there are weekends. I am there judging, refereeing fights and all this stuff. But लेकिन it's a sport. It's as a sport. As a referee. ਜਿਹੜਾ ਮੇਰਾ ਕੰਮ ਜਿਹੜਾ ਸਾਡਾ ਕੰਮ ਹੁੰਦਾ ਇਸ ਟੂ ਮੇਕ ਸ਼ੋਰ ਐਥਲੀਟ ਸੇਫਟੀ ਕਿ ਬੰਦੇ ਨੂੰ ਲੱਗਦਾ ਕਿ ਦੂਜੇ ਕਿਸੇ ਨੂੰ ਸੱਟ ਲੱਗ ਰਿਹਾ ਉਸ ਵੇਲੇ ਰੋਕ ਦੇਣਾ ਬਿਕੋਜ਼ ਕੈਨੇਡਾ ਦੇ ਵਿੱਚ ਇਟਸ ਐਨ ਐਮੇਚਰ ਸਪੋਰਟ ਨਾਟ ਪ੍ਰੋਫੈਸ਼ਨਲ ਮਤਲਬ ਸੱਟ ਲੱਗ ਗਈ ਕਿ ਵੀ ਤੁਸੀਂ ਹੁਣ ਕੱਲ੍ਹ ਕੰਮ 'ਤੇ ਜਾਣਾ ਰੋਜ਼ੀ ਰੋਟੀ ਕਮਾਉਣੀ ਆਪਣੀ ਸਕੂਲ ਜਾਣਾ ਤੁਸੀਂ ਪੜ੍ਹਾਈ ਕਰਨੀ ਆਪਣੀ ਯੂ ਨੋ ਇਟਸ ਨਾਟ ਗੋਇੰਗ ਟੂ ਪੇ ਯੂ ਟਰੂ ਠੀਕ ਹੈ ਨਾ ਸੋ ਆਈ ਹੈਵ ਨਾਟ ਬੀਨ ਇਨਟੂ ਵਾਇਲੈਂਸ ਬਟ ਆਈ ਹੈਵ ਡਿਫਿਊਜ਼ਡ ਛੋਟੇ ਹੁੰਦੇ ਆਈ ਹੈਵ ਗੋਨ ਥਰੂ situations yes jithe you know people have jumped onto me and I have had to defend myself and I have done that okay manu yes manu situations hoya ne that I had to yes I did that's great but lekin ki hai ki once you know what to do toda again that confidence level vad janda so it's there again I'll just give you something 7-8 ਸਾਲ ਦੀ ਗੱਲ ਹੈਗੀ ਹੈ normally ਕੀ ਹੁੰਦਾ ਮੇਰੀ ਬੇਟੀ ਨਾ ਉਹ ਸਾਡੇ ਡੌਗ ਨੂੰ ਲੈ ਕੇ ਸਵੇਰੇ ਜਾਂਦੀ ਹੁੰਦੀ ਸੀ ਵਾਕ ਲਈ 6 ਵਜੇ ਜੀ ਸ਼ੀ ਵਾਜ਼ ਇਨ ਯੂਨੀਵਰਸਿਟੀ ਤੇ ਇੱਕ ਦਿਨ ਮੈਂ ਕਿਹਾ ਦਾਦਾ ਕਰ ਤੂੰ ਪੁੱਤਰ ਤੂੰ ਮਤਲਬ ਕਿ ਵੀ ਯੂ ਨੋ ਪੜ੍ਹਾਈ ਕਰ ਰਹੀ ਹੈ ਯੂ ਸਟੇ ਐਟ ਹੋਮ ਤੇ ਮੈਂ ਜਾਣਾ ਤੋ ਜਦੋਂ ਹੁਡੀਜ਼ ਨੋਰਮਲੀ ਕਾਲੀਆਂ ਹੀ ਹੁੰਦੀਆਂ ਨੇ ਤੋ ਹੁਡੀ ਸਵੇਰੇ ਪਾ ਕੇ ਮੈਂ ਨਿਕਲ ਗਿਆ ਡੌਗ ਨਾਲ ਬਾਹਰ ਸਵੇਰੇ 6 ਵਜੇ ਸੰਡੇ ਐਮਟੀ ਸਟਰੀਟ ਤੋ ਕੁੱਤਾ ਲੈਫਟ ਦੇਖ ਕੇ ਨਾ ਭੌਂਕਣ ਲੱਗ ਗਿਆ ਤੇ ਮੈਂ ਦੇਖਿਆ ਕਿ ਦੂਰ ਮੈਂ ਦੇਖਿਆ ਦੇयर ਵਾਸ ਅ ਫਿਗਰ I carried on. ਜਦੋਂ ਤੁਰੀ ਜਾਏ ਨਾ ਫਿਰ ਮੈਨੂੰ ਕੋਈ ਫੀਲਿੰਗ ਜੋ ਹੈ ਕਿ ਵੀ ਸਮਥਿੰਗ ਇਜ਼ ਨਾਟ ਰਾਈਟ ਮੈਂ ਦੇਖਿਆ ਉਹ ਬੰਦੇ ਫਿਗਰ ਲਾਗੇ ਆ ਰਹੀ ਹੈ ਐਜ਼ ਆਈ ਕੈਪਟ ਵਾਕਿੰਗ ਲਾਗੇ ਫਿਰ ਇੰਨੀ ਲਾਗੇ ਆ ਗਈ ਕਿ ਵੀ ਮੈਂ ਕਿਹਾ ਦਿਸ ਇਜ਼ ਨਾਟ ਰਾਈਟ ਐਂਡ ਆਈ ਟਰਨ ਅਰਾਊਂਡ ਕਿ ਵੀ ਜਿੱਦਾਂ ਨਹੀਂ he was ready to as soon as I got into my stance ਕਿ ਵੀ ਹੁਣ ਮੈਨੂੰ ਪਤਾ ਕਿ ਵੀ I have to defend I got to do something and I got into my stance the right way ਬੰਦਾ ਮੇਰੇ ਸਾਹਮਣੇ ਖੜਿਆ ਉਹ ਦੇਖ ਕੇ Kudrutolo, he just turned around and walked away. He didn't attack? No, he just walked away. Yes, if I didn't have confidence, I was ready. I don't know there was no option. I had no option. So just by looking at you, he backed off, na? And we were talking about Muay Thai pehle jidda, which gave you the confidence in the first place, na? So ਉਹਦੇ ਬਾਰੇ ਥੋੜਾ ਦੱਸੋ we have a lot of certificates at the back, lot of medals hanging on the wall. ਅਤੇ ਉਹਦੀ ਥੋੜ੍ਹੀ ਜਰਨੀ ਦੱਸੋ ਕਿ ਹੁਣ ਤੁਹਾਡੀ ਉਹ ਜਰਨੀ ਕਿਵੇਂ ਸ਼ੁਰੂ ਹੋਈ ਹੈ ਕਿਹੜੇ ਕੰਪੀਟੀਸ਼ਨਸ ਤੁਸੀਂ ਲੜੇ ਹੈ ਹਾਊ ਡੂ ਯੂ ਹੈਵ ਸੋ ਮਚ ਆਫ ਥਿੰਗਸ ਟੂ ਸ਼ੋ ਆਫ ਲੜਨ ਦਾ ਤਾਂ ਮੇਰਾ ਟਾਈਮ ਨਿਕਲ ਗਿਆ ਓਕੇ ਜੀ ਬਟ ਅਗੇਨ ਜਦੋਂ ਚਾਲੂ ਕੀਤੀ ਸੀ ਆਬਵੀਅਸਲੀ ਲਰਨ ਮੁਆਏ ਥਾਈ ਐਂਡ ਐਵਰੀਥਿੰਗ
ਤੇ ਸਰਟੀਫਿਕੇਟ ਤੁਸੀਂ ਦੇਖ ਰਹੇ ਹੈਗੇ ਹੋ ਸਰਟੀਫਿਕੇਟ ਜਿਹੜੇ ਹੈਗੇ Muay Thai ਦੇ ਵਿੱਚ ਬੈਲਟ ਸਿਸਟਮ ਨਹੀਂ ਹੈਗਾ so you don't have belts in Muay Thai ਜਿਸ ਤਰ੍ਹਾਂ jiu-jitsu ਦੇ ਵਿੱਚ ਹੈਗੇ ਤੁਹਾਡੇ ਕੋਲ ਵਾਈਟ ਬੈਲਟ ਹੁੰਦੀ ਹੈ ਸੋਲੀ ਬੈਲਟ ਨਹੀਂ ਜਿਹੜੀ ਇਦਾਂ ਕਰਕੇ ਦਿਖਾਉਂਦੇ ਉੱਪਰ ਆਪਣੇ that is championship belts that's UFC then that is ਜਦੋਂ ਤੁਸੀਂ compete ਕਰਦੇ ਹੋ ਤੁਸੀਂ competition belts ਹੁੰਦੀ you know okay you know you win a tournament you win a event ਜਦੋਂ ਤੁਹਾਨੂੰ championship ਮਿਲਦੀਆਂ ਨੇ ਪਰ ਜਦੋਂ jiu-jitsu ਦੀ they give you a certain level ਕਿ ਤੁਸੀਂ ਕਿਹੜੇ ਲੈਵਲ ਤੇ ਪਹੁੰਚੇ ਹੋ ਜਿੱਦਾਂ ਸਕੂਲ ਜਾਂਦੇ ਹੋ grade 1 2 3 4 12 ਜਾਂ you know ਤੁਸੀਂ ਯੂਨੀਵਰਸਿਟੀ ਜਾਂਦੇ ਹੋ done bachelor's masters PhD okay ਹੈ ਨਾ these are gradings like that ਜੀ ਹੁਣ jiu-jitsu ਦੇ ਵਿੱਚ ਜਿੱਦਾਂ giving an example ਹਾਂਜੀ ਤੁਸੀਂ ਪਹਿਲੀ ਬੈਲਟ ਹੁੰਦੀ ਹੈਗੀ ਵਾਈਟ ਬੈਲਟ ਠੀਕ ਹੈ ਫਿਰ ਬਲੂ ਹੁੰਦੀ ਫਿਰ ਪਰਪਲ ਫਿਰ ਬਰਾਊਨ ਫਿਰ ਬਲੈਕ ਜਿੱਦਾਂ ਇਹਨਾਂ ਦੀ ਜਿu-jitsu ਦੀ ਗ੍ਰੇਡਿੰਗ ਚੱਲਦੀ ਹੈ ਕਿ ਤੁਸੀਂ ਚਾਲੂ ਕਰਦੇ ਹੋ ਤੁਹਾਨੂੰ ਹੀ ਸਟਾਰਟ ਮਿਲ ਚੁੱਕੀ ਹੈ ਹਾਂਜੀ ਮੈਂ ਸੋਚਿਆ ਸੀ jiu-jitsu ਦੀ ਬਾਤ ਕੱਲ ਕਰਾਂਗੇ ਹਾਂਜੀ ਹਾਂਜੀ ਚਲੋ Muay Thai ਦੇ ਵਿੱਚ ਬੇਸਿਕਲੀ ਬੈਲਟਸ ਨਹੀਂ ਹੈਗੀਆਂ ਓਕੇ ਪਰ ਹਰ ਜਿਮ ਨੇ ਬੇਸਿਕਲੀ ਆਪਣਾ ਸਿਸਟਮ ਸੈਟਅਪ ਕੀਤਾ ਹੈਗਾ ਕਿ ਪਹਿਲੋ ਸਾਲ 1.5 ਸਾਲ ਤੇ you learn your stance you learn your strike jab cross hook uppercut roundhouse kick inside leg kick switch kick push deep elbows knees you know ਸਾਰਾ ਜਿਹੜਾ ਜੋ ਵੀ ਉਹਨਾਂ ਦੇ ਟੈਕਨੀਕਸ ਜਿਹੜੇ ਹੈਗੇ ਜੀ ਤੇ and then you go through ਜਿੱਦਾਂ ਨਹੀਂ again ਹਰ ਸਕੂਲ ਹੈਗੇ this is no set way there's not one way ਕਈਆਂ ਨੇ ਰੱਖੇ yellow belt sorry yellow shorts blue shorts you know red shorts ਜੋ ਵੀ ਜਿਸ ਤਰ੍ਹਾਂ ਹਰ ਇੱਕ ਨੇ ਆਪਣਾ so shorts is a sign of a grade then ਕਿਹੜੇ ਲੈਵਲ ਤੇ ਤੁਸੀਂ ਹੈਗੇ ਠੀਕ ਹੈ ਨਾ ਕਿਹੜੇ ਲੈਵਲ ਤੇ ਤੁਸੀਂ ਹੈਗੇ ਤੁਸੀਂ ਰੈੱਡ ਪਾਉਂਦੇ ਹੋ ਨਾ ਮੇਰਾ ਤਾਂ ਬੇਸਿਕਲੀ where I am Kru Kru ਕੀ ਹੈਗਾ you basically once you've gone through all these levels then you become a teacher okay you cannot be a teacher and learning matlab ki be going at the bottom again theek hai ki nahi tusho sare you've gone through those different levels and all the stuff Kru jada lafaz jada hai is more like Farsi which goes to Thailand which means as guru in the means teacher matlab teacher Kru right okay so that's what Kru KRU jada Thai the language ਵਿੱਚ ਕਹਿੰਦੇ ਆ ਕਾਫੀ ਸੋਚ ਰਹੇ ਹੋਣਗੇ ਕਿ ਮੈਂ ਅੱਜ ਤੱਕ ਤੁਹਾਨੂੰ ਕਰੂ ਰੈਫਰ ਕੀਤਾ ਜੇ ਕਿਸੇ ਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਕਰੂ ਦਾ ਅਰਥ ਕੀ ਹੈ ਸੋ Kru is like a teacher ਠੀਕ ਹੈ ਤੇ ਤੁਸੀਂ ਕਹਿ ਦਿੰਦੇ ਹੋ ਕਿਸੇ ਨੇ ਜਿਹੜਾ ਕੋਈ ਤੁਹਾਨੂੰ ਸਿਖਾਉਂਦਾ ਮਤਲਬ ਆਬਵੀਅਸਲੀ ਨਾਟ ਬਾਬਾ ਜੀ ਦੇ ਲੈਵਲ ਦੇ ਨਹੀਂ ਆਈ ਗੈਟ ਯੂ ਪੁਆਇੰਟ ਨਹੀਂ ਗੁਰੂ ਗੁਰੂ ਇਜ਼ ਅ ਟੀਚਰ ਹਾਂਜੀ ਕਿ ਜਿਵੇਂ ਕੋਈ 뮤직 ਦਾ ਉਸਤਾਦ ਹੋ ਗਿਆ ਕੋਈ ਮਾਰਸ਼ਲ ਆਰਟਸ ਦਾ ਹੋ ਗਿਆ ਕੋਈ ਗੁਰੂ ਹੋ ਗਿਆ ਸੋ ਗੁਰੂ ਐਂਡ ਕਰੂ ਦੈਟਸ ਦ ਵਨ ਵਰਡ ਬੇਸਿਕਲੀ that's what they refer to and ਉਸ ਤੋਂ ਬਾਅਦ ਕਿਹੜੇ ਫਿਰ ਡੈਜ਼ਿਗਨੇਸ਼ਨ ਉਹਦੇ ਚ ਕੀ ਕਰੂ ਦਾ ਜਿੱਦਾਂ ਟੀਚਰ ਦਾ ਕੀ ਹੁੰਦਾ ਕਿ ਵੀ ਜੋ ਵੀ ਇਨਸਾਨ ਹੁੰਦਾ ਕਿ ਤੁਸੀਂ ਉਹਨਾਂ ਦੀ ਫਿਜ਼ੀਕਲ ਕਰਾ ਕੇ ਪਲੱਸ ਯੂ ਗੋ ਥਰੂ ਸਰਟਨ ਲੈਵਲਸ ਕੇ ਬੰਦਿਆਂ ਨੂੰ ਲੈ ਕੇ ਡਿਵੈਲਪ ਕਰਦੇ ਆ ਫਰਮ ਦ ਸਟੈਂਸਿਸ ਟੂ ਡਰਿਲਸ ਟੂ ਸਪਾਰਿੰਗ ਟੂ ਕੰਪੀਟੀਸ਼ਨ ਜਿਸ ਲੈਵਲ ਦੇ ਬੰਦਿਆਂ ਨੇ ਵਰਕਆਊਟ ਕਰਨਾ ਹੈਗਾ ਫਿਰ ਤੁਸੀਂ ਕਾਫੀ ਸਾਲ ਤੁਸੀਂ once you run a school ਤੁਸੀਂ fighters produce ਕੀਤੇ ਹੈਗੇ you train people as fighters you train people into sparring ਤੁਹਾਡੀ ਕਲਾਸ ਚੱਲ ਰਹੀ ਸਹੀ ਚੱਲ ਰਹੀ ਹੈਗੀ ਆ we have people from sports authority of Thailand ਇੱਥੇ ਆਉਂਦੇ ਹੈਗੇ ਆ ਜਿਨ੍ਹਾਂ do seminars ਤੇ ਤੁਸੀਂ you attend them to make sure that you're following the guidelines and everything ਤੇ ਇੱਥੇ ਖਾਸ ਕਰਕੇ ਕੈਨੇਡਾ ਦੇ 35 ਸਾਲ ਪਹਿਲਾਂ ਜਿਹੜਾ ਇਨਸਾਨ ਜਿਹਨੇ Muay Thai ਲੈ ਕੇ ਆਏ ਸੀਗੇ ਕੈਨੇਡਾ 'ਚ ਉਹਨਾਂ ਦਾ ਨਾਂ ਹੈਗਾ ਅਜਾਨ is a designation ਅਜਾਨ ਉਹਨਾਂ ਦਾ ਨਾਂ ਹੈਗਾ ਸੁਚਾਰਟ ਓਕੇ ਉਹਨਾਂ ਨੂੰ ਕਹਿੰਦੇ ਅਜਾਨ ਸੁਚਾਰਟ ਠੀਕ ਹੈ ਇਹਨਾਂ ਨੇ 35 ਸਾਲ ਪਹਿਲਾਂ Muay Thai ਕੈਨੇਡਾ 'ਚ ਲੈ ਕੇ ਆਏ ਸੀਗੇ ਜਿਹੜਾ ਬੇਸਿਕਲੀ ਜਿਹਦਾ ਲੈਵਲ ਜਿੱਦਾਂ ਤੁਸੀਂ ਕਰੂ ਯਾਈ ਆ ਜਾਂਦਾ ਹੈਗਾ ਫਿਰ ਕਰੂ ਯਾਈ ਤੋਂ ਫਿਰ ਬਾਅਦ ਅਜਾਨ ਆ ਜਾਂਦੇ ਹੈਗੇ ਸਮਝੇ ਨਾ ਅਜਾਨ ਦਾ ਹਾਈਐਸਟ ਹਾਂਜੀ ਓਕੇ ਸਮਝੇ ਨਾ ਤੇ they watch you ਕਿ ਤੁਸੀਂ ਕੀ ਕਰ ਰਹੇ ਤੁਸੀਂ ਸਕੂਲ ਸਹੀ ਢੰਗ ਨਾਲ ਚਲਾ ਰਹੇ ਹੋ ਤੁਸੀਂ ਕਮਿਊਨਿਟੀ ਦੇ ਵਿੱਚ ਵਾਕਈ ਸਹੀ ਜਿਹੜਾ ਆਪਾਂ ਗੱਲ you're doing good work in the community proper ਸਹੀ ਤਰ੍ਹਾਂ ਢੰਗ ਨਾਲ ਤੁਸੀਂ ਆਪਣਾ ਪ੍ਰਚਾਰ ਕਰ ਰਹੇ ਹੈਗੇ you're bringing good developing good citizens good society then obviously they have ceremonies that where ਜਿੱਥੇ ਤੁਹਾਨੂੰ crew recognize ਕਰਦੇ ਹੋ then after a while ਜਦੋਂ crew ਨੇ ਉਹ ਤੋਂ ਬਾਅਦ you carry on doing your stuff in the society and something I never thought ਕਿ I was working to a thought then ਮੈਨੂੰ ਦੇਰ ਹੋ ਗਈ ਹੈ then ਆਪਣੇ ਜਾਨ ਸੂਚਾ ਇਹਨਾਂ ਦਾ ਸੀਗਾ ਕਹਿੰਦੇ ਨਾ crew I want to now take you to crew now so last year I think November ਦੇ ਵਿੱਚ then I got promoted to crew
ਜਿੱਦਾਂ ਸਕੂਲ 'ਚ ਟੀਚਰ ਹੁੰਦੇ then you have a headmaster. ਓਕੇ So Kru is more like the headmaster. ਓਕੇ So last ਦੋ ਹਫ਼ਤੇ ਹੋਏ ਸੈਰਮਨੀ ਸੀਗੀ ਜਿੱਥੇ monks ਆਏ ਸੀਗੇ obviously ਹਰ ਧਰਮ ਦੇ ਜਿਹੜੇ ਸਹੀ ਪ੍ਰਚਾਰ ਕਰਦੇ ਨੇ religiously ਤੇ ਉਹਨਾਂ ਦੇ ਆਏ ਸੀ so we had a proper ceremony ਜਿੱਥੇ Krus ਸੀਗੇ recognized Kru ਆਈ ਤੇ PC Kru Puchoi Kru ਸਾਰੇ so ਮੇਰਾ ਜਿਹੜਾ ਲੈਵਲ ਆ ਮੈਂ Kru ਆਈ ਨਾ ਐਂਡ ਉੱਤੇ ਫਾਈਟਸ ਵੀ ਹੁੰਦੀਆਂ ਨਹੀਂ that is a purely like a ceremonial thing it is a spiritual ceremony ਮੇਰੇ ਹੈ। ਫੇਸਬੁੱਕ ਤੁਸੀਂ ਦੇਖੋ ਤੇ ਪਿਕਚਰਸ ਵੀ ਹੈਗੇ ਮੰਕਸ ਹੈਗੇ ਨੇ ਪਾਠ ਪੂਜਾ ਕਰਦੇ ਆਪਣੇ ਸਾਰਿਆਂ ਨੂੰ ਨਾਲ ਬਿਠਾ ਕੇ ਯੂ ਗੋ ਥਰੂ ਸਟਾਫ ਕਿ ਕੀ ਕਰਨਾ ਚਾਹੀਦਾ ਕਿਸ ਤਰ੍ਹਾਂ ਹੈਗਾ ਕਲਚਰਲ ਆਫ ਥਾਈਲੈਂਡ ਦੇ ਨਾਲ ਉਹ ਕੀ ਹਿਸਾਬ ਕਿਸ ਤਰ੍ਹਾਂ ਹੈਗਾ ਬਿਕੋਜ਼ ਮੁਆਈ ਥਾਈ ਜਿਹੜੀ ਹੈਗੀ ਇਜ਼ ਅ ਸਪੋਰਟ ਫਰਮ ਥਾਈਲੈਂਡ so very very important what they want to do is that you maintaining that not the sport but goes along with the culture of Thailand. Have you been to Thailand? ਨਹੀਂ ਮੈਂ ਮੁੰਡੇ ਆਪਣੇ ਜ਼ਰੂਰ ਕਰ ਲੈਣੇ ਬਿਕੋਜ਼ ਮੈਨੂੰ if I go then there's no one to look after the gym ਤੇ but hopefully soon yes. ਠੀਕ ਹੈ ਐਂਡ ਉਹਦੀ ਪ੍ਰੈਕਟਿਸ ਲਈ ਜਿਵੇਂ ਕਿਕਿੰਗ ਬੈਗਸ ਐਂਡ ਇੱਦਾਂ ਦੀ ਚੀਜ਼ਾਂ ਲੋਡ ਪੈਂਦੀਆਂ ਨਾ ਬਿਕੋਜ਼ ਯੂ ਗੋਟ ਟੂ ਟ੍ਰੇਨ ਯੂਰ ਆਰਮਸ ਐਂਡ ਯੂਰ ਜੈਬਸ ਯੂਰ ਕ੍ਰੋਸਸ ਨਹੀਂ ਬਿਲਕੁਲ ਆਫ ਕੋਰਸ ਓ ਯੈਸ ਬਿਲਕੁਲ ਐਬਸੋਲੂਟਲੀ ਓ ਯਾ ਐਂਡ ਉਹਦੇ 'ਚ ਅਗਰ ਤੁਹਾਨੂੰ ਪਾਰਟਨਰ ਨਹੀਂ ਮਿਲਦਾ ਬਿਕੋਜ਼ ਆਈ ਨੋ ਫॉर jiu-jitsu for sure like even if you train on a dummy you still need a partner ਹੈ ਨਾ ਕਦੀ ਨਾ ਕਦੀ ਤੇ do you think it's the same for Muay Thai as well ਕਿ ਇਕੱਲੇ ਕੀਤਾ ਜਾ ਸਕਦਾ ਤੁਹਾਡੇ ਕੋਲ ਪੰਚ ਬੈਗ ਹੈਗੇ ਨੇ ਯੂ ਵਰਕ ਔਨ ਦ ਪੰਚ ਬੈਗ ਤੁਸੀਂ ਆਪਣਾ ਡੂ ਯਰ ਬੈਗ ਵਰਕ ਬਿਲਕੁਲ ਓਕੇ ਸੇਮ ਜਿੱਦਾਂ Muay Thai ਤੁਹਾਡੇ ਕੋਲ ਜਿੱਦਾਂ ਡਮੀ ਤੁਹਾਡੇ ਸਾਹਮਣੇ ਪਈ ਹੈਗੀ ਯੂ ਡੂ ਜੋ ਸਟੈਂਡ ਅਪ ਲਈ ਤੁਹਾਡੇ ਕੋਲ ਪੰਚ ਬੈਗਸ ਡੂ ਦ ਸੇਮ ਵਰਕ I think it builds up your endurance as well. ਬਿਲਕੁਲ ਤੁਹਾਡੀ ਕਾਰਡੀਓ ਕੰਡੀਸ਼ਨਿੰਗ ਐਂਡਿਓਰੈਂਸ ਸਾਰਾ ਬਿਲਡ ਅਪ ਐਬਸੋਲੂਟਲੀ 100%. ਤੇ ਟਾਕਿੰਗ ਅਬਾਊਟ ਕਾਰਡੀਓ ਜਦੋਂ ਅਸੀਂ ਜ਼ਿਆਦਾ ਕਰਵਾਉਂਦੇ ਹਾਂ ਮੋਏ ਥਾਈ ਤੋਂ ਪਹਿਲੇ ਇਜ਼ ਦੇਅਰ ਅ ਰੀਜ਼ਨ ਬਿਕੋਜ਼ ਜਿਊਜਿਟਸੂ 'ਚ ਆਈ ਨੋ ਕਿ ਇੰਨਾ ਵਾਰਮ ਅਪ ਨਹੀਂ ਹੁੰਦਾ ਜਿੰਨਾ ਮੋਏ ਥਾਈ 'ਚ ਕਰਾਇਆ ਜਾਂਦਾ there's a lot of jumping involved there's a lot of jumping jacks ਦੋਵਾਂ 'ਚ ਹੁੰਦਾ ਹੈ ਤੁਸੀਂ ਯੂ ਮਿਸਡ ਮੇਬੀ ਅ ਲਿਟਲ ਬਿਟ ਵਾਰਮ ਅਪ ਕਾਰਡੀਓ ਕੰਡੀਸ਼ਨ ਕੀ ਹੈਗਾ ਦੇਖ ਵੈਰੀ ਗੁੱਡ ਥਿੰਗ ਹਰਜੋਤ ਜੀ ਤੁਸੀਂ ਬ੍ਰਿੰਗ ਅਪ ਕੀਤੀ ਹੈਗੀ ਕੋਈ ਵੀ ਕਸਰਤ ਕੋਈ ਵੀ ਤੁਸੀਂ ਕੰਮ ਕਰਨਾ ਹੈਗਾ ਫਿਜ਼ੀਕਲੀ ਵਾਰਮ ਅਪ ਬਹੁਤ ਜ਼ਰੂਰੀ ਹੈ you just can't ਵਾਰਮ start ਅਪ off ਕੀ ਹੈਗਾ ਕਿ ਵੀ ਦੇਖੋ ਦੋ ਤਿੰਨ ਗੱਲਾਂ ਹੈਗੀਆਂ ਨੇ ਤੁਹਾਡੇ ਜਦੋਂ ਕੋਈ ਵੀ ਬਾਡੀ ਮੈਸ ਜਦੋਂ ਠੰਡਾ ਹੁੰਦਾ ਹੈ ਜੀ ਤੁਸੀਂ ਉਹਨੂੰ ਸਟ੍ਰੈਚ ਕਰੋ ਇਟਸ ਗੋਇੰ ਟੂ ਡੈਮੇਜ ਸਰੀਰ ਦੇ ਤੁਹਾਡੇ ਮਸਲ ਹੈਗੇ ਨੇ ਠੰਡੇ ਨੇ ਤੁਸੀਂ ਉਹਨੂੰ ਉਸ ਵੇਲੇ ਸੁਣ ਮੁੱਕੇ ਜਾਂ ਠੁੱਡੇ ਮਾਰਨੋ ਜਾਂ ਸਟ੍ਰਾਈਕਿੰਗ ਯੂ ਨੋ ਸਟ੍ਰਾਈਟ ਹੈਂਡ ਸਟ੍ਰਾਈਕਸ ਲੈਗਸ ਕਰੋਗੇ ਯੂ ਗੋਇੰ ਟੂ ਡੈਮੇਜ ਯੋਰ ਮਸਲ ਲਿਗਾਮੈਂਟਸ ਜੋ ਵੀ ਹੈਗੇ ਨੇ ਵਾਰਮ ਅਪ ਕਰੋ ਵਾਰਮ ਅਪ ਦੇ ਨਾਲ ਮਟੀਰੀਅਲ ਜਿਹੜਾ ਹੈਗਾ ਨਾ ਜਦੋਂ ਕੈਮੀਕਲੀ ਜਦੋਂ ਤੁਸੀਂ ਦੇਖੋ ਕੈਮਿਸਟਰੀ 'ਚ ਆਪਾਂ ਕਹਿੰਦੇ ਨਾ ਐਟਮ ਜਦੋਂ ਹੀਟ ਕਰੋ ਉਹਨੂੰ ਫਿਰ ਕਹਿੰਦੇ ਨਾ ਲੋਹਾ ਹਿੱਟ ਦ ਮੈਟਲ ਵੈਨ ਇਟਸ ਹੌਟ ਲੋਹਾ ਗਰਮ ਹੁੰਦਾ ਉਦੋਂ ਸੱਟ ਮਾਰੀਦੀ ਹੈ more malleable than ਹਾਂਜੀ ਹਾਂ ਕੀ ਹੁੰਦਾ ਕਿ ਤੁਹਾਡੇ ਐਟਮਸ ਜੋ ਵੀ ਤੁਹਾਡੀ ਕੈਮੀਕਲ ਕੰਪੋਜੀਸ਼ਨ ਜਿਹੜੀ ਹੁੰਦੀ ਨਾ ਜਦੋਂ ਵਾਰਮ ਹੁੰਦੇ ਨਾ ਯੂ ਏਬਲ ਟੂ ਮੂਵ ਅਰਾਊਂਡ ਫਲੈਕਸੀਬਲ ਹੋ ਜਾਂਦਾ ਫਲੈਕਸੀਬਲ ਹੋ ਜਾਂਦੀ ਤੁਹਾਡੀ ਫਲੈਕਸੀਬਲ ਸੋ ਵਾਰਮ ਅਪ ਬਹੁਤ ਜ਼ਰੂਰੀ ਹੈ ਕਿ ਨੰਬਰ 1 ਨਾਟ ਓਨਲੀ ਦ ਬਾਡੀ ਦੂਸਰਾ ਗੱਲ ਕੀ ਹੈ ਦੇਖੋ ਨਾ ਆਪਾਂ ਬੈਠੇ ਆ ਜੀ ਆਪਣੀ ਹਾਰਟ ਬੀਟ ਆਰਾਮ ਨਾਲ ਚੱਲ ਰਹੀ ਹੈ ਜਦੋਂ ਤੁਸੀਂ ਕੋਈ ਫਿਜ਼ੀਕਲ ਵਰਕਆਊਟ ਕਰਨਾ ਚਾਲੂ ਕਰੋ ਤੁਹਾਡੀ ਹਾਰਟ ਬੀਟ ਆਉਂਦੀ ਵੱਧ ਜਾਣੀ ਬਿਕੋਜ਼ ਇਟਸ ਗੋਇੰਗ ਟੂ ਸਟਾਰਟ ਪੰਪਿੰਗ ਬਲੱਡ ਮੋਰ ਐਕਟੀਵਿਟੀ ਤਾਂ ਜ਼ਿਆਦਾ ਹੋ ਰਹੀ ਹੈ ਹੁਣ ਜੇ ਤੁਸੀਂ ਆਲ ਆਫ ਅ ਸਡਨ ਫਰਮ ਠੰਡੇ ਤੋਂ ਉਸੇ ਵੇਲੇ ਤੁਸੀਂ ਵਰਕਆਊਟ ਕਰਨ ਲੱਗ ਜਾਓ ਤੁਹਾਡੇ ਹਾਰਟ ਨੂੰ ਵੀ ਸ਼ੌਕ ਮਿਲੇਗਾ ਇਟਸ ਨਾਟ ਰਾਈਟ ਟੂ ਟੇਕ ਇਟ ਫਰਮ 0 to 60 ਰਾਈਟ ਅਵੇ ਠੀਕ ਹੈ ਨਹੀਂ ਹਾਂਜੀ ਅਤੇ ਇਸ ਕਰਕੇ ਜਦੋਂ ਤੁਸੀਂ ਵਾਰਮ ਅਪ ਅਸੀਂ ਜਦੋਂ ਕਰਾਉਣਾ ਹੈਗਾ ਮੈਂ ਸਲੋਲੀ ਕੀ ਹੈਗਾ ਕਿ ਤੁਹਾਡੀ ਹਾਰਟ ਬੀਟ ਸਟਾਰਟਸ ਕਮਿੰਗ ਅਪ ਤੁਹਾਡੀ ਪਲਸ ਰੇਟ ਸਟਾਰਟਸ ਕਮ ਅਪ ਬਾਡੀ ਸਟਾਰਟਸ ਵਾਰਮਿੰਗ ਅਪ ਠੀਕ ਹੈ ਨਾ ਸੋ ਦੈਟ ਇਜ਼ ਦ ਹੋਲ ਆਈਡੀਆ ਟੂ ਵਾਰਮ ਅਪ ਫਿਰ ਦੂਸਰੀ ਗੱਲ ਜਿਹੜੀ ਹੈਗੀ ਹੈ ਜਿੱਦਾਂ ਆਪਣਾ ਕਾਰਡੀਓ ਕੰਡੀਸ਼ਨ ਜੇ ਡਰਿਲਸ ਕਰਦੇ ਆਪਣੇ ਯੂ ਨੋ ਬਰਪੀਸ ਕਹਿ ਲਓ ਪੁਸ਼ਅਪਸ ਕਹਿ ਲਓ ਕਰੰਚਿਸ ਸੈਟਅਪਸ ਲੰਜਿਸ ਸਕੁਆਟਸ ਜੋ ਵੀ ਜਿਹੜੇ ਹੈਗੇ ਫਰਸਟ ਕਹਿ ਲਓ ਤੁਹਾਨੂੰ ਮਾਰਸ਼ਲ ਦੀ ਆਰਟ ਆਉਂਦੀ ਹੈਗੀ ਆਫ ਸੈਲਫ ਡਿਫੈਂਸ ਜੀ ਤੁਹਾਡੀ ਸਰੀਰ ਉਹਨਾਂ ਤਗੜਾ ਨਹੀਂ ਹੈਗਾ ਕਿਸ ਕੰਮ ਜੇ ਆਪਾਂ ਅੱਗੇ ਟੱਚ ਕੀਤਾ ਸਰੀਰ ਤੁਹਾਡਾ ਤਗੜਾ ਤੁਹਾਨੂੰ ਆਰਟ ਨਹੀਂ ਆਉਂਦੀ ਕੀ ਕਰੋਗੇ ਸੋ ਇਟ ਗੋਜ਼ ਪੈਰਲਲ ਇਟ ਹੈਜ਼ ਟੂ ਗੋ ਹੈਂਡ ਇਨ ਹੈਂਡ ਮੇਕ ਸੈਂਸ has to go hand in hand. Your mind, body has to be ready, capable for the art. Sparring ਕਰਨੀ ਤੁਸੀਂ ਤੁਹਾਡੇ ਕੋਲ ਕਮਜ਼ੋਰ ਮਸਲ ਨੇ ਤੁਹਾਡੇ ਕੋਲ ਕਾਰਡੀਓ ਕੰਡੀਸ਼ਨ ਨਹੀਂ ਹੈ ਹਰ ਤੁਸੀਂ ਮਿੰਟ ਥੱਕ ਕੇ ਬਹਿ ਜਾਣਾ ਕਿਵੇਂ ਉਹਨੂੰ ਸਾਹ ਲੈ ਲੈਂਦੇ ਆਪਣੇ ਨਵੀਂ ਗੱਲ ਦੀ ਹੁੰਦੀ ਗੱਲ ਨਹੀਂ ਹੈਗੀ ਤੁਸੀਂ ਕੋਈ ਵੀ ਬੈਟਲ ਚਾਹੇ ਸਿੱਖਾਂ ਦੀ ਬੈਟਲਸ ਲੈ ਲਓ ਜਾਂ ਕੋਈ ਵੀ ਦੁਨੀਆ 'ਚ ਰੀਜਨ ਦੀ ਬੈਟਲ ਲੈ ਲਓ
ਆਪਾਂ ਤਾਂ ਇੱਥੇ ਚਲੋ ਇੱਦਾਂ ਘੰਟਾ 1.5 ਘੰਟਾ ਕਰ ਦਿੱਤਾ, ਮੈਂ ਕਹਿੰਦੇ ਬਹੁਤ ਜ਼ਿਆਦਾ ਐਕਸਰਸਾਈਜ਼ ਹੋ ਗਿਆ ਨਾ। ਵੈਨ ਦੇ ਵੈਂਟ ਟੂ ਬੈਟਲ, ਸਵੇਰੇ ਜਾਂਦੇ ਸੀਗੇ, ਵਾਪਸ ਰੁਕਦੇ ਕਦੋਂ ਸੀਗੇ? ਮੰਥਸ ਆਫਟਰ ਕਈ ਵਾਰੀ ਨਹੀਂ, ਫੋਰ ਦ ਡੇ। ਉਹ ਸ਼ਾਮੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨਾ ਉਹਨਾਂ ਦਾ ਸਰੀਰ ਤਗੜਾ ਹੋਣਾ, ਆਪੇ ਸੋਚੋ। ਉਹਨਾਂ ਕੋਲ ਕਲਾ ਵੀ ਸੀਗੀ, ਸ਼ਸਤਰ ਵਿਦਿਆ ਕਲਾ ਵੀ ਸੀਗੀ, ਤਾਂ ਉਹਨਾਂ ਦਾ ਮਾਈਂਡ ਐਂਡ ਬਾਡੀ ਆਪੇ ਹਿਸਾਬ ਲਾਓ ਕਿ ਕਿੰਨਾ ਤਗੜਾ ਹੁੰਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁਲਦੇ ਸੀਗੇ। ਦੇ ਵਰ ਐਕਚੁਅਲੀ ਇਨ ਦ ਬੈਟਲਫੀਲਡ। ਕਿੰਨੇ ਤਗੜੇ ਹੋਣੇ ਆ, ਬੋਲੋ, ਸੋਚੋ। ਐਂਡ ਅਸੀਂ ਤੇ 6000 ਸਟੈਪਸ ਕਰਕੇ ਥੱਕ ਜਾਂਦੇ ਤੇ ਉਹਨਾਂ ਦੇ ਤੇ ਉਹ 6000 ਲੋਕੀ ਬੜੇ ਜਿਹਨੇ ਵੱਧ ਤੋਂ ਵੱਧ 10,000 ਕਰ ਲਈ, ਲੇਕਿਨ ਲਾਈਕ ਸੀਰੀਅਸਲੀ ਉਹ ਤੇ ਕਿੰਨਾ ਲਾਈਕ ਕਿੰਨਾ ਆਊਟਪੁੱਟ ਕਿੰਨਾ ਲਾਈਕ। ਤਾਂ ਇਸ ਕਰਕੇ ਜਿਹੜੀ ਕਹਿੰਦੇ ਨਾ ਤੁਸੀਂ cardiac conditioning drills, because if you're going to learn self-defense, God forbid ਕਿਸੇ ਬੰਦੇ ਨੂੰ you need it, but like it's better to know and not to need it rather than to need it and not know it, ਠੀਕ ਹੈ ਕਿ ਨਹੀਂ? ਹੁਣ normally ਇੱਕ ਅੱਧਾ ਬੰਦਾ ਤੇ ਤਗੜਾ ਹੀ ਹੋਏਗਾ ਜਿਹੜਾ ਇੱਕ ਬੰਦੇ ਨੂੰ 1-to-1 confront ਕਰਦਾ ਹੈ ਜੀ। ਜ਼ਿਆਦਾ ਤਾਂ ਬੁਜ਼ਦਿਲ ਲੋਕ ਹੁੰਦੇ ਨੇ ਜਿਹੜੇ 5-7 ਇਕੱਠੇ ਹੋ ਕੇ ਇੱਕ ਕਮਜ਼ੋਰ ਦੇ ਨਾਲ ਡੀਲ ਕਰਦੇ। ਬੁਲਿੰਗ ਜਿਹੜੀ ਹੁੰਦੀ ਹੈ ਨਾ, 5-7 ਇਕੱਠੇ ਹੋ ਕੇ ਰੋਗ ਐਲੀਮੈਂਟਸ ਜਿਹੜੇ ਹੁੰਦੇ ਨੇ, ਉਹ ਕਹਿੰਦੇ ਚੱਲ ਯਾਰ ਉਹਨੂੰ ਦੇਖੇ, ਚੱਲ ਇਹਨੂੰ ਸੈੱਟ ਕਰੀਏ ਥੋੜ੍ਹਾ। 1-on-1 ਮਤਲਬ ਇਸ ਲੈਸ। ਹੁਣ ਜੇ ਤੁਸੀਂ 2-4 ਬੰਦੇ ਤੁਹਾਡੇ ਸਾਹਮਣੇ ਹੈਗੇ, ਯੂ ਨੀਡ ਟੂ ਮੈਚ ਦੈਮ। ਜਿਵੇਂ ਸਟੂਡੈਂਟ ਨਾਲ ਹੋਇਆ ਤੁਹਾਡੇ ਪੀਟਰ ਰੋਬਰਟਸਨ ਦਾ ਦੱਸ ਰਹੇ ਸੀ। ਆਈ ਹੈਪਨ, ਐਬਸੋਲੂਟਲੀ। ਉਹ ਪਿਨ ਕਰਨਾ ਈਜ਼ੀ ਹੁੰਦਾ ਨਾ ਬੰਦੇ ਨੂੰ ਇਕੱਠੇ ਜਦੋਂ ਘੇਰਾ ਪਾਉਂਦੇ ਤੇ। ਬਿਲਕੁਲ ਬਿਲਕੁਲ। ਤੇ ਕਰੂ ਜਦੋਂ ਅਸੀਂ ਕਰੂ ਤੋਂ ਕਰੂ ਆਏ ਐਂ, ਤੁਸੀਂ ਕਿਹਾ ਅਜਾਨ ਬੰਦੇ ਆ, ਉਦੋਂ ਵੀ ਸ਼ਾਰਟਸ ਦਾ ਕਲਰ ਚੇਂਜ ਹੁੰਦਾ ਫਿਰ? ਨਾ ਸ਼ਾਰਟਸ ਕਰੂ ਕਰਾਤੇ ਉਹਦੇ ਕਰੂਜ਼ ਦੇ ਲੈਵਲ ਤੇ ਸ਼ਾਰਟਸ ਨਹੀਂ ਹੁੰਦੇ, ਇਟਸ ਓਨਲੀ ਫॉर द ਸਟੂਡੈਂਟਸ। ਓਕੇ। ਐਂਡ ਉੱਥੋਂ ਫਿਰ ਵਿਜ਼ਿਬਲੀ ਇਨਸਿਗਨੀਆ ਕੀ ਹੈ ਕਿ ਦਿਖ ਜੇ ਕਿ ਇਹ ਅਜਾਨ ਹੈ, ਇੱਦਾਂ ਕੁਝ ਵਿਜ਼ਿਬਲੀ ਹੁੰਦਾ? ਉਹ ਤੁਹਾਨੂੰ ਪਤਾ ਹੁੰਦਾ, ਦੇ ਵੈਰੀ ਫਿਊ ਬਿਕਾਜ਼ ਜਿਸ ਕਹਿੰਦੇ ਨਾ ਕਿ ਜਿਸ ਫੀਲਡ 'ਚ ਤੁਸੀਂ ਹੁੰਦੇ ਹੋ, ਯੂ ਨੋ ਐਵਰੀਬਾਡੀ ਨੋਸ ਕੌਣ ਹੈਗਾ। ਐਂਡ ਜਿਹੜੇ ਟੌਪ ਤੱਕ ਜਾਂਦੇ ਉਹ ਰੇਅਰ ਹੀ ਹੁੰਦੇ ਆ। ਦੂਸਰੇ ਨੂੰ ਵੀ ਪਤਾ ਹੁੰਦਾ। ਬਾਕੀ ਜਿਹੜੀ ਸ਼ਾਰਟਸ ਦੀ ਜਿਹੜੀ ਤੁਹਾਨੂੰ ਵੀ ਗੱਲ ਦੱਸਦਾ, ਸ਼ਾਰਟਸ ਨਾਲ ਕੀ ਹੁੰਦਾ, ਤੁਹਾਨੂੰ ਪਤਾ ਕਿ ਨੋਵਾ ਜਿਹਨੇ ਲੈਟਸ ਜਿਹੜੀ ਸਰਟਨ ਰੰਗ ਦੀ ਸ਼ਾਰਟ ਪਤਾ ਕਿ ਵੀ ਨੋਵਾ ਇਹਨਾਂ ਤੋਂ ਫਲਾਣੀ ਲੈਵਲ ਤੇ ਡਰਿਲ ਕਰਾਉਣਾ ਹੈ, ਸਰਟਨ ਲੈਵਲ ਤੇ ਪਤਾ ਇਹਨਾਂ ਨੂੰ ਤੁਸੀਂ ਸਪਾਰ ਕਰਾ ਸਕਦੇ ਆ। ਅੱਛਾ ਜੀ। ਸਪਾਰਿੰਗ ਐਕਸਪਲੇਨ ਕਰੋਗੇ ਕੀ ਹੁੰਦੀ ਹੈ? ਸਪਾਰਿੰਗ ਜਿੱਥੇ ਬੇਸਿਕ ਜਿਹੜਾ ਜਿਸ ਤਰ੍ਹਾਂ ਕੁਸ਼ਤੀ ਨੂੰ ਤੁਸੀਂ ਆਪਣੇ ਗਰਾਊਂਡ ਤੇ ਘੁਲਦੇ ਆ ਨਾ, ਪਰ ਜਦੋਂ ਤੁਸੀਂ ਖੜ ਕੇ ਤੁਸੀਂ ਇੱਕ ਦੂਜੇ ਤੇ ਫਰੀ ਮਤਲਬ ਕਿ ਸਟਰਾਈਕਿੰਗ ਕਰਦੇ ਹੋ, ਲੈਗਸ ਹੱਥਾਂ ਦੇ ਸਟਰਾਈਕਸ ਕਰਦੇ ਹੋ, ਲੈਗ ਸਟਰਾਈਕਸ ਕਲਿੰਚ ਕਰਦੇ ਹੋ, ਸਾਰਾ ਫਰੀ ਕਰ ਰਹੇ ਤੁਸੀਂ। ਮਤਲਬ ਸ਼ੈਡੋ ਬਾਕਸਿੰਗ ਵੀ ਇੰਕਲੂਡ ਹੁੰਦੀ ਹੈ ਵਿੱਚ? ਨਹੀਂ, ਸਪਾਰਿੰਗ ਦੇ ਵਿੱਚ ਸ਼ੈਡੋ ਬਾਕਸਿੰਗ ਜਿਹੜੀ ਸ਼ੈਡੋ ਬਾਕਸਿੰਗ ਜਿਹੜੀ ਹੈਗੀ ਨਾ, ਤੁਹਾਡੇ ਨਾਲ ਤੁਸੀਂ ਆਪ ਖੜੇ ਹੋ, ਤੁਸੀਂ ਯੂ ਪ੍ਰੈਕਟਿਸਿੰਗ ਯੋਰ ਡਰਿਲਸ। ਓਕੇ, ਠੀਕ ਹੈ। ਅਤੇ ਸਪਾਰਿੰਗ ਜੇ ਤੁਸੀਂ ਪਾਰਟਨਰ ਦੇ ਨਾਲ ਤੁਸੀਂ ਜਿੱਦਾਂ ਤੁਸੀਂ ਗੱਤਕਾ ਖੇਡਦੇ ਹੋ, ਠੀਕ ਹੈ, ਸਮਝੇ ਨਾ, ਨਾਓ ਯੂ ਡੂਇੰਗ ਕਿਕ ਬਾਕਸਿੰਗ, ਯੂ ਡੂਇੰਗ ਮੁਆਏ ਥਾਈ, ਦੈਟਸ ਸਪਾਰਿੰਗ। ਠੀਕ ਹੈ ਜੀ। ਹਾਂਜੀ, ਓਕੇ, ਠੀਕ ਹੈ। ਆਈ ਥਿੰਕ ਇਟਸ ਗੁੱਡ ਟਾਈਮ ਟੂ ਜੰਪ ਔਨ ਟੂ ਜਿਊਜਿਟਸੂ ਨਾਓ। ਅੱਛਾ। ਅਤੇ ਮੇਰੇ ਮਨ 'ਚ ਹੈਗਾ ਸੀ ਕਿਉਂਕਿ ਜਿਊਜਿਟਸੂ ਵੱਲ ਝੁਕਾਨ ਵੀ ਮੇਰਾ ਜ਼ਿਆਦਾ ਹੈ। ਹਾਂਜੀ। ਅਤੇ ਆਈ ਨੋ ਦ ਬੈਲਟ ਸਿਸਟਮ। ਅਸੀਂ ਬੈਲਟਸ ਤੋਂ ਸ਼ੁਰੂ ਕਰਦੇ ਹਾਂ। ਹਾਂਜੀ। ਕਿ ਜਿਊਜਿਟਸੂ ਦੇ ਦੱਸੋ ਬੈਲਟਸ। ਤੁਸੀਂ ਪਹਿਲੇ ਦੱਸੇ ਸੋ ਵਾਈਟ ਤੋਂ ਸ਼ੁਰੂ ਹੋ ਕੇ and then we go from, ਮੈਂ ਦੱਸ ਦੇਣਾ, so you said white, blue and then we get a brown, purple, brown and black, ਹੈ ਨਾ, 5 belts ਹੁੰਦੀਆਂ। ਤੇ what belt are you on? purple। ਮੇਰਾ ਮੈਂ ਤੁਹਾਨੂੰ ਦੇਖਿਆ ਗ੍ਰੇਡਿੰਗ 'ਚ। ਪਹਿਲਾਂ ਮੈਂ ਦੱਸ ਦਿੰਦਾ, ਪਹਿਲਾਂ ਪਤਾ ਕੀ ਜਿਹੜੀ ਬੈਲਟਸ ਦਾ ਜਿਹੜਾ ਹੈਗਾ ਨਾ, the way jiu-jitsu works and very nice, it's very honorable system। ਇਹਦਾ ਕੀ ਹੈਗਾ, ਵਾਈਟ ਬੈਲਟ ਤੁਸੀਂ ਚਾਲੂ ਕਰਦੇ ਹੋ, ਨਵਾਂ ਬੰਦਾ ਹੈਗਾ ਜੀ। ਜੇ ਤੁਸੀਂ as long as you consistently at the gym minimum 2-3 ਦਿਨ ਹਫਤੇ ਦੇ ਵਿੱਚ, after 6 months you get a one stripe. Ji. You're consistent, after another 6 months you get another stripe. मतलब साथ ਤੁਹਾਨੂੰ 2 stripe ਮਿਲਿਆ। At the end of 2 years ਤੁਹਾਡੇ ਕੋਲ 4 stripes ਹੈ, you're still on white belt. True. ਢਾਈਵੇਂ ਸਾਲ ਦੇ ਵਿੱਚ, once you know your drills, when you go through your grading with your master, your professor, when you qualify proper, then you go to the blue belt. So मतलब ਤੁਹਾਨੂੰ 10-12 ਸਾਲ ਲੱਗ ਜਾਂਦੇ to get a black belt. That's how the grading generally works in jiu-jitsu. ਮੇਰਾ ਕੋਈ, although ਮੈਂ ਛੋਟੇ ਹੁੰਦੇ ਰੈਸਲਿੰਗ ਕਰਾਟੇ ਕਰਦਾ ਰਿਹਾ, ਬਟ ਲੇਕਿਨ ਮੇਰਾ ਐਜ਼ ਅ ਸਕੂਲ ਮੁਆਏ ਥਾਈ ਦਾ ਸਕੂਲ ਜਿਹੜਾ ਸੀਗਾ ਹੈਗਾ, ਜਿਹੜਾ ਆਈਡੀਆ ਵਾਜ਼ ਨਾਟ ਟੂ ਗੈਟ ਇਨ ਟੂ jiu-jitsu ਮਾਈਸੈਲਫ। ਮੇਰੇ ਕੋਲ ਆਈ ਹੈਡ ਟ੍ਰੇਨਰਸ ਜਿਹੜੇ ਹਨ ਕਿ ਪਹਿਲੋਂ 8-10 ਸਾਲ ਪਹਿਲੋਂ ਦੇ ਯੂਜ਼ਡ ਟੂ ਕਮ ਐਂਡ ਟੀਚ, ਬਟ ਦੈਨ ਕਈਆਂ ਦੀ ਜਿਓਗ੍ਰਾਫੀਕਲ ਲੋਕੇਸ਼ਨ ਬਦਲ ਜਾਂਦੀ ਸੀ, ਦੇ ਹੈਡ ਟੂ ਗੋ ਆਊਟ ਆਫ ਟਾਊਨ, ਸੋ ਦੈਨ ਹੈਡ ਨੋ ਟੀਚਰ। ਓਕੇ। then I had to stop the program। ਫਿਰ ਜਦੋਂ ਕੋਈ ਮਿਲਦਾ ਸੀ ਫਿਰ ਦੁਬਾਰਾ ਚਾਲੂ ਕਰਨਾ, ਫਿਰ ਰੁਕ ਜਾਣਾ।
ਫਿਰ then finally about just before the pandemic 7 ਸਾਲ ਹੋਏ ਨੇ 7 ਸਾਲ ਹਾਂ then I said you know what I'm not doing it for myself ਜੇ ਮੈਂ ਸਕੂਲ ਚਲਾ ਰਿਹਾ ਹੈ I can't depend on anybody ਫਿਰ ਮੈਂ ਕਿਹਾ you know what I'm going to do I'm going to learn it myself ਆਉਂਦੀ ਸੀਗੀ I could teach ਪਰ ਲੇਕਿਨ ਜਿੰਨੀ ਦੇਰ ਤੱਕ ਤੁਹਾਡੇ ਕੋਲ certain certification ਨਹੀਂ ਹੈਗੀ you don't have much You were respect. white belt then. ਹਾਂਜੀ ਮਤਲਬ ਕਿ ਤੁਹਾਡੀ you need to have a certain qualification to teach to have some respect from people ਹਾਂ ਵੀ ਬੰਦੇ ਨੂੰ ਪਤਾ ਹੈ just Knowledge ਹੈ, more for people to know ਕਿ ਹਾਂ ਵੀ he knows what he's doing so then I started ਤੇ ਵਿੱਚ pandemic ਆ ਗਿਆ ਵਿੱਚ 2 ਸਾਲ break ਮਿਲਦੀ ਨਹੀਂ ਤੇ would be a little bit ahead now ਜੀ but the idea is having the belt is ਕਿਉਂਕਿ ਇਹਦੇ ਨਾਲ yes I teach coach Muay Thai kickboxing ਆਪਣਾ JiuJitsu ਤੇ ਐਂਡ ਜਿਜਿਤਸੂ ਬਾਰੇ ਥੋੜਾ ਜਿਹਾ ਦੱਸੋ ਕਿ ਕਿਹੜੀ ਕੰਟਰੀ ਤੋਂ ਆਈ ਹੈ ਕਿੱਥੋਂ ਦੀ ਸ਼ੁਰੂ ਹੈ ਹੁਣ ਬਹੁਤ ਸਾਲ ਐਂਡ ਇਹਨੂੰ ਉਸੇ ਤਰ੍ਹਾਂ ਬੋਲਣਾ ਵੀ ਕਿਵੇਂ ਆਈ ਡੋਨਟ ਥਿੰਕ ਕਿ ਕਈਆਂ ਨੂੰ ਪਤਾ ਕਿ ਵਰਡ ਕੀ ਹੈ ਕਿ ਜਿਹੜਾ ਐਕਚੁਅਲੀ JiuJitsu ਜਿਹੜੀ ਪਹਿਲੋਂ ਸਾਲ ਨਾਲ ਪਹਿਲੋਂ ਨਾ ਜਿਹੜੀ ਅਗੇਨ ਮੈਨੂੰ ਸਾਲ ਨਹੀਂ ਯਾਦ ਹੈਗਾ ਪੂਰਾ ਐਗਜ਼ੈਕਟਲੀ started off shoot off from judo okay from Japanese ਜੇ ਬ੍ਰਾਜ਼ੀਲ ਗਏ ਸੀਗੇ they started to ਬਹੁਤ ਸਾਲ ਪਹਿਲੋਂ ਤੇ ਉਹ ਤੋਂ ਫਿਰ then ਜੇ gracies ਜਿਹੜੇ ਹੈਗੇ ਨੇ then they developed that into Brazilian Jiu-Jitsu okay and are there two types of jiu-jitsu Jiu-Jitsu yeah basics there's some Jiu-Jitsu ਕਹਿੰਦੇ ਕਈ Brazilian but Jiu-Jitsu is Jiu-Jitsu basically so ਇਦਾਂ ਨਹੀਂ ਕਿ Brazilian jiu-jitsu is from Brazil and ਜਿਹੜਾ ਦੂਜਾ ਵਾਲਾ ਉਹ ਮੇਬੀ ਜਾਪਾਨੀਜ਼ ਜਿਹੜਾ ਸ਼ੁਰੂ ਹੋਇਆ ਸੇਮ ਜਿੱਦਾਂ ਹੁਣ ਆਪਾਂ Muay Thai ਦੀ ਗੱਲ ਕਰੇ ਮਾਰਸ਼ਲ ਆਰਟ ਜ਼ਿਆਦਾ ਇੰਡੀਆ ਤੋਂ ਚਾਲੂ ਹੋਈਆਂ ਨੇ ਹੁਣ ਜਿੱਦਾਂ ਥਾਈਲੈਂਡ ਨੇ Muay Thai ਕਿਕ ਆਪਣੀ expand ਕਰ ਲਈ South Korea ਨੇ ਜਿੱਦਾਂ Korea ਨੇ they have got taekwondo Japan has got karate China kung fu like different regions develop different arts got it ਠੀਕ ਹੈ Brazil then further developed jiu-jitsu ਸਮਝੇ ਨਾ ਜੀ ਜੀ ਹਾਂਜੀ ਤੇ ਸਾਡਾ ਜਿਹੜਾ ਹੈਗਾ ਨਾ we have a very legitimate program Master Silvio Bering ਜਿਨ੍ਹਾਂ ਦੇ ਫਾਦਰ ਸਾਹਿਬ ਨੇ he learned through the Gracies ਜਿਹੜੇ Gracie family ਜਿਹੜੇ ਬ੍ਰਾਜ਼ੀਲ 'ਚ ਹੈਗੇ ਨੇ they are the ones who brought jiu-jitsu to the world ਆਪਣੀ ਜਿਹੜੀ lineage ਜਿਹੜੀ ਹੈਗੀ ਹੈ ਸਕੂਲ Farang Martial Arts ਜਿਹੜੀ ਹੈਗੀ ਨਾ so there's us here Farang Martial Arts ਫਿਰ ਸਾਡੇ ਨੈਕਸਟ ਜਿਹੜੇ ਹੈਗੇ ਨੇ ਪ੍ਰੋਫੈਸਰ ਜੈਸੀ ਰਿਚਰਡਸਨ ਜਿਹੜੇ ਮੈਟਾਡੋਰ ਮਾਰਸ਼ਲ ਆਰਟ ਦੇ ਜਿਹੜੇ ਹੈਗੇ ਨੇ ਓਨਰ ਹੀ ਇਜ਼ ਦੀ ਹੈਡ ਆਫ ਸਿਲਵੀਆ ਬੇਰਿੰਗ ਐਸੋਸੀਏਸ਼ਨ ਕੈਨੇਡਾ ਦੇ ਜੀ ਓਕੇ ਤੇ ਐਂਡ ਦੈਨ ਸਿਲਵੀਆ ਬੇਰਿੰਗ ਮਾਸਟਰ ਜਿਹੜੇ ਹੈਗੇ ਉਹ ਬ੍ਰਾਜ਼ੀਲ ਹੈਗੇ ਨੇ ਹਰ 6 ਮਹੀਨੇ ਇੱਥੇ ਆਉਂਦੇ ਤੁਸੀਂ ਖੁਦ ਉਹਨਾਂ ਨੂੰ ਮਿਲੇ ਹੋਏ ਹੋ ਬਹੁਤ ਹੰਬਲ ਪਰਸਨੈਲਿਟੀ ਹੈ ਹਾਂਜੀ ਠੀਕ ਨਹੀਂ ਉਹਨਾਂ ਨੂੰ ਆਬਵੀਅਸਲੀ he's turned 61 this year ਉਹਨਾਂ ਨੂੰ 50 ਸਾਲ ਤੋਂ ਉੱਪਰ ਹੋ ਗਏ ਕਰਦੇ ਨੇ jiu-jitsu and you've met him a very amazing person 100% very knowledgeable very humble ਹਾਂਜੀ तो ਉਹਨਾਂ ਦਾ ਕੰਮ ਹੀ ਹੈ this is his life this is all he does he travels around the world just doing these seminars and gradings and seminars and all the stuff ਤਾਂ ਹਰ 6 ਮਹੀਨੇ ਆਣ ਕੇ then he grades us ਤੁਹਾਡੀ ਗ੍ਰੇਡਿੰਗ ਉਹਨਾਂ ਦੇ ਨਾਲ ਹੋਈ ਹੈ ਹਾਂਜੀ so we have a legitimate program ਤੇ ਜਿੱਥੇ ਐ ਨਹੀਂ ਕਿ ਵੀ ਚਲੋ ਆਪਣੇ ਦੇਸ਼ਾਂ ਦਾ ਸਕੂਲ ਹੈਗਾ ਤੇ ਚਲੋ ਵੀ ਦੇਖੀ ਜਾਓ ਨਹੀਂ we run a legitimate program ਚਾਹੇ Muay Thai ਦੇ ਹੈਗੇ we under Muay Thai Ontario ਤੇ jiu-jitsu ਦਾ we under Master Silver Bearing Association and even on the gradings I know there are people coming out from Spain from US ਹਾਂ ਸਾਰੇ ਪਾਸੇ ਹਰ ਕੰਟਰੀ ਤੋਂ ਆਏ ਹੋਏ ਸੀ ਹਾਂਜੀ ਬਿਲਕੁਲ ਐਂਡ ਆਈ ਥਿੰਕ ਇੱਥੋਂ ਇੱਕ ਸਟੂਡੈਂਟ ਆਇਆ ਸੀ ਜਿਹਨੇ ਥੋੜ੍ਹੇ ਟਾਈਮ ਲਈ ਛੱਡੀ ਵੀ ਹੋਈ ਸੀ ਆਈ ਡੋਂਟ ਰਿਮੈਂਬਰ ਹਿਜ਼ ਨੇਮ ਐਂਡ ਉਹਦੇ ਲਈ ਸਾਰਿਆਂ ਨੇ ਕਲੈਪ ਵੀ ਕੀਤਾ ਸੀ ਕਿ ਸਮਨ ਸ਼ੋਡ ਅਪ ਆਫਟਰ ਲਾਈਕ ਆਈ ਡੋਂਟ ਨੋ ਇੰਜਰੀ ਤੋਂ ਬਾਅਦ ਕਿਸੇ ਨੇ ਸ਼ੋ ਅਪ ਕੀਤਾ ਸੀ ਜਾਂ ਬਹੁਤ ਮਹੀਨੇ ਤੋਂ ਬਾਅਦ ਸੋ ਮਤਲਬ ਉਹ ਅੱਛਾ ਲੱਗਾ ਦੇਖ ਕੇ ਉੱਥੇ ਬਹੁਤ ਐਪਰੀਸ਼ੀਏਟ ਕੀਤਾ ਜਾਂਦਾ ਸਟੂਡੈਂਟਸ ਨੂੰ ਜਿਹੜੇ ਹੂ ਜਸਟ ਸ਼ੋ ਅਪ ਔਨ ਦ ਗ੍ਰੇਡਿੰਗ ਹੈ ਨਾ ਐਬਸੋਲੂਟਲੀ ਬਿਲਕੁਲ ਯੈਸ ਬਿਲਕੁਲ ਹਾਂਜੀ ਤੇ ਸੋ ਗ੍ਰੇਡਿੰਗ ਬਾਰੇ ਕਰੂ ਥੋੜ੍ਹਾ ਦੱਸੋ ਕਿ ਜਦੋਂ ਗ੍ਰੇਡਿੰਗ ਹੁੰਦੀ ਆ what's expected out of a student because obviously ਜਦੋਂ normally on their classes they have their classes but grading is it like a test is it something that you show off is it like a real fight ਜਿਹੜੀ ਬਸ ਕਰਨੀ ਆ ਜਿਹੜੀ ਗ੍ਰੇਡਿੰਗ ਜਿਹੜੀ ਹੈਗੀ ਨਾ ਤੁਸੀਂ ਅੱਛਾ ਗੱਲ ਕੀਤਾ ਟੈਸਟ ਤੁਸੀਂ ਕੀਤਾ ਤੁਸੀਂ ਗ੍ਰੇਡਿੰਗ ਜਿਹੜੀ ਹੈਗੀ ਨਾ ਇਜ਼ ਨਾਟ ਅ ਕੰਪੀਟੀਸ਼ਨ ਓਕੇ ਇਟਸ ਨਾਟ ਅ ਫਾਈਟ ਗ੍ਰੇਡਿੰਗ ਦੇ ਵਿੱਚ ਕੀ ਹੈਗਾ ਕਿ ਯੂ ਆਰ ਡੈਮੋਨਸਟ੍ਰੇਟਿੰਗ ਯੋਰ ਸਕਿੱਲਸ ਜਿਹੜੀ ਤੁਸੀਂ ਵਿਦਿਆ ਤੁਸੀਂ ਵਿਦਿਆ ਇਜ਼ ਨੌਲੇਜ ਰਾਈਟ ਹਾਂਜੀ ਜਿਹੜੀ ਤੁਸੀਂ ਨੌਲੇਜ ਜਿਹੜੀ ਸਕਿੱਲਸ ਤੁਸੀਂ ਸਿੱਖਦੇ ਹੋ ਯੂ ਆਰ ਡੈਮੋਨਸਟ੍ਰੇਟਿੰਗ ਟੂ ਦ ਪ੍ਰੋਫੈਸਰਸ ਟੂ ਦੀ ਮਾਸਟਰ ਕਿ ਵੀ ਤੁਸੀਂ ਸਹੀ ਸਕਿੱਲ ਸਹੀ ਢੰਗ ਨਾਲ ਕਰ ਰਹੇ ਹੋ ਸੋ ਡਿਫਰੈਂਟ ਲੈਵਲਸ ਦੇ ਵਿੱਚ ਜਿੱਦਾਂ ਵਾਈਟ ਬੈਲਟ ਯੂ ਆਰ ਅ ਬਿਗਿਨਰ you are not expected to know the drills 100% because ਦੇਖਣ ਨੂੰ ਸੌਖੀਆਂ ਲੱਗਦੀਆਂ ਨੇ
ਪਰ ਹੈ ਸੌਖੀਆਂ ਨਹੀਂ, ਟੇਕਸ ਅ ਲੌਂਗ ਟਾਈਮ ਟੂ ਰੀਲੀ ਮਾਸਟਰ ਦ ਸਕਿੱਲ। ਜੀ ਔਰ ਵਾਈਟ ਬੈਲਟ ਤੋਂ ਲੈ ਕੇ ਬਲੈਕ ਬੈਲਟ ਤੱਕ ਤੁਸੀਂ ਸੇਮ ਬੇਸਿਕਲੀ ਚੀਜ਼ਾਂ ਕਰ ਰਹੇ ਹੋ, ਐਕਸੈਪਟ ਬਲੈਕ ਬੈਲਟ ਆਬਵੀਅਸਲੀ ਲਿਟਲ ਬਿਟ ਮੋਰ complex ਹੈਗੇ ਨੇ, ਬਟ they do the same things way better than white belts because they've been doing it for at least minimum 12 years. Oh, so it's So muscle grading, memory now. ਹਾਂਜੀ, so grading ਤੇ you are displaying your skills that you have learned. Different levels ਤੇ different belt levels ਤੇ you expected to know certain different drills. ਜਿੰਨੀਆਂ belts higher ਜਾਂਦੀਆਂ ਉਹਨੇ ਥੋੜੇ complex drills ਹੁੰਦੇ ਨੇ। So all you want to do is demonstrate ਕਿ ਵੀ ਹਾਂ ਵੀ ਤੁਸੀਂ ਕਈ solo drills ਹੁੰਦੀਆਂ ਨੇ Okay. ਤੇ ਕਈ ਪਾਰਟਨਰ ਡਰਿਲਸ ਹੁੰਦੀਆਂ ਨੇ, ਠੀਕ ਹੈ ਨਾ। ਹੁਣ ਪਾਰਟਨਰ ਦੇ ਨਾਲ ਤੁਸੀਂ ਕਰ ਰਹੇ ਹੋ, ਜਿੱਦਾਂ ਹੁਣ ਤੁਸੀਂ ਚਾਹੇ ਜੂਡੋ ਆਪਣੇ ਜਿਊਜਿਟਸੂ ਦੇ ਵਿੱਚ ਜੂਡੋ ਵੀ ਆ ਜਾਂਦੀ ਹੈਗੀ ਹੈ, ਤਾਂ ਤੁਸੀਂ ਜੂਡੋ ਸਹੀ ਢੰਗ ਨਾਲ ਕਰ ਰਹੇ ਹੋ, ਤੁਸੀਂ ਚਾਹੇ ਮਾਊਂਟ 'ਤੇ ਹੈਗੇ ਹੋ, ਸ਼ੋ ਯੋਰ ਮਾਊਂਟ ਐਸਕੇਪ, ਯੋਰ ਸ਼ੋ ਅਫੈਂਸ ਫਰੋਮ ਅ ਮਾਊਂਟ, ਤੁਸੀਂ ਮਾਊਂਟ ਤੋਂ ਤੁਸੀਂ ਅਮਰੀਕਾਨਾ ਕਰਨਾ, ਮਾਊਂਟ ਤੋਂ ਤੁਸੀਂ ਆਮ ਬਾਰ ਕਰਨੀ ਹੈਗੀ ਹੈ, ਮਾਊਂਟ ਤੋਂ ਕਿਸੇ ਨੂੰ ਸਬਮਿਟ ਕਰਨਾ ਕਿਸੇ ਨੂੰ, ਜਾਂ ਕੋਈ ਬੰਦਾ ਤੁਹਾਡੇ ਗਾਰਡ ਦੇ ਵਿੱਚ ਹੈਗਾ, ਗਾਰਡ 'ਚ ਤੁਸੀਂ ਆਮ ਬਾਰ ਕਰਨੀ, ਟ੍ਰਾਇੰਗਲ ਚੋਕ ਕਰਨਾ, ਓਮੋਪਲਾਟਾ ਕਰਨਾ ਹੈਗਾ, ਮਾਊਂਟ 'ਚ ਤੁਸੀਂ ਸੋਰੀ ਗਾਰਡ 'ਚ ਤੁਸੀਂ ਦੂਜੇ ਬੰਦੇ ਨੂੰ ਸੀਜ਼ਰ ਸਵੀਪ ਕਰਨਾ ਹੈ। these are different skills ਤੁਸੀਂ ਜਿਹੜੀ ਗ੍ਰੇਡਿੰਗ ਦੇ ਵਿੱਚ ਡੈਮੋਨਸਟ੍ਰੇਟ ਕਰਦੇ ਹੋ। ਨਾਈਸ। ਵਾਟਸ ਯਰ ਫੇਵਰਿਟ ਵਨ? ਫਿਰ ਤੁਹਾਡੀ ਫੇਵਰਿਟ ਸਬਮਿਸ਼ਨ ਕਿਹੜੀ ਹੈ? It all ਪਤਾ ਕਿ you ਜਦੋਂ ਤੁਸੀਂ ਸਿੱਖ ਰਹੇ ਹੁੰਦੇ ਹੋ ਨਾ, ਜੀ you want to keep an open mind and do as many as you can. Obviously chokes ਹੁੰਦੀ ਹੈਗੀ ਨੇ, ਜਿਹੜੀ submission choke ਹੈਗੀ ਹੈ, like an arm bar ਹੈਗੀ ਹੈ, like ਤੇ ਐਂਡ ਆਈ ਨੋ ਗ੍ਰੇਡਿੰਗ ਦੇ ਵਿੱਚ ਸਪੈਸ਼ਲੀ ਕਿਹਾ ਜਾਂਦਾ ਕਿ ਜਸਟ ਡੂ ਵਟ ਯੂ ਨੋ, ਬਿਕੋਜ਼ ਕਈ ਵਾਰ ਹੁੰਦਾ ਕਿ ਕੱਚਾ ਪੱਕਾ ਕਾਫੀ ਚੀਜ਼ਾਂ ਪਤਾ ਹੁੰਦੀਆਂ, ਬਟ ਦੇ ਜਸਟ ਆਲਵੇਜ਼ ਟੈਲ ਯੂ ਕਿ ਜਸਟ ਡੂ ਵਟ ਯੂ ਸ਼ੋਰ ਅਬਾਊਟ, ਜਿੰਨਾ ਕਹਿੰਦਾ ਬਸ ਉਹ ਭਾਵੇਂ ਰਿਪੀਟ ਕਰੀ ਜਾਓ, ਜਸਟ ਸ਼ੋ ਕੀਪ ਸ਼ੋਇੰਗ ਇਟ। ਬਿਲਕੁਲ ਮਕਸਦ ਉਹਨਾਂ ਦਾ ਹੈਗਾ ਕਿ ਵੀ 10 ਟੈਕਨੀਕਸ ਹੈਗੀਆਂ ਨੇ, ਹੁਣ ਤੁਸੀਂ 10 ਛੱਤ ਪਾ ਰਹੇ ਯੂ ਨੋਟ ਸ਼ੋਰ, ਉਹਨਾਂ 'ਚੋਂ ਕੋਈ ਵੀ ਸਹੀ ਨਹੀਂ ਲੱਗ ਰਹੀ, ਯੂ ਗੈਟ ਨਥਿੰਗ ਆਊਟ ਆਫ ਇਟ। ਜੇ ਤੁਹਾਨੂੰ ਐਟਲੀਸਟ 3 ਵੀ ਆਉਂਦੀਆਂ, ਤੁਸੀਂ ਸਹੀ ਕਰੋਗੇ ਨਾ, ਐਟਲੀਸਟ ਮਕਸਦ ਉਹਦਾ ਰੀਜ਼ਨ ਕੀ ਹੈਗਾ, ਲੈਟਸ ਸੇ ਯੂ ਹੈਵ ਟੂ ਡਿਫੈਂਡ ਯੋਰਸੈਲਫ। ਤੁਹਾਨੂੰ 10 ਚੀਜ਼ਾਂ ਪਤਾ ਵੀ ਯੂ ਮਾਸਟਰ ਨਨ, ਤੁਹਾਨੂੰ ਪਤਾ ਹੀ ਨਹੀਂ ਕਿਸ ਤਰ੍ਹਾਂ ਚੱਲਦੀਆਂ ਨੇ, ਪਰ ਜੇ ਤੁਹਾਨੂੰ 2-3 ਚੀਜ਼ਾਂ ਵੀ ਆਉਂਦੀਆਂ ਨਾ, ਯੂ ਕੈਨ ਡਿਫੈਂਡ ਯੋਰਸੈਲਫ ਵਿਦ ਵਨ ਆਫ ਦੈਮ। ਟਰੂ। ਇੱਕ ਜਿਵੇਂ ਕਹਾਵਤ ਕਹਿ ਲਓ, ਵੈਸੇ ਤਾਂ ਮੂਵੀ ਦਾ ਡਾਇਲੋਗ ਹੈ, ਮੈਨੂੰ ਕਹਾਵਤ ਕਹਿ ਕੇ ਪ੍ਰੈਜ਼ੈਂਟ ਕਰਨ ਲੱਗਾ ਸੀ। ਚਾਂਦਨੀ ਚੌਂਕ ਟੂ ਚਾਈਨਾ ਇੱਕ ਮੂਵੀ ਹੈਗੀ, ਉਹਦੇ 'ਚ ਕਹਿੰਦੇ ਹੈ ਕਿ ਮੁਝੇ तुम्हारी वो 1000 मूव से डर नहीं लगता जो तुमने एक बार प्रैक्टिस की है, वो मुझे तुम्हारी एक वो वाली मूव से डर लगता है जो तुमने 1000 बार प्रैक्टिस की है, because it becomes more deadly that way, है ना। हाँ, ब्रूस ली या मोहम्मद अली इन्होंने एक गाल की सी, I think उन्होंने क्या है फिर, और कहने I'm not afraid of a person who knows 1000 punch, but I'm afraid of a person who's punched one punch 1000 times. So उन्होंने बस मतलब ब्रूस ली तो ही कॉपी किया फिर। ब्रूस ली you said? हाँ जी, समझना मतलब कि कोई भी अच्छा खिलाड़ी हैगा जी, ਚਾਹੇ ਗੋਲਫ ਦਾ ਤੁਸੀਂ ਲਾ ਲਓ, ਗਿਵ ਯੂ ਐਨ ਐਗਜ਼ਾਮਪਲ ਆਫ ਗੋਲਫ। ਹਾਂਜੀ, ਜਿੰਨੇ ਵੀ ਪ੍ਰੋਫੈਸ਼ਨਲ ਗੋਲਫਰਸ ਹੈਗੇ ਨੇ, ਦੇ ਗੋ ਬੇਸਿਕਲੀ ਹੈਵ ਗੋਨ ਥਰੂ ਦਿਸ ਡਰਿਲ ਕਿ ਵੀ ਲੈਟਸ ਸੇ ਜਿੱਦਾਂ 100 yards, 200 yards, 300 yards, they go by the distance. They go one day, take a ton of balls. ਇੱਕ ਦਿਨ ਉਹਨਾਂ ਨੇ ਸਿਰਫ 100 yards ਦੀ ਬਾਲ ਸੁੱਟਣੀ, they get better at that. ਇੱਕ ਦਿਨ 'ਚ ਕਿੰਨੇ ਹਜ਼ਾਰ ਬਾਲ ਉਹਨਾਂ ਨੇ ਹਿੱਟ ਕਰਨੇ। Next day they go for 200, 150 yards, 200 yards. Same thing like sorry, Muay Thai ਜਾਂ JiuJitsu ਤੁਸੀਂ ਲੈ ਲਓ। sorry, ਹੁਣ ਜਿਹੜੇ ਆਪਾਂ ਜਿਹੜੀ ਚੀਜ਼ ਨੂੰ ਕਹਿੰਦੇ ਨਾ ਡਰਿਲ ਦਾ ਮਤਲਬ ਕੀ ਕਹਿੰਦਾ, ਇੱਕ ਚੀਜ਼ ਨੂੰ ਤੁਸੀਂ ਰੱਟਣਾ, ਤੁਸੀਂ ਉਹ ਚੀਜ਼ ਬਾਰ-ਬਾਰ to drill something into your mind, to drill it into your mind. ਤੁਸੀਂ ਹੁਣ let's say ਆਮ ਬਾਰ ਕਰ ਰਹੇ ਹੋ, ਉਹਨੂੰ ਤੁਸੀਂ ਬਹਿ ਕੇ ਤੁਸੀਂ ਗਾਰਡ ਦੇ ਵਿੱਚੋਂ ਤੁਸੀਂ ਦੂਜੇ ਬੰਦੇ ਨੂੰ ਗਾਰਡ ਦੇ ਵਿੱਚੋਂ ਤੁਸੀਂ ਆਮ ਬਾਰ ਡਰਿਲ ਕਰਨੀ ਹੋ, ਇੱਕ ਅੱਧੀ ਵਾਰੀ ਕਰੋ, ਯੂ ਆਰ ਜਸਟ ਲਰਨਿੰਗ। ਪਰ ਜੇ ਉਹ ਚੀਜ਼ ਤੁਸੀਂ 1000 ਵਾਰੀ ਕੀਤੀ ਹੋਏਗੀ ਨਾ, ਤੁਸੀਂ ਮੈਨੂੰ ਸਵਾਲ ਪੁੱਛਿਆ ਸੀਗਾ ਕਿ ਵੀ ਚੋਕ ਕਿਹੜਾ ਪਸੰਦ ਹੈ ਜਾਂ ਸਬਮਿਸ਼ਨ ਕਿਹੜੀ ਪਸੰਦ ਹੈ। ਜਦੋਂ ਤੁਸੀਂ ਕਿਸੇ ਦੇ ਨਾਲ ਜਿਸ ਤਰ੍ਹਾਂ ਮੁਆਏ ਥਾਈ ਦੇ ਵਿੱਚ ਕੋਲਨ ਸਪਾਰਿੰਗ ਕਹਿੰਦੇ ਆ, ਜਿਸ ਵਿੱਚ ਕਹੀਦਾ ਰੋਲਿੰਗ, ਯੂ ਆਰ ਰੋਲਿੰਗ ਵਿਦ ਸਮਬਡੀ ਜੀ, ਜੇ ਤੁਸੀਂ ਰੋਲ ਕਰ ਰਹੇ ਹੁੰਦੇ ਨਾ, ਉਹ ਬੰਦਾ ਇਸ ਗੋਇੰ ਟੂ ਥਰੋ ਡਿਫਰੈਂਟ ਸਿਚੁਏਸ਼ਨਸ ਐਟ ਯੂ ਜੀ। ਤੁਸੀਂ ਮੈਨੂੰ ਆਪਣਾ ਬੈਕ ਦਿੱਤੀ, ਦੈਨ ਆਮ ਗੋਇੰ ਟੂ ਟਰਾਈ ਐਂਡ ਗੋ ਫॉर ਅ ਰੀਅਰ ਨੇਕਡ ਚੋਕ। ਤੁਹਾਡੀ ਬਾਂਹ ਹੱਥ 'ਚ ਆ ਗਈ, ਆਮ ਗੋਇੰ ਟੂ ਗੋ ਈਦਰ ਫॉर ਅਮਰੀਕਾਨਾ ਜਾਂ ਕਿਮੂਰਾ ਜਾਂ ਆਂਬਾ। ਸਮਝਣਾ ਮੇਰੀ ਮਤਲਬ ਕਿ ਵੀ ਹੋ ਸਕਦਾ ਸੀਜ਼ਰ ਸਵੀਪ, omoplata, triangle choke, it depends ਕਿ ਵੀ ਤੁਸੀਂ
ਤੁਹਾਨੂੰ ਕਿਹੜੀ ਸਿਚੁਏਸ਼ਨ ਅਵੇਲੇਬਲ ਹੈਗੀ ਕਿ ਕਿਹੜੀ ਜੋ ਵੀ ਸਿਚੁਏਸ਼ਨ ਹੈਗੀ ਹੈ ਜਦੋਂ ਤੁਸੀਂ ਡਿਫਰੈਂਟ ਸਿਚੁਏਸ਼ਨ ਡਰਿਲ ਕੀਤੀਆਂ ਹੋਵੇ ਹੁਣ ਤੁਹਾਨੂੰ ਪਤਾ ਕਿ ਵੀ ਹੁਣ ਇਹ ਬਾਂਹ ਆ ਗਈ ਮੇਰੇ ਹੱਥ ਵਿੱਚ ਹੁਣ ਇਹਨੂੰ ਮੈਂ ਇਹਦਾ ਮੈਂ ਕੀ ਕਰ ਸਕਦਾ ਹੈ ਜੇ ਗਲਾ ਆ ਗਿਆ ਮੈਂ ਗੋਇੰ ਟੂ ਚੋਕ ਹਿਮ ਜੀ ਤੁਹਾਡਾ ਗੀ ਆ ਗਿਆ lapel ਕਾਲਰ ਆ ਗਿਆ ਹੁਣ ਇਹਨੂੰ ਮੈਂ ਕਿਹੋ ਜਿਹਾ ਚੋਕ ਵਰਤਣਾ ਹੈਗਾ ਸੋ ਜਿਹੜੀ ਜਦੋਂ ਤੁਸੀਂ ਡਿਫਰੈਂਟ ਥਿੰਗਸ ਡਰਿਲ ਕੀਤੀਆਂ ਹੁੰਦੀਆਂ ਨੇ ਨਾ ਜਿਹੋ ਜਿਹੀ ਸਿਚੁਏਸ਼ਨ ਤੁਹਾਨੂੰ ਮਿਲਦੀ ਹੈ ਦੈਨ ਯੂ ਅਪਲਾਈ ਦ ਸੋਲੂਸ਼ਨ ਟੂ ਦੈਟ and that makes people more relaxed as well because ਜਿਹੜਾ ਬੰਦਾ practice ਕਰ ਚੁੱਕਾ ਹੈ like talking about you Kru especially because I've rolled with you quite a number of times ਤੁਸੀਂ ਬੁਲਾ ਲੈਂਦੇ ਚਲੋ let's roll ਤੇ ਜਦੋਂ ਵੀ ਅਸੀਂ ਕੀਤਾ I miss that by the way ਹਾਂਜੀ okay you should come over sometimes yeah I'm gonna start coming now ਹਾਂਜੀ ਤੇ ਜਦੋਂ ਵੀ ਅਸੀਂ ਰੋਲ ਕੀਤਾ I know like whenever we roll on the mats ਤੇ ਅਸੀਂ ਤੁਸੀਂ ਹਮੇਸ਼ਾ you were always more composed than me ਹੈ ਨਾ even ਜਦੋਂ ਮੈਨੂੰ ਥੋੜੀ ਬਹੁਤ ਟੈਕਨੀਕਸ ਦੀ ਸਮਝ ਲੱਗੀ ਵੀ ਆ like you were always like waiting ਕਿ ਅੱਛਾ let Harjot do whatever he wants to do and you like very effectively spread my legs ਹੈ ਨਾ ਤੁਸੀਂ ਪੇਨ ਦਿੰਦੇ ਹੋ solar plexus ਤੇ ਭਾਰ ਪਤਾ ਚੋਕ ਕਰਤਾ ਬੜੇ ਆਰਾਮ ਨਾਲ so again because you've drilled it so much you know it how to react ਹੈ ਨਾ ਉਹ ਚੀਜ਼ ਕਰਕੇ ਬੜਾ ਮਜ਼ਾ ਆਉਂਦਾ ਹੈ ਐਂਡ ਇੱਕ ਹੋਰ ਚੀਜ਼ ਜੋ ਜਿਤਸੂ ਦੀ ਜੋ ਮੈਨੂੰ ਬੜੀ ਸਟੈਂਡ ਆਊਟ ਕਰਕੇ ਅੱਛੀ ਫੀਲ ਹੁੰਦੀ ਆ ਕਿਉਂਕਿ ਅਸੀਂ ਪਹਿਲੇ ਵੀ ਜਿਵੇਂ ਗੱਲ ਕੀਤੀ ਹੈ ਕਿ ਇਟਸ ਅ ਵੈਰੀ humbling sort of martial arts it makes you so humble even ਹੁਣ ਮੈਂ ਚਾਹਾਂਗਾ ਕਿ ਤੁਸੀਂ ਸਾਨੂੰ ਦੱਸੋ ਕਿ when we show up to the class why is there a reason ਕਿ ਅਸੀਂ ਕਿਵੇਂ ਖੜੇ ਹੁੰਦੇ ਹਾਂ ਉਹਦਾ ਪ੍ਰੋਸੈਸ ਦੱਸੋ why do we bow down to the master who's teaching us and to the pitcher ਉਹਨਾਂ ਬਾਰੇ ਵੀ ਦੱਸਿਓ ਮਾਸਟਰ ਬਾਰੇ and then we'll go on ਕਿਉਂਕਿ ਉਹ ਚੀਜ਼ਾਂ ਬਹੁਤ ਤੁਹਾਨੂੰ ਇੱਕ ਡਿਸਿਪਲਿਨ 'ਚ ਲੈ ਕੇ ਆਉਂਦੀਆਂ and you know that you're not just showing up to the class you're coming to the class and bowing down to your professor your guru ਜਿਨ੍ਹਾਂ ਤੋਂ ਤੁਸੀਂ ਵਿੱਦਿਆ ਲੈਣੀ ਹੈ ਬਿਲਕੁਲ goes back to like under your Indian roots culture it is ਬਿਲਕੁਲ it is to that roots and ਬਿਲਕੁਲ ਸਹੀ ਗੱਲ ਆਪਣਾ very good thing that you have touched very nice ਜੀ martial arts ਹਾਂਜੀ martial ਦਾ meaning ਕੀ ਹੈ I think to be I don't know how to put it it is related to army martial ਹਾਂ ਜਿਵੇਂ ਜੰਗੀ ਕਹਿ ਲਓ ਜਿਵੇਂ ਹਾਂਜੀ ਜੰਗੀ army ਔਰ ਜਦੋਂ ਵੀ ਆਰਮੀ ਦੇ ਨਾਲ ਰਿਲੇਟਡ ਹੈਗਾ there is discipline ਜੀ there is order there is respect ਹੁਣ ਆਰਮੀ ਤੁਸੀਂ ਦੇਖੋ ਜਦੋਂ ਪਰੇਡ ਹੁੰਦੀ ਸਾਰੇ ਲਾਈਨ 'ਚ ਹੁੰਦੇ ਕਿ ਨਹੀਂ ਹੁੰਦੇ ਜੀ ਆਪਣੇ ਜਨਰਲ ਕਮਾਂਡਿੰਗ ਆਫਿਸਰ ਨੂੰ ਸਲੂਟ ਮਿਲਦਾ ਕਿ ਨਹੀਂ ਮਿਲਦਾ ਹਾਂਜੀ ਠੀਕ ਹੈ ਕਿ ਨਹੀਂ ਹਾਂਜੀ ਸੋ ਜੇ ਤੁਸੀਂ ਖੜੇ ਹੁੰਦੇ ਹੋ ਇੱਕ ਲਾਈਨ 'ਚ ਐਨ ਖੜੇ ਹੁੰਦੇ ਹੋ ਐਜ਼ ਅ ਹਾਇਰਾਰਕੀ ਬਲੈਕ ਪ੍ਰੋਫੈਸਰ ਸਾਹਮਣੇ ਖੜੇ ਹੁੰਦੇ ਨੇ ਯੂ ਹੈਵ ਦ ਬਲੈਕ ਬੈਲਟਸ ਉਹਨਾਂ ਦੇ ਨਾਲ ਹੁੰਦੇ ਦੈਨ ਯੂ ਹੈਵ ਦ ਬਰਾਊਨ ਬੈਲਟ ਐਂਡ ਦੈਨ ਉਹਨਾਂ ਦੇ ਪਿੱਛੇ ਪਰਪਲ ਬੈਲਟਸ ਉਹਨਾਂ ਦੇ ਪਿੱਛੇ ਬਲੂ ਬੈਲਟਸ ਉਹਨਾਂ ਦੇ ਪਿੱਛੇ ਫਿਰ ਵਾਈਟ ਬੈਲਟਸ ਫਿਰ ਐਂਡ ਦੈਨ ਈਵਨ ਜੋ ਖੜੇ ਵੀ ਹੁੰਦੇ ਵਾਈਟ ਬੈਲਟਸ ਤੁਸੀਂ ਲੈ ਲਓ ਜਿਸ ਕੋ ਜ਼ਿਆਦਾ ਫਿੱਤੀ ਜਿਹਨਾਂ ਸਟਰਾਈਪਸ ਹੁੰਦੀਆਂ ਨੇ ਉਹ ਪੱਲੋ ਹੁੰਦੇ ਨੇ ਹਾਇਰਾਰਕੀ ਸਿਸਟਮ ਜਿੱਦਾਂ ਹੁੰਦਾ ਹੈਗਾ ਦੂਜੀ ਗੱਲ ਕਿ ਬਿਫੋਰ ਈਵਨ ਦੈਟ ਤੁਸੀਂ ਜਦੋਂ ਵੀ ਜਿਮ ਦੇ ਵਿੱਚ ਅਖਾੜਾ ਕਹਿੰਦੇ ਨਾ ਪੰਜਾਬੀ ਹਾਂਜੀ ਠੀਕ ਹੈ ਕਿ ਨਹੀਂ ਜਦੋਂ ਤੁਸੀਂ ਆਉਂਦੇ ਹੋ ਤੁਸੀਂ ਬਾਉ ਡਾਊਨ ਕਰਕੇ ਆਪਣੇ ਓਬਵੀਅਸਲੀ ਮੈਂ ਤੇ ਇੱਕ ਪਰਮਾਤਮਾ ਇੱਕ ਹੀ ਹੈਗੇ ਨੇ ਜਿਸ ਸਭ ਤੋਂ ਵੱਡੀ ਤਗੜੀ ਹਸਤੀ ਜਿੱਥੋਂ ਅਸੀਂ ਆਏ ਹਾਂ ਜਿੱਥੋਂ ਤੁਸੀਂ ਸ਼ੁਰੂ ਕੀਤਾ ਪੋਡਕਾਸਟ ਜਿੱਥੋਂ ਸਾਰਾ ਇੱਕ ਓਮਕਾਰ ਠੀਕ ਹੈ ਨਾ ਮਤਲਬ ਉੱਥੋਂ ਆਗਿਆ ਲੈਂਦੇ ਹੋ ਕਿ ਵੀ ਮੈਂ ਇਸ 'ਤੇ ਪੈਰ ਰੱਖਣ ਲੱਗਿਆ ਹੈਗਾ ਮੈਟਸ 'ਤੇ ਹਿੰਮਤ ਦੇਣਾ ਸ਼ਕਤੀ ਦੇਣਾ ਤਾਕਤ ਦੇਣਾ ਕਿ ਵੀ ਮੈਂ ਜੋ ਵੀ ਵਿੱਦਿਆ ਸਿੱਖਣੀ ਹੈਗੀ ਸਹੀ ਢੰਗ ਨਾਲ ਵਰਤਨ ਸਿੱਖਾਂ ਮੈਂ ਔਰ ਸਹੀ ਢੰਗ ਦੇ ਔਰ ਸਹੀ ਪ੍ਰਯੋਗ ਕਰ ਪਾਵਾਂ ਪ੍ਰਯੋਗ ਕਰਨਾ ਦਾ ਸਹੀ ਸਿਸਟਮ ਮਤਲਬ ਕਿ ਸਹੀ ਇਸਤੇਮਾਲ ਕਰਨਾ ਦਾ ਪ੍ਰਯੋਗ ਹਾਂਜੀ ਤੇ ਮੇਰੀ ਰੱਖਿਆ ਵੀ ਕਰਨੀ ਨਾਲ ਕਿ ਮੈਨੂੰ ਲਾਈਕ ਲੁੱਕ ਆਫਟਰ ਮੀ ਐਜ਼ ਵੈਲ ਐਂਡ ਕਿ ਵੀ ਮੈਂ ਸਹੀ ਢੰਗ ਨਾਲ ਸਿੱਖਾਂ ਅਪਲਾਈ ਸਹੀ ਢੰਗ ਨਾਲ ਕਰਾਂ ਔਰ ਉਸ ਹਿਸਾਬ ਸਿਰ ਤੁਸੀਂ ਇਸ ਕਰਕੇ ਤੁਸੀਂ ਬਾਉ ਡਾਊਨ ਕਰਕੇ ਇੱਥੇ ਆਉਣਾ ਹਾਂ ਮੈਥਸ ਨੂੰ ਵੀ ਮੱਥਾ ਟੇਕਦੇ ਕਈ ਬਿਲਕੁਲ ਤੁਸੀਂ ਵੀ ਟੇਕਦੇ ਬਿਕੋਜ਼ ਦੂਜੀ ਗੱਲ ਕਿ ਜੋ ਤੁਸੀਂ ਇੱਥੇ ਵਿੱਦਿਆ ਸ਼ਾਸਤਰ ਜੋ ਤੁਸੀਂ ਸਿੱਖਦੇ ਹੋ ਇਟਸ ਸੈਲਫ ਡਿਫੈਂਸ ਤੁਸੀਂ ਆਪਣਾ ਡਿਫੈਂਸ ਕਰਨਾ ਤੁਸੀਂ ਆਪਣੇ ਪਰਿਵਾਰ ਦਾ ਡਿਫੈਂਸ ਕਰਨਾ ਤੁਸੀਂ ਸੁਸਾਇਟੀ ਯਾਰਾਂ ਦੋਸਤਾਂ ਜੋ ਵੀ ਬਾਹਰ ਸੁਸਾਇਟੀ ਉਹਨਾਂ ਦੀ ਤੁਸੀਂ ਜਾਨ ਬਚਾਉਣੀ ਹੈ ਸੋ ਇਟਸ ਵੈਰੀ ਸੀਕ੍ਰੇਟ ਆਪਾਂ ਗੱਲ ਕੀਤੀ ਸੀ ਸਪਿਰਿਚੁਅਲ ਐਜ਼ ਵੈਲ ਜੀ ਠੀਕ ਹੈ ਕਿ ਨਹੀਂ ਹੁਣ ਇਹ ਮੈਚ ਦੇ ਕੇ ਜੇ ਤੁਹਾਡੀ ਅਸੀਂ ਕਹਿੰਦੇ ਸਪਿਰਿਚੁਅਲ ਹੈਗੀ ਹੈ ਵੀ ਇਹ ਚੀਜ਼ ਜਿਹੜੀ ਕਿਸੇ ਦੀ ਆਪਣੀ ਦੂਸਰੇ ਦੀ ਜਾਨ ਬਚਾ ਸਕਦੇ ਹੈ ਵੀ ਨੀਡ ਟੂ ਹੈਵ ਰਿਸਪੈਕਟ ਟਰੂ ਸਪਿਰਿਚੁਅਲੀ ਜਿੱਦਾਂ ਸੇਮ ਥਿੰਗ ਜਿੱਦਾਂ ਆਪਾਂ ਗੁਰਦੁਆਰੇ ਮੰਦਿਰ ਮਸਜਿਦ ਚਰਚ ਜਾਂਦੇ ਹੈਗੇ ਹੈ this is not different we are learning this is a temple this is a spiritual facility ਇੱਥੇ ਤੁਸੀਂ ਦੇਖਿਆ ਨਾ ਤੁਹਾਨੂੰ ਕੋਈ ਗਲਤ ਗਾਣੇ ਪਲੇ ਹੁੰਦੇ ਤੁਹਾਨੂੰ ਸੁਣਨਗੇ ਕਦੇ ਨਾ ਕੋਈ ਫਾਊਲ ਲੈਂਗੁਏਜ ਤੁਹਾਨੂੰ ਇੱਥੇ ਕਦੀ ਸੁਣੀ ਹੋਏਗੀ ਨਾ ਕੋਈ ਮਿਸਬਿਹੇਵੀਅਰ ਤੁਹਾਨੂੰ ਦੇਖਿਆ ਹੋਏਗਾ ਤੇ ਕਿਸੇ ਦਾ ਵੀ ਆਲਵੇਜ਼ ਗੋਇੰ ਬੀ ਰਿਸਪੈਕਟ ਐਂਡ ਜਿੱਦਾਂ ਕਰੂ ਹੈਗਾ ਜਾਂ ਪ੍ਰੋਫੈਸਰ ਵੀ ਹੈਵ ਟੂ ਇੰਪਲੀਮੈਂਟ ਦੈਟ
ਤੇ ਇਸ ਕਰਕੇ ਜਦੋਂ ਆਣ ਕੇ ਖੜ੍ਹਦੇ ਹੋ ਤੁਸੀਂ ਪਹਿਲੀ ਗੱਲ ਬਾਓ ਡਾਊਨ ਕਰਦੇ ਮੈਟਸ 'ਤੇ ਆਉਂਦੇ ਹੋ ਤੁਸੀਂ ਪਰਮਾਤਮਾ ਦਾ ਤੁਸੀਂ ਸ਼ੁਕਰਾਨਾ ਕਰਦੇ ਹੋ ਕਿ ਵਾਟ ਯੂ ਕਮਿੰਗ ਹੇਅਰ ਟੂ ਡੂ ਉਹਨਾਂ ਦੀ ਆਗਿਆ ਲੈ ਕੇ ਤੁਸੀਂ ਸਟੈਪ ਔਨ ਫਿਰ ਤੁਸੀਂ ਆਪਣੇ ਜਿਹੜੇ ਤੁਹਾਡੇ ਗੁਰੂ ਹੁੰਦੇ ਜਿਨ੍ਹਾਂ ਨੇ ਇੰਨੇ ਸਾਲਾਂ ਲਾ ਕੇ ਤੁਹਾਨੂੰ ਵਿਦਿਆ ਸਿੱਖੀ ਹੁੰਦੀ ਹੈ ਦੇ ਹੈਵ ਗੋਨ ਥਰੂ ਸੋ ਮਚ ਇਨ ਦੇਅਰ ਲਾਈਵਸ ਉਹ ਕਿੰਨੇ ਦੌਰਾਂ 'ਚ ਕਿੰਨੇ ਸਿਚੁਏਸ਼ਨਸ ਗੁਜ਼ਰ ਕੇ they have learned so much through the hard times. They have learned all this stuff and then they're giving you a summary of all the best of what they have. ਉਹਨਾਂ ਦਾ ਥੋੜਾ ਸ਼ੁਕਰਾਨਾ ਬਣਦਾ ਹੈ. And I think they're choosing to train you now. ਹਾਂਜੀ. And they're choosing to train you. And they choose to train because you. they can learn everything, go through the stuff they've gone through and not teach anyone. Absolutely. They're still showing up to teach you, है ना? Absolutely. बड़ी बड़ी चीज़ है. ਇਸ ਕਰਕੇ this got be respect and discipline. ਇਸ ਕਰਕੇ ਸਿੱਧੇ ਜਿੱਦਾਂ ਲਾਈਨ 'ਚ ਖੜ੍ਹ ਕੇ ਤੁਸੀਂ ਉਹਨਾਂ ਦਾ ਚਲੋ ਬਾਕੀ ਤੁਸੀਂ ਉਹ ਜਿੱਦਾਂ ਮਾਸਟਰ ਦੀ ਪਿਕਚਰ ਉੱਥੇ ਹੈਗੀ ਰੀਜ਼ਨ ਕੀ ਹੈ ਐਜ਼ ਅ ਹਾਇਰਾਰਕੀ ਜੀ ਇਟਸ ਨਾਟ ਕਿ ਕਿਸੇ ਧਰਮ ਇਟਸ ਨਾਟ ਅ ਧਰਮ ਕਿ ਕਿਸੇ ਨੂੰ ਤੁਸੀਂ ਮੱਥਾ ਟੇਕਦੇ ਹੋ ਨਾ ਉਹ ਗੱਲ ਨਹੀਂ ਹੈ ਇਟ ਇਜ਼ ਰਿਸਪੈਕਟ ਅਸੀਂ ਹੱਥ ਜੋੜ ਕੇ ਜਿਹੜੇ ਬੰਦੇ ਨੂੰ ਡੈਫੀਨਿਟਲੀ ਹਾਂਜੀ ਗ੍ਰੀਟ ਕਰਦੇ ਠੀਕ ਹੈ ਕਿ ਨਹੀਂ ਇਟਸ ਹੰਬਲ ਬੀਇੰਗ ਹੰਬਲ ਠੀਕ ਹੈ ਨਾ ਮਤਲਬ ਕਿ ਵੀ ਸ਼ੁਕਰਾਨੇ ਨਾਲ ਇਹ ਹੰਬਲ ਠੀਕ ਹੈ ਕਿ ਨਹੀਂ ਅਤੇ ਇਸ ਕਰਕੇ ਯੂ ਰਿਸਪੈਕਟ ਜਿੱਥੋਂ ਨੌਲੇਜ ਟ੍ਰਿਕਲ ਡਾਊਨ ਹੋਈ ਹੈ ਜਿੱਦਾਂ ਆਪਾਂ ਕਿਹਾ ਬ੍ਰਾਜ਼ੀਲ ਤੋਂ ਥਵਾਰੀ ਗ੍ਰੇਸਿਸ ਤੋਂ ਸਿਲਵੀਆ ਬੇਰਿੰਗ ਮਾਸਟਰ ਹੈਗੇ ਨੇ ਫਿਰ ਪ੍ਰੋਫੈਸਰ ਨਹੀਂ ਦੈਟਸ ਮਾਸਟਰ ਸਿਲਵੀਆ ਬੇਰਿੰਗ ਕਿ ਸਾਡੇ ਤੇ ਜੋ ਉੱਥੇ ਆ ਜਾਂਦੇ ਨਾ ਉਹਨਾਂ ਦੀ ਯੰਗ ਫੋਟੋ ਹੈ ਉਹਨਾਂ ਦੀ ਠੀਕ ਹੈ ਨਾ ਦੀ ਆਈਡੀਆਸ ਉਹਨਾਂ ਨੇ ਆਣ ਕੇ ਸਾਡੀ ਗ੍ਰੇਡਿੰਗ ਕਰਨੀ ਹੈਗੀ ਹੈ ਸੋ ਵੀ ਹੈਵ ਟੂ ਬੀ ਰਿਸਪੈਕਟਫੁਲ ਇਨ that way ਤੇ ਇਸ ਕਰਕੇ ਲਾਈਨਸ ਕਰਕੇ ਵੀ ਪੇ ਰਿਸਪੈਕਟ and that's wonderful. It was one of the things that I caught on very quickly ਜਦੋਂ ਮੈਂ ਆਇਆ ਨਾ ਜਿੱਦਾਂ ਹੁੰਦਾ ਨਾ ਕਿ ਟੈਨਸ਼ਨ ਮੇਰੀ ਸਭ ਤੋਂ ਪਹਿਲਾਂ ਇਸ ਚੀਜ਼ 'ਤੇ ਗਈ ਹੈ ਕਿ ਸਾਨੂੰ ਇਹ ਸਿਖਾਇਆ ਜਾ ਰਿਹਾ ਕਿ ਜਿਹੜੇ ਤੁਹਾਡੇ ਤੋਂ ਵੱਡੇ ਬੈਲਸ ਨੇ ਯੂ ਆਲਵੇਜ਼ ਲਾਈਕ ਸ਼ੋ ਅਪ ਟੂ ਦੈਮ ਅਤੇ ਉਹਨਾਂ ਨੂੰ ਤੁਸੀਂ ਬਾਓ ਡਾਊਨ ਕਰਨਾ ਹੈ ਤੁਸੀਂ ਉਹਨਾਂ ਨੂੰ ਪਹਿਲੇ ਨਮਸਕਾਰ ਕਰਨੀ ਹੈ ਐਂਡ ਦੈਨ ਯੂਰ ਫੈਲੋ ਬੈਲਸ ਬਿਲਕੁਲ ਅਤੇ ਉਹ ਚੀਜ਼ ਬੜੀ ਅੱਛੀ ਵੀ ਹੈ ਐਂਡ ਤੁਹਾਨੂੰ ਉਹੀ ਹੈ ਕਿ ਲਾਈਫ ਲੈਸਨਸ ਵੀ ਮਿਲ ਰਹੇ ਨਾਲ ਹੈ ਨਾ ਅਤੇ ਟਾਕਿੰਗ ਅਬਾਊਟ ਅਟੈਕਸ ਕਰੂ ਸੋ ਸਾਨੂੰ ਥੋੜ੍ਹਾ ਜਿਹਾ ਦੱਸੋ ਉਹਦੇ ਬਾਰੇ ਕਿ ਜਦੋਂ ਅਸੀਂ ਚੋਕ ਕਰ ਰਹੇ ਹਾਂ ਜਾਂ ਬਟਰਫਲਾਈ ਸਵੀਪ ਕਰ ਰਹੇ ਹਾਂ ਡੂ ਯੂ ਥਿੰਕ ਕਿ ਇਹ ਸਾਰੀ ਚੀਜ਼ਾਂ ਰੀਅਲਿਸਟਿਕਲੀ ਕੰਮ ਆ ਸਕਦੀਆਂ ਬਿਕੋਜ਼ ਜਿਟਸੂ ਅਗਰ ਅਸੀਂ ਕੰਪੇਅਰ ਕਰੀਏ ਹੁਣ ਮੋਏ ਥਾਈ ਨਾਲ ਇਟਸ ਮੋਰ ਆਫ ਅ ਗ੍ਰੈਪਲਿੰਗ ਸਪੋਰਟ ਇਟਸ ਮੋਰ ਆਫ ਅ ਵੈਰੀ ਕਲੋਜ਼ ਕੰਬੈਟ ਬਿਕੋਜ਼ ਅਗਰ ਕੋਈ ਦੇਖੇ ਇੱਦਾਂ ਲੱਗਦਾ ਕਿ ਜੱਫੀਆਂ ਪਾ ਕੇ ਦੋ ਜਣੇ ਲਿਟੇ ਹੋਏ ਆ ਬਿਕੋਜ਼ ਲਿਟਰਲੀ ਵੀ ਆਰ ਹਗਿੰਗ ਈਚ ਅਦਰ ਹੈ ਨਾ ਚੈਸਟ ਟੂ ਚੈਸਟ ਲੱਗੀ ਹੁੰਦੀ ਹੈ ਪਸੀਨਾ ਆ ਰਿਹਾ ਹੁੰਦਾ ਐਂਡ ਇਟਸ ਅ ਵੈਰੀ ਰਿਲੈਕਸਡ ਕਾਈਂਡ ਆਫ ਮਾਰਸ਼ਲ ਆਰਟ ਬਿਕੋਜ਼ ਮੈਨੀ ਟਾਈਮਸ ਤੁਹਾਨੂੰ ਸੋਚਣ ਦਾ ਮੌਕਾ ਮਿਲ ਰਿਹਾ ਜਦੋਂ ਅਸੀਂ ਰੋਲ ਇਨ ਵੀ ਕਰਦੇ ਹਾਂ ਵੀ ਹੈਵ ਸੋ ਮਚ ਟਾਈਮ ਟੂ ਥਿੰਕ ਹੈ ਨਾ ਵੀ ਕੈਨ ਸਟੋਪ ਦੇਰ ਇਜ਼ ਨੋ ਟਾਈਮਰ ਫॉर ਇਟ ਕਿਸੇ ਨੇ ਕਿੱਕ ਨਹੀਂ ਮਾਰਨੀ ਦੇਰ ਇਜ਼ ਨੋ ਪੰਚਸ ਇਨਵੋਲਵਡ ਸੋ ਡੂ ਯੂ ਥਿੰਕ ਰੀਅਲਿਸਟਿਕਲੀ ਟਾਕਿੰਗ ਨਾਓ ਜਿਜਿਟਸੂ ਨੂੰ ਅਪਲਾਈ ਕੀਤਾ ਜਾ ਸਕਦਾ ਪ੍ਰੈਕਟੀਕਲੀ ਪਤਾ ਵੈਰੀ ਗੁੱਡ ਕੁਐਸਚਨ ਆਪਣਾ ਹਰਜੋਤ ਜੀ ਜਦੋਂ ਤੁਸੀਂ ਵੈਨ ਯੂ ਟਾਕਿੰਗ ਅਬਾਊਟ ਸੈਲਫ ਡਿਫੈਂਸ ਹਾਂਜੀ ਸੈਲਫ ਡਿਫੈਂਸ ਕਿੱਥੇ ਹੋਣਾ ਬਾਹਰ ਲੈਟਸ ਟੇਕ ਐਨ ਐਗਜ਼ਾਮਪਲ ਬਾਹਰ ਸਟਰੀਟ 'ਤੇ ਹੈ ਜੇ ਇੱਕ ਬੰਦਾ ਹੈ ਇੱਕ ਇਨਸਾਨ ਹੈ ਪੋਜੀਸ਼ਨ ਠੀਕ ਹੈ ਨਾ 1-on-1 ਹੈਗਾ ਤੇ ਯੈਸ ਦੈਨ ਯੂ ਨੋ ਵਾਟ ਲੈਟਸ ਸਟੈਂਡ ਅਪ ਸਭ ਨਾਲੋਂ ਮੇਨ ਗੱਲ ਕੀ ਹੈਗਾ ਓਬਵੀਅਸਲੀ ਸਟੈਂਡ ਅਪ ਤੇ ਯੂ ਔਨ ਯੂਰ ਫੀਟ ਡਿਫੈਂਡ ਯੋਰ ਸੈਲਫ ਦੇਅਰ ਜੀ ਇਫ ਯੂ ਹੈਪਨ ਟੂ ਗੋ ਔਨ ਦ ਗਰਾਊਂਡ ਜੇ ਤੁਹਾਡੀ ਜ਼ਿਆਦਾ ਸਕਿੱਲ ਉਹ 'ਚ ਜ਼ਿਆਦਾ ਹੈਗੀ ਆ ਦੈਨ ਯੂ ਕੈਨ ਰਿਸਟ੍ਰੇਨ ਦ ਪਰਸਨ ਔਨ ਦ ਗਰਾਊਂਡ ਓਕੇ ਠੀਕ ਹੈ ਪਰ ਜੇ ਇੱਕ ਤੋਂ ਜ਼ਿਆਦਾ ਲੋਕ ਹੈਗੇ ਨੇ ਦੈਨ ਆਈ ਰੈਕਮੈਂਡ ਕਿ ਤੁਸੀਂ ਸਟੈਂਡ ਅਪ ਰਹੋ ਕਿਉਂਕਿ ਰੀਜ਼ਨ ਕੀ ਹੈ ਜਿਸ ਤਰ੍ਹਾਂ ਤੁਸੀਂ ਦੱਸਿਆ ਜਿਜਿਟਸੂ ਤੁਸੀਂ 1-on-1 ਡਾਊਨ ਹੈ ਤੁਸੀਂ ਇੱਕ ਬੰਦੇ ਨਾਲ ਘੁਲ ਸਕਦੇ ਤੁਸੀਂ ਦੋ ਬੰਦਿਆਂ ਨਾਲ ਕਦੀ ਘੁਲ ਸਕਦੇ ਹੀ ਨਹੀਂ ਔਨ ਦ ਗਰਾਊਂਡ ਹਾਂਜੀ ਹੁਣ ਜੇ ਦੋ ਬੰਦੇ ਇੱਕ ਤੋਂ ਜ਼ਿਆਦਾ ਲੋਕ ਹੈਗੇ ਨੇ ਤੇ ਦੈਨ ਇਫ ਯੂ ਗੋ ਔਨ ਦ ਗਰਾਊਂਡ ਤੁਸੀਂ ਇੱਕ ਨਾਲ ਕਰ ਰਹੇ ਹੋ ਦੂਜੇ ਕੁਡ ਬੀ ਕਿਕਿੰਗ ਯੂ True. That would not be safe for you. It is sometimes pata ki hai better just to walk away, run away, get away. Ek nu jo bhi stand up te jinna nu tusi handle kar sakde do it. And if have you seen that video? I think group ch I see ke someone shows up, they're going to attack you. ਤੇ ਜਿਜਿਟਸੂ ਜਿਹਨੇ ਸਿੱਖਿਆ ਹੁੰਦਾ ਨੀਚੇ ਬੈਠ ਜਾਂਦਾ ਐਂਡ ਦੂਜਾ ਬੰਦਾ ਭੱਜ ਜਾਂਦਾ but ਹਾਂਜੀ But like in 1-on-1, yes, it's you can do as long as you know what to do. Man, before I started jiu-jitsu, pulon nasi aaj banda mere upar band ke bag main ki kara, what do you do and all this stuff. But jiu-jitsu to na ho ja confidence de denda ki doesn't matter jidho tusi ground te ho, does not matter what position you are in. Banda tode side te hai, tode upar hai, tode thalle hai, doesn't matter. You have the confidence to deal with him or her. And in addition to that, it tells you where to attack because tanu neck da vi ਦੱਸਿਆ ਜਾਂਦਾ ਕਿ arteries block ਕਰਨੀ, not going to kill someone. Very carefully ਯਾਦ ਰੱਖੋ ਕਿ ਤੁਸੀਂ ਤਾਂ ਮੈਂ ਤੁਹਾਨੂੰ ਪਹਿਲੇ ਗੱਲ ਦੱਸੀ ਯੂ ਗੋਟ ਬੀ ਵੈਰੀ ਕੇਅਰਫੁਲ ਜਦੋਂ ਤੁਸੀਂ ਚੋਕ ਦੀ ਗੱਲ ਕਰ ਰਹੇ ਹੋ ਤੁਸੀਂ ਜੇ ਜ਼ਿਆਦਾ ਕਰ ਦਿੱਤਾ ਦੈਨ ਯੂ ਕੁਡ ਕੱਟ ਆਫ ਦ ਬਲੱਡ ਫਲੋ ਟੂ ਦ ਬ੍ਰੇਨ ਫॉर ਅ ਲੌਂਗ ਟਾਈਮ ਬੰਦੇ ਦੀ ਜਾਨ ਵੀ ਜਾ ਸਕਦੀ ਹੈ
So it is very dangerous if you do not know what you're doing. ਸੋ ਵੀ ਕੈਨ ਅਟੈਕ ਦਮ ਇਨ ਅ ਵੇ ਕਿ ਪਾਸ ਆਊਟ ਕਰ ਜਾਣ. ਉਹ ਵੀ ਨਹੀਂ, ਬੇਸਿਕਲੀ ਜੇ ਕੋਈ ਲੋਕ ਨਜ਼ਦੀਕ ਹੈਗੇ ਆ, ਜਿਸ ਤਰ੍ਹਾਂ ਤੁਸੀਂ ਪੁਲਿਸ ਵਾਲੇ ਦੇਖਦੇ ਹੋ ਬੈਕ ਤੇ ਕਰਕੇ ਤੁਹਾਨੂੰ ਪਿੱਛੇ ਹੱਥ ਪੈਰ ਫੜ ਲੈਂਦੇ ਹੁੰਦੇ ਐਂਡ ਆਲ ਸਟਫ, ਉਹ ਹਾਂਜੀ ਪਿਨ ਕਰਦੇ ਬੋਲ ਤੇ, ਹਾਂਜੀ ਪਿਨ ਕਰਕੇ ਤੇ ਤੁਹਾਨੂੰ, ਐਂਡ ਦੈਨ ਯੂ ਕਾਲ ਫॉर ਸਮਨ ਟੂ ਕਾਲ ਦ ਕਾਪਸ, ਕਾਲ ਦ ਪੁਲਿਸ, ਗੈਟ somebody record, have somebody record, you know, ਤੁਸੀਂ ਹੱਥ vocally be loud, ਕਿਉਂਕਿ ਲੋਕਾਂ ਨੇ ਜ਼ਿਆਦਾ ਲੋਕ ਇੱਥੇ ਦੇਖੇ ਤਮਾਸ਼ਬੀਨ ਲੋਕ ਨੇ, ਮਤਲਬ ਤਮਾਸ਼ਾ ਦੇਖ ਰਹੇ ਨੇ, ਹਟਾਉਣ ਕਿਸੇ ਨੇ ਆਉਣਾ ਨਾ, ਤੁਹਾਡੀ ਕਿਸੇ ਨੇ ਮਦਦ ਕਰਨ, ਹਾਂ ਕਰਨਗੇ, that would be very nice, ਪਰ ਜ਼ਿਆਦਾ ਤੁਸੀਂ ਵੀਡੀਓ ਦੇਖ ਕੇ ਲੋਕੀ ਸਾਹਮਣੇ ਖੜ ਕੇ ਵੀਡੀਓ ਬਣਾ ਰਹੇ, they need views, ਸਮਝੇ ਕਿ ਨਹੀਂ, ਮਤਲਬ ਐਟਲੀਸਟ ਜਬ ਵੀਡੀਓ ਬਣਾ ਹੀ ਰਹੇ, you know they're going to put it on the YouTube or something, ਠੀਕ ਹੈ ਕਿ ਨਹੀਂ, so make sure your voice is loud, that they can hear your voice, that you're asking somebody, call the cops, somebody get some help, you know, call him, you know, do this, or ਜੇ ਤੁਹਾਨੂੰ ਜੇ ਲੋੜ ਵੀ ਹੈਗੀ, come help, you know, hold him, whatever, ਜੋ ਵੀ ਤੁਸੀਂ ਕਰ ਸਕਦੇ to restrain. It is better to restrain somebody than to kill somebody and hurt somebody. True. And jiu-jitsu is as far as the outfit is concerned ਹੈ ਨਾ, ਹੁਣ ਅਸੀਂ normally ਜੋ ਪਾਉਂਦੇ ਨੂੰ ਗੀ ਕਹਿੰਦੇ, right? ਹਾਂਜੀ, the white ਗੀ, ਹਾਂਜੀ, the uniform that we wear, ਹਾਂਜੀ, so ਉਹ ਵੀ ਅਗਰ ਨਾ ਪਾਈ ਹੋਏ, it's as effective as it is with ਗੀ. ਗੀ ਦਾ ਜਿਹੜਾ ਟ੍ਰੇਨਿੰਗ ਦਾ ਜਿਹੜਾ ਮਕਸਦ ਕੀ ਹੈਗਾ, ਜਦੋਂ ਯੂ ਆਰ ਰੈਪਲੀਕੇਟਿੰਗ ਦ ਕਲੋਥਿੰਗ ਪੀਪਲ ਆਰ ਵੇਅਰਿੰਗ ਆਊਟਸਾਈਡ, ਓਕੇ, ਕਿਉਂਕਿ ਹੁਣ ਤੁਸੀਂ ਜੈਕਟ ਪਾਈ ਹੈ, ਹੁਣ ਤੁਹਾਡੀ ਜੈਕਟ ਦਾ ਕਾਲਰ ਕਿੱਦਾਂ ਫੜ ਕੇ, ਤੁਹਾਡੀ ਸਲੀਵ ਨੂੰ ਕਿੱਦਾਂ ਫੜ ਕੇ, ਸੋ ਜੇ ਹੁਣ ਗੀ ਦੇ ਤੁਸੀਂ ਜੇ ਆਮ ਕੱਪੜੇ ਪਾਓਗੇ ਜਿਮ ਦੇ ਵਿੱਚ ਟੂ ਪ੍ਰੈਕਟਿਸ ਜਿਊਜਿਟਸੂ, ਦੇ ਵਿਲ ਟੀਅਰ, ਜੀ ਪਾੜ ਜਾਣਗੇ. ਸੋ ਗੀ ਦਾ ਮਟੀਰੀਅਲ ਇਸ ਕਰਕੇ ਇੰਨਾ ਥਿਕ ਹੈਗਾ ਟੂ ਲਾਸਟ ਆਲ ਦੈਟ ਰਿਪਿੰਗ ਪੁਲਿੰਗ, ਜੋ ਵੀ ਤੁਸੀਂ ਕਰ ਰਹੇ ਹੈਗੇ, ਕਾਲਰ ਤੋਂ lapel ਤੋਂ, ਜੋ ਵੀ ਯੂ ਨੋ ਸਲੀਵ ਤੋਂ ਖਿੱਚਦੇ ਹੋ ਤੁਸੀਂ, ਪੈਂਟਸ ਤੋਂ ਫੜਦੇ ਹੋ, ਆਮ ਕੱਪੜੇ ਤੇ ਫੜ ਜਾਣਗੇ. ਜੀ ਪਰ ਲੇਕਿਨ ਦਿਸ ਇਜ਼ ਟੂ ਗਿਵ ਯੂ ਐਨ ਆਈਡੀਆ, ਜੇ ਲੋਕ ਬਾਹਰ ਕੱਪੜੇ ਪਾਏ ਨੇ ਤੇ ਹਾਊ ਯੂ ਕੰਟਰੋਲ ਦੈਮ. ਜਾਂ ਨਾਓ ਆਈ ਰੀਅਲਾਈਜ਼, ਤਾਂ ਹੀ ਸ਼ਾਇਦ ਅਸੀਂ ਕਿਸੇ ਨੂੰ ਗਲੇ ਤੋਂ ਪਕੜਦੇ ਨਹੀਂ ਹਾਂ, ਹਮੇਸ਼ਾ ਅਸੀਂ ਕਾਲਰ ਹੀ ਪਕੜ ਕੇ ਚੋਕ ਕੀਤੀ ਹੈ ਜਾਂ ਪੈਂਟਸ ਪਕੜ ਲਈ ਦੀਆਂ ਉਹਨਾਂ ਦੀਆਂ. ਹਾਂਜੀ, ਇੰਟਰਸਟਿੰਗ, ਠੀਕ ਹੈ. ਅਤੇ ਵਟ ਅਬਾਊਟ ਇੰਜਰੀਜ਼ ਕਰੂ ਦੈਨ, ਕਿਉਂਕਿ ਜਦੋਂ ਅਸੀਂ ਰੋਲ ਇਨ ਕਰ ਰਹੇ ਹਾਂ ਉਦੋਂ ਵੀ ਅਕੋਰਸ ਨੈਚੁਰਲੀ ਅਸੀਂ ਅਗਰ ਬਾਹਰ ਔਰਗੈਨਿਕਲੀ ਅਗਰ ਬਾਹਰ ਲੜ ਰਹੇ ਹਾਂ, ਉਵੇਂ ਦੀ ਸਿਚੁਏਸ਼ਨ ਬਣ ਗਈ ਹੈ, ਫਿਰ ਤਾਂ ਇੰਜਰੀਜ਼ ਹੋਣਗੀਆਂ ਹੀ. ਹੈਵ ਯੂ ਐਨਕਾਊਂਟਰਡ ਐਨੀ ਇੰਜਰੀਜ਼ ਯੂਰਸੈਲਫ ਜਾਂ ਸਟੂਡੈਂਟਸ ਨੂੰ ਜਿਹੜੀਆਂ ਕਾਮਨਲੀ ਆਉਂਦੀਆਂ, ਕਿਉਂ ਆਉਂਦੀਆਂ ਹੋਣਗੀਆਂ? ਹਮੇਸ਼ਾ, ਐਵਰੀ ਟਾਈਮ. ਕੱਲ ਰਾਤੀ ਵੀ ਰੋਲਿੰਗ, ਹਾਊ ਯੂ ਟਾਕਿੰਗ ਅਬਾਊਟ ਇਨ ਦ ਮਾਰਨਿੰਗ? ਮੇਰੀ ਐਲਬੋ ਦੋ ਵਾਰੀ ਗਲਤ ਪੋ ਕਿਸੇ ਨੇ ਟਰਨ ਕਰਤੀ ਸੀਗੀ, ਐਂਡ ਆਈ ਐਮ ਸਟਿਲ ਲਾਈਕ, ਦੇਖੋ ਜਿੱਥੇ ਕੰਟੈਕਟ ਸਪੋਰਟ ਹੈਗੀ ਨਾ, ਇੰਜਰੀ ਇਜ਼ ਦੇਅਰ ਯਾਰ. ਜੇ ਉਹ ਕਹਿੰਦੇ ਨਾ ਬੱਚਾ ਡਿੱਗ ਕੇ ਵੱਡਾ ਹੁੰਦਾ, ਤਗੜਾ ਹੁੰਦਾ. ਹਾਂਜੀ, ਮੈਨੂੰ ਯਾਦ ਆ ਰਹੀ ਸੀ ਜੀ. ਯੈਸ, ਹਾਂਜੀ. ਲੋਕ ਯੂ ਡੋਂਟ ਹੈਵ ਟੂ ਡੂ ਮਾਰਸ਼ਲ, ਲੋਕੀ ਤੁਰਦੇ ਪੌੜੀਆਂ ਤੋਂ ਡਿੱਗ ਪੈਂਦੇ ਨੇ, ਤੁਰ ਕੇ ਪੈਰ ਫਿਸਲ ਗਿਆ ਔਰ ਡਿੱਗ ਪਿਆ ਥੱਲੇ, ਫਲਾਣਾ ਹੋ ਗਿਆ. ਹਾਕੀ ਖੇਡਦੇ ਨੇ, ਆਈਵ ਗਟ ਮੇਰੇ ਸਕਾਰਸ ਤੇ ਸਾਡੇ ਦੇ ਹਾਕੀਆਂ ਵੱਜੀਆਂ ਨੇ. I mean it, ਗੁੱਲੀ ਡੰਡਾ ਖੇਡਦਾ ਨੱਕ ਤੇ ਤੇਰੇ ਡੰਡਾ ਵੱਜ ਗਿਆ. ਲਾਈਕ ਆਈਵ ਗੋਨ ਥਰੂ, ਯੂ ਨੋ, ਜਿੱਥੇ ਵੀ ਤੁਸੀਂ ਕੋਈ ਵੀ ਸਪੋਰਟ ਖੇਡਦੇ ਹੋ, ਕੁਛ ਵੀ ਕਰਦੇ ਹੋ, ਇੰਜਰੀ ਇਜ਼ ਇਨਐਵਿਟੇਬਲ, ਬਟ ਦੈਟਸ ਵਾਟ ਮੇਕਸ ਯੂ ਸਟਰੋਂਗਰ ਐਂਡ ਟਫਰ. ਟਰੂ. ਹਾਂ, ਅਤੇ ਜਦੋਂ ਤੁਸੀਂ ਕੰਟੈਕਟ ਸਪੋਰਟ 'ਤੇ ਹੁੰਦੇ ਹੋ, ਇੰਜ ਜਿਹੜੀ ਹੈਗੀ ਨਾ, ਇਟਸ ਪਾਰਟ ਆਫ ਇਟ. ਕਿਉਂਕਿ ਉਹ ਕਹਿੰਦੇ ਆ ਕਿ ਇਹ ਨਹੀਂ ਕਿ ਤੁਸੀਂ ਕਿਸੇ ਨੂੰ ਮਾਰ ਸਕਦੇ ਹੋ, ਕਿਸੇ ਨੂੰ ਕਿ ਕੈਨ ਯੂ ਸਟੈਂਡ ਅ ਪੰਚ, ਤੁਸੀਂ ਪੰਚ ਲੈ ਸਕਦੇ ਹੋ ਕਿ ਨਹੀਂ? ਕੈਨ ਯੂ ਪੰਚ ਸਮਬਡੀ, ਕੈਨ ਯੂ ਟੇਕ ਅ ਪੰਚ? ਬੰਦਾ ਜਿਹੜਾ ਤਗੜਾ ਜਿਹੜਾ ਹੁੰਦਾ ਨਾ ਜੀ, ਕਿ ਮਤਲਬ ਇਟਸ ਕੈਨ ਯੂ ਹੈਂਡਲ ਸਮਥਿੰਗ ਕਿਕਿੰਗ ਪੰਚਿੰਗ ਯੂ ਰਾਦਰ ਦੈਨ ਯੂ. ਹਾਂ, ਜੇ ਤੁਸੀਂ ਕਹੋ ਮੈਂ ਦੂਜੇ ਬੰਦੇ ਨੂੰ ਮਾਰ ਦੇਣਾ, ਜੇ ਤੁਹਾਨੂੰ ਇੱਕ ਸੁਣ ਮਾਰ ਗਿਆ ਲੱਗਿਆ ਐਂਡ ਯੂ ਜਸਟ ਗੋ ਮੇਰੇ ਲੱਗ ਗਈ, ਆਈ ਮੀਨ ਵੇਅਰ ਇਜ਼ ਯੂਰ ਸਟਰੈਂਥ? ਆਈ ਐਮ ਗਲੈਡ ਯੂ ਟੱਚਡ ਇਟ, ਕਿਉਂਕਿ ਕੁਆਇਟ ਲਿਟਰਲੀ ਮੁਆਏ ਥਾਈ 'ਚ ਤੁਸੀਂ ਪੰਚਸ ਖਾਂਦੇ ਹੋ, ਰਾਈਟ? ਯੈਸ, ਆਈਵ ਸੀਨ ਯੂ ਗੈਟਿੰਗ ਇਟ, ਹੈ ਨਾ? ਆਲ ਦੈਟ. Like one of the drills is that you stand and someone is punching you in your abdomen. ਕੋਰ ਤੇ ਕਰ ਟੂ ਮੇਕ ਯੂਰ ਬਾਡੀ ਸਟਰੋਂਗਰ, ਮਤਲਬ ਤੁਹਾਡਾ ਸਰੀਰ ਤਗੜਾ ਚਾਹੀਦਾ ਟੂ ਵਿਥਸਟੈਂਡ ਆਲ. ਤੁਸੀਂ ਹੁਣ ਤੁਸੀਂ ਕੰਪੀਟ ਕਰਨਾ, ਤੁਸੀਂ ਡਿਫੈਂਡ ਕਰਨਾ, ਦੂਜੇ ਬੰਦੇ ਨੇ ਤੁਹਾਨੂੰ ਸੁਣ ਮਾਰਿਆ, ਠੁਕ ਮੱਕਾ ਮਾਰਿਆ, ਟੁੱਡਾ ਮਾਰਿਆ, ਜੇ ਥੋੜੀ ਨਹੀਂ ਲੱਗੀ ਤੁਸੀਂ ਉੱਥੇ ਟਟਿਆ ਗਿਆ ਕਿ ਯਾਰ ਮੇਰੇ ਮੂੰਹ ਕੋਈ ਸੁਣ ਮਾਰਿਆ. ਦਿਸ ਇਜ਼ ਵੇਅਰ ਯੂ ਗੈਟ, ਦਿਸ ਇਜ਼ ਅ ਟ੍ਰੇਨਿੰਗ ਗਰਾਊਂਡ. Especially your deadly kicks. The kicks, I remember your bone. ਹਾਂਜੀ, you learn your condition. This is part of your body conditioning. ਹਾਂ, ਇਹ ਨਹੀਂ ਕਿ ਵੀ ਤੁਸੀਂ ਸੱਟ ਲੱਗੀ ਤੁਸੀਂ ਘਰ ਬਹਿ ਜਾਓ ਯਾਰ ਮੈਂ ਠੀਕ ਹੋ, ਨੋ, ਯੂ ਕੈਰੀ ਔਨ. ਹੁਣ ਲੋਕ ਜਿਹਦੇ ਦੇਖੋ ਵਟ ਰੀਅਲੀ ਇੰਸਪਾਇਰਸ ਮੀ, ਤੁਹਾਨੂੰ ਮੈਂ ਸੱਚ ਗੱਲ ਦੱਸਾਂ, ਜਦੋਂ ਆਪਣੀਆਂ ਸਾਖੀਆਂ ਕਹਾਣੀਆਂ ਸੁਣਦੇ ਨੇ, ਜਦੋਂ ਥੋੜੇ ਸਿੰਘ ਜਾ ਕੇ ਦੇ ਯੂਡ ਗੋ ਐਂਡ ਫਾਈਟ ਸੋ ਮੈਨੀ ਪੀਪਲ, ਉਹਨਾਂ ਨੂੰ ਕਿੰਨੇ ਜ਼ਖਮ ਹੁੰਦੇ ਹੋਣੇ ਆ, ਕਿੰਨੇ. ਇਹ ਨਹੀਂ ਕਿ ਵੀ ਦੇ ਵਰ ਨਾਟ, ਔਰ ਅਗੇਨ ਵਿਚਾਰ ਸਾਰਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਹਾਂਜੀ, ਸਾਰਿਆਂ ਨੇ,
How much did they go through? A lot, of So course. started thinking, what are we going through then? Nothing. Comparatively, That's nothing. true ਵੈਸੇ ਹਾਂਜੀ ਬਟ ਆਈ ਵਾਸ ਟਾਕਿੰਗ ਅਬਾਊਟ ਇੰਜਰੀਜ਼ ਇਨ ਦ ਸੈਂਸ ਬਿਕੋਜ਼ ਅਗੇਨ ਜਿਵੇਂ ਹੁਣ ਅਸੀਂ ਰਹਿੰਦੇ ਆ ਨਾ ਲਾਈਕ ਆਈ ਨੋ ਕਿ ਇੱਥੇ ਪੇਰੈਂਟਸ ਵੀ ਆਉਂਦੇ ਆ ਪੇਰੈਂਟਸ ਗੈਟ ਕੰਸਰਨ ਕਈ ਸਮਟਾਈਮਸ ਹੈ ਨਾ ਕਿ ਉਹ ਬੱਚੇ ਨੂੰ ਲੱਗ ਨਾ ਜਾਏ ਸੋ ਆਈ ਨੋ ਦੇਰ ਆਰ 2 ਟਾਈਪਸ ਆਫ ਜਿਵੇਂ ਇੰਜਰੀਜ਼ ਕਹਿ ਸਕਦੇ ਹਾਂ ਇੱਕ ਤੇ ਹੋ ਗਈਆਂ ਜਿਹੜੀ ਸਹਿਜ ਸੁਭਾਅ ਲੱਗਣੀਆਂ ਹੀ ਆ ਹੈ ਨਾ ਬਟ ਇੱਕ ਹੋ ਗਈਆਂ ਫੁਲਿਸ਼ ਇੰਜਰੀਜ਼ ਇੱਕ ਤੇ ਹੋ ਗਿਆ ਜਿਵੇਂ ਵਾਰਮ ਅਪ ਨਹੀਂ ਕੀਤਾ ਤਾਂ ਇੰਜਰੀ ਹੋ ਗਈ ਜਿਵੇਂ ਕੱਲ੍ਹ ਤੁਹਾਨੂੰ ਹੋਈ ਹੈ ਉਹ ਹੋ ਗਈ ਬਟ ਅਦਰ ਇੰਜਰੀਜ਼ ਹੋ ਗਈਆਂ ਜਿਵੇਂ ਕਿਸੇ ਨੇ ਗੁੱਸੇ 'ਚ ਆ ਕੇ ਕਿਸੇ ਨੂੰ ਚੋਕ ਕਰਤਾ ਜਾਂ ਕੋਈ ਐਗਜ਼ੌਸ਼ਨ ਕਾਰਨ ਜਾਂ ਡੀਹਾਈਡਰੇਸ਼ਨ ਕਾਰਨ ਕੋਈ ਆਈ ਡੋਨਟ ਨੋ ਹੈ ਨਾ ਦੇ ਜਸਟ ਡੋਜ਼ ਆਫ ਫॉर ਫਿਊ ਮਿੰਟਸ ਉੱਦਾਂ ਦੀ ਚੀਜ਼ਾਂ ਕਦੀ ਅੱਗੇ ਆਈਆਂ ਪਤਾ ਕੀ ਗੱਲ ਜਿਹੜੀ ਮੇ ਵੀ ਐਮਰਜੈਂਸੀ ਤੱਕ ਪਹੁੰਚ ਗਈ ਗੱਲ ਪਤਾ ਕੀ ਮੇਰਾ You had to ਜਿਹੜਾ call. ਕੰਮ ਜਿਹੜਾ ਹੈਗਾ ਨਾ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਪਾਰਟ ਆਫ ਦ ਥਿੰਗ ਦੈਟ ਆਈ ਡੂ ਪ੍ਰੋਫੈਸ਼ਨਲੀ ਇਜ਼ ਅ ਰੈਫਰੀ ਹਾਂ ਰੈਫਰੀ ਦਾ ਕੰਮ ਕੀ ਇਜ਼ ਐਥਲੀਟ ਸੇਫਟੀ ਦੇਖਿਆ ਕਿਸੇ ਨੂੰ ਕੁਝ ਹੋ ਰਿਹਾ ਉਹਨੂੰ ਉਸ ਵੇਲੇ ਰੋਕ ਦੇਣੀ ਫਾਈਟ ਇੱਥੇ ਮੇਰਾ ਕੰਮ ਹੀ ਜਿਹੜਾ ਜਿਮ ਤੇ ਜਿਹੜਾ ਮੇਰਾ ਐਜ਼ ਅ ਕਰੂ ਜਿਹੜਾ ਕੰਮ ਹੈਗਾ ਇਟਸ ਨਾਟ ਕਿ ਵੀ ਤੁਹਾਨੂੰ teach you martial art, Muay Thai, kickboxing, Brazilian jiu-jitsu, ਪਰ ਲੇਕਿਨ ਸੇਫਟੀ ਵੀ ਯਾਦ ਹੈ ਤੁਹਾਨੂੰ ਮੈਂ ਲਫ਼ਜ਼ ਕਹਾਂਗਾ ਤੁਸੀਂ ਕਹਾਂਗੇ ਯੈਸ ਆਈ ਆਲਵੇਜ਼ ਸੇ ਕਿ ਜੋ ਦੋ ਬੰਦੇ ਕੰਪੀਟ ਜਾਂ ਰੋਲ ਕਰ ਰਹੇ ਸਪਾਰ ਕਰਦੇ ਹੁੰਦੇ ਆ ਕਿ ਇੱਕ ਬੰਦੇ ਨੂੰ ਕਹਿਣਾ ਮੈਂ ਕਹਿੰਦਾ ਹੁੰਦਾ ਕਿ ਯੋਰ ਪਾਰਟਨਰ ਸੇਫਟੀ ਡਿਪੈਂਡਸ ਔਨ ਯੋਰ ਹੈਂਡਸ ਜੀ ਆਈ ਰਿਮੈਂਬਰ ਯਾਦ ਹੈ ਹਾਂਜੀ ਤੇ ਮਤਲਬ ਆਈ ਮੇਕ ਇਟ ਕਲੀਅਰ ਕਿ ਵੀ ਮਤਲਬ ਕਿ ਦੇਖੋ ਤੁਸੀਂ ਗੱਲ ਕੰਮਾਂ 'ਤੇ ਜਾਣੇ ਦੂਜੇ ਨੇ ਸਕੂਲ ਜਾਣਾ ਕਿ ਇੱਕ ਦੂਜੇ ਦਾ ਧਿਆਨ ਰੱਖਣਾ ਇਹ ਨਹੀਂ ਕਿ ਵੀ ਸੁਣ ਮਾਰਤਾ ਉਹਦਾ ਨੱਕ ਤੋੜਤਾ ਦੰਦ ਕੱਢਦੇ ਨਹੀਂ ਯੂ ਹੈਵ ਟੂ ਬੀ ਕੇਅਰਫੁਲ ਇਟਸ ਅ ਸਪੋਰਟ ਗਲਤੀ ਨਾਲ ਵੱਜ ਗਈ ਉਹ ਤੇ ਹੋਣਾ ਹੀ ਆ ਗਲਤੀ ਨਾਲ ਵੱਜਦੀ ਗਲਤੀ ਨਾਲ ਕੋਈ ਐਕਸਿਸ ਕੋਈ ਜ਼ਰੂਰੀ ਕੋਈ ਜ਼ਬਰਦਸਤੀ ਮਾਰਦਾ ਨਹੀਂ ਹੈਗਾ ਤੇ ਇਹੋ ਜਿਹੀ ਨੌਬਤ ਆਈ ਨਹੀਂ ਜੇ ਆਈ ਤੇ ਦੈਨ ਦੈਟਸ ਮਾਈ ਜੌਬ ਟੂ ਸਟਾਪ ਦੈਮ ਰਾਈਟ ਦੇਅਰ ਠੀਕ ਨਹੀਂ ਬਿਕੋਜ਼ ਦਿਸ ਇਜ਼ ਅ ਸਪੋਰਟ ਇਟਸ ਅ ਜਿਮ ਵੇ ਯੂ ਲਰਨਿੰਗ ਸੈਲਫ ਡਿਫੈਂਸ ਤੇ ਓਬਵੀਅਸਲੀ ਸੈਲਫ ਜੇ ਤੁਸੀਂ ਸਿੱਖਦੇ ਹੋ ਇੰਜਰੀਜ਼ ਆਰ ਇਨਐਵਿਟੇਬਲ ਲੱਗਣੀ ਹੈ ਕੁਝ ਇਹ ਨਹੀਂ ਕਿ ਵੀ ਹਰ ਇੱਕ ਦਿਨ ਮੈਂ ਜ਼ਰੂਰੀ ਨਹੀਂ ਕਿ ਹਰ ਇੱਕ ਦਿਨ ਲੱਗੇ ਪਰ ਜੇ ਲੱਗ ਗਈ ਤਾਂ ਯੂ ਗੋਟ ਟੂ ਲਰਨ ਟੂ ਡੀਲ ਵਿਦ ਇਟ ਐਂਡ ਐਕਸੈਪਟ ਐਂਡ ਮੂਵ ਔਨ ਯਾ ਦੈਟਸ ਅ ਵੈਰੀ ਗੁੱਡ ਪੁਆਇੰਟ ਵੈਸੇ ਹਾਂਜੀ ਕਿ ਜਿਹੜੀ ਸਟੂਡੈਂਟ ਦੀ ਰਿਸੈਪਸ਼ਨ ਪਾਵਰ ਹੈ ਅਗਰ ਉਹਨਾਂ ਨੇ ਉਹੀ ਗੱਲ ਕਿ ਆਪਣੀ ਈਗੋ 'ਤੇ ਲੈ ਲਈ ਗੱਲ ਕਿ ਉਹ ਸਮਬਡੀ ਫੌਟ ਮੀ ਉਹਨੇ ਬੜਾ ਮੈਨੂੰ ਮਾਰਿਆ ਅਤੇ ਮੈਂ ਰਿਵੈਂਜ ਲੈਣਾ ਹੈ ਮੈਂ ਬਦਲਾ ਲੈਣਾ ਹੈ ਉਹ ਲਈ ਭਾਵਨਾ ਨਾ ਰੱਖਣੀ ਇਜ਼ ਗੁੱਡ ਐਂਡ ਜਿਹੜੀ ਇੰਸਟਰਕਟਰ 'ਤੇ ਗੱਲ ਆਉਂਦੀ ਹੈ ਉਹ ਹੈ ਕਿ ਜਿਹੜਾ ਮੈਂਟਰ ਹੈ ਤੁਹਾਡਾ ਗੁਰੂ ਉਹਦੇ 'ਚ ਇਹਲੀ ਪਾਵਰ ਹੋਏ ਮਾਰਸ਼ਲ ਆਰਟਸ ਉਹਨੇ ਇੰਨਾ ਸਿੱਖਿਆ ਹੋਏ ਕਿ ਡੀਐਸਕੇਲੇਟ ਅਗਰ ਫਿਜ਼ੀਕਲੀ ਵੀ ਕਰਨਾ ਕਦੀ ਪੈ ਗਿਆ ਯੂ ਗੋਟ ਟੂ ਪੁਸ਼ ਸਮਬਡੀ ਆਫ ਵਰਬਲੀ ਨਹੀਂ ਉਹ ਵੀ ਉਹਨਾਂ ਨੂੰ ਆਉਂਦਾ ਹੋਏ ਨਹੀਂ ਯੂ ਨੋ ਵਾਟ ਯੈਸ ਇੱਕ ਅੱਧ ਵਾਰੀ ਹੋਇਆ ਲੇਕਿਨ ਕਈ ਵਾਰ ਬੰਦੇ ਜਿੱਥੇ ਕਾਂਟੈਕਟ ਸਪੋਰਟ ਹੁੰਦੀ ਨਾ ਉਹਨਾਂ 'ਚ ਯੂ ਚਾਹੇ ਜਿਊਜਿਟਸੂ ਕਰ ਲਓ ਜਿਹੜੇ ਸ਼ੁਰੂ 'ਚ ਹੁੰਦੇ ਯੂ ਆਰ ਨਾਟ ਯੂਜ਼ਡ ਟੂ ਬੰਦੇ ਨੂੰ ਹੁੰਦਾ ਕਿ ਤਾਕਤ ਜਿੱਤੋਂ ਕਿਸੇ ਨੂੰ ਥੋੜ੍ਹਾ ਜ਼ਿਆਦਾ ਲੱਗ ਗਿਆ ਇੱਕ ਤੋਂ ਦੂਜਾ ਮੈਚ ਕਰਦਾ ਫਿਰ ਦੂਜਾ ਥੋੜ੍ਹਾ ਹੋਰ ਹੋ ਜਾਂਦਾ ਐਂਡ ਦੈਨ ਆਈ ਹੈਵ ਟੂ ਇੰਟਰਵੀਨ ਐਂਡ ਸੇ ਸਟਾਪ ਕੰਟਰੋਲ ਹੁੰਦਾ all the time ਇਹ ਮੇਰਾ ਕੰਮ ਹੈ ਵੀ ਗੋ ਟੂ ਮੇਕ ਸ਼ੋਰ ਦੈਟ ਯੂ ਆਰ ਮੇਨਟੇਨਿੰਗ ਦੈਟ ਲਿਮਿਟਸ ਟਰੂ ਓਕੇ ਮੈਨੂੰ ਠੰਡ ਬੜੀ ਲੱਗ ਰਹੀ ਵੈਸੇ ਮੈਨੂੰ ਸੌਕਸ ਪਾ ਲੈਣੀ ਚਾਹੀਦੀਆਂ ਸੀ ਆਮ ਸ਼ਿਵਰਿੰਗ ਰਾਈਟ ਨਾਓ ਅਤੇ ਕਰੂ ਅਸੀਂ ਗੱਲ ਕੀਤੀ ਤੁਹਾਡੇ ਕੋਲ ਪੇਰੈਂਟਸ ਆਉਂਦੇ ਆ ਨਾ ਸੋ ਯੂ ਹੈਵ 2 ਕਲਾਸਿਸ ਇੱਕ ਐਡਲਟ ਕਲਾਸਿਸ ਹੁੰਦੀਆਂ ਅਤੇ ਇੱਕ ਬੱਚਿਆਂ ਦੀਆਂ ਹੁੰਦੀਆਂ ਕਿਹੜੀ ਚੀਜ਼ਾਂ ਜੋ ਤੁਸੀਂ ਨੋਟਿਸ ਕਰਦੇ ਹੋ ਜਦੋਂ ਛੋਟਿਆਂ ਨੂੰ ਵੀ ਸਿਖਾਈ ਜਾਂਦੀ ਚੀਜ਼ਾਂ ਸੇਮ ਬੀਟ ਕਿਕ ਬਾਕਸਿੰਗ ਮੋਏ ਥਾਈ ਔਰ ਜਿਊਜਿਟਸੂ ਅਤੇ ਉਹੀ ਚੀਜ਼ਾਂ ਵੱਡਿਆਂ ਨੂੰ ਵੀ ਸਿਖਾਈ ਜਾ ਰਹੀਆਂ ਏਜ ਵਾਈਜ਼ ਜਦੋਂ ਤੁਹਾਡੇ ਕੋਲ ਇੱਕ ਸਟੂਡੈਂਟ ਆਉਂਦਾ ਹੈ ਹੁਣ ਕਿਉਂਕਿ ਯੂ ਹੈਵ ਐਕਸਪੀਰੀਅੰਸ ਤੁਸੀਂ ਇੰਨੇ ਟਾਈਮ ਤੋਂ ਸਿਖਾ ਵੀ ਰਹੇ ਹੋ ਕਿਹੜੀ ਚੀਜ਼ਾਂ ਵਿਜ਼ੀਬਲੀ ਔਰ ਨਾਟ ਸੋ ਵਿਜ਼ੀਬਲੀ ਅੱਗੇ ਆਉਂਦੀਆਂ ਮੇ ਬੀ ਉਹ ਮਾਈਂਡਸੈਟ ਦੀ ਗੱਲ ਹੋਏ ਮੇ ਬੀ ਉਹ ਕਿਸੇ ਸਟਿਗਮਾ ਜਾਂ ਟਬੂ ਦੀ ਗੱਲ ਹੋਏ ਕਿਵੇਂ ਦੀ ਚੀਜ਼ਾਂ ਤੁਸੀਂ ਨੋਟਿਸ ਕਰਦੇ ਹੋ ਡਿਫਰੈਂਟ ਏਜ ਗਰੁੱਪਸ ਵਿੱਚ ਜਦੋਂ ਤੁਹਾਡੇ ਕੋਲ ਸਿੱਖਣ ਆਉਂਦੇ ਕੋਈ ਸਪੋਰਟ ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਅਨਦਰ ਗੁੱਡ ਪੁਆਇੰਟ ਹਰਜੋਤ ਜੀ ਪੇਰੈਂਟਸ ਜ਼ਿਆਦਾ ਜਦੋਂ ਬੱਚੇ ਲੈ ਕੇ ਆਉਂਦੇ ਨਾ ਹਮੇਸ਼ਾ ਮੈਂ ਕਹਿੰਦਾ ਕਿ ਵੀ ਆਈ ਡੋਂਟ ਵਾਂਟ ਪੇਰੈਂਟਸ ਇਨ ਦ ਜਿਮ ਓਕੇ ਸਾਰਿਆਂ ਨਾਲ ਡਿਫਰੈਂਸ ਹੈਗਾ ਪੇਰੈਂਟਸ ਕਿਉਂ ਨਹੀਂ ਜਿਮ 'ਤੇ ਜਦੋਂ ਬੱਚੇ ਸਿੱਖਦੇ ਬੱਚਿਆਂ ਨੂੰ ਪੇਰੈਂਟਸ ਕਿਉਂ ਨਹੀਂ ਆਈ ਪ੍ਰੀਫਰ ਕਰਦਾ ਤਾਂ ਆਈ ਗਿਵ ਯੂ ਰੀਜ਼ਨ ਵਾਈ ਜੀ ਬੱਚਾ ਜਿਹੜਾ ਹੁੰਦਾ ਹਮੇਸ਼ਾ ਆਪਣੇ ਮਾਂ ਬਾਪ ਦੀ ਅਪਰੂਵਲ ਸੀਕ ਕਰਦਾ ਨੰਬਰ 1 ਨੰਬਰ 2 ਮਾਂ ਬਾਪ ਨੂੰ ਹਰ ਮਾਂ ਬਾਪ ਨੂੰ ਹੁੰਦਾ ਕਿ ਮੇਰਾ ਬੱਚਾ ਫਲਾਣਾ ਮਾਰਕਸ ਹੁਣ ਕੀ ਹੈ ਇੱਥੇ ਹੁਣ ਮੇਰਾ ਕੰਮ ਸਿਖਾਉਂਦਾ ਉੱਥੇ ਬੈਠੇ ਇੱਕ ਦੋ ਵਾਰੀ ਕਈ ਵਾਰ ਕਿ ਬਾਪ ਨੇ ਉਹ ਜ਼ੋਰ ਦੀ ਮਾਰ ਹਿੱਟ ਹਾਰਡ ਕਿਕ ਹਾਰਡ ਡੂ ਦਿਸ ਉਹ ਬੱਚਾ ਮੇਰੀ ਫਿਰ ਕੋਈ ਅਥੋਰਿਟੀ ਨਹੀਂ ਰਹਿੰਦੀ ਫਿਰ ਬੱਚਾ ਹਮੇਸ਼ਾ ਮਾਂ ਬਾਪ ਦੀ ਸਿੱਖਦਾ ਹਾਂ ਵੀ ਮੈਂ ਕੀ ਕਰਾਂ ਦੇ ਕੀਪ ਲੁਕਿੰਗ ਐਟ ਦ ਪੇਰੈਂਟਸ ਸੀਕਿੰਗ ਦ ਅਪਰੂਵਲ ਮੈਂ ਕਰਾਂ ਨਾ ਕਰਾਂ ਕੀ ਠੀਕ ਕਰ ਰਿਹਾ ਨਹੀਂ ਕਰ ਰਿਹਾ ਸੋ ਬੱਚਾ ਇਜ਼ ਸਟਿਲ ਡਿਪੈਂਡੈਂਟ ਔਨ ਦ ਪੇਰੈਂਟ ਉਹ ਲੈ ਕੇ ਆਉਂਦੇ ਇਸ ਕਰਕੇ ਮੈਂ ਪੁੱਛਦਾ ਤੁਹਾਡੇ ਮਕਸਦ ਕੀ ਵਾਟ ਯੂ ਵਾਂਟ ਯੂਰ ਚਾਈਲਡ ਟੂ ਅਚੀਵ ਕੌਨਫੀਡੈਂਸ ਸੈਲਫ ਐਸਟੀਮ ਬਿਲਡ ਅਪ ਸਭ ਸਾਰਾ ਹੁਣ ਜਦ ਮਾਂ ਬਾਪ ਇੱਥੇ ਬੈਠੇ ਆ ਦੇ ਨੈਵਰ ਡਿਵੈਲਪ ਕੌਨਫੀਡੈਂਸ ਨੈਵਰ ਪਤਾ ਕਿ ਮਾਂ ਬਾਪ ਦੇ ਨਾਲ ਦੇ ਗੈਟ ਅਵੇ ਵਿਦ ਮਰਡਰ
And I think it's fair to say if the parents are not into martial arts, they're not the right people to teach them. No, है ना? ਉਹ ਗੱਲ ਨਹੀਂ. ਅੱਛਾ ਨਹੀਂ ਗੱਲ ਨਹੀਂ, ਨਹੀਂ. But I'll tell you, ਉਹ ਬਾਅਦ ਹੁਣ ਫਿਰ ਬਾਤ ਕਰਦੇ. But keep coming to this point, ਜਦੋਂ ਪੇਰੈਂਟ ਕਈ ਵਾਰ ਹੁੰਦੇ ਨੇ ਕਿ ਨਹੀਂ ਜੀ ਅਸੀਂ ਬਹਿਣਾ ਤੇ ਉਹ ਕਿ ਬਹਿ ਜਾਓ, ਉਹ ਬਾਰ-ਬਾਰ ਜੇ ਦੂਜੇ ਬੱਚੇ ਆਪਣਾ ਕੰਮ ਕਰ ਰਹੇ ਹੁੰਦੇ ਤੇ ਫਿਰ ਬੱਚਾ ਹਮੇਸ਼ਾ ਉਹਨਾਂ ਦਾ ਦੇਖਦਾ ਰਹਿੰਦਾ. Then they realize, and I say, this is the reason why you're not supposed to be here. Do you want the child to be dependent or independent? Or independent? Okay, then independent. ਮੈਂ ਕਿਹਾ now they're still dependent on you. You want them like this, you're not going to get results. ਫਿਰ ਆਪੇ ਦੇਖ ਕੇ ਫਿਰ ਬਾਹਰ ਚਲ ਜਾਂਦੇ ਹੋ. then ਫਿਰ ਕੀ ਹੁੰਦਾ ਕਿਉਂਕਿ ਤੁਸੀਂ ਜਿਹੜਾ ਕੋਈ ਟੀਚਰ ਇੰਸਟਰਕਟਰ ਕਰੂ ਜਿਹੜਾ ਹੁੰਦਾ ਨਾ, ਜੇ ਉਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ, ਇਟਸ ਨਾਟ ਵਰਥ ਇਟ. ਬੱਚਾ ਸਕੂਲ ਜਾਂਦਾ ਹੈਗਾ, ਜੇ ਟੀਚਰ ਨੂੰ ਨਹੀਂ ਕੁਝ ਸਮਝਦਾ, ਦੇਰ ਇਜ਼ ਨੋ ਡਿਸਪਲਿਨ, ਦੇਰ ਇਜ਼ ਨਥਿੰਗ, ਦੇ ਲਰਨ ਨਥਿੰਗ. ਐਂਡ ਦੈਨ ਉਹ ਕਨਫਲਿਕਟ ਆਫ ਇੰਟਰਸਟ ਹੋ ਰਿਹਾ ਨਾ. ਬਿਲਕੁਲ. ਹੁਣ ਇੱਥੇ ਕੀ ਹੈਗਾ, ਦੈਨ ਯੂ ਇੰਪਲੀਮੈਂਟ ਥਿੰਗਸ. ਸਿੱਧੇ ਕਰਨਾ ਜੇ ਮੈਂ ਦੱਸ ਰਿਹਾ ਕੁਛ, ਪੇ ਅਟੈਂਸ਼ਨ, ਲੁੱਕ ਐਟ ਮੀ, ਕੰਨ ਦੇ ਨਾਲ ਸੁਣ ਕੇ ਅਮਲ ਕਰੋ ਕਿ ਕਿਆ ਕੀ ਹੈ, ਵਾਟ ਆਰ ਦੀ ਇੰਸਟਰਕਸ਼ਨਸ. Once you look at me, give me that eye contact and your ears ਸੁਣੋਗੇ ਕਿ ਵੀ ਇਹ ਫਲਾਣੀ ਡਰਿਲ ਕਰਨੀ ਹੈਗੀ ਹੈ, your mind ਜਿਹੜਾ comprehend ਸਹੀ ਕਰਦਾ ਹੈ. ਜੇ ਦਿਮਾਗ ਨੇ ਸਮਝਿਆ ਕਿ ਕੀ ਕਰਨਾ ਹੈਗਾ, then you apply it ਸਹੀ, then it's applicable right away. ਪਰ ਜੇ ਤੁਸੀਂ ਤੁਹਾਡਾ ਦਿਮਾਗ ਹੈ ਕਿ ਵੀ ਉੱਧਰ ਦੇਖਣਾ you're not learning, number one. Fair enough. ਤੁਸੀਂ ਅਕੇਲੇ ਮਤਲਬ ਬੱਚਾ ਇਕੱਲਾ ਹੈਗਾ, ਤੁਸੀਂ ਦੂਜੇ ਬੱਚਿਆਂ ਦੇ ਨਾਲ ਲੱਗਿਆ ਕਰਨ, ਉਹਨਾਂ ਦਾ ਕੌਨਫੀਡੈਂਸ ਵੱਧਦਾ ਕਿ ਵੀ ਹਾਂ ਵੀ ਮੈਂ ਇਕੱਲੇ ਸਿੱਖਿਆ, ਫਲਾਣਾ ਸਿੱਖਿਆ. ਔਰ ਬੱਚੇ ਮਾਂ ਬਾਪ ਨੇ ਵੀ ਕਹਿੰਦਾ ਹੁੰਦਾ ਕਿ ਤੁਸੀਂ ਇਹਨੂੰ ਕਿਸੇ ਕਿਉਂਕਿ ਸਿੱਖ ਰਿਹਾ, ਤੁਸੀਂ ਵੀ ਐਜ਼ ਐਨ ਐਡਲਟ ਯੂ ਹੈਵ ਲਰਨਡ, ਨੋਬਡੀ ਇਜ਼ ਪਰਫੈਕਟ. ਹਾਂਜੀ. ਪੇਰੈਂਟਸ ਗੈਟ ਵੈਰੀ ਕ੍ਰਿਟੀਕਲ, ਨਹੀਂ ਇਹ ਸਹੀ ਨਹੀਂ ਕੀਤਾ, ਫਲਾਣਾ ਨਹੀਂ ਕੀਤਾ, ਤੂੰ ਕਰਦਾ ਨਹੀਂ, ਫਲਾਣਾ ਨਹੀਂ. ਬੱਚੇ ਨੂੰ ਤੁਸੀਂ ਡਿਮੋਰਲਾਈਜ਼ ਕਰ ਰਹੇ ਹੋ. ਓਕੇ. ਟੋਕਣਾ ਇਜ਼ ਨੈਗੇਟਿਵਿਟੀ, ਇਜ਼ ਨੈਗੇਟਿਵ. ਬੱਚਾ ਹੀ ਹੈ. ਲੈਟ ਦੈਮ, ਵੀ ਗਰੋ ਅਪ ਐਜ਼ ਐਡਲਟਸ, ਅਸੀਂ ਕਿਹੜੇ ਸਹੀ ਹੈ ਜੀ, ਟਰੂ. ਠੀਕ ਹੈ ਨਹੀਂ. ਤੇ ਬੱਚੇ ਨੂੰ ਤੁਸੀਂ ਸਗੋਂ ਹੌਸਲਾ ਅਫਜ਼ਾਈ ਕਰਨਾ, ਜੋ ਵੀ ਕੀਤਾ ਹੈਗਾ ਸ਼ਾਬਾਸ਼ ਕਰੋ. ਬੱਚਾ ਹੈਜ਼ ਲਰਨਡ ਸਮਥਿੰਗ ਬੈਟਰ ਦੈਨ ਨਥਿੰਗ, ਉਹਨੂੰ ਸ਼ਾਬਾਸ਼ੀ ਦਿਓ. ਵੈਰੀ ਗੁੱਡ, ਐਕਸਲੈਂਟ, ਕੀਪ ਗੋਇੰਗ, ਫੈਂਟੈਸਟਿਕ. ਹੌਲੀ they keep getting better. And that goes a long way. A long way. That's how you build their self-esteem, their confidence. Mentally, psychologically, physically, emotionally, they become much more stronger and independent as well. ਐਂਡ ਕਰੂ ਹੁਣ ਦੱਸੋਗੇ ਤੁਸੀਂ ਉਹ ਕਿਉਂ ਕਿਹਾ ਕਿ ਉੱਦਾਂ ਨਹੀਂ ਹੁੰਦਾ, ਜਿਵੇਂ ਮੈਂ ਕਿਹਾ ਨਾ ਕਿ ਪੇਰੈਂਟਸ ਕਈ ਵਾਰੀ ਰਾਈਟ ਟੀਚਰ ਨਹੀਂ ਬਣ ਸਕਦੇ ਫॉर ਦਿਸ ਪਾਰਟਿਕੂਲਰ ਸਬਜੈਕਟ, ਯੂ ਸੈਡ ਕਿ ਨਹੀਂ ਇੱਦਾਂ ਨਹੀਂ ਹੁੰਦਾ. ਡੋਂਟ ਯੂ ਥਿੰਕ ਇੱਦਾਂ ਹੁੰਦਾ ਕਿ ਮੇਬੀ ਉਹਨਾਂ ਨੂੰ ਨਹੀਂ ਪਤਾ ਕਿ ਕਿਹੜੀ ਚੀਜ਼ ਸਹੀ ਦੱਸਣੀ. ਆਈ ਥਿੰਕ ਇਟਸ ਵੈਰੀ ਫੇਅਰ ਟੂ ਸੇ ਬਿਕੋਜ਼ ਦੇ ਡੋਂਟ ਨੋ ਦ ਸਬਜੈਕਟ ਯੈਟ. ਸਮਟਾਈਮਸ ਕੀ ਹੁੰਦਾ ਕਿ ਹੁਣ ਕਈ ਪੇਰੈਂਟਸ ਹੈਗੇ ਨੇ ਹੂ ਆਰ ਇਨਟੂ ਮਾਰਸ਼ਲ ਆਰਟਸ, ਉਹਨਾਂ ਦੇ ਬੱਚਿਆਂ ਦਾ ਕਾਫੀ ਫਰਕ ਹੈਗਾ. ਅੱਛਾ ਜੀ. ਉਹ ਕਈਆਂ ਨੂੰ ਡਿਪੈਂਡਸ ਔਨ ਦ ਲੈਵਲ ਆਫ ਨੌਲੇਜ. ਮੇਕ ਸੈਂਸ. ਠੀਕ ਹੈ. ਹੁਣ ਮੇਰੇ ਕੋਲ ਇੱਕ ਸਟੂਡੈਂਟ ਸੀਗਾ ਜਿਹਦਾ ਦਾ ਫਾਦਰ ਨੇ ਹੂ ਹੈਡ ਡਨ ਬਾਕਸਿੰਗ, ਨਾਟ ਮੁਆਏ ਥਾਈ, ਨਾਟ ਕਿਕ ਬਾਕਸਿੰਗ, ਬਾਕਸਿੰਗ. ਹਰ ਆਰਟ ਜਿਹੜੀ ਹੈਗੀ ਨਾ, ਜਿੱਦਾਂ ਤੁਸੀਂ ਟਾਈਕਵਾਂਡੋ ਲੈ ਲਓ, ਮੁਆਏ ਥਾਈ ਲੈ ਲਓ, ਜੂਡੋ ਲੈ ਲਓ, ਕਰਾਟੇ ਲੈ ਲਓ, JiuJitsu, ਹਰ ਆਰਟ ਦੀ ਡਿਫਰੈਂਟ ਸਰਟਨ ਰੂਲਸ ਹੁੰਦੇ ਹੈਗੇ ਆ. ਬਾਕਸਿੰਗ ਦੇ ਵਿੱਚ ਤੁਹਾਡੇ ਕੋਲ ਕੋਈ ਐਲਬੋਜ਼ ਨਹੀਂ ਆਉਣੀਆਂ, ਕੋਈ ਨੀਜ਼ ਨਹੀਂ ਆਉਣੇ, ਕੋਈ ਕਿੱਕ ਨਹੀਂ ਆਉਣੇ, ਕੁਛ ਨਹੀਂ, ਜਸਟ ਪੰਚਸ. ਠੀਕ ਹੈ ਕਿ ਨਹੀਂ? ਹਾਂਜੀ. ਤੁਹਾਡਾ ਸਟੈਂਸ ਅਲੱਗ ਹੈ ਬਾਕਸਿੰਗ ਦੇ ਵਿੱਚ. ਕਰਾਟੇ ਦਾ ਸਟੈਂਸ ਤੁਹਾਡਾ ਡਿਫਰੈਂਟ ਹੈ, ਮੁਆਏ ਥਾਈ ਦਾ ਸਟੈਂਸ ਤੁਹਾਡਾ ਡਿਫਰੈਂਟ ਹੈ. ਜੀ. ਆਈ ਐਮ ਟੀਚਿੰਗ ਦ ਕਿਡ ਮੁਆਏ ਥਾਈ, ਫਾਦਰ ਨੇ ਉਹਨਾਂ ਨੇ ਬਾਕਸਿੰਗ ਕੀਤੀ ਹੈਗੀ ਹੈ, ਤੇ ਟੂ ਡਿਫਰੈਂਟ ਥਿੰਗਸ ਆਲ ਟੂਗੈਦਰ. ਉਹ ਨਾਲ ਕੇ ਮੈਂ ਕਹੀ ਜਾਏ ਨਹੀਂ ਤੂੰ ਸਟੈਂਡ ਸਹੀ ਨਹੀਂ ਹੈ, ਫਲਾਣਾ ਨਹੀਂ ਹੈ, ਇਹ ਨਹੀਂ ਹੈ. ਐਂਡ ਇਵੈਂਚੁਅਲੀ ਜਸਟ ਹੈਡ ਟੂ ਲੈਟ ਹਿਮ ਗੋ. ਮੈਂ ਕਿਹਾ ਜੇ ਤੁਹਾਨੂੰ ਪਤਾ ਕੀ ਕਰਨਾ ਤੇ ਮੇਰੇ ਕੋਲ ਕਿਉਂ ਲੈ ਕੇ, ਤੂੰ ਸਿਖਾ ਦੇ. ਟਰੂ. ਯੂ ਟੀਚ ਹਿਮ. ਆਈ ਮੀਨ ਇਫ ਯੂ ਗੋਇੰ ਟੂ ਕ੍ਰਿਟੀਸਾਈਜ਼ ਐਵਰੀਥਿੰਗ ਦੈਟ ਵੀ ਆਰ ਡੂਇੰਗ ਵਟ, ਔਰ ਜੋ ਇੱਥੇ ਮੈਂ ਸਿਖਾਉਣਾ ਜਿਹੜਾ ਹੈਗਾ ਇਹ ਮੇਰੀ ਆਰਟ ਨਹੀਂ ਹੈ, ਇਟਸ ਨਾਟ ਮਾਈ ਵੇ. ਜੋ ਜਿਸ ਤਰ੍ਹਾਂ they have been doing it for a long time, for hundreds of years. ਜਿਸ ਤਰ੍ਹਾਂ ਅਜਾਨ ਸੂਚਾ ਜਿਹੜੇ ਲੈ ਕੇ ਆਏ ਇੱਥੇ, ਜਿਸ ਤਰ੍ਹਾਂ ਉਹਨਾਂ ਨੇ ਕੀਤਾ, ਜਿਸ ਤਰ੍ਹਾਂ ਜਿਹੜੇ ਕਰੂਜ਼ ਹੁੰਦੇ ਨੇ, ਜਿਸ ਤਰ੍ਹਾਂ ਉਹਨਾਂ ਨੇ ਆਰਟ ਟ੍ਰਿਕਲ ਡਾਊਨ ਕੀਤੀ ਹੁੰਦੀ, that is teaching you what I have been taught, not what I am saying, the way it has been taught to me, the way it has been.
ਡੋਂਟ ਮਿਕਸ ਟੂ ਆਰਟਸ ਟੁਗੇਦਰ, ਜਿੱਦਾਂ ਦੋ ਡਿਫਰੈਂਟ ਲੈਂਗੁਏਜ, ਫ੍ਰੈਂਚ ਹੈਗੀ, ਇੰਗਲਿਸ਼ ਹੈਗੀ ਹੈ, ਵੀ ਡੋਂਟ ਮਿਕਸ ਦ ਟੂ ਲੈਂਗੁਏਜਸ ਟੁਗੇਦਰ ਐਂਡ ਸੇ ਦਿਸ ਇਜ਼ ਵਨ ਲੈਂਗੁਏਜ। ਮੇਕ ਸੈਂਸ। ਸਮਝੇ ਨਾ? ਹੁਣ ਡਿਪੈਂਡਸ ਔਨ ਦ ਲੈਵਲ ਆਫ ਨੌਲੇਜ ਐਂਡ ਸਕਿੱਲ। ਬਾਕੀ ਹੁਣ ਜਿਹੜੇ ਲੈਟਸ ਸੇ ਮਾਂ ਬਾਪ ਜਿਹੜੇ ਜਿਨ੍ਹਾਂ ਨੂੰ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਆਈ ਮੇਕ them do physical activities, ਜਿੱਦਾਂ run around the block, punches, you know squats, ਜਿੱਦਾਂ physical activity ਹੈਗੀ, shadow boxing, ਉਹਨਾਂ ਨੂੰ ਕਈ ਰਿਕਾਰਡ ਕਰ ਲੈਂਦੇ ਉਹਨਾਂ ਦੇ ਆਪਣੇ ਕੈਮਰੇ ਦੇ ਵਿੱਚ, so they know what to do, ਉਹਨਾਂ ਬੱਚਿਆਂ ਦਾ ਦਿੰਦੇ ਵੀਡੀਓ, so they copy see the video and then they practice at home, make sure that they do something at home. That's amazing. then so it all depends. ਕਈ ਮਤਲਬ ਕਈ ਅੱਛੇ ਵੀ ਕਰਦੇ, ਸਹੀ ਕਰਦੇ ਵੀ ਹੈਗੇ, but then sometimes ਕਈ ਜ਼ਿਆਦਾ ਕ੍ਰਿਟੀਕਲ, ਕਈ ਗਲਤ ਵੀ ਕਰਦੇ ਨੇ, ਠੀਕ ਹੈ, you know what, but then again ਜਦੋਂ ਤੁਸੀਂ ਸਿੱਖ ਰਹੇ ਹੋ, you are learning. ਜੀ। and on the power of learning, do you think kids are more receptive to learning new things than adults? ਕਿਉਂਕਿ adults ਨੇ already ਚੀਜ਼ਾਂ ਸਿੱਖੀਆਂ ਹੋਈਆਂ, they have set patterns in their life. Very good question again. ਪਤਾ ਕਿ ਇਹਦਾ ਤਾਂ ਮੈਂ ਸਹੀ ਤੁਹਾਨੂੰ ਆਨਸਰ ਦੱਸਣਾ। good points you are bringing up. ਜੀ। ਜਿਹੜਾ ਬੱਚਾ ਜਿਹੜਾ ਹੁੰਦਾ ਨਾ, ਅੱਛਾ ਪੰਜਾਬ ਨਾਦਾਨ ਦਾ ਮਤਲਬ ਕੀ ਹੁੰਦਾ ਹੈ? ਭੋਲਾ। ਭੋਲਾ। ਬੱਚਾ ਨਾਦਾਨ ਹੁੰਦਾ, ਰੀਜ਼ਨ ਕਿ ਹਲੇ ਉਹਦੇ ਦਿਮਾਗ 'ਚ ਇੰਨੀਆਂ ਚੀਜ਼ਾਂ ਪਈਆਂ ਨਹੀਂ। the fresh, ਉਹਨੂੰ ਮਤਲਬ ਕਿ ਅੱਗਾ ਸਿੱਧਾ ਸਟ੍ਰੇਟ ਉਹਦਾ ਮਾਈਂਡ ਹੁੰਦਾ ਹੈ, ਭੋਲਾ ਨਾਦਾਨ ਹੁੰਦਾ, ਉਹਨੂੰ ਤੁਸੀਂ ਜਿਹੜੀ ਚੀਜ਼ ਉਹਨੂੰ ਕਹੀ ਉਹਨੇ ਉਹ ਕਰ ਦੇਣੀ ਹੈ, ਬਸ ਬਿਨਾਂ ਸੋਚੇ ਉਹਨੇ ਉਹ ਕਰ ਦੇਣੀ ਹੈ। ਇਨਸਾਨ ਜਿਹੜਾ ਹੁੰਦਾ ਨਾ, ਜਿਹੜਾ ਵੱਡਾ ਹੁੰਦਾ ਐਡਲਟ, ਉਹਦੇ ਦਿਮਾਗ 'ਚ ਕਈ ਚੀਜ਼ਾਂ ਹੁੰਦੀਆਂ, ਉਹਨੂੰ ਕਹੋ ਨਾ ਕਿ ਵੀ ਇਹ ਫਲਾਣੀ ਚੀਜ਼ ਕਰ, ਉਹਨੇ 100 ਵਾਰੀ ਐਨਾਲਾਈਜ਼ ਉਹਨੂੰ ਕਰਕੇ ਕਰਨੀ ਹੈ ਐਂਡ not get it right. and which is why unlearning is a big part of adults, है ना? Absolutely. कितना कुछ unlearn करना पड़ेगा to learn new things, है ना? ਇੰਗਲਿਸ਼ ਦੀ ਕਹਾਵਤ ਹੈ, ਦੱਸੋ ਅੱਜ ਸਾਰੀ ਕਹਾਵਤ ਕਹਿੰਦੇ ਨੇ ਕਿ a mind works like a parachute. It works and only works when it is open. okay. ਜੇ ਤੁਹਾਡਾ ਮਾਈਂਡ ਓਪਨ ਨਹੀਂ ਹੈਗਾ, it's not going to work. ਜੀ। parachute open is not going to work. and ਬੱਚਿਆਂ ਦਾ ਹੈਗਾ, ਬੱਚਿਆਂ ਦਾ is open. ਆਪਣਾ ਜਿਹੜਾ ਐਡਲਟ ਨੂੰ ਤੁਸੀਂ ਇੱਕ ਚੀਜ਼ ਕਹੀ ਨਾ, ਉਹਨੇ ਫਲਾਣੀ ਚੀਜ਼ ਹਕੀਕਤ I'm telling you the truth, ਉਹਨੇ ਕਹਿਣਾ ਯਾਰ YouTube 'ਤੇ ਪਰ ਅੱਧਾ ਦੱਸਿਆ ਯਾਰ, ਫਲਾਣੇ ਅੱਧਾ ਕਰਦਾ ਯਾਰ, ਜੇ ਤੂੰ ਫਲਾਣੇ ਦੀ ਚੀਜ਼ਾਂ ਕਿੰਨੀ ਤੂੰ ਘਰ ਬਹਿ ਕੇ ਕਰ ਲੈ। ਜੇ ਤੂੰ ਕਲਾਸ ਦੇ ਵਿੱਚ ਆਇਆ ਨਾ, then you got to do what is being taught in the class. ਜੀ। ਬੱਚੇ ਜਿਹੜੇ ਹੈਗੇ ਫਰਕ, ਉਹਨਾਂ ਨੇ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਕਹੋ ਉਹਨਾਂ ਨੇ ਕਰਨਾ, ਇਸ ਕਰਕੇ ਉਹਨਾਂ ਦੀ ਟੈਕਨੀਕਸ ਫਾਸਟ ਡਿਵੈਲਪ ਹੁੰਦੇ। ਮੇਰੇ ਪੁਰਾਣੇ ਸਟੂਡੈਂਟ ਹੈਗੇ, ਛੋਟੇ ਬੱਚੇ ਸਾਨੂੰ ਵੱਡੇ ਹੈਗੇ ਨੇ। ਅਤੇ ਦੂਜੀ ਗੱਲ ਕੀ ਹੈ, ਐਂਡ ਆਮ ਸੋ ਹੈਪੀ, ਜਿਹੜੀ ਚੀਜ਼ ਜਿਹੜੀ ਕਈ ਵਾਰ ਕਰਦੇ ਨਾ, ਆਈ ਸਪੈਂਡ ਲਿਟਰਲੀ ਮੋਰ ਟਾਈਮ ਵਿਦ ਦ ਕਿਡਸ ਐਂਡ ਸਟੂਡੈਂਟਸ ਦੈਨ ਆਈ ਡੂ ਇਵਨ ਵਿਦ ਮਾਈ ਓਨ ਕਿਡਸ। ਸਾਰਾ ਟਾਈਮ ਮੇਰਾ ਇੱਥੇ ਲੱਗਦਾ। ਐਂਡ ਦੈਨ ਜੋ ਤੁਹਾਨੂੰ ਤੁਸੀਂ ਇੰਨੇ ਸਾਲਾਂ ਦੇ ਵਿੱਚ ਜੋ ਤੁਸੀਂ ਸਿੱਖਿਆ ਨਾ, ਯੂ ਪੁੱਟ ਐਵਰੀਥਿੰਗ ਇਨਟੂ ਦੈਮ। ਉਹਨਾਂ ਤੁਹਾਡਾ ਇੱਕ ਇਹੋ ਜਿਹਾ ਬੌਂਡ ਬਣ ਜਾਂਦਾ ਹੈ ਕਿ ਤੁਹਾਡੇ ਆਪਣੇ ਬੱਚਿਆਂ ਤੋਂ ਵੱਧ ਹੋ ਜਾਂਦੇ ਹੋ। ਕੱਲ੍ਹ ਵੀ ਆਫਟਰ ਦ ਜਿਮ ਮੈਂ ਨਾ ਥੋੜ੍ਹਾ ਸ਼ਾਪਿੰਗ ਕਰਨ ਗਿਆ ਸੀਗਾ, ਐਂਡ ਆਈ ਹੈਡ ਆਵਾਜ਼ ਉੱਥੋਂ ਨਿਕਲਣ ਲੱਗਿਆ, ਚੈੱਕ ਆਊਟ ਕਰਕੇ ਮੈਂ ਬਾਹਰ ਵੀ ਆ ਗਿਆ ਸੀ, ਰਾਜ ਕਰੂ ਐਂਡ ਵਨ ਆਫ ਛੋਟਾ ਬੱਚਾ ਸੀਗਾ ਸਤਰਾਜ, ਉਹ 6.5 ਫੁੱਟ ਦਾ ਹੋਇਆ, ਸਾਰੇ ਕੰਮ ਕਰਦੇ ਨੇ, ਬਟ ਜਦ ਵੀ ਲਾਈਕ ਯੂ ਜਿੱਦਾਂ ਨਹੀਂ ਆਪਣੇ ਆਪ ਆਪਣੇ ਬੱਚੇ ਮਿਲਦੇ, ਜਿੱਦਾਂ ਨਹੀਂ ਆਈ ਮੀਨ ਯੂ ਬਿਲਡ ਦੈਟ ਬੌਂਡ ਵਿਦ ਦੈਮ। ਅਤੇ it's amazing, it's beyond kicking and punching and anything. ਬਾਕੀ ਗੱਲ ਆ ਗਈ, ਜਿਹੜੇ ਸਿਆਣੇ ਜਿਹੜੇ ਹੈਗੇ ਨੇ, they learn, they take longer because ਉਹ ਸੋਚਣ ਜ਼ਿਆਦਾ ਲਾ ਜਾਂਦੇ, ਪਰ ਜਿਹੜੇ ਨਹੀਂ ਸੋਚਦੇ, ਜਿਹੜੀ ਤੁਹਾਡੀ ਗੱਲ ਉਸੇ ਵੇਲੇ ਅਪਲਾਈ ਕਰ ਦਿੰਦੇ, ਉਹਨਾਂ ਦੇ ਟੈਕਨੀਕਸ ਟ੍ਰੇਨਿੰਗ ਯੂ ਫਾਈਂਡ ਦੇ ਮੂਵ ਫਾਸਟਰ। ਐਂਡ ਆਈ ਕੈਨ ਲਾਈਕ ਕਾਈਂਡ ਆਫ ਸੈਂਸ ਦ ਫੀਲਿੰਗ ਕਿ ਜਿਵੇਂ ਦੇ ਤੁਸੀਂ ਕਹਿ ਰਹੇ ਹੋ ਨਾ ਕਿ ਬੱਚੇ ਨਾਲ ਜਿਹੜਾ ਬੌਂਡ ਬਣਦਾ, ਫਸਟ ਆਫ ਆਲ ਇਟ ਗਿਵਸ ਯੂ ਅ ਲੋਟ ਮੋਰ ਆਫ ਅ ਰੀਜ਼ਨ ਕਿ ਤੁਸੀਂ ਚੀਜ਼ਾਂ ਜਿਹੜੀ ਕਰ ਰਹੇ ਹੋ, ਜਿਵੇਂ ਅਸੀਂ ਪਹਿਲੇ ਗੱਲ ਕੀਤੀ ਕਿ ਤੁਸੀਂ ਕੰਟੀਨਿਊ ਕਰੋ ਸਿਖਾਉਣ ਦੀਆਂ। ਐਂਡ ਅਗੇਨ ਯੂ ਗਿਵਿੰਗ ਬੈਕ ਟੂ ਦ ਸੋਸਾਇਟੀ ਵੈਰੀ ਵੈਲ ਗਰੂਮਡ ਸਿਵਿਲੀਅਨਸ, ਹੈ ਨਾ, ਨੋਟ ਐਨੀ ਆਈ ਥਿੰਕ, ਕਿਉਂਕਿ ਉਹ ਕੰਟਰੀਬਿਊਟ ਇੰਨਾ ਜ਼ਿਆਦਾ ਕਰਨਗੇ ਐਂਡ ਤੁਸੀਂ ਹੋਰ ਲੀਡਰਸ ਬਣਾ ਕੇ ਜਾ ਰਹੇ ਹੋ, ਕਿਉਂਕਿ ਮੇ ਬੀ ਅੱਗੇ ਜਾ ਕੇ ਉਹ ਮਾਰਸ਼ਲ ਆਰਟਸ ਅੱਗੇ ਨੂੰ ਸਿਖਾਉਣਗੇ। ਬਿਲਕੁਲ, ਕਿਉਂਕਿ ਮੈਂ ਜਿੱਦਾਂ ਹੁਣ ਆਈ ਹੈਵ ਪ੍ਰੋਮੋਟਡ, ਆਈ ਹੈਵ ਹੈਡ ਪੀਪਲ ਨੋਟ ਜਿੱਦਾਂ ਨੱਚੇ ਮੈਂ ਕਰੂ ਹੈਗਾ ਜੀ, ਮੇਰਾ ਮਕਸਦ ਇਹ ਨਹੀਂ ਕਿ ਮੈਂ ਹੀ ਕਰੂ ਰਵਾਂ। ਆਈ ਹੈਵ ਪ੍ਰੋਮੋਟਡ, ਮੈਂ ਗੋਟਨ ਮਾਈ ਕਿਡਸ ਪ੍ਰੋਮੋਟਡ ਟੂ PC ਕਰੂ, ਗੈਟਿੰਗ ਇਨਟੂ ਕਰੂਜ਼। ਓਕੇ, ਤਾਂ ਕਿ ਐਟਲੀਸਟ ਉਹ ਮੈਂ ਉਹਨਾਂ ਨੂੰ ਉਹ ਸਿਖਾਈ ਜਾ ਰਿਹਾ, ਤਾਂ ਕਿ ਜਿੱਥੇ ਮੈਂ ਹੈਗਾ ਇਸ ਟੂ ਜਿਹੜੀ ਅਗੇਨ ਮੈਨੂੰ ਆਪਣੇ ਇੱਕ ਮੈਂ TV ਪ੍ਰੋਗਰਾਮ ਦੇਖਿਆ ਸੀਗਾ, ਗੁਰੂ ਨਾਨਕ ਦੇਵ ਜੀ ਬਾਰੇ ਸੀਗਾ, ਔਰ ਕੱਲ੍ਹ ਵੀ ਕਿਤੇ ਮੈਂ ਰੇਡੀਓ TV 'ਚ ਸੁਣਿਆ ਸੀਗਾ।
ਓਕੇ ਉਹ ਗੁਰੂ ਨਾਨਕ ਦੇਵ ਜੀ ਇੱਕ ਪਿੰਡ 'ਚ ਜਾਂਦੇ ਨੇ, ਉੱਥੇ ਉੱਜੜ ਜਾਓਗੇ ਨਹੀਂ ਸਕੀ। ਹਾਂਜੀ, ਉਹਦਾ ਮੈਂ ਰਿਲੇਸ਼ਨ ਤੁਹਾਨੂੰ ਦੱਸ ਦੇਣਾ ਹੁਣੇ। ਜਿੱਥੇ ਲੋਕ ਜਿਹੜੇ ਥੋੜੇ ਗਲਤ ਕੰਮ ਕਰਦੇ, ਕਹਿੰਦੇ ਤੁਸੀਂ ਸਦਾ ਵਸਦੇ ਰਹੋ। ਹਾਂਜੀ, ਜਿੱਥੇ ਸਾਰੇ ਚੰਗੇ ਸੀਗੇ ਬੰਦੇ, ਉਹਨਾਂ ਕੋਲ ਤੁਸੀਂ ਜਿਹੜਾ ਆਦਰ ਕਰਦੇ ਸੀ ਬੜਾ, ਮਤਲਬ ਉਹ ਫਿਰ ਕਹਿੰਦੇ ਕਿ ਤੁਸੀਂ ਉੱਜੜ ਜਾਓ। ਹਾਂਜੀ, ਕਹਿੰਦੇ ਕਿ ਤੁਸੀਂ ਸਾਨੂੰ ਕਹਿ ਦਿਓ ਜਿਹੜੋ, ਤੇ ਮਤਲਬ ਕਿ ਵੀ ਇਹਨਾਂ ਨੂੰ ਜਿਹੜੇ ਉਹਨਾਂ ਕੋਲ ਤੁਸੀਂ ਮਾੜਾ ਕੰਮ ਕਰ ਰਹੇ ਉਹਨਾਂ ਨੂੰ ਵਸਦੇ ਰਹੋ, ਤੇ ਦਿਸ ਇਜ਼ ਨਾਟ ਫੇਅਰ। ਬਟ ਲੇਕਿਨ ਜਿਹੜੇ ਹਰਕਤ ਮੈਂ ਆਮ ਨਾਟ ਗੋਇੰਗ ਟੂ ਗੋ ਪੋਲੀਟੀਕਲ ਇਨਟੂ ਇਟ, ਬਟ ਜਿਹੜੇ ਅੱਛੇ ਇਨਸਾਨ ਜਿਹੜੇ ਹੈਗੇ ਨਾ, ਮਕਸਦ ਇਹ ਸੀਗਾ ਕਿ ਬਾਹਰ ਜਾ ਕੇ ਅੱਛੀਆਂ ਚੀਜ਼ਾਂ ਫੈਲਾਉਣ, ਬਜਾਏ ਟੂ ਬੀ ਕੰਟੇਨਡ। ਸੋ ਦੇ ਸਪਰੈਡ ਆਊਟ ਆਲ ਦ ਗੁੱਡ knowledge around rather than getting contained in one place. ਉਹਨਾਂ ਨੇ ਮਾੜੀ ਚੀਜ਼ ਇੱਕ ਪਲੇਸ ਤੇ ਕੰਟੇਨ ਕਰਤੀ ਸੀਗੀ, ਅੱਛੀਆਂ ਚੀਜ਼ਾਂ ਨੇ ਕਹਿਤਾ ਕਿ ਤੁਸੀਂ ਜਾ ਕੇ ਸਪਰੈਡ ਆਊਟ ਕਰਨਾ। ਸੇਮ ਥਿੰਗ ਉਹੀ ਗੱਲ ਮੇਰੇ ਦਿਮਾਗ 'ਚ ਆ ਗਈ ਕਿ ਤੁਸੀਂ ਬੱਚੇ ਨੂੰ, ਸਟੂਡੈਂਟ ਨੂੰ, ਇਨਸਾਨ ਨੂੰ ਤੁਸੀਂ ਸਹੀ ਚੀਜ਼ ਦੱਸੋ। the idea is to tell them to spread this good news ਤਾਂ ਕਿ ਹੋਰ ਅੱਛੇ, if I can duplicate myself। ਹੁਣ ਕ੍ਰਿਸਚੀਅਨਸ ਵੀ ਜਿਹੜੇ ਜੀਸਸ ਕ੍ਰਾਈਸਟ ਨੇ ਵੀ ਬਾਈਬਲ 'ਚ ਕਿਹਾ ਹੈ ਨਾ ਕਿ ਤੁਸੀਂ ਉਹਨਾਂ ਨੂੰ ਪੂਰ ਨੂੰ ਤੁਸੀਂ ਮੱਛੀ ਨਹੀਂ ਦੇਣੀ, ਟੀਚ them how to fish। ਉਹ ਹੋ ਗਿਆ ਕਿ give a man a fish and it feeds him for a day, teach him how to fish, you feed him for a lifetime। ਹਾਂਜੀ, absolutely। so ਇਹ ਉਹੀ ਚੀਜ਼ ਹੈਗੀ, it's no different। so the idea, ਮੇਰਾ ਮਕਸਦ ਇਹ ਹੈਗਾ to duplicate myself, ਨਾ ਕਿ ਐ ਨਹੀਂ ਮੈਂ ਕਹਿਣਾ I'm the best। ਜਿੰਨੀ ਵੀ ਥੋੜ੍ਹੀ ਬਹੁਤੀ ਨਿੱਕੀ ਮੋਟੀ ਜਿੰਨੀ ਵੀ ਨੌਲੇਜ ਹੈਗੀ ਹੈ ਕਿ ਵੀ ਜੇ ਅੱਛੇ ਜੀ ਤੁਸੀਂ ਕਰ ਸਕਦੇ ਹੋ ਜੀ, if you can multiply more and more good people, at least ਥੋੜ੍ਹੇ ਜਿਹੇ ਅੱਛੇ ਇਨਸਾਨ ਤੁਸੀਂ ਅੱਛੇ ਕੁਛ ਤੇ ਕਰੋਗੇ, 100%। that will be positive to the society। ਐਂਡ ਆਈ ਥਿੰਕ ਕਿਉਂਕਿ ਮੋਟਿਵ ਐਟ ਦੀ ਐਂਡ ਸੇਮ ਹੀ ਹੈ। ਜਿੱਦਾਂ ਕਹਿੰਦੇ ਨੇ ਕਿ ਲੀਡਰ ਇਜ਼ ਨਾਟ ਅ ਲੀਡਰ who has many followers. A leader is a good leader if he creates more leaders। Absolutely, like him, you duplicate yourself। 100%। ਤੇ ਉਹ ਚੀਜ਼ ਹੈਗੀ ਹੈ। ਤੇ ਕਰੂ ਅਸੀਂ ਸਟੈਂਸ ਬਾਰੇ ਗੱਲ ਕਰ ਰਹੇ ਸੀ, ਕਮਿੰਗ ਟੂਵਰਡਸ ਦੀ ਐਂਡ। ਜਿਵੇਂ ਤੁਸੀਂ ਸਟੈਂਸ ਦੀ ਗੱਲ ਕੀਤੀ ਨਾ, ਤੇ ਮੈਨੂੰ ਇੱਕਦਮ ਰਿਅਲਾਈਜ਼ ਹੋਇਆ ਕਿ ਜਦੋਂ ਮੈਂ ਵੀ ਫਸਟ ਟਾਈਮ ਆਇਆ ਸੀ ਨਾ, ਹੁਣ ਜਿਵੇਂ ਅਸੀਂ ਗੱਤਕਾ ਕਰਦੇ ਹਾਂ, ਤੇ ਗੱਤਕੇ ਦਾ ਸਟੈਂਸ ਜੋ ਜਿਵੇਂ ਹੁਣ ਮੈਨੂੰ ਪਤਾ ਜੋ ਕਿ ਅਸੀਂ ਜਿਵੇਂ ਰਾਈਟ ਫੁੱਟ ਫਾਰਵਰਡ ਐਂਡ ਰਾਈਟ ਹੈਂਡ ਫਾਰਵਰਡ, ਕਿਉਂਕਿ ਉਹ ਅਟੈਕਿੰਗ ਮੋਡ ਹੈ, ਉਹ ਅੱਗੇ ਰੱਖਦੇ ਹਾਂ ਲੈਫਟ ਪਿੱਛੇ, ਐਂਡ ਦੈਨ ਵੀ ਡੂ ਦ ਪੈਂਤੜਾ ਦ ਫੁੱਟ ਵਰਕ, ਐਂਡ ਦੈਨ ਸਾਡਾ ਲੈਫਟ ਸਾਈਡ ਅੱਗੇ ਆਉਂਦੀ, ਐਂਡ ਦੈਨ ਸੋ ਔਨ, ਹੈ ਨਾ। ਤੇ ਦ ਫਸਟ ਟਾਈਮ ਆਈ ਸਟਾਰਟਡ ਡੂਇੰਗ ਮੋਏ ਥਾਈ ਵਿਦ ਯੂ, ਤੇ ਤੁਸੀਂ ਕਿਹਾ ਕਿ ਨਹੀਂ ਲੈਫਟ ਅੱਗੇ ਹੁੰਦਾ, ਬਿਕੋਜ਼ ਅਗੇਨ ਯੋਰ ਅਟੈਕਿੰਗ part has to be the right hand if you're not lefty, but ਜਿਹੜਾ ਅੱਗੇ ਲੈਗ ਰਹਿਣੀ ਹੈ ਉਹ ਲੈਫਟ ਰਹਿਣੀ ਹੈ। ਸੋ ਸਟੈਂਸ ਬਿਲਕੁਲ ਡਿਫਰੈਂਟਲੀ ਓਪਰੇਟ ਹੁੰਦਾ ਇੱਥੇ। ਹਾਂਜੀ। ਸੋ ਇੱਥੋਂ ਦੀ ਗੱਲ ਵਿੱਚ ਮੈਂ ਕਰਨਾ ਚਾਹੁੰਦਾ, ਕਿਉਂਕਿ ਡਿਫਰੈਂਟ ਮਾਰਸ਼ਲ ਆਰਟਸ ਹੈਵ ਦੇ ਡਿਫਰੈਂਟ ਸਟਾਈਲਸ, ਸਟੈਂਸਸ, ਡਿਫਰੈਂਟ ਫੁੱਟ ਵਰਕ। ਇੱਕ ਕੁਇਕਲੀ ਦੱਸ ਸਕਦੇ ਹੋ ਸਾਨੂੰ ਕਿ ਹਾਊ ਡਜ਼ ਦੈਨ ਜੂਡੋ, ਟਾਈਕਵਾਂਡੋ, ਜਿਊਜਿਟਸੂ ਇਹ ਸਾਰੇ ਹਲਕਾ ਹਲਕਾ ਡਿਫਰ ਕਿਵੇਂ ਕਰਦੇ ਆ? ਮੇ ਬੀ ਕੁਇਕਲੀ ਜੇ ਤੁਸੀਂ ਦੱਸ ਪਾਓ, ਸਿੰਸ ਦੇ ਆਰ ਡਿਫਰੈਂਟ ਮਾਰਸ਼ਲ ਆਰਟਸ, ਤੇ ਉਹ ਕਿਵੇਂ ਡਿਫਰ ਕਰਦੇ ਸਾਰੇ ਐਵੇਂ? ਅੱਛਾ, ਜਿੱਦਾਂ ਹੁਣ ਟਾਈਕਵਾਂਡੋ ਹੈਗੀ ਹੈ, ਟਾਈਕਵਾਂਡੋ ਦੇ ਵਿੱਚ ਕੀ ਹੈਗਾ ਕਿ ਇਟਸ ਮੋਰ ਕਿਕਸ। ਓਕੇ, ਜ਼ਿਆਦਾ ਕਿਕਸ ਨੇ। ਸੋ ਉਹਨਾਂ ਦਾ ਜਸਟ ਲਾਈਕ ਕਰਾਟੇ, ਸੋ ਉਹਨਾਂ ਦਾ ਵਾਈਡਰ ਸਟੈਂਸ ਦੂਜਾ ਹੁੰਦਾ, ਬਿਕਾਜ਼ ਦੈਨ ਦੇ ਗੋਇੰ ਟੂ ਥਰੋ ਕਿਕਸ ਐਟ ਯੂ, ਪੰਚਸ ਕੱਟ ਹੈਗੇ ਨੇ। ਜਿਹੜੀ ਕਿਕ ਸੌਰੀ ਉਹ ਤੇ ਫਾਲਸ ਹੋ ਗਈਆਂ ਕਿਕਸ, ਜੂਡੋ ਜਸਟ ਦ ਕਿਕਸ, ਸੋ ਕਿਕ ਬਾਕਸਿੰਗ ਜਿਹੜੀ ਹੈ, ਓਕੇ ਠੀਕ ਹੈ, ਹਾਂਜੀ, ਤੇ ਕਰਾਟੇ ਦੇ ਯੂਜ਼ ਮੋਰ ਕਿਕਸ। ਓਕੇ ਠੀਕ ਹੈ। ਜੂਡੋ ਦਾ ਸਟੈਂਸ ਡਿਫਰੈਂਟ ਹੈਗਾ, ਬਿਕਾਜ਼ ਉਹਨਾਂ ਨੇ ਦੇ ਗੋਇੰ ਟੂ ਕਮ, ਜਿੱਦਾਂ ਤੁਹਾਡੇ ਪੈਰ ਹੈਗੇ ਨੇ, ਦੇ ਗੋਇੰ ਟੂ ਕਮ ਇਨ ਬਿਟਵੀਨ ਯੋਰ ਫੀਟ ਟੂ ਥਰੋ ਯੂ ਓਵਰ ਦੈਮ। ਓਕੇ, ਸਮਝਿਆ? that we do here as well। ਹਾਂਜੀ ਜੀ। ਤੇ ਫਿਰ ਆਪਣਾ ਮੁਆਈ ਥਾਈ ਦਾ ਸਟੈਂਸ, ਜਿੱਦਾਂ ਤੁਸੀਂ ਜੇ ਰਾਈਟ ਹੈਂਡਡ ਹੈਗੇ ਹੋ, ਤੁਹਾਡੀ ਲੈਫਟ ਲੈਗ ਅੱਗੇ ਤੇ ਰਾਈਟ ਲੈਗ ਪਿੱਛੇ, ਇਟਸ ਕਾਲਡ ਆਰਥੋਡਾਕਸ ਸਟੈਂਸ, ਆਰਥੋਡਾਕਸ। ਓਕੇ, ਹੁਣ ਰੀਜ਼ਨ ਕੀ ਹੈਗਾ? ਕਿਉਂਕਿ ਤੁਸੀਂ ਲੈਫਟ ਹੈਂਡ ਜਿਹੜਾ ਤੁਹਾਡਾ, ਰਾਈਟ ਹੈਂਡ ਤੁਹਾਡਾ ਡੋਮੀਨੈਂਟ ਹੈਂਡ ਰਹੇਗਾ, ਠੀਕ ਹੈ ਕਿ ਨਹੀਂ ਜੀ? ਲੈਫਟ ਹੈਂਡ ਯੂ ਯੂਜ਼ ਐਜ਼ ਅ ਜੈਬ, ਯੂ ਜੱਜ, ਯੂ ਸੈਟ ਅਪ ਸਟ੍ਰਾਈਕਸ। ਓਕੇ, ਰਾਈਟ ਹੈਂਡ ਕਿਉਂਕਿ ਥੋੜਾ ਨਾ ਤੁਹਾਡਾ ਪਿੱਛੇ ਹੁੰਦਾ ਨਾ, distance थोड़ा ज़्यादा travel करता है, is going to gather more momentum, more power। Same thing with a kick। Oh, that's why you rotate your you rotate only जितना ज़्यादा rotation होता है power, उतना थोड़ा momentum ज़्यादा, उतनी थोड़ी energy, उतना power, उतना effective होता है। And jiu-jitsu पर ऐसी गल की थी, it's more about grappling, it's a close। Jiu-jitsu again, you see Muay Thai which other than the stance, you are managing a distance, कि मतलब कि भी you're within striking range and defense at the same time। You manage the distance, whereas थोड़े ना distance ਤੁਸੀਂ ਰੱਖ ਦਿਓ, ਲੱਗ ਗਿਆ ਹੋਗੇ, you're going to get hit। You need to manage a certain distance।
ਜਿਊਜਿਟਸੂ ਦੇ ਵਿੱਚ ਯੂ ਟਰਾਈ ਨਾਟ ਟੂ ਹੈਵ ਅ ਡਿਸਟੈਂਸ ਬਿਕੋਜ਼ ਜਦੋਂ ਤੁਹਾਨੂੰ ਮੈਂ ਡਿਸਟੈਂਸ ਦੇਤਾ ਉਹਦੇ 'ਚ ਕੁਛ ਨਾ ਕੁਛ ਮੈਂ ਤੁਹਾਡੀ ਬਾਂਹ ਫੜ ਲੈਣੀ ਹੈ, ਲੱਤ ਫੜ ਲੈਣੀ ਹੈ, ਕੁਛ ਨੂੰ ਤੇ ਫੜ ਲੈਣਾ ਤੁਹਾਡਾ, ਲਾਈਕ ਯੂ ਗੈਟ ਇਟ। ਹਾਂਜੀ So even you're in the trying to guard, close even in that the guard, distance, you might be like, nice and tight. जी I know, and the way you put the guard as well, like, you kind of clench your knee into the back है ना, कस के feel हो बिल्कुल to give the maximum amount of pain ਬੰਦੇ ਨੂੰ। absolutely pain and controlling the other person. ਐਂਡ ਵੈਸੇ ਜਿਜਿਤਸੂ ਦੀ ਅਸੀਂ ਗੱਲ ਕਰ ਰਹੇ ਸੀ ਕਿ ਸਿੰਸ ਉਹ 1-on-1 ਕੰਬੈਟ ਹੈਗੀ ਹੈ ਨਾ, ਜੇ ਅਗਰ 2-3 ਜਾਣੇ ਆ ਜਾਣ ਤੇ ਜਿਜਿਤਸੂ ਇਜ਼ ਨਾਟ ਦ ਰਾਈਟ ਫਾਰਮ ਟੂ ਅਪਲਾਈ ਇਨ ਦੈਟ ਸਿਨੈਰੀਓ। ਤੇ ਆਈ ਥਿੰਕ ਜਿਹੜਾ ਗੱਤਕਾ ਅਸੀਂ ਕਰਦੇ ਹਾਂ, ਗੱਤਕਾ ਫਿਰ ਸਾਨੂੰ ਕਿਆ ਹੈ, ਮੈਂ ਵੀ ਸੋਚ ਰਿਹਾ ਕਿ ਮਹਾਰਾਜ ਨੇ ਕਿਵੇਂ ਦੀ ਚੀਜ਼ ਬਖਸ਼ੀ ਹੈ ਕਿ ਗੱਤਕਾ ਇਜ਼ ਅ ਮਾਰਸ਼ਲ ਆਰਟ ਵਿਚ ਇਜ਼ ਮੈਂਟ ਟੂ ਕਾਈਂਡ ਆਫ ਟ੍ਰੇਨ ਅ ਪਰਸਨ ਟੂ ਡਿਫੈਂਡ ਔਰ ਅਟੈਕ ਮੋਰ ਦੈਨ 1 ਪਰਸਨ ਹੈ ਨਾ। Yes. ਉਹ ਆਰਟ ਹੀ ਐਵੇਂ ਦੀ ਹੈ ਕਿ ਜੇ 2 ਤੋਂ ਵੱਧ ਬੰਦੇ ਆ ਰਹੇ ਵਿੱਚ ਜਦੋਂ ਅਸੀਂ ਗੱਤਕਾ ਸਿੱਖਦੇ ਵੀ ਹਾਂ, ਇਟਸ ਮੈਂਟ ਟੂ ਫਾਈਟ ਆਫ hundreds of people, thousands of people. So it's a completely different set of art. Absolutely. ਹੁਣ ਕਿਉਂਕਿ ਗੱਤਕਾ you're using a stick, ਠੀਕ ਹੈ ਕਿ ਨਹੀਂ, ਯਾਰ sword, some sort of weaponry, ਹਾਂਜੀ, weapon in the hand, because ਹੁਣ ਤੁਸੀਂ strike ਕਰਨਾ right hand ਦੇ ਨਾਲ। ਸਟੈਂਸ ਦਾ ਤੁਸੀਂ ਕਿਹਾ ਸੀ ਡਿਫਰੈਂਸ ਕੀ ਹੈਗਾ, ਠੀਕ ਹੈ ਨਾ ਜੀ। ਹੁਣ ਬਿਕੋਜ਼ ਆਮ ਗੋਇੰ ਟੂ ਸਟ੍ਰਾਈਕ ਮੈਂ ਰਾਈਟ ਹੈਂਡਡ ਹੈਗਾ, ਸੋ ਮਾਈ ਰਾਈਟ ਹੈਂਡ ਹੈਜ਼ ਟੂ ਬੀ ਇਨ ਫਰੰਟ, ਪਿੱਛੋਂ ਤਾਂ ਨਹੀਂ ਮੈਂ ਕਰ ਸਕਦਾ। ਜੀ So that is why in Gatka your right leg is forward, because ਦੋਵੇਂ ਪਾਸੇ then you're just but I'm sure ਜੇ ਅਗਰ ਤੁਹਾਡਾ opponent left handed ਹੈਗਾ and that person is left handed with the left hand dominant, I'm sure that stance would be different. Muay Thai ਜਿਹਨੂੰ southpaw ਕਹਿੰਦੇ ਸੀ, fair enough, ਜੀ, ਜੋ ਵੀ ਤੁਹਾਡਾ dominant hand, that's what but eventually you need to learn both stances. true, to get that wholesome, ਕਿਉਂਕਿ let's say ਹੁਣ ਜੇ ਮੈਂ left handed ਹੈਗਾ, ਹਾਂਜੀ, ਮੇਰਾ left hand is more fluent, ਔਰ right now ਮੇਰਾ ਪੂਰਾ ਚੱਲਣਾ ਨਹੀਂ ਹੈ। if you remember I've asked you a couple times as well, ਅਸੀਂ ਕੀਤੀ ਗੱਲ ਇਸ ਬਾਰੇ, ਸਮਝੇ you ਮੇਰੀ told ਗੱਲ, me you asked too many you got questions, my point, right hand ਕੇ right, ਜੀ, ਹਾਂਜੀ। and again ਅਗਰ ਇਹ ਤੁਹਾਨੂੰ ਸਾਰੇ ਆਉਂਦੇ ਨੇ, if you know 2 or Oh more, yes, and that's you have to martial arts. master, you ਪਹਿਲਾਂ ਕੀ ਕਰਦੇ ਆ, you train ਜਿਹੜੀ ਤੁਹਾਡਾ ਸਟੈਂਸ ਹੈ, ਜੇ ਤੁਸੀਂ ਰਾਈਟ ਹੈਂਡਡ ਹੈਗੇ ਆ ਇਟਸ ਆਰਥੋਡਾਕਸ ਸਟੈਂਸ, ਲੈਫਟ ਹੈਂਡ ਹੈਗੇ ਉਹਨੂੰ ਕਹੀਦਾ ਸਾਊਥਪਾ, ਯੂਰ ਰਾਈਟ ਫੁੱਟ ਫੋਰਵਰਡ, ਸਾਊਥਪਾ, ਓਕੇ, ਠੀਕ ਹੈ ਨਾ। ਬਟ ਕੀ ਹੈਗਾ, ਤੁਸੀਂ ਯੂ ਮਾਸਟਰ ਵਨ ਸਟੈਂਸ and then let's say orthodox ਜੇ ਤੁਸੀਂ ਹੈਗੇ ਹੋ, and then you do the same thing, replicate, mirror the other side. So ਜਦੋਂ ਤੁਸੀਂ spar ਕਰਦੇ ਹੋ, you sparring both southpaw, orthodox, you keep mixing it up. ਤੁਹਾਨੂੰ ਕੋਈ opponent ਮਿਲ ਗਿਆ southpaw, you go southpaw, orthodox ਤੇ orthodox ਹੈਗੇ, so you want to master both. fair enough. And I think ਜੇ ਤੁਸੀਂ ਸਟਾਰਟ ਕੀਤੀ ਸੀ ਗੱਲ MMA ਤੋਂ, ਉੱਥੇ ਮੁੱਕਦੀ ਹੈ ਕਿ if you know 2 or more, that's called mixed martial arts. ਬਿਲਕੁਲ, ਬਾਕੀ ਤੁਸੀਂ ਮਿਕਸ ਕਰ ਦੋ ਸਾਰੀਆਂ, which is why we have those gloves as well, ਜਿਹੜੇ ਤੁਸੀਂ ਸਾਨੂੰ ਦਿੱਤੇ ਸੀ gloves, which are, ਹਾਂਜੀ, ਉਹ MMA ਦੇ ਜਿਹੜੇ gloves ਹੁੰਦੇ ਨਾ, ਪੱਲੋ ਕੀ ਸੀਗਾ, ਪੱਲੋ like in the 80s, early 80s, and this is what got me into Muay Thai and all. okay, ਪੱਲੋ they used to call bare knuckle. ਪੱਲੋ ਜਿਹੜੀ ਕੰਪੀਟੀਸ਼ਨ ਜਿਹੜੀ ਹੁੰਦੀ ਸੀ ਰਿੰਗ ਕੇਜ ਦੇ ਵਿੱਚ ਜਾਂ ਰਿੰਗ ਦੇ ਵਿੱਚ, they would go, ਉੱਥੇ ਕੋਈ ਟਾਈਮ ਦੀ ਲਿਮਿਟ ਨਹੀਂ ਸੀ, ਕੋਈ ਟਾਈਮ ਦੇ, there were no rounds until you pass out. bare knuckles, it was to the last minute, the person standing ke rack on ਗਿਆ ਕੱਟ ਦੋਵਾਂ ਚੋਂ, whoever survived was the winner. wow, ਪਰ ਉਹ ਕੀ ਹੈਗਾ, ਹੁਣ bare knuckle ਤੁਸੀਂ strike ਕਰੋ, it got very gory, lot of bloody and everything. They eventually, like they had to evolve to something a little bit safer. That's when they developed the MMA glove. ਹੁਣ ਉਹਦਾ ਫਰਕ ਕੀ MMA glove ਦਾ, ਕਿ ਤੁਹਾਡੀ ਜਿਹੜੇ ਫਿੰਗਰਸ ਜਿਹੜੀ ਆ ਉਹ ਓਪਨ ਹੈਗੀਆਂ ਨੇ, ਤੁਹਾਡੇ ਨਕਲ ਤੇ ਪੈਡਿੰਗ ਹੈਗੀ ਆ ਜੀ, so you can strike with the padding so that ਤੁਸੀਂ ਬੰਦੇ ਨੂੰ ਇੰਨਾ ਜ਼ਿਆਦਾ ਕੱਟ ਨਹੀਂ ਕਰ ਰਹੇ ਹੋ, but at the same time ਜੇ ਤੁਸੀਂ grapple ਕਰਨਾ, your fingers are there, so you can do your grappling at the same time and all stuff. got it, ਠੀਕ ਹੈ। and you can't use them for boxing, of course, because boxing gloves are different, ਦੇਖੋ purpose ਹਰ ਚੀਜ਼, and there's no grappling in ਦੇਖੋ boxing. ਹੁਣ ਬਾਕਸਿੰਗ ਦੇ ਵਿੱਚ ਤੁਹਾਡੀਆਂ ਫਿੰਗਰਸ ਲੂਜ਼, ਬਈ ਬੰਦੇ ਨੇ ਸਹੀ ਫਿਸਟ ਨਹੀਂ ਬਣਾਇਆ, you could get hurt, ਠੀਕ ਹੈ ਨਾ। MMA glove ਦਾ fingers is to you need to hold, you need to grab something. Boxing ਦੇ ਤੁਹਾਨੂੰ grab ਕਰਨ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਜੀ, so it's safer your hand, all hand is in the glove. wow, Kru, we need more of Farang. Do you have any plans for expansion? Any plans for growth? ਪਤਾ ਕਿ I did grow, I had a gym, a second gym in Woodbridge. Really? I did, Highway 27th ਤੇ 7th ਤੇ। With the same name? ਨਹੀਂ, it was more a CrossFit gym, ਉਹਦਾ ਨਾਂ ਸੀਗਾ KLF Fitness. Okay. It was a CrossFit training, CrossFit gym. ਅੱਛਾ ਜੀ, But ਕੀ ਸੀਗਾ ਕਿ what happened is, ਮੈਂ ਇੱਥੇ ਵੀ ਹੋਣਾ, because you see ਇਹੋ ਜਿਹਾ ਕੰਮ ਹੈਗਾ ਕਿ you can't have people do it for you. You come to the gym because of a certain
coach certain crew ਕਿ ਵੀ ਮੈਂ ਉਹ ਤੋਂ ਸਿੱਖਣੀ art and all stuff. ਤੁਸੀਂ ਲੋਕਾਂ ਨੂੰ ਐਮਪਲੋਏ ਕਰਕੇ ਹਾਇਰ ਕਰਕੇ ਤੁਸੀਂ ਤਨਖਾਹ ਦੇ ਸਕਦੇ ਹੋ, ਬਟ ਦੀ ਐਂਡ ਆਫ ਦ ਡੇ ਉਹਨੇ ਆਪਣਾ ਘੰਟਾ ਲਾ ਕੇ ਕਹਿਣਾ ਵੀ ਮੇਰਾ ਘੰਟੇ ਲੱਗ ਗਏ ਐਂਡ ਦੈਨ ਡਨ. ਪੀਪਲ ਵਿਲ ਨਾਟ ਗੈਟ ਦੇਅਰ ਪ੍ਰੋਪਰ ਵਰਕਆਊਟ ਡਰਿਲਸ. ਸੋ ਜਦੋਂ ਮੈਂ ਇੱਥੋਂ ਆਣ ਕੇ ਉੱਧਰ ਜਾਣਾ ਵਾਪਸ ਆਉਣਾ, ਦੈਨ ਆਈ ਵੁੱਡ ਸਟਾਰਟ ਲੂਜ਼ਿੰਗ ਸਟੂਡੈਂਟਸ. ਤੇ ਮੇਰਾ ਪੈਸ਼ਨ ਇਜ਼ ਮੋਰ ਇਨਟੂ ਮਾਰਸ਼ਲ ਆਰਟਸ ਦੈਨ CrossFit training. Not that I don't, I love it, but ਜਿਹੜੀ martial art ਦੀ ਜਿਹੜੀ ਚੀਜ਼ ਹੈਗੀ ਨਾ, it's a little ਅਲੱਗ, it's personal. Do you still have that place? ਨਹੀਂ, then I don't have, then I just give it up. Okay. Do you plan on maybe training somebody to a level that they can teach at the same level? ਪਤਾ ਕੀ, I have done it before. ਚੱਕਰ ਕੀ ਹੈ, ਇੱਥੇ ਜਿਹੜਾ ਬੰਦਾ ਥੋੜਾ ਗਾਉਣ ਲੱਗ ਜਾਂਦਾ ਮੁਹੰਮਦ ਰਫੀ ਬਣ ਜਾਂਦਾ ਹੈ, ਤੇ ਜਿਹਨੂੰ ਤੁਸੀਂ ਥੋੜਾ ਟੀਚ ਕਰ ਦਿਓ ਟੂ ਟੀਚ ਦ ਕਲਾਸ, ਉਹ ਪਤਾ ਨਹੀਂ ਉਹ ਮਾਸਟਰ ਬਣ ਜਾਂਦਾ. then they have different agendas. I've had ਬੰਦੇ that have gone, taught them to go and fight, train, silent, ਤੇ ਇੱਥੇ ਆਓ, ਪਰ ਆਣ ਕੇ ਫਿਰ ਉਹਨਾਂ ਦੀ ਆਕੜ ਜ਼ਿਆਦਾ ਵੱਧ ਜਾਂਦੀ ਹੈ. then they become big headed. ਉਹਨਾਂ ਨੂੰ ਲੱਗਦਾ ਕਿ ਵੀ ਪਤਾ ਨਹੀਂ ਉਹ ਕਿਹੜੇ ਕਲਾਕਾਰ ਬਣ ਗਏ ਨੇ. then their ego trips come in, and then I said, you know what, I'll do it myself. I've had, ਹਾਂਜੀ ਮੈਂ ਕੀਤੇ train, yes, but then ਉਹ ਗੱਲ ਨਹੀਂ ਰਹਿੰਦੀ. ਐਜ਼ ਅ ਬਿਜ਼ਨਸ ਓਨਰ ਆਈ ਹੈਵ ਅ ਵੈਸਟਡ ਇੰਟਰਸਟ ਇਨ ਯੂ ਕਿ ਤੁਸੀਂ ਉਹ ਚੀਜ਼ ਪ੍ਰਾਪਤ ਕਰੋ. ਪਰ ਜਿਹੜਾ ਬੰਦਾ ਐਮਪਲੋਈ ਹੁੰਦਾ ਹੈ ਇਨ ਅ ਮਾਰਸ਼ਲ ਆਰਟ ਜਿਮ, ਉਹਨੂੰ ਹੁੰਦਾ ਕਿ ਹਾਂ ਵੀ ਚਲੋ ਭੱਜੋ, ਜੰਪ ਮਾਰੋ, ਛਲਾਂਗ ਮਾਰੋ, ਜੰਪ ਕਰੋ, ਹੁੱਕੀ ਕਰੋ, ਫਲਾਣਾ ਟਾਈਮ ਹੋ ਗਿਆ, ਚਲੋ ਘਰਾਂ ਨੂੰ ਜਾਓ. ਇੱਥੇ ਤੁਸੀਂ ਦੇਖਿਆ, ਇੱਥੇ ਮੇਰਾ ਆਈ ਨੈਵਰ ਸਟਾਪ ਕਿ ਵੀ ਟਾਈਮ ਹੋ ਗਿਆ ਕਿ ਵੀ ਚਲੋ ਰੁਕੀਏ. ਘੜੀ ਵੱਲ ਕਦੀ ਨਹੀਂ ਦੇਖਦਾ. ਜੋ ਦੇਖਿਆ ਨਾ ਸਾਰਿਆਂ ਨੇ ਹੋ ਗਿਆ ਭਾਵੇਂ ਘੰਟਾ, 1.5 ਘੰਟਾ ਵੀ ਗੋਨ ਓਵਰ, ਇਟ ਡਜ਼ਨਟ ਮੈਟਰ. ਇੱਥੇ ਦੇ ਕਰਕੇ ਆਈ ਹੈਵ ਬॉयਜ਼ ਜਿਨ੍ਹਾਂ ਕੋਲ ਚਾਬੀਆਂ ਹੈਗੀਆਂ ਨੇ, ਆਈ ਲੀਵ ਦ ਕੀਜ਼, ਦੇ ਕਲੋਜ਼ ਦ ਜਿਮ ਐਟ ਮਿਡਨਾਈਟ. ਜਦੋਂ ਵੀ ਬੰਦਾ ਨੇ ਕਰਨੀ ਹੈ, ਲੈਟ them do it. I know, ਹਾਂਜੀ. And you can't do this with an employee. And if I remember my experience, I think the same happened, ਕਿਉਂਕਿ ਮੈਂ ਤੁਹਾਨੂੰ ਪੁੱਛਿਆ ਸੀ ਕਿ ਪੇਮੈਂਟ ਦਾ ਕੀ ਹਿਸਾਬ ਹੈ, ਜੋ ਵੀ ਹੈ, and you were like ਤੁਸੀਂ ਆ ਜਾਓ, ਕੋਈ ਨਹੀਂ, check it out for yourself. And then I think I came for like 2-3 days, and then ਉਸ ਤੋਂ ਬਾਅਦ ਜਾ ਕੇ like we had the talk, and ਜੋ ਵੀ ਹੈ ਨਾ. So you never asked for money in the sense ਕਿ hey give me my payment, ਅਸੀਂ ਇੰਨੇ ਘੰਟੇ ਲਾਵਾਂਗੇ. and again the fact ਕਿ you sometimes don't close the gym, ਜਿਹੜੇ ਇੱਥੇ ਦੇ ਸਟੂਡੈਂਟਸ ਨੇ, they are so loyal, they are so good, ਹੈ ਨਾ, ਕਿ ਉਹ ਕਰਕੇ ਜਾਂਦੇ ਹਨ, you trust them, ਤੇ ਉਹਦੇ ਕਾਰਨ ਇੱਕ ਬੌਂਡ ਬਣ ਜਾਂਦਾ. ਜਿਵੇਂ ਤੁਸੀਂ ਪਹਿਲੇ ਮੈਂਸ਼ਨ ਕੀਤਾ ਕਿ ਇਟਸ ਅਬਾਊਟ ਦ ਬੌਂਡ, ਕਿ ਤੁਹਾਡਾ ਮਾਸਟਰ ਨਾਲ ਕਿਵੇਂ ਦਾ ਬੌਂਡ ਹੈ. ਬਿਲਕੁਲ ਬਿਲਕੁਲ. ਔਰ ਯੂ ਨੋ ਵਾਟ, ਇਟਸ ਨਾਟ ਅਬਾਊਟ, ਠੀਕ ਹੈ ਤੁਸੀਂ ਜੋ ਬਿਜ਼ਨਸ ਚਲਾਉਂਦੇ ਹੋ, ਤੁਹਾਡਾ ਫਾਈਨੈਂਸ਼ੀਅਲ ਲਾਇਬਿਲਿਟੀ ਹੁੰਦੀ ਹੈ. ਤੁਸੀਂ ਪਲੇਸ ਲੀਜ਼ 'ਤੇ ਲਿੱਤੀ ਹੈ, ਲੀਜ਼ ਯੂ ਗੋ ਟੂ ਪੇ. ਜੀ. ਤੁਹਾਡੇ ਯੂਟਿਲਿਟੀਜ਼ ਜਾਣੀਆਂ, ਤੁਹਾਡੀ ਇੰਸ਼ੋਰੈਂਸ ਦੇਣੀ ਹੈ, ਤੁਸੀਂ ਇਕੁਇਪਮੈਂਟ ਲੈ ਕੇ ਆਉਣਾ, ਤੁਸੀਂ ਅਪੈਰਲ ਲੈ ਕੇ ਆਉਣਾ ਹੈਗਾ, ਖਰਚੇ ਕਰਨੇ ਨੇ, ਠੀਕ ਹੈ ਕਿ ਨਹੀਂ. ਟੂ ਮੀ, ਮੈਨੂੰ ਕੀ ਹੈਗਾ ਕਿ ਵੀ ਜਿਹੜਾ ਬੰਦਾ ਆਉਂਦਾ, ਫਸਟ ਆਫ ਆਲ ਬਿਫੋਰ ਆਓ ਕਿ ਤੁਸੀਂ ਹਾਂ ਵੀ ਚਲੋ ਵੀ ਸਾਈਨ ਅਪ ਕਰ, ਚਲ ਫਟਾਫਟ ਕਰ, ਸਾਈਨ ਅਪ ਕਰਦੇ, ਚਲੋ ਪੇਮੈਂਟ ਚਲ ਕਰੀਏ. ਜੇ ਤੁਹਾਡਾ ਮਨ ਹੀ ਨਹੀਂ ਹੈਗਾ, ਇੱਕ ਕਲਾਸ 'ਚ ਕਈ ਵਾਰ ਇਟਸ ਹਾਰਡ ਟੂ ਮੇਕ ਆਊਟ. ਜੇ ਤੁਹਾਡਾ ਮਨ ਨਹੀਂ ਹੈਗਾ, ਤੁਹਾਡੇ ਤੋਂ ਮੈਂ ਫਾਰਮ ਸਾਈਨ ਕਰਾ ਲਿਆ, ਜੇ ਤੁਸੀਂ ਆਉਣਾ ਨਹੀਂ ਕਿਸ ਕੰਮ. ਜੀ. ਮੈਂ ਤੁਹਾਨੂੰ ਜ਼ਬਰਦਸਤੀ, ਤੁਹਾਨੂੰ ਕੋਈ ਵੀ ਜ਼ਬਰਦਸਤੀ ਬਿਠਾ ਨਹੀਂ ਸਕਦਾ ਇੱਥੇ. ਸੋ ਦ ਕੀ ਥਿੰਗ ਇਜ਼ ਕਿ ਵੀ ਕਹਿੰਦੇ ਨਾ ਲਾਈਕ ਮਾਈਂਡਡ ਪੀਪਲ. ਜੀ. ਜੇ ਲੋਕ ਆਉਂਦੇ ਨੇ, ਉਹਨਾਂ ਨੂੰ ਪਸੰਦ ਹੈ, ਦੇ ਲਾਈਕ ਇਟ, ਦੈਨ ਤੇ ਹਾਂ ਵੀ ਯਾਰ ਇਹ ਮੇਰੇ ਵਾਸਤੇ ਹੈ. ਹੁਣ ਇਮੈਜਿਨ ਯੂ ਵਿਦ 20-30 ਪੀਪਲ ਸਾਰੇ ਜਿਹੜੇ ਹਾਂ ਯਾਰ ਮੇਰੇ ਵਾਸਤੇ ਹੀ ਹੈਗੇ. ਇਮੈਜਿਨ ਯੂ ਵਰਕਿੰਗ ਵਿਦ ਦੈਮ, ਇਮੈਜਿਨ ਦੀ ਐਨਰਜੀ, ਇਮੈਜਿਨ ਦੀ ਨੌਲੇਜ ਯੂ ਕੈਨ ਲਰਨ ਫਰਮ ਵਨ ਅਨਦਰ. ਡੈਫੀਨੇਟਲੀ. ਦੈਟ ਇਜ਼ ਦ ਪੁਆਇੰਟ. ਸਮਝੇ ਕਿ ਨਹੀਂ. ਹੁਣ ਇੱਕ ਬੰਦੇ ਨੂੰ ਤੁਸੀਂ ਜ਼ਬਰਦਸਤੀ ਰੱਖ ਲਿਆ, ਉਹ ਯਾਰ ਤੁਹਾਡਾ ਰਿਸ਼ਤਾ ਵੀ ਗਿਆ, ਤੁਹਾਡਾ ਦੈਟ ਕਮਿਊਨੀਕੇਟ, ਉਹ ਬੰਦੇ ਨੇ ਕਰਨਾ ਨਹੀਂ, ਦੂਜੇ ਲੋਕਾਂ ਨੂੰ ਕਹੇਗਾ ਯਾਰ ਮੈਂ ਫਸ ਗਿਆ ਤੇ ਪੁਰਾਣਾ ਆ ਗਿਆ. ਵਾਈ, ਕਿਉਂ ਰੱਖਣਾ ਤੁਸੀਂ ਬੰਦੇ ਨੂੰ ਬੰਨ ਕੇ. ਗਿਵ ਦ ਪਰਸਨ ਅ ਚਾਂਸ, ਟਰਾਈ ਕਰ ਲਾ, ਦੇਖ ਲਾ, ਯੂ ਲਾਈਕ ਇਟ, ਫਾਈਨ. ਹੁਣ ਮੈਂ ਤੁਹਾਨੂੰ ਕੀ ਕਿਹਾ ਸੀਗਾ, ਮੈਨੂੰ ਪਤਾ ਤੁਸੀਂ ਬਿਜ਼ੀ ਹੋ, ਆਈ ਟੋਲਡ ਯੂ ਇੱਕ ਅੱਧਾ ਟਾਈਮ ਮਿਲੇਗਾ, ਜਸਟ ਕਮ ਇਨ, ਜਸਟ ਕਮ ਇਨ. ਖੁਸ਼ੀ ਹੁੰਦੀ ਹੈ ਲੇਕਿਨ ਤੁਸੀਂ ਜਦੋਂ ਤੁਸੀਂ ਸਿੱਖਦੇ ਹੋ ਨਾ, ਵੈਨ ਯੂ ਲਰਨ ਐਂਡ ਯੂ ਅਚੀਵ ਸਮਥਿੰਗ, ਮੈਨੂੰ ਖੁਸ਼ੀ ਹੁੰਦੀ ਕਿ ਯਾਰ ਜੋ ਮੈਂ ਕੰਮ ਕਰ ਰਿਹਾ ਠੀਕ ਕਰ ਰਿਹਾ, ਕੰਮ ਆ ਰਿਹਾ, ਦੈਟ ਗਿਵਸ ਮੀ ਦ ਸੈਟਿਸਫੈਕਸ਼ਨ. ਜਦੋਂ ਸੇਮ ਥਿੰਗ ਜਿੱਦਾਂ ਬਾਪ ਹੁੰਦਾ, ਬੱਚੇ ਹੁੰਦੇ, ਜਦੋਂ ਬੱਚੇ ਪੜ੍ਹ ਲਿਖ ਕੇ ਪ੍ਰੋਫੈਸ਼ਨਲ ਬਣ ਜਾਂਦੇ ਆ, ਬਾਪ ਦਾ ਤਾਂ ਨਹੀਂ ਬੱਚਾ ਕਹਿੰਦਾ ਹਾਂ ਵੀ ਉਹ ਮੇਰਾ ਬੱਤਰ ਹੈ, ਇਹ ਮੇਰਾ ਬੱਚਾ, ਇਹ ਮੇਰਾ ਬੱਚਾ, ਦੋਜ਼ ਆਰ ਮਾਈ ਸਟਾਰਸ. ਸੇਮ ਥਿੰਗ ਇੱਥੇ ਤੁਹਾਡੀ ਉਹ ਰਿਲੇਸ਼ਨ ਉਹ ਬਣ ਜਾਂਦੀ ਜਦੋਂ ਬੱਚੇ ਬਾਹਰ ਸਹੀ ਕੰਮ ਕਰਦੇ, ਈਵਨ ਐਡਲਟਸ. ਹੁਣ ਮੇਰੇ ਕੋਲ ਆਈ ਹੈਵ ਅ ਸਟੂਡੈਂਟ, ਆਪਣਾ ਗੋਰਾ ਹੈਗਾ, ਉਹਦੇ 2-3 ਬੱਚੇ ਨਾਲ ਹੁੰਦੇ ਆ, ਅਤੇ ਹੀ ਇਜ਼ ਅ ਪ੍ਰੋਫੈਸ਼ਨਲ ਇੰਜੀਨੀਅਰ, ਅਤੇ ਹੀ ਵਾਜ਼ ਨਾਟ ਇਨ ਸ਼ੇਪ,
ਬੱਚੇ obviously not into any martial art, any gym or anything. ਉਹਨਾਂ ਨੂੰ ਮਹੀਨਾ ਡੇਢ ਮਹੀਨਾ ਉਹਨਾਂ 'ਚ ਇੰਨਾ ਜ਼ਿਆਦਾ ਨੌਕਰ ਨੂੰ ਫਰਕ ਆਇਆ ਹੈਗਾ ਕੱਲ੍ਹ ਰਾਤੀ ਹੁਣ ਮੈਂ ਕਹਿ ਰਿਹਾ ਸੀ man you look awesome, thank you so much for coming. Then you so much of a difference. ਤੁਹਾਨੂੰ you feel that sense of satisfaction ਜੋ ਤੁਸੀਂ ਕਰ ਰਹੇ ਹੋ ਸਹੀ ਕਰ ਰਹੇ ਹੋ. It's benefiting people. 100%. I mean, and again, this is what it's all about. ਜੀ Creating, making the difference. ਐਂਡ ਮੇਬੀ ਐਟ ਦ ਲਾਸਟ ਕਰੂ ਇਫ ਜੇ ਤੁਸੀਂ ਦੱਸਣਾ ਚਾਹੋ ਕਿ ਵਾਈ ਮਾਰਸ਼ਲ ਆਰਟਸ somebody who's listening who's like very far off from martial arts, they know about it but they haven't never tried it, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਪਤਾ ਕੀ ਮਾਰਸ਼ਲ ਆਰਟ ਜਿਹੜੀ ਹੈਗੀ ਨਾ ਯਾਰ ਹਰਜੋਤ ਜੀ there's so much to it. So much to it in the terms of benefits. ਇਹਦੇ ਮਾਰਸ਼ਲ ਆਰਟ ਦੇ ਇੰਨੇ ਬੈਨੀਫਿਟ ਹੈ. ਪਹਿਲੀ ਗੱਲ ਜੇ ਤੁਸੀਂ ਸੋਚ ਰਹੇ ਹੋ ਜੇ ਤੁਸੀਂ ਛੋਟੇ ਹੋ ਤੁਸੀਂ ਐਡਲਟ ਹੋ ਤੁਹਾਡੇ ਕੋਲ ਬੱਚੇ ਹੈਗੇ ਨੇ ਤੁਸੀਂ ਬਾਹਰ ਲਾਈਫ the world is not an easy place, is not a rosy place out there. It's a rough world. ਤੇ rough world ਦਾ ਇਹ ਨਹੀਂ ਕਿ ਤੁਸੀਂ ਇਹਨੂੰ ਅਵੋਇਡ ਕਰ ਸੀ. It's something you're not going to avoid. You have to be part of it. ਜਿਸ ਤਰ੍ਹਾਂ ਗੁਰੂ ਨਾਨਕ ਜੀ ਨੇ ਆਪਣੇ ਧਰਮ 'ਚ ਕਿਹਾ ਹੈ ਨਾ ਕਿ ਵੀ ਤੁਸੀਂ ਆਪਣੇ ਘਰ-ਬਾਰ ਛੱਡ ਕੇ ਜੰਗਲਾਂ 'ਚ ਨਹੀਂ ਜਾਣਾ. You got to live in the world and do all your stuff, meditate here with the world. ਜੀ ਕੋਮਲ ਦਾ ਫੁੱਲ ਹੁੰਦਾ ਨਾ ਕਿ ਕੀਚੜ ਰਹਿ ਕੇ ਉੱਪਰ ਕਿੱਡਾ ਨਿਰਲੇਪ ਰਹਿਣਾ. ਹਾਂਜੀ we have to live in this world. The only solution to survive is to prepare yourself mentally, physically, psychologically, emotionally. ਬੱਚਿਆਂ ਲਈ it builds them their self-esteem. ਬੱਚਿਆਂ ਨੂੰ ਛੱਡੋ ਇੱਕ ਚੀਜ਼ ਆਪਾਂ ਟੱਚ ਨਹੀਂ ਕੀਤੀ and I am sorry for that. Ladies. ਯੈਸ ਆਪਣੇ ਧਰਮ 'ਚ I think ਇੱਕ ਗੋਰੀ ਦੀ ਮੈਂ ਵੀਡੀਓ ਦੇਖੀ ਸੀਗੀ is the first ਧਰਮ ਜਿਹਨੇ ladies ਨੂੰ equally ਦਰਜਾ ਦਿੱਤਾ ਹੈਗਾ. They were in battles with the men. ਜੀ ਠੀਕ ਹੈ ਕਿ ਨਹੀਂ? ਇੱਥੇ ਤੁਸੀਂ ਦੇਖਿਆ ਖੁਦ ਆਪਣੀ ਅੱਖੀ ਜਦੋਂ ਜਿਮ ਮੈਂ ਚਾਲੂ ਕੀਤੀ ਸੀਗੀ ਨਾ ਪਹਿਲਾਂ I had 2 different gyms, same names, 2 gyms running parallel. ਇੱਕ was women only ਤੇ ਇੱਕ was a co-ed gym. Women only ਕਿਉਂਕਿ ਮੈਨੂੰ ਕਿਹਾ ਗਿਆ ਸੀ ladies are little weaker ਤੇ ਉਹਨਾਂ ਨਾਲ ਹਲਕਾ ਕੰਮ ਕਰਾਈਦਾ so that you work get them just ladies, they're comfortable with ladies and they learn with that. ਮੈਂ ਸਾਲ ਚਲਾਈ then I just shut it down. The reason being is ਕਿ ladies ਨੂੰ ਕਿੰਨਾ ਤੋਂ ਖਤਰਾ ਹੈ ਉਹ ਆਦੇ ਲਾਈਕ ਉਹਨਾਂ ਨੂੰ ਖਤਰਾ ਕਿੰਨਾ ਤੋਂ ਹੈ from men. Train them with men. They are not less than men. They're equal or even better than men. ਇੱਥੇ ladies ਹੈਗੀ ਨੇ ਛੋਟੀਆਂ ਲੜਕੀਆਂ ਹੈਗੀ adult ladies ਹੈਗੀ mothers ਹੈਗੀ who train much better than guys. That's so true. ਹਾਂਜੀ And I've seen people rolling here with absolutely with each ladies and in Muay Thai and Brazilian Jiu-Jitsu. So ਉਹ ਤੋਂ ਮੈਂ ਫਿਰ ਚਾਲੂ ਕਰਕੇ and I said you know what ਖਤਰਾ ਕਿੰਨਾ ਤੁਹਾਡਾ guys ਨਾ come and train with them. ਉਹਨਾਂ ਦੀ intimidation is taken out so they're not intimidated anymore. Mental ਉਹਨਾਂ ਦਾ ਵੀ ਸਾਰਾ level goes up higher. ਠੀਕ ਹੈ ਨਹੀਂ ਬੱਚਿਆਂ ਨੂੰ ਅਗੇਨ ਉਹਨਾਂ ਦਾ ਕੌਨਫੀਡੈਂਸ ਵੱਧਦਾ ਸਕੂਲ ਜਾਂਦੇ ਨੇ ਕਿਉਂਕਿ ਬੁਲੀਜ਼ ਲਾਈਕ ਟੂ ਪਿਕ ਅਪ ਔਨ ਸ਼ਾਈ ਟਿਮਿਡ ਕਿਡਸ. ਜਿਸ ਬੱਚੇ ਦੇ ਵਿੱਚ ਕੌਨਫੀਡੈਂਸ ਹੈਗਾ ਉਹਨੂੰ ਕੋਈ ਬੁਲੀ ਪਿਕ ਹੀ ਨਹੀਂ ਕਰਦਾ. ਤੁਸੀਂ ਕੌਨਫੀਡੈਂਟਲੀ ਤੁਰੋ ਤੁਹਾਨੂੰ ਕੋਈ ਕਿਸੇ ਤੁਸੀਂ ਤੁਰੋ ਫਿਰੋ ਹਾਊ ਆਰ ਯੂ ਡੂਇੰਗ ਫਾਈਨ ਗੁੱਡ ਕੌਨਫੀਡੈਂਸ ਤੁਹਾਨੂੰ ਕੋਈ ਕੁਝ ਕਹਿੰਦਾ ਤਾਂ ਹਾਂ ਹੱਸ ਕੇ ਜਵਾਬ ਦਿੰਦਾ ਤੁਹਾਨੂੰ. ਸੇਮ ਥਿੰਗ ਬੱਚੇ ਨੂੰ ਲੇਡੀਜ਼ ਹੂ ਆਰ ਟਫਰ ਮੈਂਟਲੀ ਫਿਜ਼ੀਕਲੀ ਸਾਰੇ ਉਹਨਾਂ ਦਾ ਕੌਨਫੀਡੈਂਸ ਵੱਧਦਾ ਉਹਨਾਂ ਨੂੰ ਬੈਨੀਫਿਸ਼ੀਅਲ. ਬੰਦੇ ਜਿਹੜੇ ਗਾਇਜ਼ ਹੈਗੇ ਨੇ ਸੇਮ ਥਿੰਗ ਅਗੇਨ ਫਿਜ਼ੀਕਲੀ ਤੁਸੀਂ ਤੰਦਰੁਸਤ ਰਹਿੰਦੇ ਹੋ ਤੁਹਾਡਾ ਇੰਟਰਨਲੀ ਐਂਡ ਆਊਟਸਾਈਡ ਮੈਂਟਲੀ ਤੁਹਾਡਾ ਮੈਂਟਲ ਹੈਲਥ ਤੁਹਾਡੀ ਸਹੀ ਰਹਿੰਦੀ ਹੈਗੀ ਹੈ ਐਂਡ ਪਲੱਸ ਤੁਹਾਡੀ ਫਿਜ਼ੀਕਲ ਐਕਟੀਵਿਟੀ ਹੈਗੀ ਅੱਜ ਕੱਲ੍ਹ ਕੰਮ ਇਟਸ ਆਲ ਅਬਾਊਟ ਵਰਕ. ਮਾਰਸ਼ਲ ਆਰਟ ਇਜ਼ ਅਨਦਰ ਜਦੋਂ ਮਾਰਸ਼ਲ ਆਰਟ ਤੁਸੀਂ ਕਰਦੇ ਹੋ it's a passion that you get so much into it becomes like meditation. ਤੁਸੀਂ ਹਰ ਚੀਜ਼ ਭੁੱਲ ਜਾਂਦੇ ਹੋ. You just can't leave it now. It's just like meditation. So it refreshes you. ਚਾਹੇ ਤੁਸੀਂ physical fitness ਲਈ ਕਰਨੀ self defense ਲਈ ਕਰਨੀ competition ਲਈ ਕਰਨੀ ਹੈਗੀ it will benefit you in every way. Doesn't matter ਤੁਸੀਂ ਬੱਚੇ ਹੋ, doesn't matter you're a male female, doesn't matter you're an adult, ਔਰ ਇਹਦੇ ਵਿੱਚ ਕੋਈ
ਏਜ ਲਿਮਿਟ ਨਹੀਂ। ਲੋਕ ਮਨ ਪੁੱਛਦੇ ਕਈ ਵਾਰ ਯਾਰ ਮੇਰੀ ਏਜ ਕਾਫੀ ਹੋ ਗਈ ਹੈ, ਕੈਨ ਆਈ ਕਮ ਔਨ? ਏਜ ਕਿੰਨੀ ਤੁਹਾਡੀ? ਯਾਰ ਆਮ ਅਬਾਊਟ 40। ਯਾਰ 40 ਤੇ ਤੁਸੀਂ ਯੂ ਜਸਟ ਸਟਾਰਟਡ ਯੂਰ ਲਾਈਫ। ਆਪਣੀ ਮੋਰਟੈਲਿਟੀ ਰੇਟ ਕਿੰਨਾ ਹੈਗਾ ਅੱਜ ਕੱਲ੍ਹ? ਬੰਦੇ 70 78 80% 80 ਤੇ ਚੱਲ ਗਿਆ ਹੋਇਆ, ਲਾਈਕ ਰਾਈਟ ਅਰਾਊਂਡ। ਹਾਂਜੀ ਹਾਂਜੀ। ਸੋ ਦੀ ਆਈਡੀਆ ਇਜ਼ ਐਜ਼ ਲੌਂਗ ਐਜ਼ ਤੁਹਾਡੀ ਕਹਿੰਦੇ ਨਾ ਅ ਬੋਡੀ ਇਨ ਮੋਸ਼ਨ ਸਟੇਜ਼ ਇਨ ਮੋਸ਼ਨ, ਤੁਸੀਂ ਤੁਰਦਾ ਫਿਰਦਾ ਸਰੀਰ ਤੰਦਰੁਸਤ ਰਹਿੰਦਾ ਹੈਗਾ। ਸੋ ਕੀਪ ਦੈਟ ਫਿਜ਼ੀਕਲ ਐਕਟੀਵਿਟੀ, body weight related ਹੈਗਾ। ਸੋ ਐਕਸਪਲੋਰ ਦੀ ਆਈਡੀਆ ਆਫ ਇਨਟੂ ਮਾਰਸ਼ਲ ਆਰਟ ਜਿਮ, ਜਿੱਥੇ ਵੀ ਤੁਸੀਂ ਹੈਗੇ, no matter what part of the world, go out, do something, take it up as a sport, and I guarantee, ਮੈਂ ਦਾਅਵੇ ਨਾਲ ਕਹਿਣਾ, you will benefit from it. Wow, very well said. I don't think I can add to it. But ਅਸੀਂ ਫਰੰਗ ਮਾਰਸ਼ਲ ਆਰਟਸ ਦੀ ਗੱਲ ਕਾਫੀ ਵਾਰੀ ਜ਼ਿਕਰ ਕੀਤਾ। ਜਸਟ ਟੈਲ ਐਵਰੀਵਨ ਕਿ ਵੇਅਰ ਦ ਪਲੇਸ ਇਜ਼, ਹਾਊ ਕੈਨ ਦੇ ਰੀਚ ਆਊਟ ਟੂ ਫਰੰਗ? ਅੱਛਾ, ਫਰੰਗ ਮਾਰਸ਼ਲ ਆਰਟਸ ਆਪਣਾ it is in Brampton. Okay, address ਹੈਗਾ 2021 Williams Parkway, Unit 2. Major intersection ਪੈਂਦਾ ਹੈਗਾ Airport Road and Williams Parkway. ਜੇ ਅਗਰ if you have ਬੱਚੇ ਤੁਹਾਡੇ ਕੋਲ ਹੈਗੇ ਜਿਨ੍ਹਾਂ ਨੂੰ ਤੁਸੀਂ ਮੈਂਟਲੀ, ਜਿਨ੍ਹਾਂ ਨੂੰ ਕੌਨਫੀਡੈਂਸ ਵਧਾਉਣਾ, ਸੈਲਫ ਐਸਟੀਮ ਵਧਾਉਣਾ, ਉਹਨਾਂ ਦਾ ਇਹਨਾਂ ਨੂੰ ਸੈਲਫ ਡਿਫੈਂਸ ਸਿਖਾਉਣੀ ਹੈ, most welcome. We got a kids only program, Brazilian Jiu-Jitsu, Muay Thai, Kickboxing. Same thing youth, same thing ladies league, same thing with gents. And the also thing, one of the other things that I want to touch you, we've spoken about self-defense and everything. Martial art, because body weight related workout ਹੈਗਾ ਅੱਜ ਕੱਲ੍ਹ। ਇੱਕ ਚੀਜ਼ ਆਪਾਂ ਮੈਂ ਮਾੜਾ ਜਿਹਾ ਯਾਦ ਆ ਗਈ ਮੈਨੂੰ, ਜਿਹੋ ਜਿਹੀ ਆਪਣੀ ਲਾਈਫ ਸਟਾਈਲ ਹੈਗੀ, ਹਰ ਲੋਕ ਚਾਹੇ ਲੇਡੀਜ਼ ਜਾਂ ਜੈਂਟਸ ਸਾਰੇ ਵੀ ਆਰ ਆਲ ਵਰਕਿੰਗ ਵੈਰੀ ਹਾਰਡ। ਆਪਾਂ ਕੰਮਾਂ ਕਾਰਾਂ ਵਿੱਚ ਇੰਨੇ ਰੁੱਝੇ, ਸਾਡੀ ਲਾਈਫ ਸਟਾਈਲ ਇੰਨੀ ਜ਼ਿਆਦਾ ਚੈਲੰਜਿੰਗ ਹੋ ਗਈ ਹੋਈ ਹੈ। ਸੋ ਵੀ ਸਟਾਰਟਡ ਟੂ ਪੁੱਟ ਔਨ ਵੇਟ ਐਜ਼ ਵੈਲ, ਬਿਕੋਜ਼ ਸਾਡੀ ਖੁਰਾਕ ਕੋਈ ਨਹੀਂ ਰਹੀ ਹੈਗੀ, ਕੈਮੀਕਲ ਇੰਜੀਨੀਅਰਡ ਫੂਡ ਆਪਾਂ ਨੂੰ ਮਿਲਦਾ ਹੈਗਾ ਜਿਹਦੇ ਨਾਲ ਵੇਟ ਵੱਧ ਜਾਂਦਾ ਹੈਗਾ, ਬੈਠ ਕੇ ਕੰਮ ਕਰਨਾ ਪੈਂਦਾ ਹੈਗਾ। ਸੋ ਇਟਸ ਅ ਗੁੱਡ ਵੇ ਟੂ ਲੂਜ਼ ਵੇਟ ਐਜ਼ ਵੈਲ। ਇਹਦੇ 'ਚ ਇਹ ਨਹੀਂ ਹੈਗਾ ਕਿ ਤੁਸੀਂ ਯੂ ਗੋ ਔਨ ਅ ਡਾਇਟ, ਯੂ ਗੋਇੰਗ ਔਨ ਅ ਸਪੈਸੀਫਿਕ ਡਾਇਟ, ਨਹੀਂ, ਯੂ ਆਰ ਫਿਜ਼ੀਕਲੀ ਡੂਇੰਗ ਅ ਸਰਟਨ ਵਰਕਆਊਟ ਐਜ਼ ਅ ਲਾਈਫ ਸਟਾਈਲ। ਦੂਜੀ ਗੱਲ ਕਿ ਮਾਰਸ਼ਲ ਆਰਟ ਇਜ਼ ਨਾਟ ਸਮਥਿੰਗ ਜਿੱਦਾਂ ਤੁਸੀਂ ਜਿਮ ਜਾ ਕੇ ਆ ਗਏ। ਮਾਰਸ਼ਲ ਆਰਟ ਇਜ਼ ਅ ਲਾਈਫ ਸਟਾਈਲ। ਇਟਸ you're making this as your lifestyle. Matlab, this is who you become. That's what you are throughout. ਔਰ ਮਤਲਬ ਅਗੇਨ ਤੁਸੀਂ ਚਾਹੇ ਵੇਟ ਲੂਜ਼ ਕਰਨਾ, ਤੁਹਾਨੂੰ ਕੋਈ ਮੈਡੀਕਲ ਸਿਚੁਏਸ਼ਨ ਹੈਗੀ ਹੈ, ਸੈਲਫ ਡਿਫੈਂਸ ਸਿੱਖਣਾ, ਫੀਲ ਫਰੀ। ਐਂਡ ਥੈਂਕ ਯੂ ਹਰਜੋਤ ਜੀ, ਮੇਰੇ ਵੀਰ ਨਵਨੀਤ ਜੀ, ਥੈਂਕ ਯੂ ਸੋ ਮਚ। ਸਾਡੇ ਨਾਲ ਮਨਮਤਾ ਮੇ ਬੀ ਯੂ ਸਿੰਗ ਦ ਟੂ ਆਫ ਅਸ, ਪਰ ਸਾਡੇ ਨਾਲ ਉਹ ਵੀ ਜਿਹੜਾ ਤੁਹਾਨੂੰ ਫੋਟੋ ਕਰ ਰਹੇ ਸਾਨੂੰ, ਸਾਡੇ ਵੀਰ ਸਾਡੇ ਨਵਨੀਤ ਜੀ ਨਾਲ ਹੈਗੇ ਤੇ ਸਾਡੇ ਐਜ਼ ਅ ਲਾਈਵ ਆਡੀਅੰਸ। ਓਕੇ, ਐਂਡ ਥੈਂਕ ਯੂ ਸੋ ਮਚ। ਰਾਈਟ ਇਨ ਬ੍ਰੈਂਪਟਨ, ਆਪਣਾ ਕਿਸੇ ਵੀ ਚੀਜ਼ ਦੀ ਤੁਹਾਡੇ ਕੋਲ ਕੋਈ ਸਵਾਲ ਹੈਗੇ ਆ ਤੇ ਫੀਲ ਫਰੀ ਕੰਟੈਕਟ ਅਸ। ਸੋਸ਼ਲੀ ਦੱਸ ਦਿਓ ਆਪਣੇ ਹੈਂਡਲਸ ਅਗਰ ਕੋਈ ਹੈਗਾ ਤੇ। ਓਕੇ, ਆਪਣਾ ਫੋਨ ਨੰਬਰ ਦੱਸ ਦੇਣਾ ਐਜ਼ ਅ ਕੰਟੈਕਟ ਇਫ ਓਕੇ। ਹਾਂਜੀ, 416 616 5575, ਜਿਹੜਾ ਕਿ 416 616 5575। Farang Martial Arts, that which is FARANG, Farang Martial Arts। ਆਪਣਾ ਫੇਸਬੁੱਕ 'ਤੇ ਪੇਜ ਹੈਗਾ, ਇੰਸਟਾਗ੍ਰਾਮ 'ਚ ਪੇਜ ਹੈਗਾ, ਤੇ ਅੱਜ ਕੱਲ੍ਹ ਰਿਵਾਜ ਟਿਕਟੋਕ ਦਾ ਹੈਗਾ, ਟਿਕਟੋਕ 'ਤੇ ਵੀ ਹੈਗਾ। ਓਕੇ ਓਕੇ, ਤੇ ਅਗੇਨ once again, it's not as a business, but lekin if there's any challenging ਤੁਹਾਨੂੰ ਕੋਈ situation ਹੈਗੀ ਹੈ, feel free to reach out and I'll be more than glad to look after you. ਪਰਫੈਕਟ। ਐਂਡ ਕਿਉਂਕਿ ਇੰਟਰਵਿਊ ਨਹੀਂ ਹੈ, ਪੋਡਕਾਸਟ ਕਰ ਰਹੇ ਹਾਂ, ਅਤੇ ਇੰਟਰਵਿਊ ਜਿਵੇਂ ਸ਼ੁਰੂਆਤ 'ਚ ਪੁੱਛਿਆ ਜਾਂਦਾ ਨਾ, ਨਾਮ ਕੀ ਕਰਦੇ ਹੋ, ਅਸੀਂ ਲਾਸਟ 'ਤੇ ਪੁੱਛ ਰਹੇ ਹਾਂ। ਸੋ ਤੁਸੀਂ ਆਪਣਾ ਨਾਮ ਵੀ ਦੱਸੋ। ਮੈਂ ਹੁਣ ਰਿਅਲਾਈਜ਼ ਕਰ ਰਿਹਾ ਕਿ ਅਸੀਂ ਤੁਹਾਨੂੰ ਕਰੂ ਜ਼ਿਕਰ ਕਰ ਰਹੇ ਹਾਂ, ਅਸੀਂ ਕਰੂ ਦੇ ਬਾਰੇ ਗੱਲ ਕੀਤੀ, ਆਪਣਾ ਨਾਮ ਵੀ ਦੱਸੋ। ਕਰੂ ਤੇ ਚਲੋ ਡੈਜ਼ਿਗਨੇਸ਼ਨ ਆ ਗਈ, ਵੈਸੇ ਮੇਰਾ ਨਾਮ ਹੈਗਾ ਰਾਜ, ਲਾਸਟ ਨੇਮ ਹੈਗਾ ਤੰਜਲ, ਰਾਜ ਤੰਜਲ। ਠੀਕ ਹੈ। ਐਂਡ ਤੁਹਾਡਾ ਫੇਸਬੁੱਕ ਪੇਜ ਵੀ ਹੈਗਾ? ਫੇਸਬੁੱਕ ਰਾਜ ਤੰਜਲ ਫੇਸਬੁੱਕ ਪੇਜ ਵੀ ਮੇਰਾ ਹੈਗਾ, ਹਾਂਜੀ। ਅਤੇ ਓਬਵੀਅਸਲੀ ਬਿਕੋਜ਼ ਹੁਣ ਮੈਂ ਇੱਥੇ ਡੁਰੈਗ ਪਾਇਆ ਹੈਗਾ, ਦ ਰੀਜ਼ਨ ਬੀਇੰਗ ਕਿਉਂਕਿ ਜਿਮ ਦੇ ਵਿੱਚ ਕੁਰਨਾ ਹੁੰਦਾ ਹੈ, ਲੋਟ ਆਫ ਥਿੰਗਸ, ਸਟ੍ਰਾਈਕਿੰਗ, ਜਿਊਜਿਟਸੂ, ਇਹਦੇ ਨਾਲ ਐਟਲੀਸਟ ਅਗਰ ਦਸਤਾਰ ਬਣੀ ਲੱਤ ਦੀ ਨਹੀਂ, ਸੋ ਇਟ ਕੀਪਸ ਇਨ ਪਲੇਸ। ਬਟ ਇਟਸ ਐਕਚੁਅਲੀ ਵੈਰੀ ਗੁੱਡ ਪੁਆਇੰਟ। ਬਟ ਐਟ ਦੀ ਐਂਡ ਮੈਂ ਸਿਰਫ ਤਾਂ ਜ਼ਿਕਰ ਕਰਨਾ ਚਾਹ ਰਿਹਾ ਕਿ ਅਗਰ ਕੋਈ ਸਿੱਖ ਭਰਾ, ਕਿਉਂਕਿ ਹੁਣ ਜਦੋਂ ਮੈਂ ਵੀ ਆਉਂਦਾ ਸੀ ਇੱਥੇ, ਅਸੀਂ ਦਸਤਾਰ ਸਜਾਉਂਦੇ, ਐਂਡ ਉਹਲਾ ਇੱਕ ਆਪਣਾ ਜਿਹੜਾ ਭਰਮ ਹੈ ਉਹ ਤੋੜਨਾ ਪਏਗਾ ਕਿ ਅਸੀਂ ਦੁਮਾਲਾ ਸਜਾ ਕੇ, ਦਸਤਾਰ ਪਗੜੀ ਪੱਗ ਬੰਨ੍ਹ ਕੇ ਲੜ ਸਕਦੇ ਹਾਂ। ਐਂਡ ਉਹ ਤੁਸੀਂ ਮੇਰਾ ਵੀ ਤੋੜਿਆ ਸੀ, ਬਿਕੋਜ਼ ਫਸਟ ਡੇ ਵੈਨ ਆਈ ਸ਼ੋਡ ਅਪ, ਤੁਸੀਂ ਕਿਹਾ ਕਿ ਨਹੀਂ ਇਹ ਮਤਲਬ ਨਾ ਬਣ ਕੇ ਆਓ, ਡਿਊਰੈਗ ਪਾ ਲਓ, ਅਤੇ ਮੈਂ ਕਿਹਾ ਸੀ ਨਹੀਂ ਮੈਂ ਛੋਟੀ ਦਸਤਾਰ ਸਜਾ ਲੈਣਾ, ਤੁਸੀਂ ਕਿਹਾ ਸੀ ਨਹੀਂ ਉਤਰ ਜਾਏਗੀ। ਸੋ ਉਹ ਗੱਲ ਸੱਚ ਹੁੰਦੀ ਹੈ, ਦਸਤਾਰਾਂ ਉਤਰਦੀਆਂ। ਸੋ ਇਟਸ ਬੈਟਰ ਕਿ ਤੁਸੀਂ ਡਿਊਰੈਗ ਪਾਓ। ਐਂਡ ਮੈਂ ਸਿਰਫ ਜਲਦੀ ਜ਼ਿਕਰ ਕਰਦਾ ਕਿ ਜਿਹੜਾ
ਜਿਹੜੇ ਦੇਖ ਰਹੇ ਵੀਡੀਓ, ਜੋ ਡਿਊਰੈਗ ਤੁਸੀਂ ਪਾਇਆ ਅਫਰੀਕਨ ਸਟੋਰਸ ਤੋਂ ਮਿਲ ਜਾਂਦਾ, ਅਫਰੀਕਨ ਸਟੋਰ ਤੋਂ ਮਿਲ ਜਿਹੜੇ ਜਾਂਦਾ। ਹੁੰਦੇ ਆ। ਦੂਜੀ ਗੱਲ ਕੀ ਹੁੰਦੀ, ਜਿਸ ਤਰ੍ਹਾਂ ਇਸੀ ਜਿਹੜੀ ਦਸਤਾਰ ਜਿਹੜੀ ਹੈ ਤਾਜ ਆਪਣਾ, ਹਾਂਜੀ, ਸਰਕਰਾਊਂਡ, ਠੀਕ ਹੈ ਕਿ ਨਹੀਂ, ਉੱਤਰ ਦੀ ਬੇਅਦਬੀ ਹੁੰਦੀ ਹੈ, ਪੈਰਾਂ 'ਚ ਕੇਸਾਂ ਦੀ ਹੁੰਦੀ ਵੀ ਬੇਅਦਬੀ ਹੁੰਦੀ ਹੈ, ਕੇਸਾਂ ਦੀ ਬੇਅਦਬੀ ਹੁੰਦੀ, ਪੈਰਾਂ 'ਚ ਹੁੰਦੀ ਹੈ। ਤੇ ਆਈਡੀਆ ਜਿਸ ਆਊਟ ਆਫ ਰਿਸਪੈਕਟ ਮੈਂ ਖੁਦ ਦਸਤਾਰ ਪਾਉਂਦਾ ਹੈਗਾ, ਪਰ ਉਹਦੇ ਨਾਲ ਕੀ ਹੁੰਦਾ ਹੈ, ਜੇ ਦੁਮਾਲਾ ਪਾਉਂਦੇ, ਦਸਤਾਰ ਪਾਉਂਦੇ, ਕਿਉਂਕਿ ਖੁੱਲ੍ਹਣਾ ਲੱਜ ਜਾਂਦੀ ਹੈ, ਵਾਲ ਖਿਲਰ ਜਾਂਦੇ ਨੇ। ਸੋ ਜਿਸ ਤਰ੍ਹਾਂ ਪਟਕਾ ਪਾਇਆ ਹੁੰਦਾ ਯੂ ਨੋ, ਤੇ ਆਈ ਰეკਮੈਂਡ ਕਿ ਵੀ ਜੇ ਜੁੜਾ ਵੀ ਕਰਦੇ ਹੈਗੇ ਨਾ, ਜੇ ਤੁਸੀਂ ਅਗਰ ਪਿੱਛੇ ਕਰ ਲਓ, ਸੇਮ ਥਿੰਗ ਜਿੱਦਾਂ ਤੁਸੀਂ ਪਟਕਾ ਬੰਨ੍ਹਦੇ ਹੋ, ਜੁੜਾ ਇੱਥੇ ਪਿੱਛੇ ਕਰ ਲਓ। ਇਹਦੇ ਨਾਲ ਕੀ ਹੁੰਦਾ, ਕਿਉਂਕਿ ਤੁਸੀਂ ਉੱਪਰ ਤੁਸੀਂ ਫਿਰ ਹੈਡ ਗੇਅਰ ਪਾ ਸਕਦੇ, ਫਿੱਟ ਹੋ ਜਾਂਦਾ। ਹਾਂ, ਅਤੇ ਤੁਸੀਂ ਆਪਣਾ ਜੋ ਜਿਜਿਤਸੂ ਕਰਦੇ ਹੋ, ਇੱਕ ਤਾਂ ਤੁਹਾਡੇ ਕੇਸ ਪੋਜੀਸ਼ਨ 'ਚ ਰਹਿੰਦੇ, ਸਿਰ ਵੀ ਤੁਹਾਡਾ ਕੱਜਿਆ ਰਹਿੰਦਾ ਹੈਗਾ। ਸੋ ਦੇ ਆਈਡੀਆ ਆਪਣਾ ਕੇਸ ਬੱਝੇ ਰਹਿਣ, ਸਿਰ ਢੱਕਿਆ ਰਹੇ, ਰਿਸਪੈਕਟ ਰਹਿੰਦੀ ਹੈਗੀ ਹੈ ਦਸਤਾਰ ਦੀ, ਦੁਮਾਲੇ ਦੀ, ਤਾਂ ਕਿ ਬੇਅਦਬੀ ਨਾ ਹੋਵੇ। ਸੋ ਯੂ ਨੋ ਦੈਟਸ ਵਨ ਆਫ ਦ ਥਿੰਗਸ। 100%। ਹਾਂਜੀ, ਇਹ ਪਟਕਾ ਜ਼ਰੂਰੀ ਹੈ, ਕਿਉਂਕਿ ਅਗੇਨ ਅਗਰ ਲਾਈਕ ਮੈਂ ਵੀ ਇੱਦਾਂ ਹੀ ਕਰਦਾ ਸੀ, ਪਿੱਛੇ ਜੂੜਾ ਕਰ ਲਓ। ਘਰ ਦੇ ਪਹਿਲੇ ਵਾਰੀ ਹੈਰਾਨ ਜ਼ਰੂਰ ਹੋਏ ਸੀ ਮੈਨੂੰ ਦੇਖ ਕੇ, ਕਹਿੰਦੇ ਆ ਕਿ ਬਣ ਗਿਆ ਇਹ ਚੱਲਿਆ, ਅਤੇ ਮੈਂ ਕਹਿੰਦੀ ਕਿਉਂਕਿ ਪਿੱਛੇ ਉੱਡਦਾ ਹੁੰਦਾ ਕਈ ਵਾਰੀ ਡਿਊਰੈਗ, ਅਤੇ ਆ ਜਿੱਦਾਂ ਸੀ। ਬਟ ਹਾਂਜੀ, ਦੈਟ ਸਮਥਿੰਗ ਅੱਛੀ ਗੱਲ ਹੋ ਗਈ ਕਿ ਉਹ ਅਸੀਂ ਬ੍ਰਿੰਗ ਅਪ ਕਰ ਲਿਆ। ਐਨੀ ਲਾਸਟ ਵਰਡਸ ਕਰੂ ਬਿਫੋਰ ਵੀ ਸਾਈਨ ਆਫ? ਮੈਨੂੰ ਠੰਡ ਲੱਗ ਰਹੀ ਹੈ, ਕੰਮ ਰਿਹਾ ਮੈਂ। ਕੋਈ ਨਹੀਂ, ਹੁਣੇ ਡਨ ਬੈਠਕਾ ਕਰਵਾਉਂਦੇ, ਹੁਣੇ ਠੰਡ ਦੂਰ ਹੋ ਜਾਣੀ ਹੈ। ਲੈਟਸ ਰੋਲ ਇਸ ਤੋਂ ਬਾਅਦ। ਓਕੇ, ਪਹਿਲੀ ਗੱਲ ਤੁਹਾਡਾ ਸਾਹਿਬ ਹਰਜੋਤ ਜੀ, ਥੈਂਕ ਯੂ ਸੋ ਮਚ ਫॉर bringing me on this platform. I really appreciate I just hope and pray ਕਿ ਵੀ ਆਪਣੀਆਂ ਗੱਲਾਂ 'ਚੋਂ ਕਿਸੇ ਨੂੰ ਕੋਈ ਨਾ ਕੋਈ ਥੋੜ੍ਹਾ ਫਰਕ ਪਏ। ਸਭ ਨਾਲੋਂ ਵੱਡੀ ਗੱਲ is to try and make a positive change, a positive difference in others' lives. ਜੇ ਅਗਰ ਕਿਸੇ ਦਾ ਅਸੀਂ ਭਲਾ ਕਰ ਸਕਦੇ, ਸਭ ਨਾਲੋਂ ਵੱਡੀ ਉਹ ਚੀਜ਼ ਹੈਗੀ ਹੈ। ਅਤੇ ਹੋਪਫੁਲੀ ਗੱਲਾਂ 'ਚੋਂ ਕਿਸੇ ਨਾ ਕਿਸੇ ਦੇ ਦਿਮਾਗ 'ਚ ਕੁਛ ਨਾ ਕੁਛ ਕੋਈ ਗੱਲ ਪਈ ਹੈ ਜਿਹਦੇ ਨਾਲ ਤੁਹਾਨੂੰ ਕੋਈ ਫਰਕ ਪੈ ਸਕਦਾ ਹੈਗਾ, ਰਾਈਟ। ਬਾਕੀ ਦੂਸਰੀ ਗੱਲ ਹੈ ਕਿ ਵੀ ਫਿਜ਼ੀਕਲ ਐਕਟੀਵਿਟੀ, ਕੀਪ ਇਟ ਅਪ। ਸਿਹਤ ਤੰਦਰੁਸਤ ਲਈ ਇਜ਼ beneficial in every way. ਬੱਚਿਆਂ ਨੂੰ ਲਾਓ, because the world is not easy. Life is getting tough, is getting complicated, is getting competitive, ਚਾਹੇ ਸਕੂਲਾਂ 'ਚ, ਚਾਹੇ ਕੰਮਾਂ ਕਾਰਾਂ 'ਚ ਹੈਗਾ। ਜਿਸ ਤਰ੍ਹਾਂ ਪਹਿਲੀ ਗੱਲ ਕੀ ਸੀ, it gives you that confidence in everything, ਅਤੇ ਉਹਦੇ ਨਾਲ it helps you become a better sports player in different fields. Martial art ਜਿਹੜੀ ਹੈਗੀ ਹੈ, it helps. ਅਗਰ ਬੱਚਾ ਤੁਹਾਡਾ ਹਾਕੀ ਖੇਡਦਾ, ਸੌਕਰ ਖੇਡਦਾ, ਬੈਡਮਿੰਟਨ ਖੇਡਦਾ, ਜੋ ਵੀ ਤੁਸੀਂ ਡਿਫਰੈਂਸ, it helps you get better in other sports. ਤੁਸੀਂ ਜੋਬ ਕਰਦੇ ਹੈਗੇ ਹੋ, ਮੈਂਟਲੀ ਤੁਸੀਂ ਵੀ ਆਉਂਦੇ ਹੋ, ਕੰਮ ਕਰਕੇ ਆਉਂਦੇ ਸੀਗੇ, ਤੁਹਾਡਾ the end of the day ਤੁਹਾਡੀ it de-stresses you, ਤੁਹਾਡਾ ਮਾਈਂਡ ਦੁਬਾਰਾ ਫਰੈਸ਼ ਹੋ ਜਾਂਦਾ, it gets you back into your routine with a fresher mind, ਠੀਕ ਹੈ ਕਿ ਨਹੀਂ। ਅਤੇ ਯੂ ਨੋ ਕੋਈ ਵੀ ਸਵਾਲ ਹੋਏਗਾ, ਤੁਹਾਡੇ ਕੋਲ ਨੰਬਰ ਹੈਗਾ 416 616 55 75, ਅਤੇ ਯੂ ਨੋ ਐਵਰੀ ਟਾਈਮ ਜਦੋਂ ਤੁਸੀਂ ਕੰਟੈਕਟ ਬੋਲਦੇ ਨਾ, ਮੈਨੂੰ ਲੱਗਦਾ ਰੇਡੀਓ ਟਾਈਪ ਫੀਲਿੰਗ ਆਉਂਦੀ ਹੈ, ਜਦੋਂ ਰੇਡੀਓ ਨਹੀਂ ਚੱਲਦਾ ਹੁੰਦਾ। ਨੰਬਰ ਨੋਟ ਕਰੋ ਜੀ, 416 370। ਅਤੇ ਠੀਕ ਹੈ, ਅਗੇਨ ਹਾਂਜੀ, ਮੈਸੇਜ ਇਹੀ ਹੈ ਕਿ ਜਸਟ ਸ਼ੋ ਅਪ, ਹੈ ਨਾ, ਪੁੱਟ ਅਪ ਯੋਰ ਪੈਂਟਸ, ਸ਼ੋ ਅਪ ਟੂ ਅ ਜਿਮ, ਬੀ ਕੰਪੈਟੀਟਿਵ, ਹੈ ਨਾ, ਰੋਲ ਕਰੋ, ਆਪਣਾ ਗੁੱਸਾ ਇੱਥੇ ਆ ਕੇ ਕੱਢੋ, ਜੋ ਮਤਲਬ ਓਬਵੀਅਸਲੀ ਇਨ ਅ ਗੁੱਡ ਵੇ। ਅਤੇ ਤੁਹਾਡਾ ਬਹੁਤ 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 ਵੱਡਾ ਥੈਂਕ ਯੂ, ਤੁਸੀਂ ਆਪਣਾ ਟਾਈਮ ਕੱਢਿਆ, ਬਿਕੋਜ਼ ਆਈ ਨੋ it's a very disciplined life. You have students on the weekdays and then you have family, ਜਿਨ੍ਹਾਂ ਨੂੰ ਵੀ ਤੁਸੀਂ ਟਾਈਮ ਦਿੰਦੇ ਹੋ, of course. ਅਤੇ again, thank you for your time. Thank you for your kind words. Thank you for sharing all the things that you learnt. Hopefully we were able to extract that knowledge out of you. And I hope ਜੋ ਤੁਸੀਂ ਮੈਨੂੰ ਪਤਾ, I'm not a professional speaker ਜਾਂ ਕੋਈ as such, ਪਰ ਲੇਕਿਨ ਜਿੰਨੀਆਂ ਗੱਲਾਂ ਬਾਤਾਂ 'ਚ ਤੁਸੀਂ ਦੇਖਿਆ, I hope ਜੋ ਤੁਹਾਡਾ ਮਕਸਦ ਸੀਗਾ ਐਜ਼ ਅ ਪੋਡਕਾਸਟ, ਜਿਹੜੇ ਆਪਣੇ ਆਡੀਅנס ਹੈਗੇ, ਜਿਹੜੇ ਹੈਗੇ, I guess they get the message out. Definitely, Kru. There's a lot that I learned today, of course, है ना. There's always वही है कि सोचन समझन दी बिरती होए, if you are capable enough and you want to learn something, तो तुसी grab कर ही लोगे. And a request to, I think, the listeners यही है कि always mention in the comments if you like it, even if you don't like it, something that we can change, do more. I feel like a YouTube vlogger today, so I'm going to say please like, share and subscribe to the Sikh podcast on every single platform and YouTube. ठीक है जी, let's sign off here then. ठीक है जी, absolutely, thank you so much जी। ਬਾਬੇ ਦੇ ਨਾਂ ਤੇ ਚਾਲੂ ਕੀਤਾ, ਬਾਬੇ ਦੇ ਨਾਂ ਤੇ ਖਤਮ ਕਰਦੇ, ਫਤਿਹ ਬੁਲਾਉਂਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।